ਵਾਹਿਗੁਰੂ जी का खालसा वाहिगुरू जी की फतेह। TV 84 ਦੇ ਸਾਰੇ ਦਰਸ਼ਕ ਤੇ ਸਰੋਤੇ ਜਿਹੜੇ ਇਸ ਵਕਤ ਸਾਡੇ ਨਾਲ ਨਾਰਥ ਅਮਰੀਕਾ ਦੇ ਵਿੱਚੋਂ ਜੁੜੇ ਆ ਜਾਂ ਫਿਰ ਸੋਸ਼ਲ ਮੀਡੀਆ ਤੇ ਸਾਨੂੰ ਦੁਨੀਆ ਭਰ ਦੇ ਵਿੱਚ ਦੇਖ ਰਹੇ ਆ, ਮੈਂ ਅਮਰਵੀਰ ਸਿੰਘ ਆਪ ਸਭ ਸਮੂਹ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦਾ। ਵਿਊਅਰਸ, ਅੱਜ ਅਸੀਂ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ DC ਦੇ ਵਿੱਚ ਪਹੁੰਚੇ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਵਾਸ਼ਿੰਗਟਨ ਮੋਨੂਮੈਂਟ। ਅਸੀਂ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਖਲੋਤੇ ਆ ਤੇ ਇੱਥੇ ਅੱਜ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਜਿਹੜਾ ਕਿ 8ਵਾਂ ਨੈਸ਼ਨਲ ਸਿੱਖ ਡੇ ਤੇ ਸਿੱਖ ਫਰੀडम ਮਾਰਚ ਦਾ ਪ੍ਰਬੰਧ ਕੀਤਾ ਗਿਆ ਆ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਵੱਲੋਂ। ਇਹਨਾਂ ਵੱਲੋਂ ਈਸਟ ਕੋਸਟ ਦੀਆਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਨੇ, ਪੰਥਕ ਆਰਗੇਨਾਈਜੇਸ਼ਨਸ, ਉਹਨਾਂ ਦੇ ਸਹਿਯੋਗ ਨਾਲ ਅੱਜ ਇੱਥੇ ਮਾਰਚ ਕੱਢਿਆ ਜਾ ਰਿਹਾ ਹੈ, ਜਿਹੜਾ ਕੈਪੀਟਲ ਹਿੱਲ ਦੇ ਉੱਤੇ ਜਾ ਕੇ ਸਮਾਪਤ ਹੋਣਾ ਆ ਤੇ ਉੱਥੇ ਜਾ ਕੇ ਅੰਤ ਦੇ ਵਿੱਚ ਸਟੇਜ ਲੱਗਣੀ ਹੈ। ਇੱਥੇ ਵੀ ਬਿਗਨਿੰਗ ਦੇ ਵਿੱਚ ਮਹਾਰਾਜ ਦਾ ਸਰੂਪ ਜਿਹੜਾ ਆ ਉਹ ਪਾਲਕੀ ਸਾਹਿਬ ਦੇ ਉੱਤੇ ਸਜਾ ਕੇ ਉਹਦੇ ਪਿੱਛੇ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਨਗਰ ਕੀਰਤਨ ਰੂਪ ਦੇ ਵਿੱਚ ਮਾਰਚ ਕੱਢਣਾ ਇਹ, ਤੇ ਇਸ ਦਾ ਅਸੀਂ ਹਿੱਸਾ ਬਣਨ ਦੇ ਲਈ ਇੱਥੇ ਪਹੁੰਚੇ ਹਾਂ। ਇਹ ਇੱਕ ਅਹਿਮ ਗੱਲ ਹੈਗੀ ਹੈ ਕਿ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਜਿਹੜੀ ਸਿੱਖਾਂ ਦੀ ਇੱਕ ਪੋਲੀਟੀਕਲ ਮਸਲ ਵੀ ਹੁੰਦਾ, ਉਹਦਾ ਵੀ ਇੱਕ ਸ਼ੋਅ ਆਫ ਸਟਰੈਂਥ ਹੁੰਦਾ। ਐਂਡ ਐਟ ਦ ਸੇਮ ਟਾਈਮ ਜਦੋਂ ਅਸੀਂ ਦੇਖਦੇ ਹਾਂ ਇਹ 8ਵਾਂ ਜਿਹੜਾ ਨੈਸ਼ਨਲ ਸਿੱਖ ਡੇ ਸਿੱਖ ਫਰੀडम ਮਾਰਚ ਕੱਢਿਆ ਜਾ ਰਿਹਾ ਹੈ, ਜਿੱਥੇ ਖਾਲਿਸਤਾਨ ਦੀ ਸਿੱਖਾਂ ਦੀ ਸੋਵਰਨਿਟੀ ਦੀ ਗੱਲ ਹੁੰਦੀ ਹੈ, ਉਸ ਨੂੰ ਪ੍ਰਮੁੱਖਤਾ ਦੇ ਨਾਲ ਲਿਆਂਦਾ ਜਾਂਦਾ ਹੈ। ਕੈਲੀਫੋਰਨੀਆ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁਤਲਕ ਬਿੱਲ ਪਾਸ ਹੋਇਆ ਆ, ਉਸ ਦੀ ਗੱਲ ਪ੍ਰਮੁੱਖਤਾ ਦੇ ਨਾਲ, ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਇਸ ਮਾਰਚ ਦੇ ਵਿੱਚ ਹੋਣੀ ਹੈ। ਸੋ ਆਓ ਜਿੱਥੇ ਅਸੀਂ ਇਸ ਮਾਰਚ ਦਾ ਨਗਰ ਕੀਰਤਨ ਦਾ ਹਿੱਸਾ ਬਣਦੇ ਹਾਂ, ਨਾਲ ਹੀ ਜਿਹੜੀਆਂ ਈਸਟ ਕੋਸਟ ਸਮੂਹ ਅਮਰੀਕਾ ਈਸਟ ਕੋਸਟ ਦੂਰ ਦਰਾਡਿਓਂ ਨਿਊਯਾਰਕ, ਨਿਊ ਜਰਸੀ, ਕਨੈਟਿਕਟ ਤੱਕ ਤੋਂ ਜਿਹੜੀਆਂ ਸੰਗਤਾਂ ਨੇ, ਥੱਲੋਂ ਈਵਨ ਸਾਊਥ ਦੇ ਵਿੱਚੋਂ ਇੰਡੀਆਨਾ ਤੋਂ ਜਾਂ ਈਵਨ ਜਾਰਜੀਆ ਤੱਕ ਤੋਂ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਵਾਸ਼ਿੰਗਟਨ DC ਦੇ ਵਿੱਚ ਪਹੁੰਚ ਰਹੀਆਂ ਨੇ। ਆਓ ਇਸ ਮਾਰਚ ਦਾ ਹਿੱਸਾ ਬਣਦੇ ਹਾਂ ਤੇ ਨਾਲ ਜਿਹੜੇ ਸੱਜਣ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਸਾਹਿਬਾਨ ਨੇ ਜਾਂ ਪੰਥਕ ਆਰਗੇਨਾਈਜੇਸ਼ਨਸ ਦੇ ਐਕਟਿਵਿਸਟ ਨੇ, ਉਹਨਾਂ ਦੇ ਵਿਚਾਰ ਵੀ ਜਾਣਦੇ ਹਾਂ।
ਸਭ ਤਿਖਾ 부ਜਾਏ। ਜਸ ਸਿਮਰਤ ਸੁਖ ਪਾਈਐ ਸਭ ਤਿਖਾ 부ਜਾਏ। ਸਭ ਤਿਖਾ 부ਜਾਏ। ਮਿਲ ਪੀਵੋ ਪਾਈ ਅੰਮ੍ਰਿਤ ਨਾਮ ਨਿਧਾਨ। ਮਿਲ ਪੀਵੋ ਪਾਈ ਅੰਮ੍ਰਿਤ ਨਾਮ ਨਿਧਾਨ ਹੈ।
ਦੱਸੋ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਅੰਮ੍ਰਿਤਮਾਈ ਮਈ ਬਾਣੀ ਦਾ ਕੀਰਤਨ ਭਾਈ ਮਹਾਵੀਰ ਸਿੰਘ ਜੀ ਦੇ ਜਥੇ ਨੇ ਸਰਵਣ ਕਰਾਇਆ। ਆਓ ਹੁਣ ਆਪਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਗੁਰੂ ਖਾਲਸਾ ਪੰਥ ਪਹੁੰਚ ਚੁੱਕਿਆ ਹੈ, ਉਹਦੀ ਖੁਸ਼ੀ ਵਿੱਚ ਆਪਾਂ 5 ਜਕਾਰੇ ਲਾਈਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦੇਗ ਤੇਗ, ਦੇਗ ਤੇਗ, पंथ की, पंथ की, राज करेगा, राज करेगा। बोले सो निहाल। गुरु प्यारी साध संगत जी, अज दे दिन 10वें पातशाह ने आनंदपुर साहिब की धरती ते जो 239 सालों की घाल कमाई सी, गुरु नानक साहब तो लेकर नानक साहब तो ननकाना साहब तो जो सिक्खी साडी चली सी, गुरु साहब ने आनंदपुर साहब की धरती ते जदों अपना शरीर पंथ में समर्पित करना सी, उदों जात पात के बंधना तो भरमां तो मुक्त करना सी खालसा पंथ नूं। उदों पंज सिर मंगे सन गुरु साहब ने, पर देखो किहा जा टाइम होगा, गुरु साहब की कितनी बख्शिश होगी उन्होंने तो, जिन्होंने बिना पुछे तो उन्होंने पता नहीं सी भी अज की कौतक इत्थे होना है। सिरां दी मांग की थी, 5 ਸਿੰਘਾਂ ने सिर दिते ते उन्होंने 5 प्यारिਆਂ ਦਾ खिताब दिता, जो गुरु ग्रंथ साहब जी तो अरदास विच भी उन्होंने तो बाद 5 प्यारिਆਂ ਦਾ पहला नाम आउंदा है। गुरु प्यारी खालसा जी, साध संगत जी, जिथे गुरु ग्रंथ साहब जी का प्रकाश होवे ते 5 सिंह 5 प्यारे बैठे होण, प्रतख कोई तुहानूं कहण दी लोड़ नहीं, 10वें पातशाह दे दर्शन तुहानूं उन्हां दे ਸਰੂਪ ਵਿੱਚ आने चाहिए। अज खालसा पंथ की यही कमजोरी है, जो खालसा पंथ गुरु साहब ने साजिया जे किते कायम हो जावे, क्योंकि घाट प्रतीत होंदी है आपां नूं, ਤਾਂ ਸਾਡੇ लड़ाई झगड़े ਜਾਂ पंथक मसले कदे भी कोर्टां विच नहीं जाणगे, क्योंकि ਇਹ ਤੇ ਵੱਡੀ कोई कोर्ट नहीं हैगी। सो सानू समझना पैना भी खालसा पंथ क्यों साजिया सी। सिर्फ गुरु साहब ने इस करके नहीं साजिया भी ये नगर कीर्तन की अगवाई करनगे, ये गुरुद्वारा साहब का जे किधर उद्घाटन उत्थे जाणगे नहीं। खालसा पंथ का बहुत बड़ा रोल है। खालसा साध संगत जी, वो रोल नूं आपां सरवाइव करना, जेकर आपां रोल नूं सरवाइव ना कर सके, महान सिख जिन्हां नूं महान सिख का दर्जा दिता सन जरनैल सिंह पिंडरां वाले, एक गल कहंदे सन, कहंदे गुरुद्वारा साहब विच जिहड़े महंत नरैणू ते उन्हां नूं साध संगत जी तुसीं कढ दिता, पर जिहड़े इलैक्शन सिस्टम राहीं महंत आउणगे उन्हां नूं कढ नहीं सकोगे। सो सानू ये रोल निभाने पैने हैं। पंथ विच एकता वास्ते भी गुरु घरां विच सिलैक्शन सिस्टम शुरू हो गए, चंगे गुरसिख आउण जिहड़े जिम्मेवारी समझण, ते यही मेरी बेनती है, क्योंकि दिहाड़े मनाउण दा सानू तां ही फायदा है। उन्हां तो कुछ सिੱਖਿਆ लईए, अपने बच्चों नूं दसीए भी साडा खालसा पंथ की है, गुरु ग्रंथ साहब जी की है, सारे आपां नूं दसना पैना, बच्चों नूं समझाउणा पैना, क्योंकि गुरबाणी ने 5 प्यारिਆਂ ਦੇ रूप ਦੇ ਉਹਨਾਂ ਦੇ ਸਰੀਰ ਦੇ ਵਿੱਚ ਐਂਟਰ ਹੋਣਾ, ਬ੍ਰੇਨ ਉਹਨਾਂ ਨੇ ਗਾਹਾਂ ਸਾਨੂੰ ਅਗਵਾਈ ਬਖਸ਼ਣੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਸੋ ਜਿੰਨਾ ਆਪਾਂ ਮਾਣ ਸਤਿਕਾਰ 5 ਪਿਆਰਿਆਂ ਦੇ ਕਰੀਏ ਉਹ ਬਹੁਤ ਘੱਟ ਹੈ ਆਪਣੇ ਬਾਤ। ਗੁਰੂ ਸਾਹਿਬ ਦੇ ਸਤਿਕਾਰ ਦੇ ਨਾਲ ਸਿੰਘਾਂ ਦਾ ਵੀ ਜਿੱਥੇ ਵੀ ਮਿਲਦੇ ਝੁੱਕ ਕੇ ਇਹਨਾਂ ਨੂੰ ਸਤਿਕਾਰ ਕਰੀਏ। ਤੇ ਮੈਂ ਖਾਲਸਾ ਪੰਥ ਨੂੰ ਵੀ ਆਪਣੀ ਬੇਨਤੀ ਕਰਦਾ ਕਿ ਆਪਾਂ ਵੀ ਬਣਦਾ ਰੋਲ ਨਿਭਾਈਏ, ਤਾਂ ਕਿ ਸਾਡਾ ਜੋ ਗੁਰੂ ਸਾਹਿਬ ਦਾ ਮੇਨ ਕਨਸੈਪਟ ਸੀ, ਬੇਸ਼ੱਕ ਗਰਿਆਈ ਹਜੂਰ ਸਾਹਿਬ ਗੁਰੂ ਸਾਹਿਬ ਨੇ ਦਿੱਤੀ, ਪਰ ਜਿੱਦਾਂ ਕਹਿੰਦੇ ਸਰੀਰਕ ਤੌਰ ਤੇ ਗ੍ਰੇਸ ਉਹਨੂੰ ਪਹਿਲਾਂ ਦਿੱਤੀ ਹੈ। ਉਹਨਾਂ ਨੂੰ ਪਤਾ ਸੀ ਗੁਰੂ ਗ੍ਰੰਥ ਸਾਹਿਬ ਦੀ ਜ਼ਿੰਮੇਵਾਰੀ ਵੀ ਮੇਰੇ ਪੰਥ ਨੇ ਗਾਹਾਂ ਨਿਭਾਉਣੀ ਹੈ ਪੂਰੀ।
ਸੋ ਹੀ ਬੇਨਤੀ ਹੈ ਗੁਰੂ ਪਾਤਸ਼ਾਹ ਨੂੰ ਚੜ੍ਹਦੀਆਂ ਕਲਾ ਬਖਸ਼ੇ। ਦੂਜੀ ਬੇਨਤੀ ਇਹੀ ਹੈ ਵੀ ਜਦ ਤੱਕ ਆਪਾਂ ਖੰਡੇ ਬਾਟੇ ਦੀ ਪੌਲ ਨਹੀਂ ਲੈਂਦੇ, ਸੱਚਾਈ ਹੈ ਆਪਾਂ ਸਿੱਖ ਕੌਮ ਦੇ ਹੱਕਦਾਰ ਨਹੀਂ। ਗੁਰੂ ਪਿਆਰੀ ਸਾਧ ਸੰਗਤ ਜੋਧਾ ਸਿੰਘ ਔਰ ਬੇਸ਼ੱਕ ਕਬ ਲਿਖਦੇ ਆ, ਖੁਸ਼ੀ ਦੀ ਗੱਲ ਹੈ, ਸਾਨੂੰ ਲਿਖਣਾ ਚਾਹੀਦਾ। ਪਰ ਜਦੋਂ ਤੱਕ ਖੰਡੇ ਬਾਟੇ ਦੀ ਪੌਲ ਆਪਾਂ ਨਹੀਂ ਲੈਂਦੇ, ਉਦੋਂ ਤੱਕ ਸਹੀ ਸ਼ਬਦਾਂ ਵਿੱਚ ਆਪਾਂ ਸਿੱਖ ਤੇ ਕੌਰ ਕਹਾਉਣ ਦੇ ਹੱਕਦਾਰ ਨਹੀਂ ਬਣਦੇ। ਤੇ ਮੈਂ ਮਾਫੀ ਵੀ ਚਾਹੁੰਦਾ ਕੋਈ ਇਹੋ ਜਿਹੀ ਗੱਲ ਕਹੀ ਹੋਵੇ ਜਿਹੜੀ ਗੁਰੂ ਸਾਹਿਬ ਨੂੰ ਨਾ ਪ੍ਰਵਾਨ ਹੋਵੇ, ਸੰਗਤ ਨੂੰ ਵੀ, ਪਰ ਇਹ ਸਾਡਾ ਫਰਜ਼ ਹੈ। ਸਤਿ ਸ੍ਰੀ ਅਕਾਲ। ਹਾਂਜੀ ਵਿਊਅਰਸ, ਅਸੀਂ ਇਸੇ ਦੇਖ ਰਹੇ ਹਾਂ ਕਿ ਸੰਗਤਾਂ ਜੁੜ ਚੁੱਕੀਆਂ ਨੇ, ਜੁੜਨੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ, ਇਹ 8ਵਾਂ ਫਰੀडम ਮਾਰਚ ਨੈਸ਼ਨਲ ਸਿੱਖ ਡੇ ਨੂੰ ਸਮਰਪਿਤ, ਜਿਹੜਾ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਕੱਢਿਆ ਜਾ ਰਿਹਾ ਹੈ ਮਾਰਚ, ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਸੋ ਬਿਗਨਿੰਗ ਦੇ ਵਿੱਚ ਹੀ ਅਸੀਂ ਗੱਲ ਕਰ ਰਹੇ ਹਾਂ ਕਿ ਸਮਝ ਰਹੇ ਹੋ ਜਿਹੜਾ ਓਵਰਆਲ ਮਾਹੌਲ ਵੀ ਬਣਿਆ ਹੋਇਆ ਹੈ। ਕੈਲੀਫੋਰਨੀਆ ਦੇ ਵਿੱਚ ਬਿੱਲ ਵੀ ਪਾਸ ਹੋਇਆ ਟ੍ਰਾਂਸਨੈਸ਼ਨਲ ਰਿਪਰੈਸ਼ਨ ਤੇ ਹੁਣ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਇਹ ਕਹਿ ਲਓ ਅਪ੍ਰੈਲ ਦਾ ਪਹਿਲਾ ਬਿਗਨਿੰਗ ਹੈਗਾ, ਉਸ ਦੇ ਵਿੱਚ ਸ਼ੁਰੂਆਤ ਹੈਗੀ ਹੈ। ਤੁਹਾਡਾ ਮੈਸੇਜ ਵੀ ਤੇ ਓਵਰਆਲ ਕਿਵੇਂ ਮਹਿਸੂਸ ਕਰ ਰਹੇ ਹੋ? ਦੇਖੋ, ਵਾਸ਼ਿੰਗਟਨ ਡੀਸੀ ਬਸੰਤ ਬਹਾਰ ਚੈਰੀ ਬਲੌਸਮ ਫੈਸਟੀਵਲ, ਕਿਸੇ ਜ਼ਮਾਨੇ 'ਚ ਜਾਪਾਨ ਵਾਲਿਆਂ ਨੇ ਇਹਨਾਂ ਨੂੰ ਚੈਰੀ ਬਲੌਸਮ ਗਿਫਟ ਕੀਤੇ ਸੀ, ਟਰੀ ਜਿਹੜੇ ਇਹਨਾਂ ਨੇ ਲਾਏ, ਔਰ ਇਹ 2 ਹਫ਼ਤੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਉਹ ਪੂਰੇ ਬਲੂਮ ਕਰਦੇ ਨੇ, ਇਸ ਲਈ ਉਹਦੇ 'ਤੇ ਫੈਸਟੀਵਲ ਹੁੰਦਾ ਹੈ। ਔਰ ਅੱਜ ਵੈਸੇ ਵੀ ਜੋ ਕੁਝ ਕਰੰਟਲੀ ਅਮਰੀਕਾ 'ਚ ਚੱਲ ਰਿਹਾ ਉਹਨੂੰ ਲੈ ਕੇ ਬਹੁਤ ਵੱਡੇ ਪ੍ਰੋਟੈਸਟ ਅਮਰੀਕਾ ਦੇ ਸ਼ਹਿਰਾਂ 'ਚ ਹੋ ਰਹੇ ਨੇ। ਸੋ ਉਸ ਸਾਰੇ ਦੇ ਨਾਲ ਜਦੋਂ ਅਸੀਂ 8ਵਾਂ ਫਰੀडम ਮਾਰਚ ਜਾਂ ਜਿਸ ਨੂੰ ਅਸੀਂ ਨਗਰ ਕੀਰਤਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਵੀ ਕੋਈ ਸਮਾਗਮ ਹੁੰਦਾ ਹੈ ਉਸ ਦਾ ਧਾਰਮਿਕ ਰੰਗ ਹੁੰਦਾ ਹੈ। ਔਰ ਸਿੱਖੀ ਦੇ ਵਿੱਚ ਜਦੋਂ ਅਸੀਂ ਮੀਰੀ ਪੀਰੀ ਦੇ ਕਨਸੈਪਟ ਦੀ ਗੱਲ ਕਰਦੇ ਹਾਂ ਤੇ ਫਿਰ ਇਹ ਆਪਣੇ ਆਪ ਦੇ ਵਿੱਚ ਉਹ ਕੰਪਲੀਟ ਮੈਸੇਜ ਹੈ ਜਿਹੜਾ ਕਿ ਇਸ ਫਰੀडम ਮਾਰਚ ਚੋਂ ਪਿਛਲੇ 8 ਸਾਲ ਤੋਂ ਜਾ ਰਿਹਾ। ਹਾਲਾਂ ਖਾਲਸਾ ਸਾਜਨਾ ਦਿਵਸ ਜਾਂ ਖਾਲਸਾ ਪ੍ਰਗਟ ਦਿਵਸ ਨੂੰ ਲੈ ਕੇ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਅਸੀਂ ਹੁਣੇ ਹੀ ਹੋਲਾ ਮਹੱਲਾ ਜਿਹਦੀ ਸ਼ੁਰੂਆਤ ਵੀ ਉਸ ਸਪਰਿੰਗ ਸੀਜ਼ਨ ਦੇ ਨਾਲ ਹੁੰਦੀ ਹੈ, ਔਰ ਖਾਲਸੇ ਦਾ ਨਵਾਂ ਸਾਲ ਅਸਲ ਦੇ ਵਿੱਚ ਪਹਿਲੀ ਚੇਤ ਉਹਦੇ ਨਾਲ ਹੀ ਜੁੜਿਆ ਹੋਇਆ ਹੈ। ਲੇਕਿਨ ਜਦੋਂ ਅਸੀਂ 1699 ਈਸਵੀ ਦੀ ਵਿਸਾਖੀ ਦਾ ਜ਼ਿਕਰ ਕਰਦੇ ਹਾਂ, ਵਿਸਾਖੀ ਹਜ਼ਾਰਾਂ ਸਾਲਾਂ ਤੋਂ ਉਸ ਖਿੱਤੇ ਦੇ ਵਿੱਚ ਸੈਲੀਬ੍ਰੇਟ ਰਹੀ। ਸਰ ਕਪੂਰ ਸਿੰਘ ਵੱਡੇ ਸਕਾਲਰ ਹੋਏ ਨੇ, ਉਹਨਾਂ ਦੀ ਇੱਕ ਸਮਾਲ ਬੁਕਲੇਟ ਹੈ ਵਿਸਾਖੀ ਆਫ ਗੁਰੂ ਗੋਬਿੰਦ ਸਿੰਘ। ਹੁਣ ਇਹ ਜਿਹੜੀ 1699 ਦੀ ਵਿਸਾਖੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਾਂ ਖਾਲਸਾ ਪੰਥ ਦੇ ਨਾਮ ਹੋ ਜਾਂਦੀ ਹੈ, ਜਾਂ ਮਾਨੋ ਖਾਲਸਾ ਸਾਜਨਾ ਦਿਵਸ ਹੀ ਵਿਸਾਖੀ ਦੇ ਨਾਲ ਜੁੜ ਜਾਂਦਾ ਹੈ, ਜਾਂ ਵਿਸਾਖੀ ਹੀ ਖਾਲਸਾ ਸਾਜਨਾ ਦਿਵਸ ਦਾ ਦੂਸਰਾ ਨਾਂ ਹੈ। ਕਿਉਂਕਿ ਜਿਹੜਾ ਮੀਰੀ ਪੀਰੀ ਦਾ ਫਲਸਫਾ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ, ਜਿਸ ਦੇ ਵਿੱਚ ਤਖਤ ਬਹਿ ਤਖਤੈ ਕੇ ਲਾਇਕ ਸੀ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ ਸੀ, ਜੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਤੇ ਇਸ ਦੀ ਸ਼ੁਰੂਆਤ ਗੁਰੂ ਨਾਨਕ ਪਾਤਸ਼ਾਹ ਦੀ ਆਈਡੀਓਲੋਜੀ ਨਾਲ ਹੋ ਕੇ 5ਵੇਂ ਪਾਤਸ਼ਾਹ ਦੀ ਸ਼ਹਾਦਤ ਤੇ ਫਿਰ ਮੀਰੀ ਪੀਰੀ ਦਾ ਤਖਤ ਅਕਾਲ, ਮੀਰੀ ਪੀਰੀ ਦੇ ਨਿਸ਼ਾਨ, ਔਰ 10ਵੇਂ ਪਾਤਸ਼ਾਹ ਨੇ ਜਦੋਂ ਸੰਤ ਸਿਪਾਹੀ ਰੂਪ 5 ਕਕਾਰੀ ਰੂਪ ਦੇ ਵਿੱਚ ਆਲਮੋਸਟ 1699 ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤੇ 326 ਵਰੇ ਪਹਿਲਾਂ ਦੀ ਅਸੀਂ ਗੱਲ ਕਰ ਰਹੇ ਹਾਂ, ਜਿਹੜਾ ਇਹ ਕੰਪਲੀਟ ਫਲਸਫਾ ਦਿੱਤਾ। ਜੇ ਅਸੀਂ ਬਾਕੀ ਦੁਨੀਆ ਦੀ ਗੱਲ ਇੱਕ ਪਾਸੇ ਛੱਡ ਦਈਏ ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨਾਂ 3.25 ਸਦੀਆਂ ਦੇ ਵਿੱਚ ਇਸ ਗੁਰੂ ਕੇ ਖਾਲਸੇ ਨੇ ਜਿੱਥੇ ਦੇਗ ਦੁਨੀਆ ਭਰ ਦੇ ਵਿੱਚ ਪਹੁੰਚਾਈ, ਆ ਕੋਵਿਡ-19 ਦੇ ਚੱਲਦੇ ਆ ਜਾਂ ਹੁਣ ਵੀ ਜਦੋਂ ਸਿੱਖਾਂ ਦੀ ਹੌਸਪਿਟੈਲਿਟੀ ਦੀ ਗੱਲ ਹੁੰਦੀ ਹੈ, ਹਿਊਮੈਨਿਟੇਰੀਅਨ ਅਪਰੋਚ ਦੀ ਗੱਲ ਹੁੰਦੀ ਹੈ, ਤਾਂ ਹੁਣ ਦੁਨੀਆ 'ਚ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਜਿੱਥੇ ਸਿੱਖ ਹੈ ਉੱਥੇ ਦੇਗ ਹੈ। ਪਰ ਨਾਲ ਦੀ ਨਾਲ ਜਿਹੜਾ ਦੂਜਾ ਆਮ ਸਾਡੀ ਜਿਹੜੀ ਖਾਲਸਾਈ ਬੋਲਿਆਂ 'ਚ ਸੀ ਕਿ ਝੁੱਕ ਕੇ ਆਏ ਲਈ ਦੇਗ ਤੇ ਅੜ ਕੇ ਆਏ ਲਈ ਤੇਗ। ਸੋ ਤੇਗ ਪੋਲੀਟੀਕਲ ਸੋਵਰਨਿਟੀ ਦੀ ਗੱਲ ਹੈ, ਔਰ ਇਹਨਾਂ 3.25 ਸਦੀਆਂ 'ਚ ਅਸੀਂ ਮੁਗਲਿਆ ਸਲਤਨਤ, ਅਫਗਾਨ ਧਾੜਵੀ, ਬ੍ਰਿਟਿਸ਼ ਬਸਤੀਵਾਦੀ ਤੇ ਹਿੰਦੂ ਤਵੀ, ਇਹਨਾਂ 3 ਪਾਤਸ਼ਾਹੀਆਂ ਦਾ ਤਾਂ ਅਸੀਂ ਮੰਜੀ ਠੋਕੀ ਹੁਣ ਚੌਥੀ ਆਉਣ ਦਾ ਰਨ ਨੇ। ਔਰ ਇਹ ਜਦੋਂ ਅਸੀਂ ਵਾਸ਼ਿੰਗਟਨ ਡੀਸੀ ਦੀ ਅਹਿਮੀਅਤ ਦੀ ਗੱਲ ਕਰਦੇ ਹਾਂ, ਬੇਸ਼ੱਕ ਪੋਸਟ ਜਨਵਰੀ 20 ਕਾਫੀ ਕੁਝ ਹਿਲ ਰਿਹਾ ਹੈ, ਨਵੇਂ ਵਰਲਡ ਆਰਡਰ ਦੀ ਗੱਲ ਹੋ ਰਹੀ ਹੈ, ਟੈਰਿਫ ਵਾਰਫੇਅਰ ਨੇ ਇੱਕ ਨਵੀਂ ਪੋਲਰਾਈਜੇਸ਼ਨ ਪੈਦਾ ਕੀਤੀ ਹੈ,
ਪਰ ਇਸ ਗੱਲ ਦੇ ਉੱਤੇ ਬੇਸ਼ੱਕ ਸਾਡੀ ਸਟਰਗਲ ਤਾਂ 1699 ਈਸਵੀ ਤੋਂ ਹੀ ਰਾਜ ਕਰੇਗਾ ਖਾਲਸਾ ਸੋਵਰਨਿਟੀ ਦੀ ਗੱਲ ਹੈ। ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਇੱਕ ਗੇਮ ਚੇਂਜਰ ਹੁੰਦੀ ਹੈ 18 ਜੂਨ 2023 ਨੂੰ, ਜਿਸ ਤੋਂ ਬਾਅਦ ਸਾਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਜੋ ਇਹਨਾਂ ਨੇ ਅਮਰੀਕਾ ਦੀ ਧਰਤੀ ਤੇ ਕਰਨ ਦੀ ਕੋਸ਼ਿਸ਼ ਕੀਤੀ, ਕੈਨੇਡਾ 'ਚ ਕੀਤਾ, ਮਈ 2023 ਦੇ ਵਿੱਚ ਲਾਹੌਰ 'ਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ, ਔਰ 15 ਜੂਨ 2023 ਨੂੰ ਭਾਈ ਅਵਤਾਰ ਸਿੰਘ ਖੰਨਾ ਦੀ ਬਰਮਿੰਘਮ ਯੂਕੇ 'ਚ ਸ਼ਹਾਦਤ। ਹੁਣ ਇਹ ਸਾਰਾ ਪਿਛੋਕੜ ਜਾਂ ਪਸਮੰਜਰ ਬੜਾ ਅਹਿਮ ਹੈ ਇਹ ਸਮਝਣ ਦੇ ਲਈ ਕਿ ਮਾਰਚ ਹਰ ਥਾਂ ਨੇ, ਵੱਡੇ ਵੱਡੇ ਇਕੱਠ ਵੀ ਨੇ, ਲੇਕਿਨ ਕੈਪੀਟਲ ਹਿੱਲ ਤੇ ਐਕਸਕਲੂਸਿਵ ਫਰੀडम ਮਾਰਚ ਦਾ ਕਾਨਸੈਪਟ ਜਿਹੜਾ 8 ਸਾਲ ਪਹਿਲਾਂ ਈਸਟ ਕੋਸਟ ਸਿੱਖ ਕੋਆਰਡੀਨੇਸ਼ਨ ਕਮੇਟੀ, ਵਰਲਡ ਸਿੱਖ ਪਾਰਲੀਮੈਂਟ, ਹੋਰ ਗੁਰਦੁਆਰਾ ਕਮੇਟੀ, ਹਾਲਾਂ ਉਸ ਤੋਂ ਪਹਿਲਾਂ ਜਿਹੜੇ ਨੇ ਸਰ ਪਰਮਜੀਤ ਸਿੰਘ ਜਾਂ ਦੂਸਰਿਆਂ ਨੇ ਜਿਹੜਾ ਇੱਥੇ ਪੈਰੇਡਸ ਕੀਤੀਆਂ, ਪਰ ਰੈਗੂਲਰ ਫੀਚਰ ਜਿਹੜਾ ਬਣਾਉਣ 'ਚ 8ਵੇਂ ਸਾਲ ਲਗਾਤਾਰ, ਇਹ ਆਪਣੇ ਆਪ 'ਚ ਇੱਕ ਯੂਨੀਕ ਗੱਲ ਹੈ। ਇਸ ਦੀ ਅਹਿਮੀਅਤ ਹੈ, ਪਾਰਟਿਸਪੇਸ਼ਨ ਵੀ ਬੜੀ ਵਧੀ ਹੈ। ਇਸ ਵਾਰ ਅਸੀਂ ਦੇਖ ਰਹੇ ਹਾਂ ਕਿ ਸਾਰੇ ਈਸਟ ਕੋਸਟ ਤੋਂ ਬੱਸਾਂ ਜਿਹੜੀਆਂ ਨੇ ਭਰ ਭਰ ਕੇ ਆ ਰਹੀਆਂ ਨੇ, ਔਰ ਮੈਸੇਜ ਅਲਟੀਮੇਟਲੀ ਸਾਡਾ ਕੌਮੀ ਘਰ ਖਾਲਿਸਤਾਨ ਦਾ ਹੈ। ਔਰ ਇਸ ਦੌਰ ਦੇ ਵਿੱਚ ਜਿਹੜੀ ਕੈਪੀਟਲ ਹਿੱਲ ਦੇ ਵਿੱਚ ਸਾਡੀ ਲੌਬੀ ਹੈ, ਉਹ ਮੈਂ ਸਮਝਦਾ ਉਹ US ਕਾਂਗਰੈਸ਼ਨਲ ਸਿੱਖ ਕਾਕਸ ਹੋਏ, ਜਿਹਦੇ 50 ਤੋਂ ਜ਼ਿਆਦਾ ਹੁਣ ਕਾਂਗਰਸਮੈਨ ਮੈਂਬਰ ਨੇ। ਜੇ ਅਸੀਂ ਪਾਰਟਿਸਪੇਸ਼ਨ ਦੇਖੀਏ ਕਿ ਆਪਣੇ ਬੱਚੇ ਬੱਚੀਆਂ ਸਿਟੀ ਮੇਅਰ ਵੀ ਬਣਨ ਦੀ ਜਿਹੜੀ ਹੈ ਸਟਰਗਲ 'ਚ ਨੇ, ਕੌਂਸਲਮੈਨ ਬਣੇ ਨੇ, ਔਰ ਇਹ ਸਾਰੇ ਦੇ ਵਿੱਚ ਪੋਲੀਟੀਕਲ ਪਾਰਟਿਸਪੇਸ਼ਨ ਹੈ। ਔਰ ਇਹ ਲੌਬੀ ਦਾ ਨਤੀਜਾ ਹੈ, ਉਹ ਅਮਰੀਕਾ ਹੋਏ, ਕੈਨੇਡਾ ਹੋਏ, UK ਹੋਏ, ਕਿ ਅੱਜ ਜਿਹੜੇ 4 ਦਹਾਕਿਆਂ ਦਾ ਜ਼ੁਲਮ ਦੀ ਕਹਾਣੀ ਹੈ, ਇੰਡੀਆ ਦਾ ਇਮੇਜ ਐਜ਼ ਏ ਰੋਗ ਸਟੇਟ ਉਹ ਐਕਸਪੋਜ਼ ਹੋਇਆ ਹੈ। ਖਾਲਿਸਤਾਨ ਦਾ ਇਸ਼ੂ ਰਡਾਰ ਸਕਰੀਨ ਤੇ ਹੈ। ਔਰ ਟਰੰਪ ਐਡਮਿਨਿਸਟ੍ਰੇਸ਼ਨ ਤੋਂ ਅਸੀਂ ਇਹ ਹੋਪ ਵੀ ਕਰਦੇ ਹਾਂ ਕਿ ਜੋ ਕੁਝ ਇੰਡੀਅਨ ਸਟੇਟ ਨੇ ਅਮਰੀਕਾ ਦੀ ਧਰਤੀ ਤੇ ਅਮਰੀਕਨ ਸਿਟੀਜ਼ਨ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਔਰ ਇਹ ਇੱਕ ਪੋਜ਼ਿਟਿਵ ਫੈਕਟਰ ਹੈ ਕਿ ਇਹਦੇ ਬਾਵਜੂਦ ਕਿ ਇੰਡੀਆ ਇਹ ਸਮਝਦਾ ਸੀ ਕਿ ਵੀ ਮੋਦੀ ਔਰ ਟਰੰਪ ਦੀ ਪਰਸਨਲ ਕੈਮਿਸਟਰੀ ਮਿਲਦੀ ਹੈ, ਜਾਂ ਅਬ ਕੀ ਬਾਰ ਟਰੰਪ ਸਰਕਾਰ ਨੇ ਕਿਹਾ, ਜਾਂ ਬਿਲਕੁਲ ਮੂਧੇ ਮੂੰਹ ਜਿਹੜਾ ਇਹਨਾਂ ਦੇ ਸਾਹਮਣੇ ਡਿਗੇ ਹੋਏ ਨੇ, ਪਰ ਅਸੀਂ ਸਮਝਦੇ ਹਾਂ ਵੀ ਸੋ ਫਾਰ ਟਰੰਪ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਫਰੀडम ਆਫ ਐਕਸਪ੍ਰੈਸ਼ਨ ਹੈ ਉਹਦਾ ਹੱਕ ਸਾਨੂੰ ਦਿੱਤਾ ਹੋਇਆ ਹੈ। ਔਰ ਭਾਰਤੀ ਪ੍ਰੈਸ਼ਰ ਦੇ ਬਾਵਜੂਦ 23 ਮਾਰਚ ਨੂੰ ਰਿਵਰ ਸਾਈਡ ਜਿਹੜਾ ਹੋਣਾ ਸੀ LA ਦੇ ਵਿੱਚ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਰੈਫਰੈਂਡਮ ਹੋਇਆ, ਇਸੇ ਤਰ੍ਹਾਂ ਬਾਕੀ ਐਕਟੀਵਿਟੀਜ਼ ਵੀ ਜਾਰੀ ਨੇ। ਔਰ ਅੱਜ ਵੀ ਜਿੱਥੇ ਨਿਸ਼ਾਨ ਮੀਰੀ ਪੀਰੀ ਦੇ ਰਾਜਯੋਗ ਦੇ ਖਾਲਿਸਤਾਨ ਦੇ ਝੰਡੇ ਵੀ ਇਸ ਪੈਰੇਡ ਦਾ ਹਿੱਸਾ ਹੋਣਗੇ, ਉੱਥੇ ਕੀਰਤਨੀ ਜਥੇ, ਗੱਤਕਾ ਪਾਰਟੀਆਂ, ਆਲਰੇਡੀ ਦੀਵਾਨ ਪਿਛਲੇ 2 ਘੰਟੇ ਤੋਂ ਸਜਿਆ ਹੋਇਆ ਹੈ, ਢਾਡੀ ਜਥੇ ਵੀਰ ਰੱਸੀ ਵਾਰ ਜਿਹੜੀਆਂ ਵਾਰਾਂ ਸੁਣਾ ਰਹੇ ਨੇ। ਔਰ ਇਹ ਜਦੋਂ ਅਸੀਂ ਕੈਪੀਟਲ ਹਿੱਲ ਤੇ ਪਹੁੰਚਾਂਗੇ, ਜਿਹੜਾ ਜਦੋਂ ਕਿ ਨਗਰ ਕੀਰਤਨ ਇੱਕ ਰੈਲੀ ਦਾ ਰੂਪ ਲੈ ਲਏਗਾ, ਉੱਥੇ ਅੱਡ-ਅੱਡ ਜਿਹੜੇ ਬੁਲਾਰਿਆਂ ਨੇ ਉਹਨਾਂ ਦੀ ਪ੍ਰੈਜੈਂਟੇਸ਼ਨਸ ਵੀ ਹੋਣਗੀਆਂ। ਸੋ ਇਹੀ ਮੈਂ ਸਮਝਦਾ ਵੀ ਮੈਸੇਜ ਇੱਥੋਂ ਇਹੀ ਹੈ ਕਿ ਭਾਈ ਖਾਲਿਸਤਾਨ ਦੀ ਗੱਲ ਇਹ ਮਹਿਜ਼ ਹੁਣ ਇੱਕ ਯੂਟੋਪੀਅਨ ਡ੍ਰੀਮ ਨਹੀਂ ਹੈ, ਇਹ ਮਹਿਜ਼ ਇੱਕ ਦਿਨ ਦਾ ਸੁਪਨਾ ਨਹੀਂ ਹੈ, ਇਹ ਇੱਕ ਹਕੀਕਤ ਹੈ। ਔਰ ਬਹੁਤ ਜਲਦੀ ਦੁਨੀਆ ਦੇ 193 ਮੁਲਕਾਂ ਦੇ ਨਾਲ ਖਾਲਿਸਤਾਨ ਦਾ ਝੰਡਾ ਵੀ ਯੂਨਾਈਟਿਡ ਨੇਸ਼ਨਸ ਹੈੱਡਕੁਆਰਟਰ ਦੇ ਬਾਹਰ ਝੂਲੇਗਾ। ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਸਿੱਖ ਕੌਮ ਨੇ ਗੁਰੂ ਦੇ ਆਸਰੇ ਬਲਬੂਤੇ ਦੇ ਨਾਲ ਲਿਬਰੇਟ ਕਰਵਾਉਣਾ, ਇਸ ਬਾਰੇ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ ਚਾਹੀਦਾ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਇਆ ਸਿੰਘ ਆਇਆ, ਮੇਰਾ ਖਾਲਸਾ ਦਇਆ ਵਾਲਾ ਹੋਵੇਗਾ। ਸਤਿਗੁਰੂ ਨੇ ਆਵਾਜ਼ ਮਾਰੀ, ਆਖਿਆ ਮੇਰਾ ਖਾਲਸਾ ਧਰਮੀ ਹੋਵੇ, ਮੇਰੇ ਖਾਲਸਾ ਨੂੰ ਧਰਮ ਵਿੱਚ ਪ੍ਰਪੱਕਤਾ ਹੋਵੇ। ਸਤਿਗੁਰੂ ਮਹਾਰਾਜ ਨੇ ਆਵਾਜ਼ ਮਾਰੀ, ਧਰਮ ਚੰਦ ਆਏ, ਧਰਮ ਸਿੰਘ ਬਣ ਕੇ ਧਰਮ ਕਮਾ ਦਿੱਤਾ। ਔਰ ਸਿੱਖ ਧਰਮ ਦੇ ਅੰਦਰ ਧਰਮ ਬਰਕਰਾਰ ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ ਕਹਿੰਦੇ ਜੇ ਦਇਆ ਹੋਵੇ, ਧਰਮ ਹੋਵੇ, ਬੇਹਿੰਮਤੇ ਬੰਦੇ ਨੂੰ ਕਦੇ ਕੀਮਤ ਨਹੀਂ ਮਿਲਦੀ। ਹਜ਼ੂਰ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ, ਹਿੰਮਤ ਆਇਆ। ਹਜ਼ੂਰ ਨੇ ਆਖਿਆ ਖਾਲਸਾ ਜਿਹੜਾ ਆ ਉਹ ਲੱਖਾਂ ਨਾਲ ਕੱਲਾ ਲੜੇਗਾ, ਹਿੰਮਤੀ ਬਣਾ ਦਿੱਤਾ। ਖਾਲਸਾ ਲੱਖਾਂ ਨਾਲ ਲੜਨ ਦੀ ਜੁਰਤ ਰੱਖਦਾ ਹੈ। ਗੁਰੂ ਗੋਬਿੰਦ ਸਿੰਘ ਨੇ ਪੜ੍ਹਨ ਕਿਹਾ ਸੀ, 1.25 ਲੱਖ ਤੇ ਏਕ ਲੜਾਊ ਚਿੜੀਓ ਤੇ ਮੈਂ ਬਾਲ ਤਰੋ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਖਾਲਸੇ ਦੇ ਅੰਦਰ ਜੁਰਤ ਭਰੀ ਹੈ। ਹਿੰਮਤ ਰਾਏ ਆਇਆ ਤੇ ਸਤਿਗੁਰੂ ਮਹਾਰਾਜ ਨੇ ਆਖਿਆ ਮੇਰਾ ਖਾਲਸਾ ਇਸ ਤਰ੍ਹਾਂ ਦਾ ਹੋਵੇਗਾ। ਹਜ਼ੂਰ ਨੇ ਕਿਹਾ ਦਇਆ, ਧਰਮ, ਹਿੰਮਤ ਹੋਵੇ, ਬੰਦਾ
ਦ੍ਰਿੜਤਾ ਵਾਲਾ ਮੋਕਮ ਦਾ ਮਤਲਬ ਹੁੰਦਾ ਦ੍ਰਿੜਤਾ, ਭਰੋਸਾ। ਭਰੋਸ ਕੀ ਕਹਿੰਦਾ ਜਿਹਦੇ ਵਿੱਚ ਦ੍ਰਿੜਤਾ ਨਾ ਹੋਵੇ ਉਹ ਦੁਨੀਆ ਦੇ ਅੰਦਰ ਕਦੇ ਕਾਮਯਾਬ ਨਹੀਂ ਹੋ ਸਕਦਾ। ਓਏ ਖਾਲਸੇ ਦੀ ਖੋਪਰ ਲਾ ਦਿੱਤੀ ਹੈ, ਖਾਲਸੇ ਦਾ ਬੰਦ ਕੱਟਿਆ ਜਾ ਰਿਹਾ। ਜ਼ਾਲਮ ਨੂੰ ਹੱਸ ਕੇ ਖਾਲਸਾ ਪਤਾ ਕੀ ਕਹਿੰਦਾ, ਓਏ ਜ਼ਾਲਮਾ ਆਪਣੀ ਬੇਵਫਾਈ ਨਾ ਵਿਖਾਵੀਂ, ਤੇਰੇ ਮਾਲਕ ਦਾ ਹੁਕਮ ਮੇਰਾ ਖੋਪਰ ਲਾ, ਤੇਰੇ ਜ਼ਾਲਮ ਹਾਕਮ ਦਾ ਹੁਕਮ ਹੈ, ਤੂੰ ਮੇਰੇ ਬੰਦ ਕੱਟ, ਤੂੰ ਕਤਾਈ ਨਾ ਕਰੀ, ਕਿਉਂਕਿ ਮੈਂ ਕਤਾਈ ਕਰਦਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਦਾ ਪੋਤਾ। ਕਹਿ ਦਿਓ ਇੱਕ ਵਾਰੀ ਸਤਨਾਮ ਸ੍ਰੀ ਵਾਹਿਗੁਰੂ। ਦ੍ਰਿੜਤਾ ਰੱਖਣ ਵਾਲਾ ਇਹ ਰੰਬੀਆਂ ਨਾਲ ਖੋਪਰ ਲਵਾ ਸਕਦਾ ਹੈ, ਇਹ ਆਰਿਆਂ ਦੇ ਥੱਲੇ ਆ ਸਕਦਾ ਹੈ, ਇਹ ਪੁੱਤਰਾਂ ਦੇ ਕਾਲਜੇ ਨੂੰ ਮੂੰਹ ਵਿੱਚ ਪਵਾ ਕੇ ਜਕਾਰੇ ਛੱਡ ਸਕਦਾ ਹੈ। ਇਹਨੂੰ ਕਹਿੰਦੇ ਨੇ ਖਾਲਸਾ। ਇਹ ਦ੍ਰਿੜਤਾ ਵਾਲਾ ਹੈ। ਹਜ਼ੂਰ ਨੇ ਕਿਹਾ ਜਦੋਂ 5 ਗੁਣਾ ਵਾਲਾ ਮੇਰਾ 4 ਗੁਣਾ ਵਾਲਾ ਮੇਰਾ ਖਾਲਸਾ ਹੋ ਗਿਆ, ਪੰਜਵੇਂ ਨੂੰ ਵੇਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਮੇਰੀ ਪਾਵਰ ਨਹੀਂ ਰਹੀ, ਮੈਂ ਇਹਨਾਂ ਦੇ ਅੱਗੇ ਅੜ ਸਕਾਂ। ਹਜ਼ੂਰ ਨੇ ਕਿਹਾ ਦਇਆ ਹੋਵੇ, ਧਰਮ ਹੋਵੇ, ਹਿੰਮਤ ਹੋਵੇ, ਮੌਕਬ ਹੋਵੇ, ਤੇ ਗੁਰੂ ਗੋਬਿੰਦ ਸਿੰਘ ਇਹਨਾਂ ਦਾ ਦਾਸ ਬਣ ਗਿਆ। ਖਾਲਸਾ ਪੰਥ ਅੱਜ ਤੋਂ ਮੇਰਾ ਸਾਹਿਬ ਹੈ। 5ਵੇਂ ਵਾਰੀ ਸਾਹਿਬ ਦਾ ਆਇਆ ਸੀ। ਖਾਲਸਾ ਮੇਰਾ ਸਾਹਿਬ ਹੈ, ਖਾਲਸਾ ਮੇਰਾ ਸਾਹਿਬ ਹੈ। हे ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੀ ਇਸ ਕਰਾਮਾਤ ਨੂੰ ਵੇਖਦਾ ਹਾਂ। ਅੱਜ ਕਰਾਮਾਤ ਕਰਨ ਵਾਲੇ ਢੌਂਗੀ ਲੋਕਾਂ ਦੇ ਚੱਲ ਰਹੇ ਅਨੇਕਾਂ ਡੇਰਿਆਂ ਨੂੰ ਵੇਖਣ ਤੋਂ ਬਾਅਦ ਮੈਨੂੰ ਇੰਜ ਮਹਿਸੂਸ ਹੁੰਦਾ ਜੋ ਕਰਾਮਾਤਾਂ ਤੂੰ ਕਰਕੇ ਚਲਾ ਗਿਆ ਦੁਨੀਆ ਦਾ ਬੰਦਾ ਸੁਪਨਾ ਵੀ ਨਹੀਂ ਲੈ ਸਕਦਾ। ਦਾਤਾਰ ਪਾਤਸ਼ਾਹ ਮਹਾਰਾਜ ਜਿਹੜੇ ਕੱਲ ਕਹਿੰਦੇ ਸਨ काम हमारा तोला तकड़ी, नंगी गर्द कबू ना पकड़ी, चिड़ी उड़े डर से मर जाऊं, दुश्मन से कैसे लड़ पाऊं, वो हाथियां नाल मुकाबला करा दिता कलगीधर पातशाह। किहड़े शब्दां विच तैनूं सत्कार दिया बाजा वालिया, तेरी कृपा दे नाल ਇਹ ਖਾਲਸਾ ਇੱਥੇ ਵੀ ਰਾਜ ਕਰਦਾ, ਇਹ ਖਾਲਸਾ ਉੱਥੇ ਵੀ ਰਾਜ ਕਰਦਾ। ਉਹ ਦਿਨ ਦੂਰ ਨਹੀਂ ਜਿੱਦਨ ਕੌਮੀ ਮਹਿਰ ਦਾ ਵਾਰਸ ਵੀ ਇੱਕ ਦਿਨ ਬਣ ਕੇ ਰਹੇਗਾ। ਖਾਲਸੇ ਦੀ ਵਿਲੱਖਣਤਾ ਦਾ ਜ਼ਿਕਰ ਬਣਾਉਣੇ ਦੇ ਸਾਥੀ 4 ਸਤਰਾਂ ਵਿੱਚ ਇੰਜ ਕਹਿ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਿਤਪਾਲ ਸਿੰਘ, ਕੋਆਰਡੀਨੇਟਰ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਅਸੀਂ ਇੱਥੇ ਕੈਪੀਟਲ ਤੇ US ਦੀ ਕੈਪੀਟਲ ਤੇ 8ਵਾਂ ਨਗਰ ਕੀਰਤਨ ਖਾਲਸੇ ਦੇ ਜਨਮ ਦਿਨ ਨੂੰ ਸਮਰਪਿਤ ਤੇ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣੀ ਚਾਹੁੰਦਾ ਭਾਈ ਹਿੰਮਤ ਸਿੰਘ ਨੂੰ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਪਿਛਲੇ 7-8 ਸਾਲ ਤੋਂ ਕਰ ਰਹੇ ਨੇ, ਅਤੇ ਉਹਨਾਂ ਦੀ ਸਾਰੀ ਟੀਮ ਸਿੱਖ ਕੋਆਰਡੀਨੇਸ਼ਨ ਕਮੇਟੀ, ਈਸਟ ਕੋਸਟ ਗੁਰਦੁਆਰਾ ਸਾਹਿਬਾਨ ਅਤੇ ਹੋਰ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦਾ ਇੱਕ ਬਹੁਤ ਹੀ ਅੱਛਾ ਯਤਨ ਹੈ। ਜਿੱਥੇ ਸਾਨੂੰ ਆਪਣੀ ਸਟਰੈਂਥ ਸ਼ੋਅ ਕਰਨ ਦਾ ਮੌਕਾ ਮਿਲਦਾ, ਉੱਥੇ ਨਾਲ ਦੀ ਨਾਲ ਜਿਹੜੀ ਸਿਆਸੀ ਤੌਰ 'ਤੇ ਵੀ ਅਸੀਂ ਇਸ ਦਾ ਲਾਭ ਉਠਾਉਂਦੇ।
ਤੇ ਮੈਂ ਚਾਹੁੰਦਾ ਵੀ ਇਹਨਾਂ ਪ੍ਰੋਗਰਾਮਾਂ ਵਿੱਚ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸ਼ਾਮਲ ਹੋਵੋ ਤਾਂ ਕਿ ਅਸੀਂ ਜਿਹੜੀ ਇਟਸ ਹਾਰਟ ਆਫ ਦਾ US ਤੇ ਇੱਥੇ ਅਸੀਂ ਆਪਣੀ ਜਿਹੜੀ ਗਿਣਤੀ ਆ ਸਟਰੈਂਥ ਆ ਉਹ ਸ਼ੋਅ ਕਰ ਸਕੀਏ। ਇਹਦੇ ਨਾਲ ਸਾਨੂੰ ਸਿਆਸੀ ਲਾਭ, ਧਾਰਮਿਕ ਤੌਰ 'ਤੇ ਸਾਡੀ ਇਕਜੁੱਟਤਾ ਅਤੇ ਜਿੰਨੇ ਵੀ ਸਾਡੇ ਯਤਨ ਨੇ ਉਹਨਾਂ ਨੂੰ ਇਹਦੇ ਨਾਲ ਪੂਰਾ ਬਲ ਮਿਲਦਾ। ਤੇ ਮੈਂ TV 84 ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜੇ ਹਮੇਸ਼ਾ ਦੀ ਤਰ੍ਹਾਂ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਇਕੱਲੇ ਇੱਥੇ ਹੀ ਨਹੀਂ, ਸਾਰੇ ਅਮਰੀਕਾ ਵਿੱਚ ਤੇ ਈਵਨ ਕੈਨੇਡਾ ਵਿੱਚ ਤੇ ਓਵਰਸੀਜ਼ ਵੀ ਇਹਨਾਂ ਦੀ ਇਹ ਕਵਰੇਜ ਹੁੰਦੀ ਆ। ਪੰਥਕ ਚੈਨਲ ਆ ਤੇ ਸਾਰੇ ਗੁਰਸਿੱਖ ਵੀਰਾਂ ਨੂੰ, ਸੁਣਨ ਵਾਲਿਆਂ ਨੂੰ ਇਹ ਵੀ ਅਪੀਲ ਹੈ ਕਿ ਇਸ ਚੈਨਲ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਤੁਹਾਡੀ ਜਿਹੜੀ ਆਵਾਜ਼ ਆ ਉਹ ਸਹੀ ਜਗ੍ਹਾ ਤੇ ਪਹੁੰਚ ਸਕੇ। ਇਹਨਾਂ ਸ਼ਬਦਾਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਗੁਰੂ ਖਾਲਸਾ ਜੀ, ਬੇਨਤੀ ਕਰਨ ਲੱਗਾ ਵਾਂ ਇਸ ਖਾਲਸੇ ਦੇ ਨਿਆਰੇਪਣ ਦੀਆਂ ਬਾਤਾਂ ਨੂੰ ਜਦੋਂ ਵੇਖਦਾ ਹਾਂ ਤੇ ਇੰਜ ਮਹਿਸੂਸ ਹੁੰਦਾ ਦੁਨੀਆ ਦੇ ਅੰਦਰ ਜਿੰਨੀਆਂ ਵੀ ਕੌਮਾਂ ਨੇ ਆਪਣੇ ਆਪਣੇ ਥਾਂ ਤੇ ਸਤਿਕਾਰ ਰੱਖਦੀਆਂ ਨੇ, ਇਹ ਰੱਬ ਨੇ ਸਰਦਾ ਸ਼ਿੰਗਾਰ ਤੇ ਤਾਜ ਬਣਾ ਕੇ ਸਾਜਿਆ। ਅਫਸੋਸ ਅਕਿਰਤਕਾਨ ਲੋਕ ਇਸੇ ਨੂੰ ਮਟਾਉਣ ਤੇ ਲੱਗੇ ਹੋਏ ਨੇ। ਪਰ ਸੱਚ ਇਹ ਹੈ, ਜੂ ਸਾਨੂੰ ਵੱਢਦੇ ਦੂਣੇ ਚੌੜੇ ਹੋਏ ਕਦੇ ਮੁੱਕਣ ਵਾਲੇ ਆ, ਇਹ ਕਦੇ ਮੁੱਕਦੇ ਨੇ। ਇਹਨਾਂ ਦੇ ਗਰਭ ਵਿੱਚ ਪੜਦੇ ਬੱਚਿਆਂ ਨੂੰ ਮਾਰ ਮਾਰ ਕੇ ਜ਼ਾਲਮ ਥੱਕ ਗਿਆ। ਖਾਲਸਾ ਅੱਜ ਵੀ ਕਹਿੰਦਾ ਰਾਜ ਕਰੇਗਾ। ਖਾਲਸਾ ਅੱਜ ਵੀ ਕਹਿੰਦਾ, ਕੱਲ ਵੀ ਕਹਿੰਦਾ ਰਹੇਗਾ, ਸਦੀਆਂ ਤੱਕ ਕਹਿੰਦਾ ਰਹੇਗਾ। ਇਹ ਨਿਸ਼ਾਨ ਝੂਲਦੇ ਰਹਿਣਗੇ। ਪਛਾਣ ਪੰਥ ਦੀ ਹਮੇਸ਼ਾ ਵਾਸਤੇ ਇਸੇ ਤਰ੍ਹਾਂ ਬਣੀ ਰਹੇਗੀ ਕਿਉਂਕਿ ਇਹਨੂੰ ਕਿਸੇ ਨੇ ਫੂਕ ਮਾਰ ਕੇ ਨਹੀਂ ਸਾਜਿਆ, ਇਹਨੂੰ ਕਿਸੇ ਨੇ ਜੰਤਰ ਮਾਰ ਕੇ ਨਹੀਂ ਸਾਜਿਆ। ਬੇਨਤੀ ਕਰਾਂ, ਇਹਨੂੰ ਕਿਸੇ ਬਾਬੇ ਨੇ ਨਹੀਂ ਸਾਜਿਆ, ਇਹਨੂੰ ਮਰਦ ਅਗੰਬੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਕੀ ਪਹੁੜ ਦੇ ਕੇ ਇੰਨਾ ਕੁ ਤਿਆਰ ਕਰ ਦਿੱਤਾ। ਇਹਨੂੰ ਜੈਸੀ ਮਰਜ਼ੀ ਮੁਸੀਬਤ ਵਿੱਚ ਪਾ ਦਿਓ, ਇਹਦਾ ਰੂਪ ਨਿਖਰ ਕੇ ਅੱਗੇ ਆਉਂਦਾ ਰਿਹਾ ਤੇ ਆਉਂਦਾ ਰਹੇਗਾ। ਸੁਣਿਓ ਨਿਆਰਾ ਬਣ ਖਾਲਸਾ। ਦਿਲ ਦੇ ਵਿੱਚ ਪੰਥ ਪਿਆਰਾ ਸੰਸਾਰ ਸੁੱਖਾਂ ਵਿੱਚ ਲਾਉਂਦਾ ਹੈ ਰੋਜ਼ ਜਕਾਰਾ। ਸਤਿਗੁਰ ਦਾ ਪੰਥ ਪਿਆਰਾ ਸਾਰੇ ਹੀ ਜਗ ਤੋਂ ਨਿਆਰਾ। ਸਤਿਗੁਰ ਦਾ ਪੰਥ ਪਿਆਰਾ ਸਾਰੇ ਹੀ ਜਗ ਤੋਂ ਨਿਆਰਾ। ਦੀ ਸਿੱਖ ਧਰਮ ਦੀ ਤਾਰੀਫ ਕਰਦਿਆਂ ਹੋਇਆ ਅਨੇਕਾਂ ਵਿਦਵਾਨ ਦੁਨੀਆ ਤੋਂ ਤੁਰ ਗਏ ਨੇ ਤੇ ਤੁਰ ਜਾਣਗੇ। ਇਹਦੀ ਤਾਰੀਫ ਬੇਅੰਤ ਹੈ, ਇਹਦੀ ਪੂਰਨ ਤੌਰ ਤੇ ਕੋਈ ਤਾਰੀਫ ਨਾ ਕਰ ਸਕਦਾ ਤੇ ਨਾ ਕਦੇ ਕੋਈ ਕਰ ਸਕਿਆ। ਇਹ ਤਾਂ ਗੁਰੂ ਗੋਬਿੰਦ ਸਿੰਘ ਦੀ ਮੌਜ ਵਿੱਚੋਂ ਪ੍ਰਗਟ ਹੋਇਆ ਖਾਲਸਾ। ਯਾਦ ਰੱਖਿਓ, ਅਸੀਂ ਹੋਈਏ ਜਾਂ ਨਾ ਹੋਈਏ, ਇੱਥੇ ਜਕਾਰਾ ਹਮੇਸ਼ਾ ਗੂੰਜਦਾ ਰਹੇਗਾ, ਰਾਜ ਕਰੇਗਾ।
ਇਹ ਕਦੇ ਮੁੱਕਣ ਵਾਲਾ ਨਹੀਂ। ਇੱਕ ਵਾਰੀ ਚੜ੍ਹਦੀ ਕਲਾ ਜਕਾਰਾ ਲਾ ਦਿਓ। ਅਗਲੇ ਪ੍ਰੋਗਰਾਮ ਦੀ ਜਾਣਕਾਰੀ ਸੈਕਟਰੀ ਸਾਹਿਬ ਦੇਣਗੇ। ਆਓ ਸਰਵਣ ਕਰੀਏ। ਮੋਲੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਸਾਰੇ ਜੁੜੇ ਹੋ ਅੱਜ 8ਵੀਂ ਨੈਸ਼ਨਲ ਸਿੱਖ ਡੇ ਪਰੇਡ, ਸਿੱਖ ਫਰੀडम ਮਾਰਚ ਦੇ ਵਿੱਚ। ਆਪ ਜੀ ਨੂੰ 8ਵੀਂ ਇਸ ਨਗਰ ਕੀਰਤਨ ਨੈਸ਼ਨਲ ਸਿੱਖ ਡੇ ਪਰੇਡ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਦਾ ਜੋ ਇਹ ਦਿਹਾੜਾ ਹੈ, ਆਪ ਜੀ ਸਮੁੱਚਾ ਪੰਥ ਜਾਣਦਾ ਹੈ। ਅਪ੍ਰੈਲ ਦਾ ਮਹੀਨਾ, ਜਿਹਨੂੰ ਅਮਰੀਕਾ ਦੇ ਵਿੱਚ ਸਿੱਖ ਹੈਰੀਟੇਜ ਮੰਥ ਦੇ ਨਾਂ ਤੇ ਵੀ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸੇ ਦੀ ਸਾਜਨਾ ਕੀਤੀ। ਉਸ ਦਿਨ ਨੂੰ ਕੁੱਲ ਦੁਨੀਆ ਦੇ ਵਿੱਚ ਸਿੱਖ ਪੰਥ ਸੈਲੀਬ੍ਰੇਟ ਕਰਦਾ, ਵੱਡੇ ਵੱਡੇ ਨਗਰ ਕੀਰਤਨ ਸੱਜਦੇ ਹਨ। ਸੋ ਆਪ ਜੀ ਨੂੰ ਬੇਨਤੀ ਆ, ਜਿੰਨੀਆਂ ਵੀ ਸੰਗਤਾਂ ਚਾਹ ਪਾਣੀ ਦਾ ਲੰਗਰ ਛਕ ਲਿਆ, ਉਹ ਆਣ ਕੇ ਪੰਡਾਲ ਦੇ ਵਿੱਚ ਸਜੋ। ਕਾਫੀ ਜਗ੍ਹਾ ਬੈਠਣ ਵਾਸਤੇ ਆਪ ਜੀ ਦੇ ਲਈ ਹੈਗੀ ਆ। ਸੋ ਮੇਰੀ ਬੇਨਤੀ ਆ, ਆਪ ਜੀ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਆਣ ਕੇ ਜੁੜੋ। ਆਪ ਜੀ ਨੂੰ ਹੁਣ ਬੇਨਤੀ ਕਰਦੇ ਆ ਕਿ ਆਪਣੇ ਭਾਈ ਬਲਤਾਜ ਸਿੰਘ ਜੀ ਗੁਰਦੁਆਰਾ ਸਾਹਿਬ ਸਿੱਖ ਕਲਚਰ ਸੋਸਾਇਟੀ, ਉਹਨਾਂ ਦੇ ਭੁਜੰਗੀ, ਉਹ ਆਪ ਜੀ ਨੂੰ ਕੁਝ ਸਮੇਂ ਵਾਸਤੇ ਇੱਕ ਕਵਿਤਾ ਸੁਣਾ ਕੇ ਨਿਹਾਲ ਕਰਨਗੇ, ਜਿਨ੍ਹਾਂ ਦਾ ਨਾਮ ਚਰਨ ਕਮਲ ਕੌਰ ਤੇ ਸਿੰਘ ਦਾ ਨਾਮ ਕੀ ਜੀ? ਅਕਾਲ ਸ਼ੇਰ ਸਿੰਘ ਜੀ, ਹਜੂਰ ਸਾਹਿਬ ਵਾਲੇ। ਸੋ ਆਪ ਜੀ ਨੂੰ ਕਵਿਤਾ ਸੁਣਾਉਣਗੇ। ਸੋ ਆਪ ਜੀ ਨੂੰ ਮੈਂ ਬੇਨਤੀ ਕਰਦਾ, ਸਾਰੀਆਂ ਸੰਗਤਾਂ ਨੂੰ ਥੋੜੇ ਸਮੇਂ ਤੱਕ ਲਗਭਗ 12:45 1 ਵਜੇ ਦੇ ਕਰੀਬ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੋਣੀ ਆ ਤੇ ਅਰਦਾਸ ਵੀ ਕਰਨੀ ਆ। 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਦੀ ਧਰਤੀ ਤੇ ਰੈਫਰੈਂਡਮ ਹੋਣ ਜਾ ਰਿਹਾ ਆ, ਉਸ ਸੰਬੰਧ ਦੇ ਵਿੱਚ ਵੀ ਅਰਦਾਸ ਹੋਣੀ ਆ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ, ਕੁਝ ਸਮੇਂ ਲਈ ਹੱਥ ਸੁੱਚੇ ਕਰਕੇ ਜੋੜੇ ਲਾ ਕੇ ਪੰਡਾਲ ਦੇ ਵਿੱਚ ਸਜੋ, ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਜੁੜੋ ਜੀ। ਆਓ ਆਪਾਂ ਬੱਚਿਆਂ ਕੋਲੋਂ ਕਵਿਤਾ ਸੁਣਦੇ ਆ ਜੀ। ਭੁੱਲ ਚੁੱਕ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਸਾਡਾ ਸੰਗਲ ਗੁਲਾਮੀ ਦਾ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਫੜ ਕੇ ਚਿੜੀ ਨੇ ਬਾਜ ਸ਼ਗਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ, ਸ਼ਗਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ
ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਸਮੇਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਹਿੰਦੁਸਤਾਨ ਦੇ ਲੋਕਾਂ ਨੂੰ, ਬੁੱਝ ਦਿਲਾਂ ਨੂੰ, ਕਮਜ਼ੋਰਾਂ ਨੂੰ, ਜਿਹੜੇ ਲੜਨ ਨਹੀਂ ਸੀ ਜਾਣਦੇ, ਜਿਹੜੇ ਕੂਣ ਨਹੀਂ ਸੀ ਜਾਣਦੇ, ਜਿਹੜੇ ਜਰਵਾਣਿਆਂ ਦੇ ਦਬਾਏ ਹੋਏ ਸਨ, ਉਹਨਾਂ ਨੂੰ ਚੰਗੇ ਬਣਾਉਣ ਲਈ, ਉਹਨਾਂ ਨੂੰ ਬਹਾਦਰ ਬਣਾਉਣ ਲਈ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਛਕਾ ਦਿੱਤਾ, ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ। ਜਿਹੜਾ ਕਹਿੰਦਾ ਸੀ ਦਇਆ ਰਾਮ काम हमारा तोलू तकड़ी नंगी गर्द कदे नहीं पकड़ी चिड़ी उड़ा डर से मर जाऊं तुर्कन से कैसे लड़ पाऊं। ओ अमृत छक के कहंदा सी दुनिया तो झुकी फिरती है तकदीर के आगे, अब तकदीर भी झुक जाएगी मेरे तीर के आगे। कलगीधर पातशाह जी ने जदों सिखां नूं अमृत छका दिता, लोकां ने वेखिया कि क्या अनहोनी बात है। पहला पंजा दे सीस कट्टे सन, फिर पंजा दे सीस धड़ा नाल जोड़ के अमृत दा बाटा तैयार करके छका दिता, गिदड़ा तो शेर बना दिता। जेड़े लोग डरदे नस गए सन कि कलगियां वाले पातशाह सिखां नूं वड्डी जा रहे ने, ओ आ गए सुन के कि कलगियां वाले पातशाह ने मरे होए बंदे मुड़ सुरजीत कर दिते हन। जेड़े लोग सोच रहे सन ए की होया, कलगीधर पातशाह जी ने की चमत्कारा विखाया, उस वेले दियां चंद लाइनां आप संगतां दे सामने इउं पेश कर रहे हैं जी। सीस पंजां दे कट्टे ते जुड़े किवें एहो हर बंदा सोचदा सी, अगे 10,000 चो एक मरिया हुण तां हर बंदा मरना लोचदा सी। हाल समय दा इस तरह जापदा सी, हासे आउणगे बंदे नरासियां नूं, उदों पानी नूं अणख दी पहाड़ चढ़ गई, खंडा छो गया जदों पतासियां नूं। सीस पंजां दे कट्टे ते जुड़े किवें
ਸਿੰਘ ਦਾ ਅਰਥ ਹੈ ਸ਼ੇਰ। ਇਸੇ ਮੌਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪੇ ਗੁਰਚੇਲੇ ਦੀ ਰੀਤ ਚਲਾਈ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਵੀ ਅੰਮ੍ਰਿਤ ਛਕਾ ਦਿਓ, ਮੈਂ ਵੀ ਗੋਬਿੰਦ ਰਾਏ ਦੀ ਥਾਂ ਤੇ ਗੋਬਿੰਦ ਸਿੰਘ ਬਣਨਾ ਚਾਹੁੰਦਾ ਹਾਂ। ਤਾਂ ਪੰਜਾਂ ਪਿਆਰਿਆਂ ਦੇ ਮੁਖੀ ਭਾਈ ਦਿਆਲ ਸਿੰਘ ਜੀ ਨੇ ਕਿਹਾ, ਮਹਾਰਾਜ ਜੀ ਅਸੀਂ ਤਾਂ ਸਿਰ ਦੇ ਕੇ ਅੰਮ੍ਰਿਤ ਲਿਆ ਏ, ਤੁਸੀਂ ਸਾਨੂੰ ਅੰਮ੍ਰਿਤ ਦੇ ਬਦਲੇ ਵਿੱਚ ਕੀ ਦਿਓਗੇ? ਇਤਿਹਾਸਿਕ ਬਚਨ ਹੈ ਮੇਰੇ ਚੌਥੀ ਪਾਤਸ਼ਾਹ ਜੀ ਦਾ। ਪਾਤਸ਼ਾਹ ਜੀ ਨੇ ਆਖਿਆ, ਤੁਸੀਂ ਤਾਂ 5 ਸਿਰ ਦਿੱਤੇ ਐ, ਮੇਰੇ ਤੋਂ ਵਾਅਦਾ ਲੈ ਲਓ, ਮੈਂ ਪੂਰੇ ਦਾ ਪੂਰਾ ਸਿਰ ਬੰਸ ਕੌਮ ਦੀ ਨੁਹਾਰ ਬਦਲਣ ਵਾਸਤੇ ਅਤੇ ਪੰਥ ਦੀ ਸ਼ਾਨ ਵਾਸਤੇ ਨਿਸ਼ਾਵਰ ਕਰ ਦਿਆਂਗਾ। ਇਹ ਭਜਨ ਵੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਭਵਿੱਖ ਵਿੱਚ ਸੱਚ ਹੋ ਕੇ ਸੁਨਹਿਰੀ ਇਤਿਹਾਸ ਦਾ ਹਿੱਸਾ ਬਣੇ ਨੇ। ਤੱਕਣ ਦਾ ਯਤਨ ਕਰੋ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ 5 ਕਕਾਰਾਂ ਦੀ ਬਖਸ਼ਿਸ਼ ਕੀਤੀ ਹੈ, ਜਿਨ੍ਹਾਂ ਨੂੰ 5 ਕੱਕੇ ਵੀ ਕਿਹਾ ਜਾਂਦਾ ਹੈ। ਕੇਸ, ਕੰਗਾ, ਕੜਾ, ਕਿਰਪਾਨ, ਕਛਹਿਰਾ। ਸੋ ਸਮੇਂ ਦੀ ਸਮਾਪਤੀ ਹੈ ਜੀ। ਦਾਸ ਕਾੜ ਸ਼ੇਰ ਸਿੰਘ ਭੈਣ ਜੀ ਚਰਨ ਕਮਲ ਕੌਰ ਵੱਲੋਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣਾ ਜੀ। ਸੋ ਆਓ ਨਸ਼ਿਆਂ ਦਾ ਤਿਆਗ ਕਰਕੇ ਖੰਡੇ ਬਾਟੇ ਦੀ ਪੌੜ ਛਕ ਕੇ ਤਿਆਰ ਬਰ ਤਿਆਰ ਸਿੰਘ ਸਿੰਘਣੀਆਂ ਸੱਜ ਕੇ ਗੁਰੂ ਮਹਾਰਾਜ ਜੀ ਦੇ ਸਪੁੱਤਰ ਅਤੇ ਸਪੁੱਤਰੀਆਂ ਖਵਾਉਣ ਦੇ ਹੱਕਦਾਰ ਬਣੀਏ। ਝੁਕਾਓ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਤੇ ਗੱਜ ਵੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦਾ ਜਗਾਰੇ ਜਾਵੇ, ਨਾਲੋ ਜਾਵੇ ਨੀਲਾ ਦਾ ਸਵਾਰ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ, ਸੁਣ ਕੇ ਨਾਲੋ ਜਾਵੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ ਮਿਲ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਬੰਧਕਾਂ ਵੱਲੋਂ ਆਪ ਸਾਰਿਆਂ ਦਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਅਸੀਂ ਰਿਣੀ ਹਾਂ ਜੋ ਆਪ ਇਸ 8ਵੀਂ ਖਾਲਸਾ ਸਾਜ 8ਵਾਂ ਸਿੱਖ ਨੈਸ਼ਨਲ ਡੇ ਪਰੇਡ ਹੈ ਜੋ ਤੇ 326ਵਾਂ ਖਾਲਸਾ ਜੀ ਸਾਜਨਾ ਦਿਵਸ ਹੈ, ਉਸ ਨੂੰ ਸਮਰਪਿਤ ਜੋ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਉਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਹੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਥੋੜੇ 2-4 ਮਿੰਟ ਦੇ ਵਿੱਚ ਹੀ ਚਾਲੇ ਪਾ ਜਾਣਗੇ। ਮੈਂ ਇੱਕ ਸਿਰਫ ਸੂਚਨਾ ਆਪਣਾ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਜਿਵੇਂ ਆਪ ਜਾਣਦੇ ਹੋ 17 ਅਗਸਤ ਜੋ ਕਿ 2-3 ਮਹੀਨੇ ਦਾ ਸਮਾਂ ਰਹਿ ਗਿਆ ਹੈ, 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਦੀ ਧਰਤੀ ਤੇ ਸਿੱਖ ਰੈਫਰੈਂਡਮ, ਸਿੱਖ ਜੋ ਆਪਣਾ ਰਾਜ ਭਾਗ ਚਾਹੁੰਦੇ ਹਨ ਉਹ ਹੋਵੇਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁਮ ਹਵਾ ਕੇ ਲੱਖਾਂ ਦੀ ਤਾਦਾਦ ਵਿੱਚ ਉਸ ਵਿੱਚ ਆ ਕੇ ਆਪਣੀ ਵੋਟ ਪਾਓ। ਸਾਨੂੰ ਸਿੱਖਾਂ ਨੂੰ ਆਪਣਾ ਰਾਜ ਭਾਈ ਚਾਹੀਦਾ ਹੈ। ਇੱਕੋ ਹੀ ਹੱਲ ਹੈ ਸਿੱਖ ਕੌਮ ਵਾਸਤੇ ਕਿ ਆਪਣਾ ਦੇਸ਼ ਆਪਣਾ ਰਾਜ ਹੋਵੇ। ਸੋ ਆਪ ਸਾਰਿਆਂ ਨੂੰ ਫਿਰ ਬੇਨਤੀ ਹੈ ਕਿ ਇਸ ਰੈਫਰੈਂਡਮ ਵਿੱਚ ਵੱਧ ਚੜ ਕੇ ਪਹੁੰਚ ਕੇ ਵੋਟਾਂ ਪਾ ਕੇ ਸਾਨੂੰ ਸਹਿਯੋਗ ਦਿਓ। ਸੋ ਆਪਣਾ ਰਾਜ ਭਾਗ ਕਾਇਮ ਕਰੀਏ ਜੀ। ਮੈਂ ਸਾਰੇ ਮੀਡੀਆ ਦਾ, TV 84 ਦਾ, ਜਸ ਪੰਜਾਬੀ ਦਾ ਤੇ ਹੋਰ ਵੀ ਜੋ ਮੀਡੀਆ ਇੱਥੇ ਆਇਆ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ ਜਿਨ੍ਹਾਂ ਚਾਹ ਪਾਣੀ ਨਹੀਂ ਛਕਿਆ ਛਕ ਲਓ। ਹੁਣ 5-7 ਮਿੰਟ ਦੇ ਵਿੱਚ ਇੱਥੋਂ ਚਾਲੇ ਪਾ ਜਾਣਗੇ ਤੇ ਕੈਪੀਟਲ ਹਿੱਲ ਤੱਕ ਪਹੁੰਚ ਕੇ ਉੱਥੇ 3rd ਸਟਰੀਟ ਤੇ ਸਟੇਜ ਲੱਗੀ ਹੋਈ ਹੈ, ਉੱਥੇ ਸਾਡੇ ਪੰਥਕ ਬੁਲਾਰੇ ਜੋ ਪਹੁੰਚੇ ਹੋਏ ਹਨ ਵਾਸ਼ਿੰਗਟਨ ਡੀਸੀ ਵਿਖੇ ਉਹ ਆਪ ਨੂੰ ਸੰਬੋਧਨ ਹੋਣਗੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਜਿੰਨੇ ਵੀ ਸੰਗਤਾਂ ਦੂਰੋਂ ਦਰਾਡਿਓਂ ਜੁੜੇ ਹੋ, ਬੇਨਤੀ ਆ ਜੀ ਥੋੜੇ ਸਮੇਂ ਲਈ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਆ ਜਾਓ, ਜੁੜ ਜਾਓ। ਆਪਾਂ ਸਾਰਿਆਂ ਨੇ ਅਰਦਾਸ ਦੇ ਵਿੱਚ ਜੁੜਨਾ ਜੀ। ਆਨੰਦ ਸਾਹਿਬ ਦਾ ਪਾਠ ਹੋਏਗਾ, ਉਪਰੰਤ ਹੁਕਮਨਾਮਾ ਸਾਹਿਬ ਤੇ ਆਪਾਂ ਨੇ ਚਾਲੇ ਪਾਉਣੇ ਆ ਕੈਪੀਟਲ ਹਿੱਲ ਦੇ ਵੱਲ ਨੂੰ। ਇਸ 8ਵੀਂ ਨੈਸ਼ਨਲ ਸਿੱਖ ਡੇ ਪਰੇਡ ਸਿੱਖ ਫਰੀडम ਮਾਰਚ ਦੇ ਵਿੱਚ ਜਿਨ੍ਹਾਂ ਵੀ ਸੰਗਤਾਂ ਨੇ ਸਤਿਗੁਰਾਂ ਨੂੰ ਨਮਸਕਾਰ ਕਰਨੀ ਆ, ਸੋ ਆਪ ਜੀ ਦੇ ਪਾਸ ਸਮਾਂ ਹੈ ਤੇ ਮੇਰੀ ਬੇਨਤੀ ਆ ਜਿੰਨਿਆਂ ਵੀ ਸੰਗਤਾਂ ਨੇ ਚਾਹ ਪਾਣੀ ਦਾ ਲੰਗਰ ਛਕ ਲਿਆ ਉਹ ਥੋੜੇ ਸਮੇਂ ਲਈ ਪੰਡਾਲ ਦੇ ਵਿੱਚ ਸਜੋ, ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਆ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਆਨੰਦ ਸਾਹਿਬ ਦੇ ਪਾਠ ਦੇ ਵਿੱਚ ਜੁੜਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਧੀਆਂ ਵਾਧਾਈਆਂ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ ਕਰ ਸਾਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤ ਹੋ ਸ਼ਬਦ ਤਰਹੁ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆਂ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਹਿ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਗਤ ਮਿਤ ਤੁਮ ਹੀ ਜਾਣੀ। ਨਾਨਕ ਲਾਸ ਅਦ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ। ਬੋਲਣਾ ਜੀ ਵਾਹਿਗੁਰੂ ਇੱਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ। ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਦਿਆ ਵਹਿਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੇ ਗੁਰ ਪਿਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈ ਹੋਏ ਸਹਾਏ। ਸਭ ਥਾਈ ਹੋਣਾ ਜੀ ਸਹਾਏ। ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਪਵਿੱਤਰ ਸਰੂਪ ਚਵਰ ਛਤਰ ਤਖਤ ਦੇ ਮਾਲਕ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਗਰਭਤਾ ਆਪ ਜੀ ਦੇ 5 ਪਿਆਰੇ 4 ਸਾਹਿਬਜ਼ਾਦੇ 40 ਮੁਕਤੇ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੀਗ ਵਾਹੀ ਦੇਖ ਕੇ ਅਣਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ ਤਿਨਾਂ ਪਿਆਰਿਆਂ ਗੁਰਮੁਖਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ। ਪ੍ਰਥਮਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ चित आवन का सदका सर्व सुख होगा जहाँ जहाँ खालसा जी साहिब तहाँ तहाँ रचा रियायत देग देग फतेह व्रत की पैच पंथ की जीत श्री साहिब जी सहाय खालसा जी के बोल बाले बोलना जी। सिखा नू सिखी दान केस दान रहत दान विवेक दान वसाह दान भरोसा दान दाना सिर दान नाम दान श्री अंमृत सर जी के दर्शन स्नान चौंकियां झंडे बुंगे जुगो जुग अटल धर्म का जयकार बोलना जी। सिखां दा मन नीवा मत उची मत पत दा रखा आप वाहिगुरु हे अकाल पुरख पंथ दी सदा सहाई दातार जीओ श्री ननकाना साहिब ते होर गुरद्वारियां गुरधामां ते जिन्हां तो पंथ नूं विछोड़िया गया है खुले दर्शन दीदार अति सेवा संभाल दा दान प्यारे खालसा जी नूं बख्शो हे निमाणिया दे मान गुरु निताणिया दे ताण निओटिया दी ओट निआसरियां दे आसरे जुग हो जुग अटल दसां पातशाहियां दी आत्मक जोत धन धन साहिब श्री गुरु नानक देव जी महाराज धन धन साहिब श्री गुरु गोबिंद सिंह जी महाराज धन धन साहिब श्री गुरु ग्रंथ साहिब जी महाराज आप जियां दे चरण कमलां विखे अरदास बेनती है सच्चे पातशाह आप जी ने महान कृपा की है आप जी दे सजे हुए दीवाना विच खालसा सिरजना दिवस नूं समर्पित सेवावां महाराज जी आप प्राप्त कर रहे हो। आप जी ने महान कृपा की है सिख कोऑर्डिनेशन कमेटी ईस्ट कोस्ट अते समूह गुरुद्वारे अते जथेबंदियां सिख संगतां वल्लों 8वीं नैशनल सिख डे परेड सिख फ्रीडम मार्च खालसा जी दे प्रगट दिवस से कढ़िया जा रहा है। महाराज जी अरदास बेनती है सफलता बख्शिश करनी निर्विघ्नता अपनियां सेवावां महाराज जी प्राप्त कर लैनियां अते महाराज जी आप जी दे चरण कमलां विखे अरदास बेनती है पंजाब नूं ਭਾਰਤੀ ਕਬਜ਼ੇ ਵਿੱਚੋਂ ਆਜ਼ਾਦ ਕਰਵਾਉਣ ਲਈ 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਵਿਖੇ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ ਹਨ। ਸਮੁੱਚੀਆਂ ਜਥੇਬੰਦੀਆਂ ਅਤੇ ਗੁਰਦੁਆਰੇ ਸਾਹਿਬਾਂ ਵੋਟਾਂ ਦੀਆਂ ਕਾਮਯਾਬੀਆਂ ਲਈ ਅਰਦਾਸ ਬੇਨਤੀ ਕਰਦੇ ਹਨ। ਕਿਰਪਾ ਕਰਨੀ ਮਹਾਰਾਜ ਜੀ ਆਪ ਹੀ ਖਾਲਸਾ ਪੰਥ ਨੂੰ ਕੌਮ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਖਾਲਸੇ ਨੂੰ ਆਪਣਾ ਘਰ ਬਖਸ਼ੋ ਮਹਾਰਾਜ ਜੀ ਰਾਜ ਭਾਗ ਦੀ ਦਾਤ ਬਖਸ਼ਿਸ਼ ਕਰੋ। ਗੁਰੂ ਗਰੀਬ ਨਵਾਜਿਓ ਆਪ ਜੀ ਦੇ ਸਜੇ ਹੋਏ ਦੀਵਾਨਾਂ ਅੰਦਰ ਸ਼ਬਦ ਕੀਰਤਨ ਗੁਰਬਾਣੀ ਦਾ ਜਸ ਮਹਾਰਾਜ ਜੀ ਕਵਿਸ਼ਤਰੀ ਰਾਹੀਂ ਅਤੇ ਮਹਾਰਾਜ ਜੀ ਢਾਡੀ ਵਾਰਾਂ ਰਾਹੀਂ ਹੋਇਆ ਅਤੇ ਗੁਰਸਿੱਖਾਂ ਗੁਰਮੁਖਾਂ ਪਿਆਰਿਆਂ ਵੱਲੋਂ ਗੁਰਮਤਿ ਵਿਚਾਰਾਂ ਦੀ ਸਾਂਝ ਹੋਈ। ਮਹਾਰਾਜ ਜੀ ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ ਮਹਾਰਾਜ ਜੀ ਆਪ ਜੀ ਦੀ ਹਜ਼ੂਰੀ ਵਿੱਚ ਵਿਚਰਦਿਆਂ ਹੋਈਆਂ ਅਨੇਕਾਂ ਹੀ ਗਲਤੀਆਂ ਭੁੱਲਾਂ ਬਖਸ਼ ਦੇਣੀਆਂ ਕਿ ਤੋਂ ਸਮੱਤ ਸੋਝੀ ਪ੍ਰਦਾਨ ਕਰਨੀ। ਕਿਰਪਾ ਕਰੋ ਇਸ ਸਮੇਂ ਮਹਾਰਾਜ ਜੀ ਨਗਰ ਕੀਰਤਨ ਆਰੰਭ ਕਰਨ ਦੀ ਅਰਦਾਸ ਬੇਨਤੀ ਹੈ। ਆਗਿਆ ਬਖਸ਼ਿਸ਼ ਕਰੋ ਆਪਣੇ ਪਾਵਨ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ। ਮਹਾਰਾਜ ਜੀ ਸਮੁੱਚੀਆਂ ਸੰਗਤਾਂ ਦਾ ਆਇਆ ਕਦਮ ਕਦਮ ਸਫਲਾ ਕਰਨਾ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਮਹਾਰਾਜ ਜੀ ਜਿਨ੍ਹਾਂ ਪ੍ਰੇਮੀਆਂ ਵੱਲੋਂ ਲੰਗਰਾਂ ਵਿੱਚ ਸੇਵਾਵਾਂ ਪਾਈਆਂ ਜਾ ਰਹੀਆਂ ਹਨ ਮਹਾਰਾਜ ਜੀ ਆਪ ਜਾਨੀ ਜਾਨ ਹੋ ਕਿਰਪਾ ਕਰਨੀ ਸਮੁੱਚੇ ਪੰਥ ਕੌਮ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਜੀ ਆਪ ਅੰਗ ਸੰਗ ਹੋ ਕੇ ਵਰਤਣਾ ਸਰਬੱਤ ਦਾ ਭਲਾ ਕਰਨਾ ਭੁੱਲ ਚੁੱਕ ਦੀ ਮਾਫੀ ਸਹੀ ਪਿਆਰੇ ਮੇਲ ਨੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਅੰਤ ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ ਵਾਰ ਹੋਏ ਸਭ ਮਿਲਹਿਗੇ। ਵਾਹਿਗੁਰੂ ਨਾਮ ਜਹਾਜ ਹੈ ਜੋ ਸ਼ਰਦਾ ਕਰ ਸੇਵਦੇ। ਖੰਡਾ ਜਾ ਕੇ ਹਾਥ ਮੈਂ ਸੋ ਹਮਰੀ ਰਚਿਆ ਕਰੈ। ਖੰਡਾ ਜਾ ਕੇ ਹਾਥ ਮੈਂ ਸੋ ਹਮਰੀ ਰਚਿਆ ਕਰੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜਾਗਤ ਜੋਤ ਜਪੈ ਨਿਸਬਾਸੁਰ ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ ਗ੍ਰਤ ਗੋਰ ਮੜੀ ਮਟ ਭੂਲ ਨ ਮਾਨੈ। ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹਿ ਏਕ ਪਛਾਨੈ। ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨ ਖਾਲਸ ਜਾਨੈ। ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਭਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ ਅਗਨਤ ਗੁਣ ਠਾਕੁਰ ਪ੍ਰਭ ਤੇਰੇ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ ਅਗਨਤ ਗੁਣ ਠਾਕੁਰ ਪ੍ਰਭ ਤੇਰੇ। ਮੋਹਿ ਅਨਾਥ ਤੁਮਰੀ ਸਰਣਾਈ ਕਰ ਕਿਰਪਾ ਹਰ ਚਰਨ ਧਿਆਈ। ਦਇਆ ਕਰਹੁ ਬਸਹੁ ਮਨ ਆਏ ਮੋਹਿ ਨਿਰਗੁਣ ਲੀਜੈ ਲੜ ਲਾਏ ਰਹਾਉ। ਪ੍ਰਭ ਚਿਤ ਆਵੈ ਤਾਂ ਕੈਸੀ ਭੀੜ ਹਰ ਸੇਵਕ ਨਾਹੀ ਜਮ ਪੀੜ। ਸਰਬ ਦੁਖ ਹਰ ਸਿਮਰਤ ਨਸੇ ਜਾ ਕੈ ਸੰਗ ਸਦਾ ਪ੍ਰਭ ਬਸੈ।
ਪ੍ਰਭ ਕਾ ਨਾਮ ਮਨ ਤਨ ਆਧਾਰ। ਬਿਸਰਤ ਨਾਮ ਹੋਵਤ ਤਨ ਛਾਰ। ਪ੍ਰਭ ਚਿਤ ਆਏ ਪੂਰਨ ਸਭ ਕਾਜ। ਹਰ ਬਿਸਰਤ ਸਭ ਕਾ ਮੁਹਤਾਜ। ਚਰਨ ਕਮਲ ਸੰਗ ਲਾਗੀ ਪ੍ਰੀਤ। ਬਿਸਰ ਗਈ ਸਭ ਦੁਰਮਤ ਰੀਤ। ਮਨ ਤਨ ਅੰਤਰ ਹਰ ਹਰ ਮੰਤ। ਨਾਨਕ ਭਗਤਨ ਕੈ ਘਰ ਸਦਾ ਆਨੰਦ। ਚਰਨ ਕਮਲ ਸੰਗ ਲਾਗੀ ਪ੍ਰੀਤ। ਬਿਸਰ ਗਈ ਸਭ ਦੁਰਮਤ ਰੀਤ। ਮਨ ਤਨ ਅੰਤਰ ਹਰ ਹਰ ਮੰਤ। ਨਾਨਕ ਭਗਤਨ ਕੈ ਘਰ ਸਦਾ ਆਨੰਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ, ਆਪ ਜੀ ਨੇ ਜੋ ਇਸ ਵਾਰ ਪਹਿਲੀ ਵਾਰ ਜੋ ਸਤਿਗੁਰਾਂ ਦੇ ਪ੍ਰਕਾਸ਼ ਇਸ ਜਗ੍ਹਾ ਦੇ ਉੱਤੇ ਕਰਨ ਦਾ, ਇਹ ਬਹੁਤ ਸਾਰੀਆਂ ਸੰਗਤਾਂ ਦੀ ਇਹ ਚਾਹਨਾ ਸੀਗੀ। ਸੋ ਮੈਂ ਸਮਝਦਾ ਵੀ ਪ੍ਰਬੰਧ ਕਰਨ ਦੇ ਵਿੱਚ ਬਹੁਤ ਸਾਰੀਆਂ ਘਾਟ ਰਹਿ ਗਈਆਂ ਹੋਣਗੀਆਂ, ਪਰ ਉਹ ਸੰਗਤ ਦੇ ਸਹਿਯੋਗ ਦੇ ਨਾਲ, ਤੁਹਾਡੇ ਸਾਥ ਦੇ ਨਾਲ ਤੁਸੀਂ ਵੀ ਸੇਵਾ ਇਹਦੇ ਵਿੱਚ ਲੁੱਟਿਆ ਕਰੋ ਭਾਈ, ਇਹ ਬੇਨਤੀ ਆ। ਹੁਣ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ। ਸੁਖਾਸਣ ਦੀ ਸੇਵਾ ਭਾਈ ਸਾਹਿਬ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ। ਉਪਰੰਤ ਪਾਲਕੀ ਸਾਹਿਬ ਦੇ ਵਿੱਚ ਸਤਿਗੁਰਾਂ ਦੇ ਸਰੂਪ ਸੁਸ਼ੋਭਿਤ ਹੋਣਗੇ ਤੇ ਅਸੀਂ ਨਗਰ ਕੀਰਤਨ ਦੇ ਵਿੱਚ ਸਾਰਿਆਂ ਨੇ ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਆ, ਤੁਸੀਂ ਸਾਰੇ ਹੀ ਇਸ ਨਗਰ ਕੀਰਤਨ ਦਾ ਪਾਰਟ ਆ। ਅਸੀਂ ਐਜ ਏ ਟੀਮ ਇੱਕ ਪੰਥਕ ਪਰਿਵਾਰ ਹੋਣ ਦੇ ਨਾਤੇ ਕਿਸੇ ਵੀ ਭੈਣ ਨੇ, ਕਿਸੇ ਵੀ ਭਰਾ ਵੀਰ ਨੇ ਨਾ ਸਾਈਡ ਵਾਕ ਦੇ ਉੱਤੇ ਨਹੀਂ ਚੱਲਣਾ। ਅਸੀਂ ਸਾਰਿਆਂ ਨੇ ਨਗਰ ਕੀਰਤਨ ਦੇ ਵਿੱਚ ਬੜੇ ਡਿਸਪਲਿਨ ਦੇ ਵਿੱਚ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹਾਂ, ਬਾਣੀ ਦਾ। ਅਸੀਂ ਸਤਿਗੁਰਾਂ ਦੇ ਸਰੂਪ ਦੇ ਪਿੱਛੇ ਅਸੀਂ ਬੜੀ ਨਿਮਰਤਾ ਸਹਿਤ ਚੱਲਣਾ। ਅਸੀਂ ਇੱਥੇ ਦੱਸਣ ਆਏ ਹਾਂ ਦੂਜੀਆਂ ਕਮਿਊਨਿਟੀਆਂ ਨੂੰ, ਅਸੀਂ ਖਾਲਸੇ ਦੀ ਵਿਲੱਖਣਤਾ, ਤੁਹਾਡੀਆਂ ਚਿਹਰੇ, ਤੁਹਾਡੇ ਖੁੱਲੇ ਦਾੜੇ ਪ੍ਰਕਾਸ਼, ਦਸਤਾਰਾਂ ਸਜਾਈਆਂ, ਦਮਾਲੇ ਸਜਾਏ, ਇਹ ਇੱਕ ਇਸ ਕੰਟਰੀ ਦੇ ਵਿੱਚ ਅਸੀਂ ਪੋਲੀਟੀਕਲੀ ਹੋਰ ਮਜ਼ਬੂਤ ਹੋਈਏ ਇਸ ਜਗ੍ਹਾ ਦੇ ਉੱਤੇ, ਵਾਸ਼ਿੰਗਟਨ ਡੀਸੀ ਦੀ ਧਰਤੀ ਦੇ ਉੱਤੇ। ਸੋ ਉਸ ਡਿਸਪਲਿਨ ਨੂੰ ਬਣਾਉਣ ਦਾ ਤੁਹਾਡਾ ਸਾਡਾ ਸਾਰਿਆਂ ਦਾ ਫਰਜ਼ ਆ। ਜੇ ਕੋਈ ਭੈਣ ਭਰਾ ਸਾਈਡ ਵਾਕ ਤੇ ਚੱਲਦਾ, ਤੁਸੀਂ ਸਾਰਿਆਂ ਨੇ ਉਹਨੂੰ ਪ੍ਰੇਰ ਕੇ ਆਪ ਹੀ ਅੰਦਰ ਲੈ ਕੇ ਆਉਣਾ ਵੀ ਨਹੀਂ, ਅਸੀਂ ਦੇਖਣ ਨਹੀਂ ਆਏ, ਅਸੀਂ ਆਪਣੇ ਆਪ ਨੂੰ ਦਿਖਾਉਣ ਆਏ ਦੂਜੀਆਂ ਕਮਿਊਨਿਟੀਆਂ ਨੂੰ। ਸੋ ਸਾਡੇ ਕੋਲ ਇੰਗਲਿਸ਼ ਦੇ ਵਿੱਚ, ਸਪੈਨਿਸ਼ ਦੇ ਵਿੱਚ ਬਹੁਤ ਸਾਰਾ ਜਿਹੜਾ ਹਿਸਟਰੀ, ਬਰੀਫ ਜਾਣਕਾਰੀ ਖਾਲਸੇ ਬਾਰੇ, 1984 ਦੇ ਬਾਰੇ ਉਹ ਪੈਂਪਲੇਟ ਹੈਗੇ ਆ। ਉਹਦੇ ਵਿੱਚ ਵੀ ਸਾਡੀਆਂ ਭੈਣਾਂ, ਸਾਡੇ ਬੱਚੇ ਜਿਹੜੇ ਇਸ ਕੰਟਰੀ ਦੇ ਪੜ੍ਹੇ ਲਿਖੇ ਆ, ਉਹ ਜ਼ਰੂਰ ਵਰਤਾਉਣ। ਸੋ ਸਮਾਂ ਹੋ ਚੁੱਕਿਆ, ਸਾਨੂੰ ਕਾਫੀ ਪੁਲਿਸ ਡਿਪਾਰਟਮੈਂਟ ਵੱਲੋਂ ਪ੍ਰੈਸ਼ਰ ਆ, ਅਸੀਂ ਲੇਟ ਆ ਸਮੇਂ ਦੇ ਦਿੱਤੇ ਹੋਏ ਦੇ ਨਾਲ। ਅਸੀਂ ਹੁਣ ਆਰੰਭਤਾ ਕਰਨੀ। ਸੋ ਬੇਨਤੀ ਆ ਸਾਧ ਸੰਗਤ ਨੂੰ, ਆਪ ਜੀ ਨੇ ਸਤਿਗੁਰਾਂ ਜੀ ਦੇ ਸਰੂਪ ਦੇ ਪਿੱਛੇ ਪਿੱਛੇ ਸਾਰਿਆਂ ਨੇ ਚੱਲਣਾ। ਬਾਰ-ਬਾਰ ਨਹੀਂ ਕਹਿਣਾ ਆਪਾਂ ਨੇ। ਤੇ ਕੁਝ ਸੇਵਾਦਾਰ ਇੱਥੇ ਰਹਿਣ ਜਿਨ੍ਹਾਂ ਨੇ ਇਹ ਸਮਾਨ ਜਿਹੜਾ ਸਾਰਾ ਸਾਂਭਣਾ ਆ, ਤੇ ਉਸ ਤੋਂ ਉਪਰੰਤ ਫਿਰ ਅਸੀਂ ਚਾਲੇ ਪਾਉਣੇ ਆ ਜੀ। ਭੁੱਲ ਚੁੱਕ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹੁਣ ਠੀਕ ਹੈ।
ਚਾਦਰਾਂ ਕਰੀਓ ਕਰੋ ਪਰਲੀਆਂ ਇਕੱਠੀਆਂ ਆਹ ਮੂਲੀਆਂ ਕਰੋ ਇਕੱਠੀਆਂ
ਵਿਊਅਰਸ ਜਿਹੜੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਲਾਈਵ, ਤੇ ਇਸ ਵਕਤ ਅਸੀਂ ਜਿਹੜਾ ਇਹ ਨਗਰ ਕੀਰਤਨ ਹੈ, ਨਗਰ ਕੀਰਤਨ ਰੂਪੀ ਰੇਡ ਜਿਹੜੀ ਹੈ ਇਹ ਪੋਜੀਸ਼ਨ ਐਵਨਿਊ ਦੇ ਉੱਤੇ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਨੁਮਾਈ ਹੇਠ ਸੰਗਤਾਂ ਦਾ ਵੱਡਾ ਭਾਰੀ ਇਕੱਠ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਨੇ ਉਹ ਪਹੁੰਚੀਆਂ ਨੇ ਤੇ ਇਕੱਤਰ ਹੋਈਆਂ ਨੇ ਵਾਸ਼ਿੰਗਟਨ ਡੀਸੀ ਅਮਰੀਕਾ ਦੀ ਰਾਜਧਾਨੀ ਦੇ ਵਿੱਚ।
ਵੀਰ ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਦੇਖ ਰਹੇ ਹਾਂ ਤੇ ਸੰਗਤਾਂ ਦੂਰ ਦਰਾਡਿਓਂ ਪਹੁੰਚੀਆਂ ਨੇ। ਸਾਡੇ ਨਾਲ ਹੁਣ ਸਰਦਾਰ ਮਹਿੰਦਰਪਾਲ ਸਿੰਘ ਜੁੜੇ ਆ। ਇਹ ਪਹਿਲੀ ਵਾਰ ਪਾਕਿਸਤਾਨ ਤੋਂ ਇੱਥੇ ਪਹੁੰਚੇ ਆ। ਜਦੋਂ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਿਆ ਗਿਆ, ਜਿਹਦੇ ਲਈ ਅਸੀਂ ਪਾਕਿਸਤਾਨ ਦੀ ਹਕੂਮਤ ਦੇ, ਉੱਥੋਂ ਦੀ ਆਵਾਮ ਦੇ, ਜਾਂ ਈਵਨ ਇੱਥੋਂ ਤੱਕ ਇਮਰਾਨ ਖਾਨ ਸਾਹਿਬ ਹੋਰਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੀ ਇੱਕ ਵਿਜ਼ਨ ਦੇ ਸਦਕਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ। ਤੇ ਇਹ ਉਸ ਵਕਤ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਸਪੋਕਸਪਰਸਨ ਵੀ ਰਹੇ ਆ, ਐਡਵਾਈਜ਼ਰ ਟੂ ਇਮਰਾਨ ਖਾਨ ਵੀ ਰਹੇ ਆ। ਤੇ ਆਓ ਇਹਨਾਂ ਦੇ ਵਿਚਾਰ ਜਾਣਦੇ ਹਾਂ। ਅੱਜ ਅਮਰੀਕਾ ਪਹੁੰਚੇ ਆ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਤੁਹਾਡੇ ਚੈਨਲ ਰਾਹੀਂ ਅੱਜ ਸਾਰੀ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਨੇ ਉਹ ਅੱਜ ਦੀ ਪਰੇਡ ਦੇ ਦਰਸ਼ਨ ਕਰਨਗੀਆਂ। ਤੇ ਮੈਂ ਵੀ ਇਸ ਕਰਕੇ ਇੱਥੇ ਹਾਜ਼ਰੀ ਭਰਨ ਆਇਆ ਸੰਗਤਾਂ ਦੇ ਨਾਲ ਮਿਲ ਕੇ ਕਿ ਜ਼ਾਰੀ ਗੱਲ ਹੈ, ਸਾਡੀ ਜਿੰਨੀ ਵੀ ਸਿੱਖ ਕਮਿਊਨਿਟੀ ਹੈ, ਜਿੰਨੀ ਵੀ ਸਾਡੀ ਸਿੱਖ ਸੰਗਤ ਹੈ, ਜਿੰਨੇ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਅਸੀਂ ਸਾਡੀ ਬੱਚੇ ਸੀ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਔਰ ਪੂਰੀ ਦੁਨੀਆ ਦੇ ਵਿੱਚ ਦੱਸਣਾ ਚਾਹੀਦਾ ਕਿ ਅਸੀਂ ਸਾਰੇ ਇਕੱਠੇ ਹਾਂ, ਸਾਂਝੇ ਹਾਂ। ਅਸੀਂ ਆਪਣੇ ਮਕਸਦ ਵਾਸਤੇ, ਆਪਣੇ ਧਰਮ ਵਾਸਤੇ, ਆਪਣੇ ਮਰਿਆਦਾ ਵਾਸਤੇ ਅਸੀਂ ਸਾਰੇ ਇਕੱਠੇ ਹਾਂ। ਤੇ ਇਸ ਕਰਕੇ ਇੱਥੇ ਜਿਵੇਂ ਵੱਖ-ਵੱਖ ਲੋਕ, ਵੱਖ-ਵੱਖ ਜਗ੍ਹਾ ਤੋਂ ਲੋਕ ਆਏ ਨੇ, ਵੱਖ-ਵੱਖ ਦੇਸ਼ਾਂ ਤੋਂ ਲੋਕ ਆਏ ਨੇ, ਉਸੇ ਤਰ੍ਹਾਂ ਮੈਂ ਵੀ ਇੱਥੇ ਉਸੇ ਤਰ੍ਹਾਂ ਹੀ ਹਾਜ਼ਰੀ ਭਰਨ ਵਾਸਤੇ ਆਇਆ ਕਿ ਮੈਂ ਵੀ ਕਿਹਾ ਸੀ ਪਾਕਿਸਤਾਨ ਦੀ ਸੰਗਤ ਜਿਹੜੀ ਹੈ, ਪਾਕਿਸਤਾਨ ਦੀ ਸੰਗਤ ਉਹ ਆਪਣੀ ਜਿੱਥੇ ਦੁਨੀਆ ਦੇ ਵਿੱਚ ਸਿੱਖ ਕਮਿਊਨਿਟੀ ਹੈ ਔਰ ਸਿੱਖ ਕਮਿਊਨਿਟੀ ਨੂੰ ਇੰਪਾਵਰ ਕਰਨ ਵਾਸਤੇ ਜਿੱਥੇ ਅਸੀਂ ਇਕੱਠੇ ਹੋਣਾ ਹੈ ਤੇ ਅਸੀਂ ਵੀ ਉਹਨਾਂ ਦੇ ਨਾਲ ਇਕੱਠੇ ਹੋਣਾ। ਤੇ ਅੱਜ ਦਾ ਇੱਥੇ ਆਉਣ ਦਾ ਸਿਰਫ ਇਹੀ ਪੈਗਾਮ ਹੈ ਕਿ ਅਸੀਂ ਜਿਹੜੀ ਪਾਕਿਸਤਾਨ ਦੀ ਸਿੱਖ ਕਮਿਊਨਿਟੀ ਆ, ਉਹ ਅਸੀਂ ਆਪਣੀ ਜਿੱਥੇ ਵੀ ਸਾਡੀ ਸਿੱਖ ਕਮਿਊਨਿਟੀ ਅਸੀਂ ਉਹਨਾਂ ਨਾਲ ਖੜੇ ਹਾਂ। ਉਹ ਚਾਹੇ ਅੱਜ ਅਸੀਂ ਇੱਥੇ ਵਾਸ਼ਿੰਗਟਨ DC ਦੇ ਵਿੱਚ ਖੜੇ ਹਾਂ, ਕੈਪੀਟਲ ਹਿੱਲ ਅਸੀਂ ਇੱਕ ਪਰੇਡ ਕਰਨ ਜਾ ਰਹੇ ਹਾਂ। ਇਹ ਵੀ ਇੱਕ ਕਿਸਮ ਦਾ ਜਿਵੇਂ ਨਗਰ ਕੀਰਤਨ ਹੁੰਦਾ ਉਸੇ ਤਰ੍ਹਾਂ ਦਾ ਹੀ ਹੈ, ਲੇਕਿਨ ਨਗਰ ਕੀਰਤਨ ਜ਼ਰਾ ਧਾਰਮਿਕ ਤਰੀਕੇ ਨਾਲ ਹੁੰਦਾ। ਇੱਥੇ ਅਸੀਂ ਨਾਲ ਪੋਲੀਟੀਕਲ ਵੀ ਆਪਣੀ ਸਟਰੈਂਥ ਜਿਹੜੀ ਹੈ ਉਹ ਸ਼ੋ ਕਰ ਰਹੇ ਹਾਂ ਕਿ ਵੀ ਆਰ ਪੋਲੀਟੀਕਲੀ ਯੂਨਾਈਟਿਡ। ਔਰ ਅਸੀਂ ਇਸ ਸੁਪਰ ਪਾਵਰ ਦੀ ਕੰਟਰੀ 'ਚ, ਉਹਨਾਂ ਦੀ ਕੈਪੀਟਲ 'ਚ, ਉਹਨਾਂ ਦੀ ਕਨਸਟੀਟਿਊਸ਼ਨਲ ਏਰੀਆ ਦੇ ਵਿੱਚ ਅਸੀਂ ਆਪਣੇ ਆਪ ਨੂੰ ਆਪਣਾ ਸਾਬਤ ਕਰਨਾ ਚਾਹ ਰਹੇ ਹਾਂ ਕਿ ਅਸੀਂ ਪੂਰੀ ਦੁਨੀਆ ਤੋਂ ਸਿੱਖ ਜਿਹੜੇ ਹਾਂ ਉਹ ਇਕੱਠੇ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ ਔਰ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਜਦੋਂ ਅਸੀਂ ਨਾਰਾ ਵਜਾਉਂਦੇ ਹਾਂ ਨਾ, ਰਾਜ ਕਰੇਗਾ ਖਾਲਸਾ, ਬਸ ਇਹ ਉਸ ਨਾਰੇ ਦੀ ਜਿਹੜੀ ਆਪਣੀ ਕੋਈ ਨਗਰ ਕੀਰਤਨ ਰੂਪੀ ਪਰੇਡ ਦੇ ਵਿੱਚ ਕਿਵੇਂ ਮਹਿਸੂਸ ਕਰ ਰਹੇ ਹੋ? ਸੰਗਤਾਂ ਹਾਲਾਂਕਿ ਹਜੇ ਬਿਗਨਿੰਗ ਹੈਗੀ ਹੈ, ਜੁੜ ਰਹੀਆਂ ਨੇ, ਸੰਗਤਾਂ ਦੂਰੋਂ ਦਰਾਡਿਓਂ ਆ ਰਹੀਆਂ ਨੇ। ਇੱਥੇ ਇੱਕ ਵੱਖਰੀ ਕਿਸਮ ਦਾ ਮਾਹੌਲ ਹੁੰਦਾ। ਹਾਲਾਂਕਿ ਤੁਸੀਂ ਕਲਚਰਲੀ ਜਦੋਂ ਦੇਖਦੇ ਹੋ ਤੇ ਅਸੀਂ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਇੱਕ ਕਲਚਰ, ਭਾਵੇਂ ਅਸੀਂ ਸਾਡੀ ਬੋਲੀ ਇੱਕ ਹੈ, ਅਸੀਂ ਇੱਕ ਧਰਮ ਦਾ ਉਹ ਹੁੰਦਾ, ਪਰ ਇੱਕ ਕਲਚਰ, ਇੱਕ ਤਹਿਜ਼ੀਬ ਥੋੜ੍ਹੀ ਜਿਹੀ ਸਟਿਲ ਡਿਫਰੈਂਟ ਹੁੰਦੀ ਹੈ ਹਰ ਇੱਕ ਥਾਂ ਦੀ। ਤੁਹਾਨੂੰ ਇੱਥੇ ਆ ਕੇ ਕਿਵੇਂ ਮਹਿਸੂਸ ਹੋ ਰਿਹਾ ਜਦੋਂ ਤੁਸੀਂ ਉੱਥੇ ਨਗਰ ਕੀਰਤਨ ਵੀ ਹੁੰਦੇ ਆ, ਕੱਢਦੇ ਹੋ ਤੁਸੀਂ, ਤੇ ਇੱਥੇ ਆ ਕੇ ਕਿਵੇਂ ਮਹਿਸੂਸ ਹੋ ਰਿਹਾ? ਅੱਛਾ, ਇੱਥੇ ਜੋ ਸਭ ਤੋਂ ਮੈਨੂੰ ਪ੍ਰਾਊਡਲੀ ਇੱਕ ਉਹ ਕਰ ਰਿਹਾ, ਦੁਨੀਆ ਦੇ ਵਿੱਚ ਵਾਹਿਦ ਇੱਕ ਧਰਮ ਹੈ ਜੀ ਜਿਹਦਾ ਗੁਰੂ ਹੁਣ ਵੀ ਮੌਜੂਦ ਹੈ ਜੀ। ਸਭ ਧਰਮਾਂ ਦੇ ਗੁਰੂ ਇਸ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਦੀ ਬੇਸ਼ੱਕ ਉਹਨਾਂ ਦੀ ਟੀਚਿੰਗਸ ਹੈ ਨੇ, ਲੇਕਿਨ ਵਾਹਿਦ ਧਰਮ ਹੈ ਸਿੱਖ ਧਰਮ, ਜਿਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੋ ਹੈ ਨਾ ਉਹਦੀ ਜਿਹਨੂੰ ਅਸੀਂ ਜ਼ਿੰਦਾ ਗੁਰੂ ਮੰਨਦੇ ਹਾਂ ਕਿ ਸਾਡਾ
ਅਗਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਇੱਥੇ ਆ ਕੇ ਹੋ ਗਿਆ, ਇੱਥੇ ਉਹ ਦਰਬਾਰ ਜਿਹੜਾ ਸੱਜ ਗਿਆ, ਠੀਕ ਹੈ, ਜਿਹਨੂੰ ਜਿਹੜੀ ਦੁਨੀਆ ਦੀ ਸਾਡੀ ਸਿੱਖ ਧਰਮ ਵਾਸਤੇ ਸਭ ਤੋਂ ਵੱਡੀ ਪਾਰਲੀਮੈਂਟ ਹੈ ਕਿ ਜੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਹੋਵੇ, ਨਾਲ ਕੀਰਤਨ ਹੋ ਰਿਹਾ ਹੋਵੇ, ਸਾਰੇ ਸੁਣ ਰਹੇ ਹੋਣ, ਤੇ ਉਸ ਤੋਂ ਵੱਡੀ ਕੋਈ ਵੀ ਪਾਰਲੀਮੈਂਟ ਨਹੀਂ ਹੋ ਸਕਦੀ। ਅਗਰ ਦੁਨਿਆਵੀ ਤੌਰ ਤੇ ਅਸੀਂ ਵੇਖੀਏ ਤੇ ਵਾਸ਼ਿੰਗਟਨ ਡੀਸੀ ਜਿਹੜਾ ਹੈ ਉਹ ਦੁਨੀਆ ਦੀ ਕੰਟਰੋਲ ਕਰਦਾ। ਉੱਥੇ ਆ ਕੇ ਕਨਸਟੀਟਿਊਸ਼ਨ ਐਵੀਨਿਊ ਦੇ ਵਿੱਚ ਉਸ ਤਰ੍ਹਾਂ ਪ੍ਰਕਾਸ਼ ਕਰਕੇ, ਕੀਰਤਨ ਕਰਕੇ, ਨਗਰ ਕੀਰਤਨ ਰੂਪੀ ਪਰੇਡ ਕਰਕੇ ਅਸੀਂ ਇੱਥੇ ਕਰ ਰਹੇ ਹਾਂ। ਇਹ ਬਹੁਤ ਪ੍ਰਾਊਡ ਦੀ ਗੱਲ ਹੈ। ਮੈਂ ਸਮਝਦਾ ਕਿ ਇਹਦੇ 'ਚ ਅੱਜ ਮੇਰਾ ਇੱਥੇ ਹਾਜ਼ਰੀ ਭਰਨਾ ਉਹ ਬਹੁਤ ਪ੍ਰਾਊਡ ਦੀ ਗੱਲ ਹੈ। ਔਰ ਇਹਦੇ ਵਿੱਚ ਸਿਰਫ ਮੈਂ ਅੱਜ ਹਾਜ਼ਰੀ ਭਰਨ ਨਹੀਂ ਆਇਆ, ਮੈਂ ਇਹ ਵੀ ਦੱਸਣ ਆਇਆ ਵਾਂ ਕਿ ਅਸੀਂ ਜਿਹੜੀ ਹੈ ਆਪਣੀ ਜਿੰਨੀ ਵੀ ਸਾਡੀ ਸੰਗਤ ਹੈ, ਅਸੀਂ ਪਾਕਿਸਤਾਨੀ ਜਿਹੜੀ ਸੰਗਤ ਅਸੀਂ ਉਹਨਾਂ ਦੇ ਨਾਲ ਆ, ਔਰ ਅਸੀਂ ਸੇਵਾ ਵੀ ਲੈਣ ਆਏ ਕਿ ਸਾਡੇ ਡਿਊਟੀਆਂ ਲਾਓ, ਅਸੀਂ ਕੀ ਸੇਵਾ ਕਰਨੀ ਹੈ ਸਾਰੀ ਸੰਗਤਾਂ ਇਕੱਠੀਆਂ ਦੇ। ਤੇ ਬਹੁਤ ਵਧੀਆ ਲੱਗਾ ਇੱਥੇ ਆ ਕੇ। ਉਹ ਇੱਕ ਜਿਹੜਾ ਐਟਮੋਸਫੇਅਰ ਹੈ ਜਿਹੜਾ ਕ੍ਰੀਏਟ ਕੀਤਾ ਹੋਇਆ ਕਿ ਵਿੱਚ ਮਰਿਆਦਾ ਵੀ ਹੈ, ਵਿੱਚ ਪੋਲਿਟਿਕਸ ਵੀ ਹੈ, ਸਾਰਾ ਇੱਕ ਜਿਵੇਂ ਇੰਜ ਲੱਗਦਾ ਕਿ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਦੌਰ ਜਿਹੜਾ ਉਹ ਆਇਆ, ਖਾਲਸਾ ਰਾਜ ਜਿਹੜਾ ਉਹ ਆਇਆ ਹੋਇਆ, ਔਰ ਖਾਲਸਾ ਰਾਜ ਵਾਲਾ ਇੱਕ ਕਿ ਅੱਜ ਅਗਰ ਖਾਲਸਾ ਰਾਜ ਹੁੰਦਾ ਤੇ ਇਸੇ ਤਰ੍ਹਾਂ ਦਾ ਅਸੀਂ ਖਾਲਸਾ ਸਾਜਨਾ ਦਿਵਸ ਜਿਹੜੇ ਉਹ ਮਨਾ ਰਹੇ ਹੁੰਦੇ। ਤੇ ਉਹ ਚੀਜ਼ ਇੱਕ ਉਹਦੀ ਫੀਲਿੰਗ ਜਿਹੜੀਆਂ ਨੇ ਮੈਨੂੰ ਉਹ ਟੱਚ ਕਰ ਰਹੀਆਂ ਨੇ। ਤੇ ਮੈਂ ਮੇਰੇ ਕੋਲ ਆਈ ਥਿੰਕ ਸ਼ਾਇਦ ਮੇਰੇ ਕੋਲ ਵਰਡਸ ਵੀ ਨਹੀਂ ਹੈ ਉਹਨੂੰ ਕਿ ਮੈਂ ਕਿਸ ਤਰੀਕੇ ਨਾਲ ਐਲੈਬੋਰੇਟ ਕਰਾਂ। ਤੇ ਬਸ ਇਹ ਹੈ ਕਿ ਬੜੀ ਖੁਸ਼ੀ ਹੋਈ ਹੈ, ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਸਾਰੀ ਸੰਗਤਾਂ ਦੇ ਨਾਲ ਮਿਲ ਕੇ। ਕਿਤੇ ਵੱਖ-ਵੱਖ ਸੰਸਥਾਵਾਂ ਦੇ ਲੋਕ, ਵੱਖ-ਵੱਖ ਦੇਸ਼ਾਂ ਦੇ ਲੋਕ, ਵੱਖ-ਵੱਖ ਗੁਰਦੁਆਰਿਆਂ ਦੀ ਮੈਨੇਜਮੈਂਟ ਦੀ ਕਮੇਟੀਆਂ ਦੇ ਜਿਹੜੇ ਹੈਡਸ ਨੇ ਉਹ ਇੱਥੇ ਆਏ ਨੇ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਵਧੀਆ ਲੱਗ ਰਿਹਾ ਜੀ। ਔਰ ਇੱਥੇ ਜੋ ਲੈ ਕੇ ਆਇਆ, ਮੈਂ ਇੱਕ ਚੀਜ਼ ਜ਼ਰੂਰ ਦੱਸਾਂ ਜੀ ਕਿ ਜੋ ਕਿ ਤੁਹਾਡੇ ਕੋਲ ਪਹਿਲੀ ਵਾਰੀ ਨਹੀਂ ਹੋਈ, ਉਹ ਪਹਿਲੀ ਵਾਰੀ ਹੋ ਰਹੀ ਹੈ। ਸੌਰੀ, ਮੈਂ ਆਪਣੇ ਵਰਡਸ ਕਰੈਕਟ ਕਰਾਂ ਕਿ ਤੁਹਾਡੇ ਕੋਲ ਪਹਿਲੇ ਨਹੀਂ ਹੋਈ, ਕਿਉਂਕਿ ਅੱਜ ਤੱਕ ਤੁਹਾਡੇ ਇਸ ਉਹਦੇ ਵਿੱਚ ਕੋਈ ਵੀ ਪਾਕਿਸਤਾਨ ਤੋਂ ਬੰਦਾ ਆ ਕੇ ਸ਼ਾਮਲ ਨਹੀਂ ਹੋਇਆ। ਤੇ ਮੇਰਾ ਜੋ ਘਰ ਹੈ ਨਾ ਉਹ ਗੁਰਦੁਆਰਾ ਸਾਹਿਬ ਤੋਂ ਇੰਨੀ ਦੂਰ ਹੈ ਕਿ ਮਤਲਬ ਲਾਈਕ ਤਕਰੀਬਨ ਕੋਈ 50 ਫੁੱਟ ਤੇ ਦੂਰ ਤੇ ਘਰ ਹੈ। ਤੇ ਮੈਂ ਸਾਰੀ ਸੰਗਤਾਂ ਵਾਸਤੇ ਬਸ ਇਹੀ ਕਹਾਂਗਾ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਆਇਆ ਹੋਇਆ ਤੇ ਸਭ ਸੰਗਤਾਂ ਵਾਸਤੇ, ਔਰ ਜਿਹੜੇ ਤੁਹਾਡੇ ਵਿਊਅਰਸ ਨੇ ਉਹਨਾਂ ਵਾਸਤੇ ਵੀ ਕਿ ਉਹ ਇੱਥੋਂ ਅਗਰ ਸਾਨੂੰ ਦੇਖ ਰਹੇ ਨੇ ਤੇ ਜੇ ਇੱਥੇ ਬਖਸ਼ਿਸ਼ਾਂ ਇੱਥੇ ਆਈਆਂ ਨੇ ਤੇ ਉਹਨਾਂ ਕੋਲ ਵੀ ਜਾ ਰਹੀਆਂ ਨੇ ਤੇ ਉਹ ਬਖਸ਼ਿਸ਼ਾਂ ਅਸੀਂ ਲੈ ਕੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੜਨੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ, ਇਹ 8ਵਾਂ ਫਰੀडम ਮਾਰਚ ਨੈਸ਼ਨਲ ਸਿੱਖ ਡੇ ਨੂੰ ਸਮਰਪਿਤ, ਜਿਹੜਾ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਕੱਢਿਆ ਜਾ ਰਿਹਾ ਹੈ ਮਾਰਚ, ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਸੋ ਬਿਗਨਿੰਗ ਦੇ ਵਿੱਚ ਹੀ ਅਸੀਂ ਗੱਲ ਕਰ ਰਹੇ ਹਾਂ ਕਿ ਸਮਝ ਰਹੇ ਹੋ ਜਿਹੜਾ ਓਵਰਆਲ ਮਾਹੌਲ ਵੀ ਬਣਿਆ ਹੋਇਆ ਹੈ। ਕੈਲੀਫੋਰਨੀਆ ਦੇ ਵਿੱਚ ਬਿੱਲ ਵੀ ਪਾਸ ਹੋਇਆ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਹੁਣ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਇਹ ਕਹਿ ਲਓ ਅਪ੍ਰੈਲ ਦਾ ਪਹਿਲਾ ਬਿਗਨਿੰਗ ਹੈਗਾ, ਉਸ ਦੇ ਵਿੱਚ ਸ਼ੁਰੂਆਤ ਹੈਗੀ ਹੈ। ਤੁਹਾਡਾ ਮੈਸੇਜ ਵੀ ਤੇ ਓਵਰਆਲ ਕਿਵੇਂ ਮਹਿਸੂਸ ਕਰ ਰਹੇ ਹੋ? ਦੇਖੋ, ਵਾਸ਼ਿੰਗਟਨ ਡੀਸੀ ਬਸੰਤ ਬਹਾਰ ਚੈਰੀ ਬਲੌਸਮ ਫੈਸਟੀਵਲ ਕਿਸੇ ਜ਼ਮਾਨੇ 'ਚ
ਜਾਪਾਨ ਵਾਲਿਆਂ ਨੇ ਇਹਨਾਂ ਨੂੰ ਚੈਰੀ ਬਲੌਸਮ ਗਿਫਟ ਕੀਤੇ ਸੀ ਟਰੀ ਜਿਹੜੇ ਇਹਨਾਂ ਨੇ ਲਾਏ, ਔਰ ਇਹ 2 ਹਫ਼ਤੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਉਹ ਪੂਰੇ ਬਲੂਮ ਕਰਦੇ ਨੇ, ਇਸ ਲਈ ਉਹਦੇ ਤੇ ਫੈਸਟੀਵਲ ਹੁੰਦਾ। ਔਰ ਅੱਜ ਵੈਸੇ ਵੀ ਜੋ ਕੁਝ ਕਰੰਟਲੀ ਅਮਰੀਕਾ 'ਚ ਚੱਲ ਰਿਹਾ ਉਹਨੂੰ ਲੈ ਕੇ ਬਹੁਤ ਵੱਡੇ ਪ੍ਰੋਟੈਸਟ ਅਮਰੀਕਾ ਦੇ ਸ਼ਹਿਰਾਂ 'ਚ ਹੋ ਰਹੇ ਨੇ। ਸੋ ਉਸ ਸਾਰੇ ਦੇ ਨਾਲ ਜਦੋਂ ਅਸੀਂ 8ਵਾਂ ਫਰੀडम ਮਾਰਚ ਜਾਂ ਜਿਸ ਨੂੰ ਅਸੀਂ ਨਗਰ ਕੀਰਤਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਵੀ ਕੋਈ ਸਮਾਗਮ ਹੁੰਦਾ ਹੈ ਉਹ ਉਸ ਦਾ ਧਾਰਮਿਕ ਰੰਗ ਹੁੰਦਾ ਹੈ। ਔਰ ਸਿੱਖੀ ਦੇ ਵਿੱਚ ਜਦੋਂ ਅਸੀਂ ਮੀਰੀ ਪੀਰੀ ਦੇ ਕਨਸੈਪਟ ਦੀ ਗੱਲ ਕਰਦੇ ਹਾਂ ਤੇ ਫਿਰ ਇਹ ਆਪਣੇ ਆਪ ਦੇ ਵਿੱਚ ਉਹ ਕੰਪਲੀਟ ਮੈਸੇਜ ਹੈ ਜਿਹੜਾ ਕਿ ਇਸ ਫਰੀडम ਮਾਰਚ ਚੋਂ ਪਿਛਲੇ 8 ਸਾਲ ਤੋਂ ਜਾ ਰਿਹਾ। ਹਾਲਾਂ ਖਾਲਸਾ ਸਾਜਨਾ ਦਿਵਸ ਜਾਂ ਖਾਲਸਾ ਪ੍ਰਗਟ ਦਿਵਸ ਨੂੰ ਲੈ ਕੇ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਅਸੀਂ ਹੁਣੇ ਹੀ ਹੋਲਾ ਮਹੱਲਾ ਜਿਹਦੀ ਸ਼ੁਰੂਆਤ ਵੀ ਉਸ ਸਪਰਿੰਗ ਸੀਜ਼ਨ ਦੇ ਨਾਲ ਹੁੰਦੀ ਹੈ, ਔਰ ਖਾਲਸੇ ਦਾ ਨਵਾਂ ਸਾਲ ਅਸਲ ਦੇ ਵਿੱਚ ਪਹਿਲੀ ਚੇਤ ਉਹਦੇ ਨਾਲ ਹੀ ਜੁੜਿਆ ਹੋਇਆ ਹੈ। ਲੇਕਿਨ ਜਦੋਂ ਅਸੀਂ 1699 ਈਸਵੀ ਦੀ ਵਿਸਾਖੀ ਦਾ ਜ਼ਿਕਰ ਕਰਦੇ ਹਾਂ, ਵਿਸਾਖੀ ਹਜ਼ਾਰਾਂ ਸਾਲਾਂ ਤੋਂ ਉਸ ਖਿੱਤੇ ਦੇ ਵਿੱਚ ਸੈਲੀਬ੍ਰੇਟ ਰਹੀ। ਸਰ ਕਪੂਰ ਸਿੰਘ ਵੱਡੇ ਸਕਾਲਰ ਹੋਏ ਨੇ, ਉਹਨਾਂ ਦੀ ਇੱਕ ਸਮਾਲ ਬੁਕਲੇਟ ਹੈ ਵਿਸਾਖੀ ਆਫ ਗੁਰੂ ਗੋਬਿੰਦ ਸਿੰਘ। ਹੁਣ ਇਹ ਜਿਹੜੀ 1699 ਦੀ ਵਿਸਾਖੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਾਂ ਖਾਲਸਾ ਪੰਥ ਦੇ ਨਾਮ ਹੋ ਜਾਂਦੀ ਹੈ, ਜਾਂ ਮਾਨੋ ਖਾਲਸਾ ਸਾਜਨਾ ਦਿਵਸ ਹੀ ਵਿਸਾਖੀ ਦੇ ਨਾਲ ਜੁੜ ਜਾਂਦਾ ਹੈ, ਜਾਂ ਵਿਸਾਖੀ ਹੀ ਖਾਲਸਾ ਸਾਜਨਾ ਦਿਵਸ ਦਾ ਦੂਸਰਾ ਨਾਂ ਹੈ। ਕਿਉਂਕਿ ਜਿਹੜਾ ਮੀਰੀ ਪੀਰੀ ਦਾ ਫਲਸਫਾ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ, ਜਿਸ ਦੇ ਵਿੱਚ ਤਖਤ ਬਹਿ ਤਖਤੈ ਕੇ ਲਾਇਕ ਸੀ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ ਸੀ, ਜੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਤੇ ਇਸ ਦੀ ਸ਼ੁਰੂਆਤ ਗੁਰੂ ਨਾਨਕ ਪਾਤਸ਼ਾਹ ਦੀ ਆਈਡੀਓਲੋਜੀ ਨਾਲ ਹੋ ਕੇ 5ਵੇਂ ਪਾਤਸ਼ਾਹ ਦੀ ਸ਼ਹਾਦਤ ਤੇ ਫਿਰ ਮੀਰੀ ਪੀਰੀ ਦਾ ਤਖਤ ਅਕਾਲ, ਮੀਰੀ ਪੀਰੀ ਦੇ ਨਿਸ਼ਾਨ, ਔਰ 10ਵੇਂ ਪਾਤਸ਼ਾਹ ਨੇ ਜਦੋਂ ਸੰਤ ਸਿਪਾਹੀ ਰੂਪ 'ਚ 5 ਕਕਾਰੀ ਰੂਪ ਦੇ ਵਿੱਚ ਆਲਮੋਸਟ 1699 ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤੇ 326 ਵਰੇ ਪਹਿਲਾਂ ਦੀ ਅਸੀਂ ਗੱਲ ਕਰ ਰਹੇ ਹਾਂ, ਜਿਹੜਾ ਇਹ ਕੰਪਲੀਟ ਫਲਸਫਾ ਦਿੱਤਾ। ਜੇ ਅਸੀਂ ਬਾਕੀ ਦੁਨੀਆ ਦੀ ਗੱਲ ਇੱਕ ਪਾਸੇ ਛੱਡ ਦਈਏ ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨਾਂ 3.25 ਸਦੀਆਂ ਦੇ ਵਿੱਚ ਇਸ ਗੁਰੂ ਕੇ ਖਾਲਸੇ ਨੇ ਜਿੱਥੇ ਦੇਗ ਦੁਨੀਆ ਭਰ ਦੇ ਵਿੱਚ ਪਹੁੰਚਾਈ, ਆ ਕੋਵਿਡ-19 ਦੇ ਚੱਲਦੇ ਆ ਜਾਂ ਹੁਣ ਵੀ ਜਦੋਂ ਸਿੱਖਾਂ ਦੀ ਹੌਸਪਿਟੈਲਿਟੀ ਦੀ ਗੱਲ ਹੁੰਦੀ ਹੈ, ਹਿਊਮੈਨਿਟੇਰੀਅਨ ਅਪਰੋਚ ਦੀ ਗੱਲ ਹੁੰਦੀ ਹੈ, ਤਾਂ ਹੁਣ ਦੁਨੀਆ 'ਚ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਜਿੱਥੇ ਸਿੱਖ ਹੈ ਉੱਥੇ ਦੇਗ ਹੈ। ਪਰ ਨਾਲ ਦੀ ਨਾਲ ਜਿਹੜਾ ਦੂਜਾ ਆਮ ਸਾਡੀ ਜਿਹੜੀ ਖਾਲਸਾਈ ਬੋਲਿਆਂ 'ਚ ਸੀ ਕਿ ਝੁੱਕ ਕੇ ਆਏ ਲਈ ਦੇਗ ਤੇ ਅੜ ਕੇ ਆਏ ਲਈ ਤੇਗ। ਸੋ ਤੇਗ ਪੋਲੀਟੀਕਲ ਸੋਵਰਨਿਟੀ ਦੀ ਗੱਲ ਹੈ, ਔਰ ਇਹਨਾਂ 3.25 ਸਦੀਆਂ 'ਚ ਅਸੀਂ ਮੁਗਲਿਆ ਸਲਤਨਤ, ਅਫਗਾਨ ਧਾੜਵੀ, ਬ੍ਰਿਟਿਸ਼ ਬਸਤੀਵਾਦੀ ਤੇ ਹਿੰਦੂ ਤਵੀ, ਇਹਨਾਂ 3 ਪਾਤਸ਼ਾਹੀਆਂ ਦਾ ਤਾਂ ਅਸੀਂ ਮੰਜੀ ਠੋਕੀ ਹੁਣ ਚੌਥੀ ਆਉਣ ਦਾ ਰਨ ਨੇ। ਔਰ ਇਹ ਜਦੋਂ ਅਸੀਂ ਵਾਸ਼ਿੰਗਟਨ ਡੀਸੀ ਦੀ ਅਹਿਮੀਅਤ ਦੀ ਗੱਲ ਕਰਦੇ ਹਾਂ, ਬੇਸ਼ੱਕ ਪੋਸਟ ਜਨਵਰੀ 20 ਕਾਫੀ ਕੁਝ ਹਿਲ ਰਿਹਾ ਹੈ, ਨਵੇਂ ਵਰਲਡ ਆਰਡਰ ਦੀ ਗੱਲ ਹੋ ਰਹੀ ਹੈ, ਟੈਰਿਫ ਵਾਰਫੇਅਰ ਨੇ ਇੱਕ ਨਵੀਂ ਪੋਲਰਾਈਜੇਸ਼ਨ ਪੈਦਾ ਕੀਤੀ ਹੈ, ਪਰ ਇਸ ਗੱਲ ਦੇ ਉੱਤੇ ਬੇਸ਼ੱਕ ਸਾਡੀ ਸਟਰਗਲ ਤਾਂ 1699 ਈਸਵੀ ਤੋਂ ਹੀ ਰਾਜ ਕਰੇਗਾ ਖਾਲਸਾ ਸੋਵਰਨਿਟੀ ਦੀ ਗੱਲ ਹੈ। ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਇੱਕ ਗੇਮ ਚੇਂਜਰ ਹੁੰਦੀ ਹੈ 18 ਜੂਨ 2023 ਨੂੰ, ਜਿਸ ਤੋਂ ਬਾਅਦ ਸਾਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਜੋ ਇਹਨਾਂ ਨੇ ਅਮਰੀਕਾ ਦੀ ਧਰਤੀ ਤੇ ਕਰਨ ਦੀ ਕੋਸ਼ਿਸ਼ ਕੀਤੀ, ਕੈਨੇਡਾ 'ਚ ਕੀਤਾ, ਮਈ 2023 ਦੇ ਵਿੱਚ ਲਾਹੌਰ 'ਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ, ਔਰ 15 ਜੂਨ 2023 ਨੂੰ ਭਾਈ ਅਵਤਾਰ ਸਿੰਘ ਖੰਨਾ ਦੀ ਬਰਮਿੰਘਮ ਯੂਕੇ 'ਚ ਸ਼ਹਾਦਤ। ਹੁਣ ਇਹ ਸਾਰਾ ਪਿਛੋਕੜ ਜਾਂ ਪਸਮੰਜਰ ਬੜਾ ਅਹਿਮ ਹੈ ਇਹ ਸਮਝਣ ਦੇ ਲਈ ਕਿ ਮਾਰਚ ਹਰ ਥਾਂ ਨੇ, ਵੱਡੇ ਵੱਡੇ ਇਕੱਠ ਵੀ ਨੇ, ਲੇਕਿਨ ਕੈਪੀਟਲ ਹਿੱਲ ਤੇ ਐਕਸਕਲੂਸਿਵ ਫਰੀडम ਮਾਰਚ ਦਾ ਕਾਨਸੈਪਟ ਜਿਹੜਾ 8 ਸਾਲ ਪਹਿਲਾਂ ਈਸਟ ਕੋਸਟ ਸਿੱਖ ਕੋਆਰਡੀਨੇਸ਼ਨ ਕਮੇਟੀ, ਵਰਲਡ ਸਿੱਖ ਪਾਰਲੀਮੈਂਟ, ਹੋਰ ਗੁਰਦੁਆਰਾ ਕਮੇਟੀ, ਹਾਲਾਂ ਉਸ ਤੋਂ ਪਹਿਲਾਂ ਜਿਹੜੇ ਨੇ ਸਰ ਪਰਮਜੀਤ ਸਿੰਘ ਜਾਂ ਦੂਸਰਿਆਂ ਨੇ ਜਿਹੜਾ ਇੱਥੇ ਪੈਰੇਡਸ ਕੀਤੀਆਂ, ਪਰ ਰੈਗੂਲਰ ਫੀਚਰ ਜਿਹੜਾ ਬਣਾਉਣ 'ਚ 8ਵੇਂ ਸਾਲ ਲਗਾਤਾਰ, ਇਹ ਆਪਣੇ ਆਪ 'ਚ ਇੱਕ ਯੂਨੀਕ ਗੱਲ ਹੈ। ਇਸ ਦੀ ਅਹਿਮੀਅਤ ਹੈ, ਪਾਰਟਿਸਪੇਸ਼ਨ ਵੀ ਬੜੀ ਵਧੀ ਹੈ। ਇਸ ਵਾਰ ਅਸੀਂ ਦੇਖ ਰਹੇ ਹਾਂ ਕਿ ਸਾਰੇ ਈਸਟ ਕੋਸਟ ਤੋਂ ਬੱਸਾਂ ਜਿਹੜੀਆਂ ਨੇ ਭਰ ਕੇ ਆ ਰਹੀਆਂ ਨੇ, ਔਰ ਮੈਸੇਜ ਅਲਟੀਮੇਟਲੀ ਸਾਡਾ ਕੌਮੀ ਘਰ ਖਾਲਿਸਤਾਨ ਦਾ ਹੈ। ਔਰ ਇਸ ਦੌਰ ਦੇ ਵਿੱਚ ਜਿਹੜੀ ਕੈਪੀਟਲ ਹਿੱਲ ਦੇ ਵਿੱਚ ਸਾਡੀ ਲੌਬੀ ਹੈ, ਉਹ ਮੈਂ ਸਮਝਦਾ ਉਹ US ਕਾਂਗਰੈਸ਼ਨਲ ਸਿੱਖ ਕਾਕਸ ਹੋਏ, ਜਿਹਦੇ 50 ਤੋਂ ਜ਼ਿਆਦਾ ਹੁਣ ਕਾਂਗਰਸਮੈਨ ਮੈਂਬਰ ਨੇ,
ਜੇ ਅਸੀਂ ਪਾਰਟਿਸਪੇਸ਼ਨ ਦੇਖੀਏ ਕਿ ਆਪਣੇ ਬੱਚੇ ਬੱਚੀਆਂ ਸਿਟੀ ਮੇਅਰ ਵੀ ਬਣਨ ਦੀ ਜਿਹੜੀ ਹੈ ਸਟਰਗਲ 'ਚ ਨੇ, ਕੌਂਸਲਮੈਨ ਬਣੇ ਨੇ, ਔਰ ਇਹ ਸਾਰੇ ਦੇ ਵਿੱਚ ਪੋਲੀਟੀਕਲ ਪਾਰਟਿਸਪੇਸ਼ਨ ਹੈ। ਔਰ ਇਹ ਲੌਬੀ ਦਾ ਨਤੀਜਾ ਹੈ, ਉਹ ਅਮਰੀਕਾ ਹੋਏ, ਕੈਨੇਡਾ ਹੋਏ, UK ਹੋਏ, ਕਿ ਅੱਜ ਜਿਹੜੇ 4 ਦਹਾਕਿਆਂ ਦਾ ਜ਼ੁਲਮ ਦੀ ਕਹਾਣੀ ਹੈ, ਇੰਡੀਆ ਦਾ ਇਮੇਜ ਐਜ਼ ਏ ਰੋਗ ਸਟੇਟ ਉਹ ਐਕਸਪੋਜ਼ ਹੋਇਆ ਹੈ। ਖਾਲਿਸਤਾਨ ਦਾ ਇਸ਼ੂ ਰਡਾਰ ਸਕਰੀਨ ਤੇ ਹੈ। ਔਰ ਟਰੰਪ ਐਡਮਿਨਿਸਟ੍ਰੇਸ਼ਨ ਤੋਂ ਅਸੀਂ ਇਹ ਹੋਪ ਵੀ ਕਰਦੇ ਹਾਂ ਕਿ ਜੋ ਕੁਝ ਇੰਡੀਅਨ ਸਟੇਟ ਨੇ ਅਮਰੀਕਾ ਦੀ ਧਰਤੀ ਤੇ ਅਮਰੀਕਨ ਸਿਟੀਜ਼ਨ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਔਰ ਇਹ ਇੱਕ ਪੋਜ਼ਿਟਿਵ ਫੈਕਟਰ ਹੈ ਕਿ ਇਹਦੇ ਬਾਵਜੂਦ ਕਿ ਇੰਡੀਆ ਇਹ ਸਮਝਦਾ ਸੀ ਕਿ ਵੀ ਮੋਦੀ ਔਰ ਟਰੰਪ ਦੀ ਪਰਸਨਲ ਕੈਮਿਸਟਰੀ ਮਿਲਦੀ ਹੈ, ਜਾਂ ਅਬ ਕੀ ਬਾਰ ਟਰੰਪ ਸਰਕਾਰ ਨੇ ਕਿਹਾ, ਜਾਂ ਬਿਲਕੁਲ ਮੂੰਹ ਮੂੰਹ ਜਿਹੜਾ ਇਹਨਾਂ ਦੇ ਸਾਹਮਣੇ ਡਿੱਗੇ ਹੋਏ ਨੇ। ਪਰ ਅਸੀਂ ਸਮਝਦੇ ਹਾਂ ਵੀ ਸੋ ਫਾਰ ਟਰੰਪ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਫਰੀडम ਆਫ ਐਕਸਪ੍ਰੈਸ਼ਨ ਹੈ ਉਹਦਾ ਹੱਕ ਸਾਨੂੰ ਦਿੱਤਾ ਹੋਇਆ ਹੈ। ਔਰ ਭਾਰਤੀ ਪ੍ਰੈਸ਼ਰ ਦੇ ਬਾਵਜੂਦ 23 ਮਾਰਚ ਨੂੰ ਰਿਵਰ ਸਾਈਡ ਜਿਹੜਾ ਹੋਣਾ ਸੀ LA ਦੇ ਵਿੱਚ ਸਿਵਿਕ ਸੈਂਟਰ ਦੇ ਵਿੱਚ ਜਿਹੜਾ ਰੈਫਰੈਂਡਮ ਹੋਇਆ। ਇਸੇ ਤਰ੍ਹਾਂ ਬਾਕੀ ਐਕਟੀਵਿਟੀਜ਼ ਵੀ ਜਾਰੀ ਨੇ। ਔਰ ਅੱਜ ਵੀ ਜਿੱਥੇ ਨਿਸ਼ਾਨ ਮੀਰੀ ਪੀਰੀ ਦੇ ਰਾਜਯੋਗ ਦੇ ਖਾਲਿਸਤਾਨ ਦੇ ਝੰਡੇ ਵੀ ਇਸ ਪੈਰੇਡ ਦਾ ਹਿੱਸਾ ਹੋਣਗੇ, ਉੱਥੇ ਕੀਰਤਨੀ ਜਥੇ, ਗੱਤਕਾ ਪਾਰਟੀਆਂ, ਆਲਰੇਡੀ ਦੀਵਾਨ ਪਿਛਲੇ 2 ਘੰਟੇ ਤੋਂ ਸਜਿਆ ਹੋਇਆ ਹੈ, ਢਾਡੀ ਜਥੇ ਵੀਰ ਰੱਸੀ ਜਿਹੜੀਆਂ ਵਾਰਾਂ ਸੁਣਾ ਰਹੇ ਨੇ। ਔਰ ਇਹ ਜਦੋਂ ਅਸੀਂ ਕੈਪੀਟਲ ਹਿੱਲ ਤੇ ਪਹੁੰਚਾਂਗੇ, ਜਦੋਂ ਕਿ ਨਗਰ ਕੀਰਤਨ ਇੱਕ ਰੈਲੀ ਦਾ ਰੂਪ ਲੈ ਲਏਗਾ, ਉੱਥੇ ਅੱਡ ਜਿਹੜੇ ਬੁਲਾਰਿਆਂ ਨੇ ਉਹਨਾਂ ਦੀ ਪ੍ਰੈਜੈਂਟੇਸ਼ਨਸ ਵੀ ਹੋਣਗੀਆਂ। ਸੋ ਇਹੀ ਮੈਂ ਸਮਝਦਾ ਵੀ ਮੈਸੇਜ ਇੱਥੋਂ ਇਹੀ ਹੈ ਕਿ ਭਾਈ ਖਾਲਿਸਤਾਨ ਦੀ ਗੱਲ ਇਹ ਮਹਿਜ਼ ਹੁਣ ਇੱਕ ਯੂਟੋਪੀਅਨ ਡ੍ਰੀਮ ਨਹੀਂ ਹੈ, ਇਹ ਮਹਿਜ਼ ਇੱਕ ਦਿਨ ਦਾ ਸੁਪਨਾ ਨਹੀਂ ਹੈ, ਇਹ ਇੱਕ ਹਕੀਕਤ ਹੈ। ਔਰ ਬਹੁਤ ਜਲਦੀ ਦੁਨੀਆ ਦੇ 193 ਮੁਲਕਾਂ ਦੇ ਨਾਲ ਖਾਲਿਸਤਾਨ ਦਾ ਝੰਡਾ ਵੀ ਯੂਨਾਈਟਿਡ ਨੇਸ਼ਨਸ ਹੈੱਡਕੁਆਰਟਰ ਦੇ ਬਾਹਰ ਝੂਲੇਗਾ। ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਸਿੱਖ ਕੌਮ ਨੇ ਗੁਰੂ ਦੇ ਆਸਰੇ ਬਲਬੂਤੇ ਦੇ ਨਾਲ ਲਿਬਰੇਟ ਕਰਵਾਉਣਾ, ਇਸ ਬਾਰੇ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ ਚਾਹੀਦਾ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰੰਵਾਰੀ ਪਾਲਕੀ ਸੇਵਾ ਵੀ
ਵਾਹਿਗੁਰੂ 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 ਸਗਲ ਮਨੋਰਥ ਪੁੰਨਿਆ ਸਗਲ ਮਨੋਰਥ ਪੁੰਨਿਆ ਦੀਪ ਵੀਰੇ ਤੇਰੀ ਸੋਚ ਤੇ ਭਾਈ ਜਗਤਾਰ ਸਿੰਘ ਆਵਾਰਾ ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਪਿੰਡਰਾ ਵਾਲਿਓ ਤੁਹਾਡੀ ਸੋਚ ਤੇ ਪੜ ਕੇ ਰਹੇਗਾ ਪੜ ਕੇ ਰਹੇਗਾ ਲੈ ਕੇ ਰਹਾਂਗੇ ਇੰਡੀਆ ਆਊਟ ਇੰਡੀਆ ਆਊਟ ਇੰਡੀਆ ਆਊਟ ਲੈ ਕੇ ਰਹਾਂਗੇ ਬਣ ਕੇ ਰਹੇਗਾ ਖਾਲਿਸਤਾਨ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਵਾਸ਼ਿੰਗਟਨ ਡੀਸੀ ਦੇ ਵਿੱਚ 8ਵੀਂ ਨੈਸ਼ਨਲ ਸੈਕਟਰੀ ਜਿਹਨੂੰ ਫਰੀडम ਮਾਰਚ ਦਾ ਨਾਮ ਵੀ ਦਿੱਤਾ ਗਿਆ, ਉਹ ਬੜੇ ਸ਼ਾਨੋ ਸ਼ੌਕਤ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਹਿਨਮਾਈ ਦੇ ਅੰਦਰ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਜੋ ਇਹ ਪਰੇਡ ਵਾ ਉਹ ਕੱਢੀ ਜਾ ਰਹੀ ਆ। ਬੜਾ ਇੱਕ ਮੈਂ ਸਮਝਦਾ ਕਿ ਜੋ ਵਾਸ਼ਿੰਗਟਨ ਡੀਸੀ ਆ, ਇਹ ਇੱਕ ਦੁਨੀਆ ਦਾ ਇੱਕ ਕੇਂਦਰ ਹੈ। ਇੱਕ ਤਾਂ USA ਦੀ ਕੈਪੀਟਲ ਹੈ, ਇਹ ਵਰਲਡ ਦੀ ਕੈਪੀਟਲ ਐਜ਼ ਏ ਵਰਲਡ ਦੀ ਕੈਪੀਟਲ ਵੀ ਇਹਨੂੰ ਕੰਸੀਡਰ ਕਰਦੇ ਆ, ਕਿਉਂਕਿ ਸਾਡਾ ਜੋ ਪੰਥਕ ਚੈਨਲ ਆ TV 84 ਇਹ ਹਮੇਸ਼ਾ ਹੀ ਪੰਥ ਦੀ ਆਵਾਜ਼ ਨੂੰ ਬੁਲੰਦ ਕਰਦਾ। ਜਿੱਥੇ ਵੀ ਸਾਡਾ ਸਿੱਖਾਂ ਦਾ ਕੋਈ ਵੀ ਹੁੰਦਾ ਤੇ ਇਹ ਮੋਰ ਨਿਧਾਰਨ ਨੇ ਵੀ ਮੇਰੇ ਵੀਰ ਭੈਣਾਂ ਦੂਰੋਂ ਦੂਰੋਂ ਆ ਕੇ ਯੂਨਾਈਟਿਡ 'ਚ ਪਹੁੰਚੇ ਨੇ, ਸਾਰੀਆਂ ਸਟੇਟਾਂ ਤੋਂ। ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ, ਕਿਉਂਕਿ ਇਹ ਸਾਡੀ ਇੱਕ ਸਿੱਖਾਂ ਦੀ ਵਾਸ਼ਿੰਗਟਨ ਦੇ ਵਿੱਚ ਇੱਕ ਆਪਣੀ ਵੱਖਰਤਾ, ਜਿਹੜੀ ਕਿ ਸਾਡੀ ਆਪਣੀ ਪੋਲੀਟੀਕਲ ਤੇ ਧਾਰਮਿਕ ਆਜ਼ਾਦੀ ਦਾ ਪ੍ਰਤੀਕ ਆ। ਬਾਕੀ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਬਲਾਕਾ ਸਿੰਘ ਜਿਹੜੀ ਸਵੇਰੇ ਸਾਡੇ ਨਾਲ ਵਿਛੜ ਗਿਆ ਸੀ ਤੇ ਇਹ ਹੁਣ ਸਾਨੂੰ ਮਿਲਿਆ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਸਾਡਾ ਜਿਹੜਾ ਸਿੰਘ ਨਹੀਂ ਇੱਕ ਸਵੇਰ ਦਾ ਲੱਭਣ ਡਿਆ। ਸੋ ਫੇਰ ਤੋਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮੂਹ TV 84 ਦੇਖ ਰਹੇ ਦਰਸ਼ਕਾਂ ਦਾ ਸੋ ਅੱਜ ਅਸੀਂ ਵਾਸ਼ਿੰਗਟਨ ਦੀ ਧਰਤੀ ਤੇ DC ਦੇ ਵਿੱਚ ਇਹ 8ਵੀਂ ਜਿਹੜੀ ਨੈਸ਼ਨਲ ਸੈਕਟਰੀ ਪਰੇਡ ਹੈ। ਇਹ ਪਰੇਡਾਂ 1984 ਤੋਂ ਬਾਅਦ ਭਾਵੇਂ ਆਉਣ ਵਾਲੇ ਦਿਨਾਂ ਦੇ ਵਿੱਚ 26 ਅਪ੍ਰੈਲ ਨੂੰ ਨਿਊਯਾਰਕ ਦੀ ਧਰਤੀ ਦੇ ਵੀ ਕੱਢੀ ਜਾ ਰਹੀ ਹੈ, ਪਰ ਇਹ ਪਹਿਲੇ ਵੀਕ ਤੇ ਅਪ੍ਰੈਲ ਦੇ ਇੱਥੇ ਕੱਢੀ ਜਾਂਦੀ ਆ। ਇਹ ਸਿੱਖਾਂ ਦੀ ਆਜ਼ਾਦੀ ਦਾ ਪ੍ਰਤੀਕ ਹੈ। ਜਿਵੇਂ ਕਿ 1984 ਤੋਂ ਬਾਅਦ ਜਿੱਥੇ ਜਿੱਥੇ ਵੀ ਸਿੱਖ ਵਸਦਾ ਉਹਨਾਂ ਨੇ ਆਪਣਾ ਜਜ਼ਬਾ ਦਿਖਾਇਆ ਵੀ ਸਿੱਖ ਇੱਕ ਵੱਖਰੀ ਕੌਮ ਆ ਦੁਨੀਆ ਭਰ ਦੇ ਵਿੱਚ। ਅੱਜ ਇਹ ਉਹ ਧਰਤੀ ਹੈ ਜਿੱਥੇ ਸਾਡੇ 45 ਤੋਂ 47 ਕਾਂਗਰਸਮੈਨ ਨੇ ਜਿਹੜੇ ਸਾਡੀ ਸਿੱਖੀ ਦੀ ਗੱਲ ਕਰਦੇ ਨੇ, ਸਾਡਾ ਸਿੱਖ ਕੌਮ। ਤੋ ਇਹ ਸਾਡੇ ਵੀਰਾਂ ਨੇ ਪਿਛਲੇ 35-40 ਸਾਲਾਂ ਜਿਹੜੇ ਅਸੀਂ ਇਸ ਧਰਤੀ ਤੇ ਖਾਲਿਸਤਾਨੀ ਗਰੁੱਪ ਦੇ ਸਿੰਘ ਡਾਕਟਰ ਅਮਰਜੀਤ ਸਿੰਘ, ਡਾਕਟਰ ਪ੍ਰਿਤਪਾਲ ਸਿੰਘ, ਡਾਕਟਰ ਆਪਣਾ ਬਖਸ਼ੀਸ਼ ਸਿੰਘ, ਤਾਂ 3 ਡਾਕਟਰ ਨੇ। ਬੜੀ ਵੱਡੀ ਗੱਲ ਆ ਡਾਕਟਰ ਹੋਣ ਦੇ ਨਾਤੇ ਵੀ, ਪਰ ਖਾਲਿਸਤਾਨ ਲਈ ਖੜਨਾ, ਖਾਲਿਸਤਾਨ ਦੀ ਗੱਲ ਕਰਨੀ ਤੇ ਜਿਵੇਂ ਕਹਿੰਦੇ ਆ ਕੰਡਿਆਂ ਵਾਲੀ ਰਸਤੇ ਨੂੰ ਚੂਜ਼ ਕਰਨਾ। ਤੇ ਸਾਡੇ ਵਧਾਈ ਦੇ ਪਾਤਰ ਨੇ ਡਾਕਟਰ ਸਾਡਾ ਰਣਜੀਤ ਸਿੰਘ, ਮੇਰਾ ਭਰਾ ਜਿਹੜਾ ਕਿ ਚੌਥਾ ਡਾਕਟਰ ਉਹ ਸੀ ਸਾਡਾ, ਜਿਹਦੇ ਬਦੌਲਤ ਅੱਜ ਜਿਹੜਾ TV 84 ਆ ਸਾਡੀ ਉਹਦੀ ਨਿਸ਼ਾਨੀ ਹੈ। ਜਦੋਂ ਇਹਨੂੰ ਦੇਖਦੇ ਆ ਤਾਂ ਉਹਦੀ ਯਾਦ ਆਉਂਦੀ ਆ ਜਿਹੜੇ ਬੰਦੇ ਨੇ ਉਹਨੇ ਆਪ ਦਾ ਸਾਰਾ ਜੀਵਨ ਪੰਥ ਲਈ ਲਾਇਆ ਔਰ ਜੋ ਅਕਾਲ ਤਖਤ ਤੋਂ ਆਵਾਜ਼ ਆਈ ਉਹਦੇ ਤੇ ਪਹਿਰਾ ਦਿੱਤਾ ਸਾਰੇ ਸਿੰਘਾਂ ਨੇ। ਸੋ ਦੁਨੀਆ ਭਰ ਦੇ ਵਿੱਚ ਅੱਜ ਸਾਡੇ ਸਿੱਖਾਂ ਨੇ ਅੱਡ ਅੱਡ ਅਸੀਂ ਆਪਣੇ ਮਤੇ ਪਵਾਏ ਨੇ। ਪਿਛਲੇ ਵੀਕ ਹੀ ਨਿਊਯਾਰਕ ਦੀ ਧਰਤੀ 'ਤੇ ਅਸੀਂ ਅਸੈਂਬਲੀ ਵਿੱਚ ਮਤਾ ਪਵਾਇਆ ਵੀ ਸਿੱਖਾਂ ਨਾਲ ਨਸਲ ਕਸੀ ਹੋਈ ਆ ਦਿੱਲੀ ਦੀ ਧਰਤੀ 'ਤੇ। ਸੋ ਬੜਾ ਜ਼ੋਰ ਲੱਗਿਆ। ਇਹ ਜਿਹੜੇ ਨਗਰ ਕੀਰਤਨ ਜਿਹਨੇ ਪਰੇਡਾਂ ਨੇ ਇਹ ਉਹ ਬੰਦੀ ਸਿੰਘਾਂ ਨੂੰ ਸਮਰਪਿਤ ਨੇ, ਜਿਹੜੇ ਬੜੇ ਲੰਬੇ ਸਮੇਂ ਤੋਂ ਜੇਲ੍ਹਾਂ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਸਰਕਾਰਾਂ ਚਾਹੁੰਦੀਆਂ ਵੀ ਗੋਡੇ ਟੇਕਣ ਪਰ ਉਹਨਾਂ ਨੇ ਈਨ ਨਹੀਂ ਮੰਨੀ। ਸੋ ਉਹਨਾਂ ਲਈ ਵੀ ਅਰਦਾਸ ਬੇਨਤੀ ਕਰਦੇ ਹਾਂ ਜਿਹੜੀ 26ਵੀਂ ਸੈਕਟਰੀ ਵੇ ਨਿਊਯਾਰਕ ਦੇ ਵਿੱਚ ਕੱਢੀ ਜਾਣੇ 26 ਅਪ੍ਰੈਲ ਨੂੰ, ਉਹ ਬੰਦੀ ਸਿੰਘਾਂ ਨੂੰ ਹੀ ਸਮਰਪਿਤ ਆ। ਸੋ ਸਾਰੇ TV 84 ਦੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਸਗਲ ਮਨੋਰਥ ਸਗਲ ਮਨੋਰਥ हरे नाम पधारे नानक मांगे हरे नाम पधारे नानक मांगे हरे संत जगन्नाथ सिंह पिंडरा वाले संत जगन्नाथ सिंह पिंडरा वाले संत जगन्नाथ सिंह पिंडरा वाले भाई जगतार सिंह हमारा भाई जगतार सिंह हमारा ਸਿੰਘੋ ਤੁਹਾਡੀ ਸੋਚ ਤੇ ਸਿੰਘੋ ਤੁਹਾਡੀ ਸੋਚ ਤੇ ਦੀਪ ਵੀਰੇ ਤੇਰੀ ਸੋਚ ਤੇ ਭਾਈ ਜਗਤਾਰ ਸਿੰਘ ਹਮਾਰਾ ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਪਿੰਡਰਾ ਵਾਲਿਓ ਤੁਹਾਡੀ ਸੋਚ ਤੇ ਬਣ ਕੇ ਰਹੇਗਾ ਬਣ ਕੇ ਰਹੇਗਾ ਲੈ ਕੇ ਰਹਾਂਗੇ इंडिया आउट इंडिया आउट इंडिया
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਭੇਜ ਸਿੰਘ ਵੜੈਚ ਗੁਰਦੁਆਰਾ ਸਿੱਖ ਕਲਚਰ ਨਿਊਯਾਰਕ ਤੋਂ ਅੱਜ ਅਸੀਂ ਅਮਰੀਕਾ ਦੀ ਕੈਪੀਟਲ ਸਿਟੀ ਜਿਹੜੀ ਵਾਸ਼ਿੰਗਟਨ ਡੀਸੀ ਦੇ ਵਿੱਚ ਆ। ਇੱਥੇ ਹਰ ਸਾਲ ਦੀ 1999 ਤੋਂ ਲੈ ਕੇ ਡਿਫਰੈਂਟ ਪ੍ਰਬੰਧ ਦੇ ਹੇਠ ਜਿਹੜਾ ਇੱਥੇ ਸਿੱਖ ਡੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਕੱਢਿਆ ਜਾਂਦਾ ਹੈ। ਅੱਜ ਇੱਥੇ ਘੱਟੋ ਘੱਟ ਜਿਹੜੇ 10 ਸਟੇਟ ਨੇ ਈਸਟ ਕੋਸਟ ਦੇ, ਜਿਹਦੇ ਵਿੱਚ ਆਪਾਂ ਕਨੈਕਟੀਕਟ ਕਹਿ ਸਕਦੇ ਹਾਂ, ਨਿਊਯਾਰਕ, ਨਿਊ ਜਰਸੀ ਹੈ, ਪੈਂਸਿਲਵੇਨੀਆ ਹੈ ਔਰ ਮੈਰੀਲੈਂਡ ਹੈ ਔਰ ਡੈਲਵੇਅਰ ਸਟੇਟ ਹੈ ਔਰ ਵਰਜੀਨੀਆ ਸਟੇਟ, ਉਹਦੇ ਨਾਲ ਲੱਗਦੇ ਹੋਰ ਸਟੇਟ ਜਿਹੜੇ ਨੇ ਉੱਥੋਂ ਰਲ ਮਿਲ ਕੇ ਵੱਡੇ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਨਗਰ ਕੀਰਤਨ ਦੇ ਵਿੱਚ ਇਕੱਠੀਆਂ ਹੋਈਆਂ ਨੇ। ਮੈਂ ਸਮਝਦਾ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ 1699 ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉਹਨੂੰ ਯਾਦ ਕਰਦੇ ਸਾਰੀ ਦੁਨੀਆ ਦੇ ਵਿੱਚ ਅਸੀਂ ਜਿਹੜੇ ਸਿੱਖ ਕੌਮ ਆ ਘੱਟੋ ਘੱਟ 35 ਮਿਲੀਅਨ ਅਰਾਊਂਡ ਦੇ ਹੈਗੇ ਆ ਅਸੀਂ ਸਾਰੀ ਦੁਨੀਆ ਦੇ ਵਿੱਚ। ਪਹਿਲੇ ਉਹ ਵੱਡੇ ਸ਼ਹਿਰਾਂ ਦੇ ਵਿੱਚ ਜਿੱਥੇ ਕਿਤੇ ਸਿੱਖ ਵਸਦੇ ਨੇ, ਉੱਥੇ ਹਰ ਸਾਲ ਆਪਣੇ ਖਾਲਸਾ ਸਾਜਨਾ ਦਿਵਸ ਨੂੰ ਯਾਦ ਕਰਦਿਆਂ ਨਗਰ ਕੀਰਤਨ ਔਰ ਸਿੱਖ ਡੇ ਪਰੇਡ ਦੇ ਰੂਪ ਦੇ ਵਿੱਚ ਕੱਢਦੇ ਹਨ। ਇੱਥੇ ਵੀ ਅੱਜ ਬਹੁਤ ਦੂਰ ਤੋਂ ਸਿੱਖ ਜਥੇਬੰਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਹੋਰ ਸਿੱਖ ਬੱਚੇ ਭੈਣ ਭਰਾ ਜਿਹੜੇ ਨੇ ਉਹ ਇੱਥੇ ਇਕੱਠੇ ਹੋਏ ਨੇ। ਅੱਜ ਮੈਂ ਸਾਰਿਆਂ ਨੂੰ ਜਿਹੜੇ ਇੱਥੇ ਆਏ ਉਹਨਾਂ ਨੂੰ ਵਧਾਈ ਦੇਣਾ ਚਾਹਾਂਗਾ ਔਰ ਜਿਨ੍ਹਾਂ ਪ੍ਰਬੰਧਕਾਂ ਨੇ ਇੱਥੇ ਪ੍ਰਬੰਧ ਕੀਤਾ ਹੈ ਉਹਨਾਂ ਦੇ ਉਹ ਵੀ ਵਧਾਈ ਦੇ ਪਾਤਰ ਹਨ। ਇਹ ਬਹੁਤ ਜਿਹੜਾ ਇਹ ਕੰਮ ਔਖਾ ਹੈ ਤੇ ਇੱਥੇ ਲੋਕਾਂ ਨੇ ਆਪਣੇ ਜਿਹੜੇ ਸੰਗਤਾਂ ਨੇ ਤਰ੍ਹਾਂ ਦੇ ਖਾਣੇ, ਪਾਣੀ ਔਰ ਜੂਸ ਔਰ ਜਿਹੜਾ ਉਹ ਲੰਗਰਾਂ ਦੀ ਸੇਵਾ ਕੀਤੀ ਹੈ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਿਤਪਾਲ ਸਿੰਘ, ਕੋਆਰਡੀਨੇਟਰ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਅਸੀਂ ਇੱਥੇ ਕੈਪੀਟਲ ਤੇ US ਦੀ ਕੈਪੀਟਲ ਤੇ 8ਵਾਂ ਨਗਰ ਕੀਰਤਨ ਖਾਲਸੇ ਦੇ ਜਨਮ ਦਿਨ ਨੂੰ ਸਮਰਪਿਤ ਤੇ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣੀ ਚਾਹੁੰਦਾ ਭਾਈ ਹਿੰਮਤ ਸਿੰਘ ਨੂੰ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਪਿਛਲੇ 7-8 ਸਾਲ ਤੋਂ ਕਰ ਰਹੇ ਨੇ, ਅਤੇ ਉਹਨਾਂ ਦੀ ਸਾਰੀ ਟੀਮ, ਸਿੱਖ ਕੋਆਰਡੀਨੇਸ਼ਨ ਕਮੇਟੀ, ਈਸਟ ਕੋਸਟ, ਗੁਰਦੁਆਰਾ ਸਾਹਿਬਾਨ ਅਤੇ ਹੋਰ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦਾ ਇੱਕ ਬਹੁਤ ਹੀ ਅੱਛਾ ਯਤਨ ਹੈ। ਜਿੱਥੇ ਸਾਨੂੰ ਆਪਣੀ ਸਟਰੈਂਥ ਸ਼ੋਅ ਕਰਨ ਦਾ ਮੌਕਾ ਮਿਲਦਾ, ਉੱਥੇ ਨਾਲ ਦੀ ਨਾਲ ਜਿਹੜੀ ਸਿਆਸੀ ਤੌਰ ਤੇ ਵੀ ਅਸੀਂ ਇਸ ਦਾ ਲਾਭ ਉਠਾਉਂਦੇ। ਅਤੇ ਮੈਂ ਚਾਹੁੰਦਾ ਵੀ ਇਹਨਾਂ ਪ੍ਰੋਗਰਾਮਾਂ ਵਿੱਚ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸ਼ਾਮਲ ਹੋਵੋ, ਤਾਂ ਕਿ ਅਸੀਂ ਜਿਹੜੀ ਇਟਸ ਹਾਰਟ ਆਫ ਦਾ US ਅਤੇ ਇੱਥੇ ਅਸੀਂ ਆਪਣੀ ਜਿਹੜੀ ਗਿਣਤੀ ਆ, ਸਟਰੈਂਥ ਆ, ਉਹ ਸ਼ੋਅ ਕਰ ਸਕੀਏ। ਇਹਦੇ ਨਾਲ ਸਾਨੂੰ ਸਿਆਸੀ ਲਾਭ, ਧਾਰਮਿਕ ਤੌਰ 'ਤੇ ਸਾਡੀ ਇਕਜੁੱਟਤਾ ਅਤੇ ਜਿੰਨੇ ਵੀ ਸਾਡੇ ਯਤਨ ਨੇ ਉਹਨਾਂ ਨੂੰ ਇਹਦੇ ਨਾਲ ਪੂਰਾ ਬਲ ਮਿਲਦਾ। ਅਤੇ ਮੈਂ TV 84 ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜੇ ਹਮੇਸ਼ਾ ਦੀ ਤਰ੍ਹਾਂ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਇਕੱਲੇ ਇੱਥੇ ਹੀ ਨਹੀਂ, ਸਾਰੇ ਅਮਰੀਕਾ ਵਿੱਚ ਅਤੇ ਈਵਨ ਕੈਨੇਡਾ ਵਿੱਚ ਅਤੇ ਓਵਰਸੀਜ਼ ਵੀ ਇਹਨਾਂ ਦੀ ਇਹ ਕਵਰੇਜ ਹੁੰਦੀ ਆ। ਪੰਥਕ ਚੈਨਲ ਆ ਅਤੇ ਸਾਰੇ ਗੁਰਸਿੱਖ ਵੀਰਾਂ ਨੂੰ, ਸੁਣਨ ਵਾਲਿਆਂ ਨੂੰ ਇਹ ਵੀ ਅਪੀਲ ਹੈ ਕਿ ਇਸ ਚੈਨਲ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਤੁਹਾਡੀ ਜਿਹੜੀ ਆਵਾਜ਼ ਆ ਉਹ ਸਹੀ ਜਗ੍ਹਾ 'ਤੇ ਪਹੁੰਚ ਸਕੇ। ਇਹਨਾਂ ਸ਼ਬਦਾਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਾਣਦਾਰ ਕੰਗਣਾ ਬਾਜਾ ਵਾਲੇ ਪੰਥ ਦੇ ਅਭਾਲੀਆ ਸਾਡੀ ਹੈ ਡਡੌਤ ਬੰਦਨਾ ਸਾਡੀ ਹੈ ਡਡੌਤ ਬੰਦਨਾ ਬਾਜਾ ਵਾਲਿਆ ਹੋ ਤੇਰੀ ਮਹਿਮਾ ਹੈ ਅਕਥ ਬਾਜਾ ਵਾਲਿਆ ਰੱਖੀ ਸਿਰਾਂ ਉੱਤੇ ਹੱਥ ਬਾਜਾ ਵਾਲਿਆ ਹੁਣ ਦੱਸ ਕਿਹੜੀ ਗੱਲ करता अच्छा ਇਹਦੇ ਐਲ ਵਾਲੋ ਹੋਏ ਤੋਂ ਮੇਰੀ ਕਾਰ ਇਹਦੇ ਨਾਲ ਕਾਰ ਜਲਦੀ ਕਰੇ ਇਹਦੇ ਵਿੱਚ ਕਰਾ ਕੇਵਲ ਸਿੰਘ ਜੀ ਆ ਬੜੀ ਵਾਹਿਗੁਰੂ ਵਾਹਿਗੁਰੂ ਲਾਵਾ ਬੜੀ ਗਾਇਸ ਪਹੁੰਚ ਗਏ ਹਾਂਜੀ ਆ ਕਰ ਲੋ ਲਾ ਇਹਦੀ ਬਾਤ ਕਰੋ ਜੋ ਮਰਜ਼ੀ ਕਰੋ ਪਤਾ ਨਹੀਂ ਲੱਗਦਾ 200 ਮਿੰਟ ਘਟੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਨੂੰ ਬੇਨਤੀ ਆ ਅਰਦਾਸ ਦੇ ਵਿੱਚ ਜੁੜੋ ਜੀ। ਸਤਿਗੁਰਾਂ ਦੀ ਸਵਾਰੀ ਗੁਰਦੁਆਰਾ ਸਾਹਿਬ ਲਈ ਜਾਣ ਲਈ ਅਰਦਾਸ ਕੀਤੀ ਜਾ ਰਹੀ ਆ ਤੇ ਲੰਗਰ ਪ੍ਰਸ਼ਾਦਾ ਛਕ ਕੇ ਆਪ ਸਟੇਜ ਦੇ ਉੱਤੇ ਸਾਹਮਣੇ ਆ ਜਾਣਾ ਜੀ। ਆਪ ਜੀ ਦੇ ਬੈਠਣ ਲਈ ਕੁਰਸੀਆਂ ਹਨ ਕੁਝ ਜੋ ਅੱਜ ਦੇ ਦਿਨ ਤੇ नहीं हम इतने स्टेज शब्द एक 5 मिनट ला शब्द उतना थोड़ा 5 मिनट हम ना फिर जाना लोगों ने कहा हाँ जी चल रहने दो और जो नहीं बोलना जब उधर बोलना तो कहते थे आजा करो चटनियाँ हाँ समझ
खालिस्तान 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 लेके रहेंगे खालिस्तान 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 Indian government Indian government खालिस्तान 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 शहीदों को दी सोच दे फहरा देंगे ठोक के शहीदों को दी सोच दे फहरा देंगे ठोक के शहीदों को दी सोच दे फहरा देंगे ठोक के खालिस्तान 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 ਆਪਣੇ ਆਪ ਸੰਗਤ ਜਿਹੜੀ ਆ ਖਾਲਿਸਤਾਨ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਸੋਨਿਹਾ ਬੋਲੇ ਸੋਨਿਹਾ ਹਾਂਜੀ ਆਪ ਸਮੁੱਚੀਆਂ ਸਿੱਖ ਸੰਗਤਾਂ ਨੂੰ 8ਵੀਂ ਨੈਸ਼ਨਲ ਸਿੱਖ ਡੇ ਸਿੱਖ ਫਰੀडम ਮਾਰਚ ਪਰੇਡ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਸੋ ਧੰਨਵਾਦ ਆ ਸਾਧ ਸੰਗਤ ਜੀ, ਆਪ ਜੀ ਨੂੰ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ ਜਿਨ੍ਹਾਂ ਨੇ ਲੰਗਰ ਪ੍ਰਸ਼ਾਦਾ ਛਕ ਲਿਆ ਉਹ ਕਿਰਪਾ ਕਰਕੇ ਅੱਗੇ ਆ ਜਾਣ। ਤੁਹਾਡੇ ਬੈਠਣ ਲਈ ਕੁਰਸੀਆਂ ਲਾਈਆਂ ਹੋਈਆਂ ਹਨ ਤੇ ਆਪ ਜੀ ਨੂੰ ਬੇਨਤੀ ਆ ਕੁਝ ਸਾਡੇ ਬੁਲਾਰੇ ਕੁਝ ਆਪਣੇ ਸੁਨੇਹੇ ਮੈਸੇਜ ਜਿਹੜੇ ਆ ਪੰਥ ਦੇ ਨਾਲ ਸਾਂਝੇ ਕਰਨੇ ਚਾਹੁੰਦੇ ਹਨ। ਆਪ ਜੀ ਨੂੰ ਬੇਨਤੀ ਆ, ਆਪ ਜੀ
ਲੰਗਰ ਪ੍ਰਸ਼ਾਦਾ ਛਕ ਕੇ ਸਟੇਜ ਤੇ ਆ ਕੇ ਸਜਣ ਦੀ ਕਿਰਪਾਲਤਾ ਕਰੋ ਜੀ। ਸਮੁੱਚੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਬੇਨਤੀ ਆ, ਜਿਨ੍ਹਾਂ ਨੇ ਲੰਗਰ ਪ੍ਰਸ਼ਾਦਾ ਛਕ ਲਿਆ ਭਾਈ ਤੁਹਾਡੇ ਦੇਖਣ ਲਈ ਅੱਜ ਮੌਸਮ ਵੀ ਬੜਾ ਵਧੀਆ, ਸੋ ਦੁਨੀਆ ਦੀ ਪਾਵਰਫੁਲ ਕੰਟਰੀ ਤੇ ਰਾਜਧਾਨੀ ਵਾਸ਼ਿੰਗਟਨ ਡੀਸੀ ਕੈਪੀਟਲ ਹਿੱਲ ਦੇ ਸਾਹਮਣੇ ਖਾਲਸਾ ਆਪ ਜੀ ਆਨੰਦ ਮਾਣ ਰਹੇ ਹੋ। ਖਾਲਸਾ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਉਹਨਾਂ ਤੋਂ ਅੱਗੇ ਫਿਰ ਤੁਹਾਡੇ ਨਾਲ ਅਗਲੇ ਬੁਲਾਰਿਆਂ ਦੀ ਜਿਹੜੀ ਆ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਗੱਲ ਹੋਈ ਜੀ? ਠੀਕ ਹੋ ਤੁਸੀਂ ਤਾਂ ਸਭ ਨੂੰ ਤੋਰ ਵਾਲੇ ਹੋ। Sacrilege of Guru Granth Sahib in Bargadi in Punjab. So this committee has been holding National Sikh Day Parade from 2016 onwards. Except 2 COVID years, every year this parade is held. And as you've seen, and from 200 people in the first parade, this parade is growing and lot of participation from local Sangha. The objective of this parade is to project Sikh identity and Sikh philosophy so that the people who live around us but not really know us, because Sikhs, although we are very visible community, but we are most invisible that who we are. Some people think that we are Muslims, some people think we are Hindus. So this parade now has established the Sikh identity so that there is no doubt about who we are. Now we are known as people who believe in the equality of whole mankind, truth, justice, equality, seva and Simran. So as you know, Vaisakhi has 2 main significance for Khalsa Panth. One is when in spring of 1699, 10th Master Guru Gobind Singh established the order of Khalsa by giving us Pahul. So that was the establishment after 200 years
Plus, after Guru Nanak, when he founded our religion, the 10th Guru thought the religion was mature enough that now we are able to project ourselves, and he gave the word Khalsa, which was the saint soldier, which was to defend the poor and fight the oppressor. And Sikhs have been doing since that time. Now, Himmat Singh has told, the second significance is culture. You know, in Punjab, this is almost the end. You know that in Punjab there are fairs and melas, and now over here also in our community, our gurdwaras, we are holding Vaisakhi fairs, like in Pine Hill. April 12th, we have a Vaisakhi fair. I'm not going to take any more time because there's a lot of speakers after me who want to talk to you about today. Now, today we had over here Senate President of New Jersey who had to leave. He marched with us, but he had a commitment and the parade was a little bit late, so he had to leave. He's Steve Sweeney, who's running for New Jersey governor. So all the Sangat who is here from New Jersey, my appeal is, Steve has done a lot of work for Sikh community when he was Senate President in New Jersey Senate for the last 16 years. And his hallmark achievement was to pass the 1984 Sikh Genocide Bill, which was passed unanimously in New Jersey legislature. So Steve is now running for the governor of New Jersey. So I'm appealing to all New Jersey people over here to vote for him in the primary in June, then later as a general election in November. Now secondly, I'm very happy to introduce with you the first pioneering New Jersey Assemblyman, the first Sikh who was ever elected to New Jersey Assembly. His name is Balbir Singh. This young man is on the stage, and I want to ask him to come and share a few words with you. Waheguru Ji Ka Khalsa, Waheguru Ji Ki Fateh. फतेह प्रवान करनी वाहेगुरु जी का खालसा वाहेगुरु जी की फतेह. Foremost thanks to the coordinated committee, the Sikh Gurdwara leaders, advocacy groups for organizing this a wonderful, extraordinary showcase of Sikh pride, unity and enthusiasm that we all bring. The bright colors say it all. Right? We need to establish our identity in this country so more people like me and others behind me can get into the politics and the government. So we're not just the people that go to vote for others, that others can come to the voting booth and vote for us. So let me just start with saying a little bit about my journey and then with a call to action. I came to US in 1999. 9th grade, age of 14, started in Burlington. That's ਮੇਰਾ ਪਿੰਡ ਬਰਲਿੰਗਟਨ ਆ ਹੁਣ. ਅੱਧੇ ਵੱਧ ਉਮਰ ਹੁਣ ਬਰਲਿੰਗਟਨ 'ਚ ਰਹਿ ਚੁੱਕੀ ਆ. ਤੇ ਅੱਜ ਇੱਥੇ ਨਾਲ ਤੁਹਾਡੇ ਆਪਣੇ ਗਰੁੱਪ ਦੇ ਵਿੱਚ ਬਹੁਤ ਨੇ ਜਿਨ੍ਹਾਂ ਨੇ ਮੈਨੂੰ ਉਸ ਟਾਈਮ ਉਸ ਹਫ਼ਤੇ ਜਾਂ ਮਹੀਨੇ ਦੇ ਵਿੱਚ ਮੈਨੂੰ ਮਿਲੇ ਨੇ ਜਦ ਮੈਂ ਨਵਾਂ ਆਇਆ ਸੀ. ਉਹ ਜਰਨੀ ਉਹ ਸਕੂਲ ਦੇ ਵਿੱਚ ਪਹਿਲੇ ਦਿਨ ਮੈਂ ਗਿਆ ਤੇ ਮੈਨੂੰ ਅੰਗਰੇਜ਼ੀ ਦੀ ਇੱਕ ਲਾਈਨ ਨਹੀਂ ਸੀ ਆਉਂਦੀ. ਹੁਣ ਮੈਂ ਇੰਗਲਿਸ਼ ਤੇ ਲਾਈਨ ਵੀ ਕਹਿ ਸਕਦਾ ਵਾਂ. ਸਕੂਲ ਪੜ੍ਹਿਆ, ਕਾਲਜ ਪੜ੍ਹਿਆ, ਉਹੀ ਸਕੂਲ ਦੇ ਵਿੱਚ ਵਾਪਸ 11 ਸਾਲ ਮੈਥ ਪੜ੍ਹਾਇਆ ਤੇ ਅੱਜ ਮੈਂ ਉਹੀ ਡਿਸਟ੍ਰਿਕਟ ਦੇ ਵਿੱਚ ਤੇ ਮੈਥ ਇੰਗਲਿਸ਼ ਦਾ ਸੁਪਰਵਾਈਜ਼ਰ ਹਾਂ. ਇਹ ਜਰਨੀ ਇਹ ਰਹੀ, ਸਾਈਡ ਤੇ ਪਰਿਵਾਰ ਪਾਲਿਆ, ਕੰਮ ਕਰਿਆ, ਉਹ ਕਰਿਆ ਜੋ ਤੁਸੀਂ ਆਪਾਂ ਸਭ ਕਰਦੇ ਆ. ਪਰ ਇੱਕ ਚੀਜ਼ ਆਪਾਂ ਨੂੰ ਹੋਰ ਕਰਨ ਦੀ ਲੋੜ ਹੈ. ਜੋ ਪਰੇਡਾਂ ਆਪਾਂ ਕਰਦੇ ਆ, ਆਪਾਂ ਨੂੰ ਪਾਲਿਟਿਕਸ ਦੇ ਵਿੱਚ ਆਉਣ ਦੀ ਲੋੜ ਹੈ. ਜੋ ਮੈਂ ਹੰਬਲਾ ਮਾਰਿਆ, ਹੋਰ ਵੀ ਬਹੁਤ ਵੀਰ ਭੈਣਾਂ ਲੱਗੇ ਹੋਏ ਨੇ. ਬਰਲਿੰਗਟਨ ਕਾਉਂਟੀ ਦੇ ਸਾਡੇ ਕੋਲ 11 ਪੰਜਾਬੀ ਨੇ, ਸਿੱਖ ਨੇ ਜੋ ਪਾਲਿਟਿਕਸ ਦੇ ਵਿੱਚ ਹੈ, ਸਕੂਲ ਬੋਰਡ ਮੈਂਬਰ, ਕਾਉਂਸਲ ਤੇ ਕਾਉਂਟੀ ਤੇ ਹੁਣ ਅਸੈਂਬਲੀ ਦੇ ਵਿੱਚ. ਮੇਰਾ ਇੱਥੇ ਆਉਣ ਦਾ ਕਈ ਮਕਸਦ ਸੀ ਕਿ ਮੈਂ ਇਹ ਦੱਸ ਸਕਾਂ ਕਿ ਆਪਾਂ ਪੜ੍ਹਾਈ ਵੀ ਕਰ ਸਕਦੇ ਆ, ਬਿਜ਼ਨਸ ਵੀ ਅੱਗੇ ਵੱਧ ਤੋਂ ਵੱਧ ਵਧਾ ਸਕਦੇ ਆ, ਪਰ ਆਪਾਂ ਪਾਲਿਟਿਕਸ ਦੇ ਵਿੱਚ ਵੀ ਹਿੱਸਾ ਲਈਏ. ਉਸ ਦੇ ਲਈ ਆਰਗੇਨਾਈਜ਼ ਹੋਣ ਦੀ ਲੋੜ ਆ. ਆਪਣੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸਾਨੂੰ ਬਰਲਿੰਗਟਨ, ਪਾਈਨ ਹਿੱਲ ਮੈਨੂੰ ਬਹੁਤ ਸਪੋਰਟ ਮਿਲੀ ਆ ਸਾਊਥ ਜਰਸੀ ਗੁਰਦੁਆਰਿਆਂ ਤੋਂ, ਤੇ ਤੁਹਾਡੇ ਵੀ ਆਪਣੇ ਸਟੇਟਾਂ ਦੇ ਵਿੱਚ ਇਹੋ ਜਿਹੇ ਗੁਰਦੁਆਰਾ ਸਾਹਿਬਾਨ ਹਨ
ਕਿ ਉਹਨਾਂ ਦੇ ਵਿੱਚ ਵੀ ਸੰਗਤ ਕੋਲ ਰਿਸੋਰਸਸ ਹਨ, ਵੋਟਿੰਗ ਬਲਾਕ ਹੈ, ਪੈਸਾ ਹੈ, ਕਿ ਕਿਉਂ ਨਾ ਇਲੈਕਸ਼ਨ ਤੇ ਲਾਈਏ, ਆਪਣੇ ਬੰਦੇ ਪਾਲਿਟਿਕਸ ਦੇ ਵਿੱਚ ਆਉਣ, ਕਿ ਅੱਗੇ ਫਿਰ ਆਪਾਂ ਸਟੇਜਾਂ ਤੇ ਦੂਜਿਆਂ ਨੂੰ ਸਨਮਾਨ ਕਰਨ ਦੀ ਬਜਾਏ ਆਪਣੇ ਖੁਦ ਦੇ ਸਿੱਖ ਬੁਲਾਰੇ ਆਉਣ। ਇਹ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਕਿ ਆਪਣੀ ਹਰ ਇੱਕ ਕਮਿਊਨਿਟੀ ਦੇ ਵਿੱਚ ਕੋਈ ਨਾ ਕੋਈ ਬੱਚਾ ਹੈ, ਜੇ ਤੁਸੀਂ ਆਪ ਨਹੀਂ ਤਾਂ ਕਿਸੇ ਦੀ ਬਾਂਹ ਫੜੋ, ਅੱਗੇ ਕਿਸੇ ਨੂੰ ਹੋਰ ਨੂੰ ਕਰੋ। ਸੋ ਇਹੀ ਮੇਰਾ ਸੁਨੇਹਾ ਹੈ। ਭੁੱਲ-ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਇਹ ਸਾਡਾ ਸਿੱਖ ਜਥੇਬੰਦੀਆਂ ਦਾ ਮੈਂ ਮਾਫੀ ਚਾਹੁੰਦਾ, ਸਿੱਖ ਕੋਆਰਡੀਨੇਸ਼ਨ ਕਮੇਟੀ ਕੋਸ਼ ਵੱਲੋਂ ਜਦੋਂ ਸ਼ੁਰੂਆਤ ਹੋਈ ਸੀ, ਇਹ ਸਾਡਾ ਮਕਸਦ ਰਿਹਾ ਵੀ ਸਾਡਾ ਜਿਹੜੀ ਯੂਥ ਆ, ਸਿੱਖ ਨੌਜਵਾਨ ਆ, ਉਹ ਪੋਲੀਟੀਕਲ ਖੇਤਰ 'ਚ ਅੱਗੇ ਵਧਣ। ਸਾਡੀਆਂ ਜਥੇਬੰਦੀਆਂ, ਸਾਡੀਆਂ ਸੰਸਥਾਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹ ਸਹਿਯੋਗ ਕਰਨ। ਸੋ ਬੜੀ ਖੁਸ਼ੀ ਹੁੰਦੀ ਆ, ਇਹ ਨੌਜਵਾਨ ਨਿਊਲੀ ਆਪਣੇ ਜਿਹੜੀ ਨਿਊ ਜਰਸੀ ਸਟੇਟ ਦੇ ਵਿੱਚ ਅਸੈਂਬਲੀ ਮੈਂਬਰ ਬਣਿਆ, ਵਧਾਈਆਂ, ਪੰਥ ਨੂੰ ਵਧਾਈਆਂ। ਸੋ ਮੈਂ ਬੇਨਤੀ ਕਰਾਂਗਾ ਗੁਰਦੇਵ ਸਿੰਘ ਕੰਗ ਜੀ ਉਹ 2-4 ਮਿੰਟ ਆਪ ਜੀ ਦੇ ਨਾਲ ਲਾਣਗੇ। ਸੋ ਸਮੇਂ ਦੀ ਕਦਰ ਸਾਰਿਆਂ ਨੇ ਕਰਨੀ ਆ, ਆਪਾਂ ਸਮਾਂ ਦੇਣਾ। ਕਾਫੀ ਸਾਡੇ ਕੋਲ ਦੂਰੋਂ ਦਰਾਡਿਓਂ ਅਲੱਗ-ਅਲੱਗ ਸਟੇਟਾਂ ਤੋਂ ਸਾਡੇ ਜਿਹੜੇ ਪਤਵੰਤੇ ਵੀਰ ਆਏ ਆ, ਕੋਈ ਪੰਥ ਦੇ ਨਾਂ ਤੇ ਕੋਈ ਸੁਨੇਹਾ ਜਿਹੜਾ ਆ ਉਹ ਆਪਣਾ ਦਿੰਦੇ ਆ। ਸੋ ਆਪਾਂ ਸਾਰਿਆਂ ਨੇ, ਸੰਗਤਾਂ ਨੇ ਆਣ ਕੇ ਅੱਗੇ ਸਾਜੋ, ਕੁਰਸੀਆਂ ਬਹੁਤ ਹਲੇ ਵੀ ਖਾਲੀ ਪਈਆਂ ਜੀ। ਸੋ ਗੁਰਦੇਵ ਸਿੰਘ ਕੰਗ ਗੁਰਦੁਆਰਾ ਸਾਹਿਬ ਸਿੱਖਾਂ ਸੋਸਾਇਟੀ ਤੋਂ ਨਿਊਯਾਰਕ ਸਿਟੀ ਦੇ ਵਿੱਚ ਹਿਊਮਨ ਰਾਈਟ ਕਮਿਸ਼ਨਰ ਵੀ ਆ। ਸੋ ਸਾਡੇ ਲਈ ਖੁਸ਼ੀ ਦੀ ਗੱਲ ਆ। ਸੋ ਉਹਨਾਂ ਨੂੰ ਬੇਨਤੀ ਆ 2-4 ਮਿੰਟ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਪ੍ਰਿਤਪਾਲ ਸਿੰਘ ਨੂੰ ਬੇਨਤੀ ਆ ਉਹ ਵੀ ਉੱਤੇ ਆ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮਝਦਾ ਕਿ ਜਿਹੜਾ ਵਾਸ਼ਿੰਗਟਨ DC ਦੇ ਵਿੱਚ 8ਵੀਂ ਨੈਸ਼ਨਲ ਸਿੱਖ ਡੇ ਪਰੇਡ ਜਾਂ ਫਰੀडम ਮਾਰਚ ਕੱਢਿਆ ਜਾ ਰਿਹਾ, ਉਹਦੇ ਸੰਬੰਧ ਦੇ ਵਿੱਚ ਜਿਸ ਤਰ੍ਹਾਂ ਕਿ ਅੱਜ ਸਾਨੂੰ ਵੇਖਣ ਨੂੰ ਮਿਲਿਆ, ਇਹ ਵੀ ਸਾਡੇ ਭਰਾ ਹੀ ਨੇ ਜਿਹੜੇ ਫਾਲਸਤੀਨੀ ਨੇ, ਇਹ ਵੀ ਆਪਣੇ ਹੱਕਾਂ ਦੀ ਮੰਗ ਕਰਦੇ ਨੇ। ਇਸੇ ਤਰ੍ਹਾਂ ਅੱਜ ਉੱਥੇ ਜਿਹੜਾ ਫਰੀडम ਟਾਵਰ ਆ ਉਹਦੇ ਕੋਲ ਵੀ ਅੱਜ ਪ੍ਰੋਟੈਸਟ ਚੱਲਣ ਰਿਹਾ। ਇਕੱਠਾ ਮੈਸੇਜ ਦੇਣਾ ਚਾਹੀਦਾ ਜਿਹੜੇ ਕਿ ਸਿੱਖ ਕਮਿਊਨਿਟੀ ਜਿੱਥੇ ਵੀ ਵਸਦੀ ਆ, ਚਾਹੇ ਭਾਵੇਂ ਤੁਸੀਂ ਕਿਸੇ ਸਟੇਟ, ਸਿੱਖ ਕਮਿਊਨਿਟੀ ਜਿੱਥੇ ਵੀ ਵਸਦੀ ਆ, ਚਾਹੇ ਭਾਵੇਂ ਤੁਸੀਂ ਕਿਸੇ ਸਟੇਟ ਦੇ ਵਿੱਚ ਹੋ, ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਕੋਈ ਵੀ ਇਲੈਕਸ਼ਨ, ਜਿਹੜਾ ਕੋਈ ਵੀ ਤੁਹਾਡਾ ਇਲੈਕਟਡ ਅਫੀਸ਼ੀਅਲ ਆ, ਜਿਹੜਾ ਵੀ ਸਿੱਖਾਂ ਦੀ ਹਮਾਇਤ ਦੇ ਵਿੱਚ ਖੜੋਂਦਾ, ਉਹਦੀ ਸਪੋਰਟ ਕਰੋ ਰਿਗਾਰਡਲੈਸ ਵਿਚ ਪਾਰਟੀ ਹੀ ਬਿਲੋਂਗ, ਈਵਨ ਡੈਮੋਕ੍ਰੈਟ, ਰਿਪਬਲਿਕਨ, ਆਈ ਡੋਂਟ ਕੇਅਰ, ਐਜ਼ ਲੌਂਗ ਐਜ਼ ਹੀ ਰਿਪਰੈਜ਼ੈਂਟ ਦ ਸਿੱਖ ਕਮਿਊਨਿਟੀ। ਦਿਸ ਇਜ਼ ਮਾਈ ਮੇਨ ਮੈਸੇਜ। ਪਰ ਮੈਂ ਇਹਦੇ ਜਿਹੜੀ ਆ 8ਵੀਂ ਸਿੱਖ ਡੇ ਪਰੇਡ ਆ, ਇਹਦੇ ਤੇ ਵਧਾਈ ਦਿੰਦਾ ਚਾਹੁੰਦਾ ਕਿ ਪਿਛਲੇ ਸਾਲਾਂ ਨਾਲੋਂ ਵੀ ਇਸ ਸਾਲ ਜਿੰਨੇ ਅਸੀਂ ਆਪਣੇ ਵੀਰ ਭੈਣ ਭਰਾ ਹੋਰ ਵੇਖਣ ਨੂੰ ਸਾਨੂੰ ਮਿਲੇ ਨੇ, ਉਹਨਾਂ ਨੇ ਕੁਐਸਚਨ ਕੀਤੇ ਨੇ। ਅਜੇ ਸਾਡੇ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਸਾਡੇ ਵੀਰ ਜਿਹੜੇ ਫਲਸਤੀਨੀ ਆਏ ਨੇ, ਇਹ ਨਿਊਯਾਰਕ ਤੋਂ 50 ਬੱਸਾਂ ਲੈ ਕੇ ਆਏ ਨੇ, ਸਿਰਫ ਓਨਲੀ ਨਿਊਯਾਰਕ ਸਿਟੀ ਤੋਂ। ਕਿਉਂਕਿ ਜਦੋਂ ਅੱਜ ਸਾਨੂੰ ਮਿਲੇ ਨੇ, ਉਹਨਾਂ ਸਾਨੂੰ ਦੱਸਿਆ ਕਿ ਸਾਡੀਆਂ ਨਿਊਯਾਰਕ ਸਿਟੀ ਤੋਂ 50 ਬੱਸਾਂ ਆਈਆਂ। ਇਹ ਆਪਣੀ ਕਮਿਊਨਿਟੀ ਲਈ ਫਾਈਟ ਕਰਦੇ ਨੇ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਸਿੱਖ ਕਮਿਊਨਿਟੀ ਲਈ ਫਾਈਟ ਕਰੀਏ, ਆਪਣੇ ਹੱਕਾਂ ਲਈ ਫਾਈਟ ਕਰੀਏ। ਮੈਂ ਚੇਚੇ ਤੌਰ ਤੇ ਈਸਟ ਕੋਸਟ ਜਿਹੜੀ ਕੋਆਰਡੀਨੇਟਰ ਕਮੇਟੀ ਆ ਉਹਦਾ ਧੰਨਵਾਦ ਕਰਦਾ, ਪਰ ਨਾਲ ਦੀ ਨਾਲ ਮੈਂ ਗੁਰਦੁਆਰਾ ਪੰਥਕ ਜਥੇਬੰਦੀਆਂ ਨੂੰ ਇਹੋ ਹੀ ਬੇਨਤੀ ਕਰਦਾ ਵੀ ਅਸੀਂ ਆਪਣੇ ਜਿਹੜੇ ਨਵੇਂ ਯੰਗ ਜਨਰੇਸ਼ਨ ਆ ਸਾਡੀ, ਅਸੀਂ ਉਹਨੂੰ ਵੀ ਪ੍ਰਮੋਟ ਕਰਦੇ ਜੇ। ਜਿਸ ਤਰ੍ਹਾਂ ਕਿ ਪਿਛਲੇ ਵੀਕ ਜੋ 24 ਮਾਰਚ ਨੂੰ ਸਾਡੀ ਨਿਊਯਾਰਕ ਸਟੇਟ ਸੈਨੇਟ ਦੇ ਵਿੱਚ ਜਿਹੜਾ ਵਾ ਸਾਡਾ 1984 ਦੀ ਨਸਲਕੁਸ਼ੀ ਦਾ ਜੈਨੋਸਾਈਡ ਦਾ ਮਤਾ ਜਿਹੜਾ ਪਾਸ ਹੋਇਆ, ਉਹ ਆ ਸਾਡਾ ਨੌਜਵਾਨ ਜਪਨੀਤ ਸਿੰਘ, ਇਹਨੇ ਆਪਣੇ ਸਾਡੇ ਸੈਨੇਟਰਾਂ ਦੇ ਨਾਲ ਮਿਲ ਕੇ, ਜਿਹੜੀ ਕਿ ਸਾਡੀ ਜੈਸਿਕਾ ਰਮੋਸ ਦੇ ਨਾਲ ਮਿਲ ਕੇ ਇਹ ਪਾਰਲੀਮੈਂਟ ਦੇ ਉੱਥੇ ਅਸੈਂਬਲੀ ਦੇ ਵਿੱਚ ਪਵਾਇਆ। ਇਹੋ ਜਿਹੇ ਨੌਜਵਾਨਾਂ ਦੇ ਨਾਲ ਸਾਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ। ਪਰ ਚੇਚੇ ਤੌਰ ਤੇ ਮੈਂ ਕੋਈ ਵੀ ਵੀਰ ਭੈਣ ਆ ਸਾਡਾ, ਭਾਵੇਂ ਤੁਸੀਂ ਕਿਸੇ ਵੀ ਇੰਡੀਆ ਦੇ ਵਿੱਚ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਪੰਜਾਬ 'ਚ ਜੁੜੇ ਜੇ, ਪਰ ਜਿੱਥੇ ਸਿੱਖ ਪੰਥ ਦਾ ਮਸਲਾ ਆਉਂਦਾ ਉੱਥੇ ਸਿੱਖ ਪੰਥ ਲਈ ਆਪਣੀ ਆਵਾਜ਼ ਬੁਲੰਦ ਕਰੋ। ਪਰ ਫੇਰ ਤੋਂ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਰਦਾਰ ਗੁਰਦੇਵ ਸਿੰਘ ਕੰਗ ਜੀ ਉਹਨਾਂ ਦਾ। ਸਾਧ ਸੰਗਤ ਜੀ, ਆਪ ਅੱਜ ਤੁਹਾਡੇ ਕੋਲ ਕਿੱਡੀ ਵੱਡੀ ਅਪਰਚੁਨਿਟੀ ਆ, ਤੁਸੀਂ ਆਪਣੇ ਆਪ ਨੂੰ ਦਿਖਾਣ ਆਏ ਆ।
ਆ ਕਿੱਡੇ ਕਿੱਡੇ ਵੱਡੇ ਪ੍ਰੋਟੈਸਟ ਹੋ ਰਹੇ ਆ। ਤੁਹਾਡਾ ਮੈਸੇਜ ਆ ਰਿਹਾ ਕੌਮ ਦਾ, ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਕਈ ਵਾਰੀ ਅਸੀਂ ਡੋਲ ਜਾਂਦੇ ਆ ਵੀ ਉੱਥੇ ਇਕੱਠ ਵੱਡੇ ਪ੍ਰੋਟੈਸਟ ਹੋ ਰਹੇ ਆ, ਸਾਨੂੰ ਪ੍ਰੋਬਲਮ ਆਉਣੀ ਆ। ਕਲਗੀਧਰ ਪਾਤਸ਼ਾਹ ਜੀ ਨੇ ਸਰਬੰਸ ਵਾਰ ਦਿੱਤਾ ਤੁਹਾਡੇ ਉੱਤੇ, ਤੇ ਤੁਸੀਂ ਜੇ ਥੋੜੀ ਜੀ 2-4 ਘੰਟਿਆਂ ਦੀ ਖੇਚਲ ਚੱਲ ਲਓ, ਕੋਈ ਵੱਡੀ ਗੱਲ ਨਹੀਂ। ਸੋ ਆਓ, ਡਾਕਟਰ ਪ੍ਰਿਤਪਾਲ ਸਿੰਘ ਜੀ ਕੈਲੀਫੋਰਨੀਆ ਤੋਂ ਆਏ ਆ, ਸਿੱਖ ਕਾਕਸ ਵੀ ਰਨ ਕਰਦੇ ਆ। ਸਾਡੇ 52-53 ਜਿਹੜੇ ਕਾਂਗਰਸਮੈਨ ਆ ਦੋਨੇ ਪਾਰਟੀਆਂ ਦੇ, ਕਾਕਸ ਤੇ ਸਿੱਖ ਕਾਕਸ ਦੇ ਵਿੱਚ ਹਨ। ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਪੰਥ ਵਾਸਤੇ ਕੰਮ ਕਰਦੀਆਂ ਹਨ। ਸੋ 2-4 ਮਿੰਟ ਡਾਕਟਰ ਪ੍ਰਿਤਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਨੂੰ ਅਤੇ ਸਮੁੱਚੇ ਖਾਲਸਾ ਪੰਥ ਨੂੰ ਇਸ ਵਿਸ਼ੇਸ਼ ਦਿਨ ਦੀ ਬਹੁਤ ਬਹੁਤ ਮੁਬਾਰਕ ਹੋਵੇ। ਔਰ ਵਿਸ਼ੇਸ਼ ਤੌਰ 'ਤੇ ਸਰਦਾਰ ਹਿੰਮਤ ਸਿੰਘ, ਇਹਨਾਂ ਦੀ ਪੂਰੀ ਟੀਮ, ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਅਤੇ ਜਿੰਨੀਆਂ ਵੀ ਈਸਟ ਕੋਸਟ ਦੇ ਗੁਰਦੁਆਰਾ ਸਾਹਿਬ, ਕੰਗ ਸਾਹਿਬ ਹੁਣੇ ਬੋਲ ਕੇ ਗਏ ਨੇ, ਜਿੰਨੇ ਵੀ ਤੁਸੀਂ ਅੱਜ ਚੱਲ ਕੇ ਆਏ ਹੋ, ਇਹ ਸਾਰੇ ਖਾਲਸਾ ਪੰਥ ਦਾ ਤੁਸੀਂ ਹਿੱਸਾ ਹੋ, ਮਾਣ ਹੋ। ਅਤੇ ਸਾਨੂੰ ਅੱਜ ਇਹ ਜਿਹੜਾ ਅਸੀਂ ਸਟਰੈਂਥ ਆਪਣੀ ਸ਼ੋਅ ਕਰ ਰਹੇ ਹਾਂ, ਇਸ ਸਟਰੈਂਥ ਦਾ ਸਾਨੂੰ ਸਿਆਸੀ ਤੌਰ 'ਤੇ, ਸਮਾਜਿਕ ਤੌਰ 'ਤੇ, ਧਾਰਮਿਕ ਤੌਰ 'ਤੇ ਇਸ ਗੱਲ ਦਾ ਬੜਾ ਲਾਭ ਮਿਲਦਾ। ਅਤੇ ਮੈਂ ਆਪ ਸਭ ਨੂੰ ਹੀ ਬੇਨਤੀ ਕਰਾਂਗਾ, ਜਿਹੜੇ ਦੂਰ ਦਰਾਡੇ ਵੀ ਬੈਠੇ ਸੁਣ ਰਹੇ ਨੇ, ਖਾਸ ਤੌਰ 'ਤੇ ਮੈਟਰੋਪੋਲੀਟਨ ਦੀਆਂ ਜਿਹੜੀਆਂ ਸੰਗਤਾਂ ਆ, ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਬੇਨਤੀ ਹੈ ਕਿ ਤੁਸੀਂ ਇਹਨਾਂ ਸਮਾਗਮਾਂ ਵਿੱਚ ਦੇਖੋ, ਨਿਊਯਾਰਕ ਤੋਂ, ਨਿਊ ਜਰਸੀ ਤੋਂ ਬਾਹਰੋਂ ਇੰਨੀ ਸੰਗਤ ਚੱਲ ਕੇ ਆਈ ਆ। ਔਰ ਸਾਨੂੰ ਚਾਹੀਦਾ ਕਿ ਜਿਹੜੇ ਸਾਡੇ ਲੋਕਲ ਜਿੰਨੇ ਵੀ ਵਸਿੰਦੇ ਨੇ, ਸਿੱਖ ਸੰਗਤਾਂ ਨੇ, ਉਹ ਜ਼ਰੂਰ ਇਸ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ, ਤਾਂ ਜੋ ਅਸੀਂ ਆਪਣੀ ਸਟਰੈਂਥ ਸ਼ੋਅ ਕਰ ਸਕੀਏ। ਇਹਨਾਂ ਲਫ਼ਜ਼ਾਂ ਨਾਲ ਮੈਂ ਇੱਕ ਵਾਰੀ ਫਿਰ ਭਾਈ ਹਿੰਮਤ ਸਿੰਘ ਦਾ, ਭਾਈ ਜਗਰਾਜ ਸਿੰਘ, ਭਾਈ ਹਰਜਿੰਦਰ ਸਿੰਘ ਤੇ ਜਿੰਨੀਆਂ ਵੀ ਸਮੁੱਚੀਆਂ ਸਿੱਖ ਸੰਗਤਾਂ, ਤੁਸੀਂ ਇੰਨਾ ਐਫਰਟ ਕਰਕੇ ਇਹ ਸਾਰੇ ਪ੍ਰੋਗਰਾਮ ਨੂੰ ਸਿਰੇ ਚਾੜਿਆ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਇਹ ਸਨ ਡਾਕਟਰ ਪ੍ਰਿਤਪਾਲ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਕਾਟਰੇਡ ਤੋਂ ਬਰਜਿੰਦਰ ਸਿੰਘ ਬਰਾੜ, ਉਹਨਾਂ ਨੂੰ ਉਹ ਵੀ 2-4 ਮਿੰਟ ਹਾਜ਼ਰੀ ਲਵਾਉਣ। ਦੇਖੋ, ਵੱਡੀਆਂ ਸੰਸਥਾਵਾਂ ਸਾਡੇ ਈਸਟ ਕੋਸਟ ਦੀਆਂ, ਬਹੁਤ ਸਾਰੀ ਸਪੋਰਟ ਆ। ਸੋ ਇਹਨਾਂ ਦੇ ਮੈਸੇਜ ਉਪਰੰਤ ਫਿਰ ਜਥੇਬੰਦੀਆਂ ਵੀ, ਸਾਡੇ ਚੁਣੇ ਹੋਏ ਨੁਮਾਇੰਦੇ ਨੌਜਵਾਨ, ਇਹਨਾਂ ਦੇ ਵੀ ਮੈਸੇਜ ਜੋ ਇਲੈਕਟਡ ਅਫੀਸ਼ੀਅਲ ਸਵਰਨਜੀਤ ਸਿੰਘ ਹੋਣੀ, ਜਪਨੀਤ ਸਿੰਘ ਹੋਣੀ ਪਿਛਲੇ ਦਿਨੀ ਨਿਊਯਾਰਕ ਸਟੇਟ ਅਸੈਂਬਲੀ ਦੇ ਵਿੱਚ ਜੋ ਬਿੱਲ ਪਾਸ ਹੋਇਆ ਉਹਦੇ ਬਾਰੇ ਵੀ ਗੱਲ ਕਰਨਗੇ। ਸੋ ਮੇਰੀ ਬੇਨਤੀ ਆ ਬਰਜਿੰਦਰ ਸਿੰਘ ਬਰਾੜ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ 8ਵੀਂ ਸਿੱਖ ਡੇ ਪਰੇਡ ਦੀ ਈਸਟ ਕੋਸਟ ਗੁਰਦੁਆਰਾ ਕਮੇਟੀ, ਕੋਆਰਡੀਨੇਸ਼ਨ ਕਮੇਟੀ ਵਾਲਿਆਂ ਨੂੰ ਲੱਖ ਲੱਖ ਵਧਾਈ ਹੋਵੇ, ਜਿਨ੍ਹਾਂ ਦਾ ਬਹੁਤ ਵਧੀਆ ਉਪਰਾਲਾ ਹੈ। ਅਸੀਂ ਜਦੋਂ ਕਾਰਟਰੇਟ ਤੋਂ ਪਹਿਲਾਂ ਆਉਂਦੇ ਹੁੰਦੇ ਸੀ, ਬੱਸ ਕਾਰਾਂ ਦੇ ਵਿੱਚ ਆਉਂਦੇ ਹੁੰਦੇ ਸੀ। ਅੱਜ ਸਾਡੀਆਂ ਉੱਥੋਂ ਦੋਨਾਂ ਗੁਰੂ ਘਰਾਂ ਤੋਂ 3 ਬੱਸਾਂ ਫੁੱਲ ਭਰ ਕੇ ਆਈਆਂ, ਔਰ ਸੰਗਤ ਪਰਸਨਲ ਵਹੀਕਲ ਦੇ ਵਿੱਚ ਵੀ ਆਈ ਹੈ। ਉਹ ਹਰ ਸਾਲ ਇਹਦਾ ਉਤਸ਼ਾਹ ਵੱਧਦਾ ਜਾ ਰਿਹਾ ਹੈ। ਇਹ ਇੱਕ ਸੁਨੇਹਾ ਹੈ, ਕੌਮ ਜਦੋਂ ਜੁੜਦੀ ਹੈ ਉਤਸ਼ਾਹ ਹੁੰਦਾ ਹੈ। ਪਰ ਇੱਕ ਗੱਲ ਹੈ ਵੀ ਹਰ ਸਿੱਖ ਦੇ ਦਿਲ 'ਚ ਹੈ ਵੀ ਸਾਡਾ ਰਾਜ ਹੋਵੇ, ਅਤੇ ਉਸ ਰਾਜ ਦੀ ਪ੍ਰਾਪਤੀ ਦੀ ਕੋਈ ਇੱਕ ਡਾਇਰੈਕਸ਼ਨ ਨਹੀਂ ਹੋ ਸਕਦੀ, ਬਹੁਤ ਸਾਰੀਆਂ ਹੋ ਸਕਦੀਆਂ। ਇਹ ਇਕੱਠ ਵੀ ਹੈ, ਪਰ ਜਿਹੜੀ ਆਪਣੀ ਕਮਿਊਨਿਟੀ ਦੀ ਸਭ ਤੋਂ ਵੱਡੀ ਘਾਟ ਹੈ ਐਜੂਕੇਸ਼ਨ ਦੀ। ਸਾਡੇ ਬੱਚਿਆਂ ਨੂੰ ਐਜੂਕੇਸ਼ਨ, ਧਾਰਮਿਕ ਐਜੂਕੇਸ਼ਨ, ਸਿੱਖੀ ਦੀਆਂ ਪਰੰਪਰਾਵਾਂ ਦੀ ਐਜੂਕੇਸ਼ਨ, ਉਹ ਬਹੁਤ ਘੱਟ ਹੈ। ਔਰ ਇਹਦੇ ਵਾਸਤੇ ਜੇ ਉਪਰਾਲਾ ਕਰ ਸਕਦੇ, ਗੁਰੂ ਘਰ ਕਰ ਸਕਦੇ ਆ। ਜੋ ਖਾਲਸਾ ਸਕੂਲ ਗੁਰੂ ਘਰਾਂ ਦੇ ਵਿੱਚ ਹੈਗੇ, ਉਹਨਾਂ ਨੂੰ ਤਕੜੇ ਕਰੀਏ, ਔਰ ਜਿੰਨੇ ਤਕੜੇ ਕਰਾਂਗੇ, ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਕੌਮ ਓਨੀ ਹੀ ਸਟਰੋਂਗ ਹੋਊਗੀ। ਜੇ ਅਸੀਂ ਖਾਲਸਾ ਸਕੂਲਾਂ ਦੇ ਵਿੱਚ ਗਿਣਤੀ ਨਾ ਵਧਾ ਸਕੇ, ਬੱਚਿਆਂ ਨੂੰ ਨਾ ਲਿਆ ਸਕੇ, ਤਾਂ ਫਿਰ ਸਾਡੇ ਵਾਸਤੇ ਕੰਮ ਬਹੁਤ ਮੁਸ਼ਕਲ ਹੋਊਗਾ। ਦੇਖੋ, ਮੁਸਲਮਾਨ ਕਮਿਊਨਿਟੀ ਹੈ, ਉਹਨਾਂ ਦਾ ਇੱਕੋ ਹੀ ਅਸੂਲ ਆ ਵੀ, ਕਈ ਦੋਸਤ ਆ ਸਾਡੇ ਜਿਹੜੇ ਦੱਸਦੇ ਆ ਵੀ 8ਵੀਂ ਕਲਾਸ ਤੱਕ ਉਹ ਕੁਰਾਨ ਕੰਠ ਕਰਾਉਂਦੇ ਹਰ ਮੁੰਡੇ ਨੂੰ ਔਰ ਕੁੜੀ ਨੂੰ, ਅਤੇ ਸਾਡੇ ਤਾਂ 8ਵੀਂ ਤੱਕ ਕੁਛ ਵੀ ਨਹੀਂ ਪਤਾ ਹੁੰਦਾ। ਜਿੰਨੀ ਦੇਰ ਅਸੀਂ ਬੱਚਿਆਂ ਨੂੰ ਧਾਰਮਿਕ ਐਜੂਕੇਸ਼ਨ ਹੀ ਦੇਵਾਂਗੇ, ਸਾਡਾ ਫਿਊਚਰ ਉਨੀ ਦੇਰ ਬਰਾਈਟ ਨਹੀਂ ਹੋ ਸਕਦਾ। ਔਰ ਸਾਨੂੰ ਸਾਰਿਆਂ ਨੂੰ ਮਿਲ ਕੇ ਇੱਦਾਂ ਦੇ ਹੰਭਲੇ ਮਾਰਨੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਧੰਨਵਾਦ ਜੀ ਸਰਦਾਰ ਬਰਜਿੰਦਰ ਸਿੰਘ ਬਰਾੜ ਉਹਨਾਂ ਦਾ ਜੀ। ਸੋ ਮੈਂ ਬੇਨਤੀ ਕਰਾਂਗਾ ਸਾਧ ਸੰਗਤ ਜੀ, ਸਾਡੇ ਵਿੱਚ ਪਾਕਿਸਤਾਨ ਤੋਂ ਸਪੈਸ਼ਲੀ ਸਰਦਾਰ ਮਹਿੰਦਰ ਸਿੰਘ ਜੀ,
ਮੈਂਬਰ ਨੈਸ਼ਨਲ ਅਸੈਂਬਲੀ ਉਹ ਵਿਸ਼ੇਸ਼ ਤੌਰ ਤੇ ਆਏ ਹਨ। ਉਹਨਾਂ ਨੂੰ ਬੇਨਤੀ ਆ 2-4 ਮਿੰਟ ਲਈ ਉਹ ਵੀ ਆਪਣੇ ਵਿਚਾਰ ਦੇਣਗੇ। ਸੋ ਸਰਦਾਰ ਮਹਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਟੇਜ ਤੇ ਬੈਠੇ ਮੇਰੇ ਸਾਰੇ ਸੀਨੀਅਰਸ ਔਰ ਸਾਹਮਣੇ ਬੈਠੇ ਸਾਰੀ ਸੰਗਤ ਨੂੰ ਮੈਂ ਖਾਲਸਾ ਸਾਜਨਾ ਦਿਵਸ ਦੀ, ਕਿਉਂਕਿ ਖਾਲਸਾ ਸਾਜਨਾ ਦਿਵਸ ਦਾ ਸਾਰਾ ਉਹ ਚੱਲ ਰਿਹਾ ਔਰ ਅੱਜ ਪਰੇਡ ਸੀ, ਮੈਂ ਇਮਰਾਨ ਖਾਨ ਸਾਹਿਬ ਵੱਲੋਂ, ਆਪਣੇ ਵੱਲੋਂ ਤੇ ਪਾਕਿਸਤਾਨ ਦੀ ਸੰਗਤਾਂ ਵੱਲੋਂ ਸਭ ਨੂੰ ਖਾਲਸਾ ਸਾਜਨਾ ਦਿਵਸ ਦੀ ਵਧਾਈ ਪੇਸ਼ ਕਰਨਾ। ਉਸ ਤੋਂ ਬਾਅਦ ਅਸੀਂ ਪਾਕਿਸਤਾਨ ਤੋਂ ਇੱਥੇ ਆਏ ਹਾਂ ਔਰ ਜਿਸ ਤਰੀਕੇ ਨਾਲ ਮੈਂ ਦੇਖਿਆ ਕਿ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਸੰਸਥਾਵਾਂ ਤੋਂ ਸੰਗਤਾਂ ਇੱਥੇ ਇਕੱਠੇ ਹੋ ਕੇ ਔਰ ਖਾਲਸਾ ਸਾਜਨਾ ਦਿਵਸ ਦਾ ਪਰੇਡ ਦਾ ਨਗਰ ਕੀਰਤਨ ਲੈ ਕੇ ਜਿਸ ਤਰ੍ਹਾਂ ਆਈਆਂ ਨੇ ਔਰ ਇਹਦੇ ਵਿੱਚ ਉਸ ਸਾਰੇ ਲੋਕਾਂ ਨੂੰ ਮੈਂ ਦੇਖਿਆ ਜਿਨ੍ਹਾਂ ਦੇ ਦਿਲ ਵਿੱਚ ਸਿੱਖ ਕੌਮ ਵਾਸਤੇ, ਸਿੱਖਾਂ ਦੀ ਮਜ਼ਬੂਤੀ ਵਾਸਤੇ ਇੱਕ ਹੌਸਲਾ ਹੈ, ਇੱਕ ਜਜ਼ਬਾ ਹੈ, ਇੱਕ ਡੈਡੀਕੇਸ਼ਨ ਹੈ। ਮੈਂ ਸਭ ਨੂੰ ਦੇਖਿਆ ਕਿ ਉਹ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਮੈਂ ਪਹਿਲੀ ਵਾਰੀ ਇੱਥੇ ਪਾਕਿਸਤਾਨ ਤੋਂ ਪਹਿਲੀ ਵਾਰੀ ਕੋਈ ਜੋ ਸਿੱਖ ਹੈ ਇੱਥੇ ਸ਼ਾਮਲ ਹੋਣ ਆਇਆ ਹੈ ਤੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ। ਤੇ ਮੈਂ ਦੱਸਣਾ ਚਾਹੁੰਦਾ ਸਟੇਜ ਤੇ ਬੈਠੇ ਸਾਰੇ ਲੀਡਰਸ ਨੂੰ, ਉਹ ਚਾਹੇ ਡਾਕਟਰ ਪ੍ਰਿਤਪਾਲ ਸਿੰਘ ਨੇ, ਡਾਕਟਰ ਅਮਰਜੀਤ ਸਿੰਘ ਜੀ ਨੇ ਜਾਂ ਭਾਈ ਹਿੰਮਤ ਸਿੰਘ ਜੀ ਨੇ ਜਾਂ ਜਿੰਨੇ ਵੀ ਇੱਥੇ ਦੀ ਮੈਨੇਜਮੈਂਟ ਹੈ, ਤੁਹਾਨੂੰ ਦੱਸਣਾ ਚਾਹੁੰਦਾ ਕਿ ਸਿੱਖ ਸੰਗਤ ਪਾਕਿਸਤਾਨ 'ਚ ਬਹੁਤ ਥੋੜੀ ਹੈ, ਲੇਕਿਨ ਸਾਰੀ ਸੰਗਤ ਆਪਣੀ ਕੌਮ ਦੇ ਨਾਲ ਮਜ਼ਬੂਤੀ ਦੇ ਨਾਲ ਖੜੀ ਹੈ। ਜਿੱਥੇ ਕੌਮ ਨੇ ਜਿਸ ਕਿਸਮ ਦਾ ਵੀ ਰਹਿਤ ਲਈ, ਆਪਣੀ ਆਜ਼ਾਦੀ ਲਈ ਜਿਸ ਕਿਸਮ ਦਾ ਵੀ ਫੈਸਲਾ ਲੈਣਾ ਹੈ, ਨਨਕਾਣਾ ਸਾਹਿਬ ਦੀ ਪਾਕਿਸਤਾਨ ਦੀ ਸੰਗਤ ਕਦੀ ਵੀ ਪਿੱਛੇ ਨਹੀਂ ਹਟੇਗੀ। ਸਾਰੀ ਕੌਮ ਆਪਣੀ ਸਿੱਖ ਕੌਮ ਦੇ ਨਾਲ ਖੜੀ ਰਹੇਗੀ ਔਰ ਇਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ਾਂ ਵੀ ਤੁਹਾਡੇ ਨਾਲ ਹੋਣਗੀਆਂ, ਕਿਉਂਕਿ ਉਹ ਗੁਰੂ ਨਾਨਕ ਪਾਤਸ਼ਾਹ ਦਾ ਅਸਥਾਨ ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਹੈ। ਅਸੀਂ ਉੱਥੋਂ ਆਏ ਹਾਂ ਤੇ ਉਹ ਬਖਸ਼ਿਸ਼ਾਂ ਵੀ ਤੁਹਾਡੇ ਵਾਸਤੇ ਨਾਲ ਲੈ ਕੇ ਆਏ ਹਾਂ। ਸਮੇਂ ਦੀ ਬਹੁਤ ਘਾਟ ਹੈ ਔਰ ਮੈਂ ਸਮਝਦਾ ਕਿ ਸਾਨੂੰ ਸਭ ਨੂੰ ਇਸੇ ਤਰ੍ਹਾਂ ਇਕੱਠੇ ਹੋ ਕੇ ਆਪਣੇ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੰਨਾ ਕੁਝ ਬੋਲਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਦਾ ਅਸੈਂਬਲੀ ਮੈਂਬਰ ਪਾਕਿਸਤਾਨ ਤੋਂ, ਉਹ ਵਿਸ਼ੇਸ਼ ਤੌਰ ਤੇ ਆਏ ਬਾਬੇ ਨਾਨਕ ਦੀ ਧਰਤੀ ਤੋਂ। ਸੋ ਮੇਰੀ ਬੇਨਤੀ ਆ ਹੁਣ ਸਰਦਾਰ ਅਵਤਾਰ ਸਿੰਘ ਪੰਨੂ ਸਿੱਖਸ ਫਾਰ ਜਸਟਿਸ ਵੱਲੋਂ ਉਹ ਵੀ 2-4 ਮਿੰਟ ਆਪਣਾ ਮੈਸੇਜ ਦੇਣਗੇ। ਉਪਰੰਤ ਸਰਦਾਰ ਬੂਟਾ ਸਿੰਘ ਖੜਾਉਦ ਉਹਨਾਂ ਨੂੰ ਬੇਨਤੀ ਕਰਦਾ ਉਹ ਵੀ ਅੱਗੇ ਲਾਗੇ ਆ ਜਾਣ। ਸੋ ਸਾਧ ਸੰਗਤ ਜੀ, ਜਿਨ੍ਹਾਂ ਨੇ ਵੀ ਚਾਹ ਪ੍ਰਸ਼ਾਦਾ, ਲੰਗਰ ਪ੍ਰਸ਼ਾਦਾ ਛਕ ਲਿਆ, ਬਹੁਤ ਚੇਅਰਸ ਜਿਹੜੀਆਂ ਕੁਰਸੀਆਂ ਖਾਲੀ ਪਈਆਂ, ਅੱਗੇ ਆਣ ਕੇ ਸਾਜਿਓ। ਸੋ ਅੱਜ ਦੇ ਦਿਨ ਤੇ ਬੁਲਾਰਿਆਂ ਦੇ ਮੈਸੇਜ ਜ਼ਰੂਰ ਆਪ ਜੀ ਸੁਣ ਕੇ ਜਾਇਓ ਜੀ। ਸਰਦਾਰ ਅਵਤਾਰ ਸਿੰਘ ਜੀ ਪੰਨੂ। ਜਿੰਦਾਬਾਦ, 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 जिंदाबाद, जिंदाबाद। दिल्ली तख्त पर बहेगी आप गुरु की फौज, छतर चुलेंगे शीस पर बड़ी करेगी मौज। वाहिगुरू जी का खालसा, वाहिगुरू जी की फतेह। अज आपां 8वां जिहड़ा इत्थे फ्रीडम मार्च आपां कढदे हां। अज हज़ारां दी तादाद दे विच सिख कौम घरां तो बाहर निकली आ। गुरु ग्रंथ साहब की छतर छाया हेठ, पंज प्यारिਆਂ ਦੀ रहनुमाई हेठ ते खालिस्तान के झंडिया की छां के थले ये अज का जिहड़ा नगर कीर्तन, ये परेड आ, ये दस रही आ कि तुसी लोग गुलाम नहीं रहना चाहते, तुसी आज़ादी चाहते जे, तुसी अपना देश चाहते जे, खालिस्तान चाहते जे। क्योंकि पंजाब के उत्ते भारत ने पिछले 75 सालों के उत्तों कब्जा किया होया वा। उस कब्जे नूं दूर करने वास्ते, हटाउण वास्ते एक पंजाब रेफरेंडम कमीशन जिहड़ा कि यूनाइटेड नेशन दियां धरावां दे थल्ले ऑल पीपल हैव टू राइट टू सैल्फ डिटरमिनेशन दे थल्ले आपां रेफरेंडम करा रहे हां। 8वें कंट्री दे विच वोटां पै रहीआं ने।
ਤੁਸੀਂ ਵੇਖਿਆ ਕਿ ਲੱਖਾਂ ਦੀ ਤਾਦਾਦ ਦੇ ਵਿੱਚ 1.6 ਮਿਲੀਅਨ ਵੋਟ ਜਿਹੜੀ ਆ ਪੈ ਚੁੱਕੀ ਆ। ਅਗਲਾ ਪੜਾਅ ਜਿਹੜਾ ਵਾ ਉਹ 17 ਅਗਸਤ ਨੂੰ ਤੁਹਾਡੇ DC ਵਾਸ਼ਿੰਗਟਨ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਕੈਪੀਟਲ ਹਿੱਲ ਦੇ ਉੱਤੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੈਟਰੋਪੋਲੀਟਨ ਦੇ ਏਰੀਆ ਦੇ ਵਿੱਚੋਂ ਸਾਰੀ ਦੁਨੀਆ ਦੇ ਵਿੱਚੋਂ ਜਿਹੜੇ ਸਿੱਖ ਪਹੁੰਚੇ ਨੇ ਪੰਜਾਬ ਦੀ ਆਜ਼ਾਦੀ ਖਾਲਿਸਤਾਨ ਦੇ ਵਾਸਤੇ, ਤੁਸੀਂ 17 ਅਗਸਤ ਨੂੰ ਐਤਵਾਰ ਦਾ ਦਿਨ ਆ, ਛੁੱਟੀਆਂ ਕਰ ਲਓ ਪੰਜਾਬ ਦੀ ਆਜ਼ਾਦੀ ਦੇ ਵਾਸਤੇ। ਅਸੀਂ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਜਾਵਾਂਗੇ। ਪ੍ਰਬੰਧਕ ਸੱਜਣ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਪਲੀਜ਼ ਇਹ ਕੰਪੇਨ ਤੁਹਾਡੀ ਆ, ਸਿੱਖ ਕੌਮ ਦੀ ਆ ਤੇ ਆਪਾਂ ਸਾਰੇ ਖਾਲਿਸਤਾਨੀ ਆ। ਕੀ ਆਪਾਂ ਖਾਲਿਸਤਾਨ ਚਾਹੁੰਦੇ ਵੀ ਹੈਗੇ? ਭਲਾ ਕਰੋ ਹੱਥ ਖੜਾ। ਖਾਲਿਸਤਾਨ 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 ਖਾਲਿਸਤਾਨ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਜੈਦਾਰ ਵਾਰਾ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕ ਸੱਜਣ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਆਪ ਜੀ ਦੇ ਸਨਮੁਖ ਕਰਾਇਆ। ਕਿਸੇ ਵੀ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਅਵਤਾਰ ਸਿੰਘ ਪੰਨੂ SFJ ਵੱਲੋਂ। ਸਾਧ ਸੰਗਤ ਜੀ, ਜਿੰਨੇ ਵੀ ਅੱਜ ਤੁਸੀਂ ਆਏ ਹੋ, ਆਪ ਜੀ ਨੇ ਵੱਡੀ ਤਾਦਾਦ ਵਿੱਚ ਹੋਰ ਵੀ ਭੈਣ ਭਰਾਵਾਂ ਨੂੰ ਲਿਆਉਣਾ। 17 ਅਗਸਤ ਇਸੇ ਧਰਤੀ ਦੇ ਉੱਤੇ ਪੰਜਾਬ ਨੂੰ ਭਾਰਤੀ ਕਬਜ਼ੇ ਦੇ ਵਿੱਚੋਂ ਆਜ਼ਾਦ ਕਰਾਉਣ ਦੀ ਮੁਹਿੰਮ ਆਪਾਂ ਸਾਰਿਆਂ ਨੇ ਵੋਟਾਂ ਵੱਧ ਚੜ ਕੇ ਪਾਉਣੀਆਂ ਜੀ। ਸੋ ਹੁਣ ਮੇਰੀ ਬੇਨਤੀ ਆ, ਜਿੱਥੇ ਵਿਦੇਸ਼ੀ ਧਰਤੀਆਂ ਦੇ ਉੱਤੇ ਸਿੱਖ ਜਥੇਬੰਦੀਆਂ ਕੌਮੀ ਘਰ ਵਾਸਤੇ ਜੂਝ ਰਹੀਆਂ, ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਦਲ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸੋ ਬੂਟਾ ਸਿੰਘ ਖੜਾਉ ਤੋਂ ਨਹੀਂ ਆਏ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ ਵੀ ਆਪਣਾ ਯੋਗਦਾਨ ਵੱਧ ਚੜ ਕੇ ਜਥੇਬੰਦੀ ਪਾਰਟੀ ਜਿਹੜੀ ਆ ਉਹ ਖਾਲਿਸਤਾਨ ਦੇ ਸੰਘਰਸ਼ ਵਿੱਚ ਪਾ ਰਹੀ ਆ। ਸੋ ਮੇਰੀ ਬੇਨਤੀ ਆ ਸਰਦਾਰ ਬੂਟਾ ਸਿੰਘ ਖੜਾਉ ਦਾ, ਉਹ ਵੀ 2-4 ਮਿੰਟ ਲਈ ਆਪਣੇ ਸ਼ਬਦਾਂ ਦੀ ਹਾਜ਼ਰੀ ਲਵਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਗੱਜ ਵੱਜ ਕੇ ਕਲਗੀਧਰ ਪਾਤਸ਼ਾਹ ਦੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੁਨੀਆ ਦੀ ਉਸ ਧਰਤੀ ਤੇ ਬੈਠ ਕੇ ਸਿੱਖ ਫਰੀडम ਮਾਰਚ ਕੱਢ ਰਹੇ ਹਾਂ, ਸਿੱਖ ਨੈਸ਼ਨਲ ਡੇ ਪਰੇਡ ਕੱਢ ਰਹੇ ਹਾਂ। ਇਸ ਤੋਂ ਪਹਿਲਾਂ ਵੀ ਡਾਕਟਰ ਗੁਰਮੀਤ ਸਿੰਘ ਔਲਖ ਹੋਣਾ ਨੇ 1999 ਦੇ ਵਿੱਚ ਪਹਿਲਾ ਨਗਰ ਕੀਰਤਨ ਜਿਹੜਾ ਆ ਉਹ 300 ਸਾਲਾ ਖਾਲਸੇ ਨੂੰ ਸਮਰਪਿਤ ਕੀਤਾ ਸੀ। ਉਸ ਤੋਂ ਬਾਅਦ ਡਾਕਟਰ ਪਰਮਜੀਤ ਸਿੰਘ ਅਜਰਾਵਤ ਨੇ 13 ਨਗਰ ਕੀਰਤਨ ਕੱਢੇ ਤੇ 8ਵਾਂ ਨਗਰ ਕੀਰਤਨ ਜਿਹੜਾ ਜਿਹਦੇ ਵਿੱਚ ਅੱਜ ਆਪਾਂ ਸ਼ਮੂਲੀਅਤ ਕੀਤੀ ਹੋਈ ਆ। ਅੱਜ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਜਿਹੜੇ ਦਿਹਾੜੇ ਤੇ ਉੱਤੇ ਆਪਾਂ ਜਿਸ ਦਿਹਾੜੇ ਨੂੰ ਖਾਲਸਾ ਜਨਮ ਦਿਹਾੜੇ ਨੂੰ, ਖਾਲਸਾ ਪ੍ਰਗਟ ਦਿਹਾੜੇ ਨੂੰ ਆਪਾਂ ਸਮਰਪਿਤ ਕਰ ਰਹੇ ਹਾਂ ਦਿਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨਾਂ ਗਰੀਬ ਗੁਰਬਿਆਂ ਨੂੰ ਇਕੱਠੇ ਕਰਕੇ ਅੰਮ੍ਰਿਤ ਦਾ ਵਾਟਾ ਤਿਆਰ ਕਰਕੇ ਅੰਮ੍ਰਿਤ ਛਕਾਇਆ। ਜਦੋਂ ਪਹਾੜੀ ਰਾਜਿਆਂ ਨੇ ਕਿਹਾ ਸੀ ਕਿ ਅਸੀਂ ਅੰਮ੍ਰਿਤ ਛਕਣ ਨੂੰ ਤਾਂ ਤਿਆਰ ਹਾਂ, ਪਰ ਨਿੱਕੀਆਂ ਜ਼ਾਤਾਂ ਛੋਟੇ ਲੋਕਾਂ ਦੇ ਨਾਲ ਅਸੀਂ ਬੈਠ ਕੇ ਅੰਮ੍ਰਿਤ ਨਹੀਂ ਛਕ ਸਕਦੇ, ਤਾਂ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਾ ਮੋਸੋ ਗਰੀਬ ਕਰੋੜ ਪਰੇ, ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ ਯਾਦ ਕਰੇ ਹਮਰੀ ਗਰਿਆਈ। ਸੋ ਖਾਲਿਸਤਾਨ ਜਿਹੜਾ ਆ, ਖਾਲਸੇ ਦਾ ਰਾਜ ਹੈ, ਉਹਦਾ ਕੀ ਮਾਡਲ ਹੈ? ਉਹਦਾ ਮਾਡਲ ਇਹ ਆ ਕਿ ਅਸੀਂ ਦੱਬੇ ਕੁਚਲੇ ਲੋਕਾਂ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੱਬੇ ਕੁਚਲੇ ਲੋਕਾਂ ਨੂੰ ਸਰਦਾਰ ਬਣਾਇਆ, ਤੇ ਖਾਲਿਸਤਾਨ ਦਾ ਮਾਡਲ ਵੀ ਇਹ ਆ ਕਿ ਜਿਹੜੇ ਦੱਬੇ ਕੁਚਲੇ ਲੋਕ ਹਜ਼ਾਰਾਂ ਸਾਲ ਹਿੰਦੁਸਤਾਨ ਦੇ ਬ੍ਰਾਹਮਣ ਨੇ ਉਹਨਾਂ ਨੂੰ ਗੁਲਾਮੀ ਸਿਖਾਈ, ਉਹਨਾਂ ਲੋਕਾਂ ਨੂੰ ਅਸੀਂ ਬਰਾਬਰ ਬਹਾਲਣਾ, ਉਹਨਾਂ ਨੂੰ ਮੈਂ ਪਾਤਸ਼ਾਹੀ ਦੇਣੀ ਆ, ਮੈਂ ਉਹਨਾਂ ਨੂੰ ਬਾਦਸ਼ਾਹ ਬਣਾਉਣਾ। ਇਹ ਆ ਖਾਲਸੇ ਦਾ ਮਿਸ਼ਨ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬ੍ਰਾਹਮਣ ਨੇ ਹਜ਼ਾਰਾਂ ਸਾਲ, ਤੁਸੀਂ ਵੇਖੋ ਕਿ ਸਾਊਥ ਇੰਡੀਆ ਦੇ ਵਿੱਚ ਹਜ਼ਾਰਾਂ ਸਾਲ ਜਿਨ੍ਹਾਂ ਨੂੰ ਭਾਰਤ ਅੱਜ ਦਲਿਤ ਕਹਿੰਦਾ, ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਰੰਗਰੇਟੇ ਕਿਹਾ, ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ। ਪੰਜਾਬ ਦੇ ਵਿੱਚ
ਗੁਰੂ ਸਾਹਿਬਾਨਾਂ ਦੀ ਧਰਤੀ ਹੋਣ ਦੇ ਕਾਰਨ ਇੱਥੇ ਉਸ ਤਰ੍ਹਾਂ ਦੀ ਕੋਈ ਗੁਲਾਮੀ ਨਹੀਂ ਸੀ ਦੂਸਰੀਆਂ ਬਰਾਦਰੀਆਂ ਵਾਸਤੇ। ਭਾਵੇਂ ਗੁਰੂ ਸਾਹਿਬ ਨੇ ਇਹਨੂੰ ਪ੍ਰੈਕਟੀਕਲ ਰੂਪ ਦਿੱਤਾ। ਇਸ ਤੋਂ ਪਹਿਲਾਂ ਹਰ ਗੁਰੂ ਸਾਹਿਬਾਨ ਨੇ ਤੀਜੀ ਪਾਤਸ਼ਾਹੀ ਨੇ ਬੌਲੀ ਲਾ ਕੇ ਗੋਬਿੰਦਵਾਲ ਸਾਹਿਬ ਦੇ ਵਿੱਚ ਉੱਥੇ ਕਹਿ ਦਿੱਤਾ ਕਿ ਇੱਥੇ ਸ਼ੂਦਰ ਵੀ ਇੱਥੇ ਬ੍ਰਾਹਮਣ ਵੀ ਟੁਪਕੀ ਲਾਵੇ। ਗੁਰੂ ਅਰਜਨ ਦੇਵ ਪਾਤਸ਼ਾਹ ਨੇ 4 ਦਰਵਾਜ਼ੇ ਰੱਖੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪ੍ਰੈਕਟੀਕਲ ਕਰ ਦਿੱਤਾ ਇਹ ਅੰਮ੍ਰਿਤ ਦੀ ਦਾਤ ਦੇ ਕੇ। ਸੋ ਅਸੀਂ ਇਹ ਜਿਹੜਾ ਦੇਸ਼ ਬਣਨ ਜਾ ਰਿਹਾ, ਇਹ ਦੇਸ਼ ਉਹਨਾਂ ਸਾਰੀਆਂ ਕੌਮਾਂ ਉੱਥੇ ਇੰਜੋਏ ਕਰਨਗੀਆਂ ਜਿਹੜੇ ਪੰਜਾਬ ਦੇ ਵਸਿੰਦੇ ਨੇ। ਜਦੋਂ ਇਹ ਦੇਸ਼ ਸਟੈਬਲਿਸ਼ ਹੋਊਗਾ ਤੇ ਜਿਹੜਾ ਸਾਊਥ ਏਸ਼ੀਆ ਦਾ ਡਰ ਸਾਡੇ ਤੇ ਮੰਡਰਾ ਰਿਹਾ ਉਹ ਖਤਮ ਹੋਊਗਾ। 3 ਦੇਸ਼ ਜਿਹੜੇ ਨਿਊਕਲੀਅਰ ਸਾਡੇ ਦੁਆਲੇ ਬੈਠੇ ਨੇ, ਉਹਦੇ ਵਿੱਚ ਖਾਲਿਸਤਾਨ ਦਾ ਸਟੈਬਲਿਸ਼ ਹੋਣਾ ਬਹੁਤ ਜ਼ਰੂਰੀ ਆ। ਸੋ ਜਿਹਦੇ ਵਿੱਚ ਮੈਂ ਸਮਝਦਾ ਕਿ ਹਰ ਧਰਮ ਦੇ ਲੋਕ ਐਕਸਰਸਾਈਜ਼ ਕਰਨਗੇ। ਉੱਥੇ ਦਾ ਵਪਾਰੀ ਜਿਹੜਾ ਆ ਉਹ ਰਸ਼ੀਆ ਤੱਕ ਆਪਣਾ ਵਪਾਰ ਕਰੇਗਾ। ਕਿਸਾਨ ਆਪਣੀ ਫਸਲ ਜਿਹੜੀ ਆ ਉਹ ਅਰਬ ਮੁਲਕਾਂ ਤੱਕ ਲੈ ਕੇ ਜਾਵੇਗਾ। ਉੱਥੇ ਜਿਹੜਾ ਮਜ਼ਦੂਰ ਆ, ਖੇਤ ਮਜ਼ਦੂਰ ਆ, ਉਹ ਵੀ ਰੱਜ ਕੇ ਰੋਟੀ ਖਾਵੇਗਾ। ਅਸੀਂ ਭਗਤ ਰਵਿਦਾਸ ਜੀ ਦਾ ਜਿਹੜਾ ਬੇਗਮਪੁਰਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਰਾਜ ਆ, ਅਸੀਂ ਉਹਨੂੰ ਸਟੈਬਲਿਸ਼ ਕਰਨਾ। ਇਹ ਨਫ਼ਰਤ ਦਾ ਰਾਜ ਨਹੀਂ ਹੋਵੇਗਾ। ਸੋ ਤੁਸੀਂ ਦੇਖੋ ਹਰਿਆਣੇ ਦੇ ਵਿੱਚ ਅੱਜ ਜਾਟ ਪਰਿਵਾਰਾਂ ਨੇ ਇਸ ਗੱਲ ਨੂੰ ਸਮਝਿਆ। ਜੇ ਅਸੀਂ ਜਾ ਕੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਕਹਿੰਦੇ ਕਿ ਮੂਰਤੀਆਂ ਭੰਨਦੇ ਹੋ ਤੇ ਉਹਨਾਂ ਨੇ ਨਹੀਂ ਭੰਨਣੀਆਂ ਸੀ। ਉਹਨਾਂ ਦੀ ਸੋਚ ਤੋੜੀ ਵਿਦਵਾਨਾਂ ਨੇ ਤੇ ਉਹਨਾਂ ਨੇ ਮੂਰਤੀਆਂ ਕੱਢ ਕੇ ਬਾਹਰ ਰੱਖ ਦਿੱਤੀਆਂ। ਅੱਜ ਸਾਨੂੰ ਸੋਚ ਤੋੜਨ ਦੀ ਲੋੜ ਹੈ। ਸੋਚ ਤੋੜਨੀ ਬਹੁਤ ਜ਼ਰੂਰੀ ਆ। ਜਦੋਂ ਅਸੀਂ ਸੋਚ ਤੋੜ ਦਿੱਤੀ ਫਿਰ ਪੱਥਰ ਦੀਆਂ ਮੂਰਤੀਆਂ ਇਹਨਾਂ ਨੇ ਆਪੇ ਹੀ ਭੰਨ ਦੇਣੀਆਂ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅੱਜ ਜਿਹੜੀ ਸੋਚ ਹੈ ਉਹਨੂੰ ਐਸਟੈਬਲਿਸ਼ ਕਰੀਏ ਤੇ ਆਪਣੇ ਮੁਲਕ ਲਈ ਵਚਨਬੱਧ ਹੋਈਏ। 17 ਅਗਸਤ ਨੂੰ ਆਪਾਂ ਸਾਰਿਆਂ ਨੂੰ ਪਤਾ, ਪੰਨੂ ਸਾਹਿਬ ਵੀ ਦੱਸ ਕੇ ਗਏ ਨੇ, ਇੱਥੇ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਖਾਲਿਸਤਾਨ ਦੀਆਂ। ਮੇਰੀਆਂ ਇਹ ਸਾਰੇ ਮਾਈ ਭਾਈ ਨੂੰ ਬੇਨਤੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 239 ਸਾਲ ਬਾਅਦ ਖਾਲਸਾ ਕਿਉਂ ਸਾਜਿਆ? ਖਾਲਸੇ ਦਾ ਮਕਸਦ ਹੈ ਕਿ ਅਸੀਂ ਜ਼ਬਰ ਦੇ ਖਿਲਾਫ ਲੜਾਈ ਲੜਨੀ ਆ। ਜ਼ਬਰ ਸਾਡੇ ਉੱਤੇ ਹੋ ਰਿਹਾ ਆ। ਇੱਕ ਸਾਡੇ ਵਾਂਗ ਇੱਕ ਦੁਖੀ ਕੌਮ ਪਿੱਛੇ ਜਾ ਰਹੀ ਆ ਤੁਹਾਡੇ ਸਾਹਮਣੇ। ਇਹਨਾਂ ਕੋਲ 50-55 ਮੁਲਕ ਵੀ ਨੇ ਮੁਸਲਮਾਨਾਂ ਕੋ, ਸਾਡੇ ਕੋਲ ਕੁਝ ਵੀ ਨਹੀਂ। ਅਸੀਂ ਸਟੇਟਲੈਸ ਸਿੱਖ ਹਾਂ। ਤੇ ਪਰ ਜਦੋਂ ਹੁਣ ਮੋਦੀ ਇੱਥੇ ਆਇਆ, ਅੱਗੇ ਤਾਂ ਇਹ ਪਾਕਿਸਤਾਨ ਕਸ਼ਮੀਰ ਦਾ ਰੌਲਾ ਪਾਉਂਦੇ ਸੀ, ਹੁਣ ਤਾਂ ਖਾਲਿਸਤਾਨ ਦਾ ਰੌਲਾ ਪਾ ਰਹੇ ਨੇ। ਸੋ ਅੱਜ ਸਾਡੀ ਗੱਲ ਜਿਹੜੀ ਆ ਦੁਨੀਆ ਦੇ ਕੋਨੇ-ਕੋਨੇ ਪਰ ਜਾ ਚੁੱਕੀ ਆ। ਸਾਨੂੰ ਫੂਕ ਕੇ ਪੈਰ ਧਰਨਾ ਪਊਗਾ। ਮੰਜ਼ਿਲ ਬਹੁਤੀ ਦੂਰ ਨਹੀਂ ਸਾਡੀ। ਸੋ ਮੈਂ ਤੁਹਾਡਾ ਸਾਰਿਆਂ ਦਾ, ਬਾਹਰਲੀਆਂ ਕਮੇਟੀਆਂ ਦਾ, ਈਸਟ ਕੋਸਟ ਕਮੇਟੀ ਦਾ, ਸਾਰੇ ਪਤਵੰਤੇ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਇਸ ਸ਼ੁਭ ਦਿਹਾੜੇ ਤੇ ਆਪ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ ਸਰਦਾਰ ਬੂਟਾ ਸਿੰਘ ਖੜੌਤ ਜੀ, ਉਹਨਾਂ ਦਾ। ਸਾਧ ਸੰਗਤ ਜੀ, ਜਿਵੇਂ ਨਾ ਏਅਰਪੋਰਟ ਤੇ ਸਾਨੂੰ ਪਾਣੀ ਦੀ ਬੋਤਲ ਆਮ ਤੁਹਾਨੂੰ ਰੈਗੂਲਰ ਸਟੋਰਾਂ ਤੋਂ ਡਾਲਰ ਦੀ ਮਿਲਦੀ, ਉੱਥੇ $5 ਦੀ, ਤੇ ਇੱਥੇ ਵੀ ਖਰਚੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ। ਸੋ ਜਿਹੜੀਆਂ ਫਰਮਾਂ ਨੂੰ ਹਾਇਰ ਕਰਦੇ ਆ, ਸਾਰਾ ਸਿਸਟਮ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕਾਫੀ ਵੱਡਾ ਖਰਚਾ ਹੁੰਦਾ। ਤੁਹਾਡੇ ਸਹਿਯੋਗ ਦੀ, ਯੋਗਦਾਨ ਦੀ ਬਹੁਤ ਲੋੜ ਰਹਿੰਦੀ ਆ। ਸੋ ਇਹ ਬੇਨਤੀ ਆ, ਸਵਰਨਜੀਤ ਸਿੰਘ ਜੀ ਖਾਲਸਾ, ਉਹਨਾਂ ਨੂੰ ਬੇਨਤੀ ਆ ਉਹ ਆ ਜਾਣ। ਸਾਧ ਸੰਗਤ ਜੀ, ਸਵਰਨਜੀਤ ਸਿੰਘ ਖਾਲਸਾ ਜੀ ਉਹਨਾਂ ਨੇ ਕਨੈਕਟੀਕਟ ਸਟੇਟ ਦੇ ਵਿੱਚ ਸਿੱਖ ਜੈਨੋਸਾਈਡ ਦਾ ਬਿੱਲ ਪਾਸ ਕਰਾਇਆ। ਪੈਂਸਿਲਵੇਨੀਆ ਦੇ ਵਿੱਚ ਜੁਗਰਾਜ ਸਿੰਘ ਹੋਣੀ, ਹਰਜਿੰਦਰ ਸਿੰਘ ਹੋਣੀ ਖੜ੍ਹੇ ਆ, ਡਾਕਟਰ ਪ੍ਰਿਤਪਾਲ ਸਿੰਘ ਜੀ। ਪੈਂਸਿਲਵੇਨੀਆ ਸਟੇਟ ਦੇ ਵਿੱਚ ਵੀ ਬਿੱਲ ਪਾਸ ਹੋਇਆ, ਨਿਊ ਜਰਸੀ ਸਟੇਟ ਦੇ ਵਿੱਚ ਵੀ ਬਿੱਲ ਪਾਸ ਹੋਇਆ। ਸੋ 5ਵੀਂ ਸਟੇਟ ਜਿਹੜੀ ਬਣੀ ਆ ਨਿਊਯਾਰਕ, ਉਹਨਾਂ ਤੋਂ ਪਹਿਲਾਂ ਕੈਲੀਫੋਰਨੀਆ ਸਟੇਟ ਦੇ ਵਿੱਚ ਬਿੱਲ ਪਾਸ ਹੋਇਆ। ਇਹ 5ਵੀਂ ਸਟੇਟ ਨਿਊਯਾਰਕ ਬਣੀ। ਜਪਨੀਜ਼ ਸਿੰਘ ਹੋਣੀ ਆਏ ਆ, ਮੇਰੇ ਡਿਸਟ੍ਰਿਕਟ ਦੀ ਉਹ ਬੀਬੀ ਜੱਸੀਕਾ ਰੈਮੋ, ਜਿਨ੍ਹਾਂ ਨੇ ਉਸ ਬਿੱਲ ਨੂੰ ਅੱਗੇ ਤੋਰਿਆ ਸੈਨੇਟ ਦੇ ਵਿੱਚ। ਸੋ ਸਵਰਨਜੀਤ ਸਿੰਘ ਉਹਨਾਂ ਨੇ ਵੀ ਬੜੇ ਉਪਰਾਲੇ ਕੀਤੇ। ਉਹਨਾਂ ਨੂੰ ਬੇਨਤੀ ਆ ਉਹ 2-4 ਮਿੰਟ ਹਾਜ਼ਰੀ ਲਵਾਉਣ। ਉਹਨਾਂ ਦੇ ਨਾਲ ਕਨੈਕਟੀਕਟ ਸਟੇਟ ਤੋਂ ਬੋਰਡ ਆਫ ਐਜੂਕੇਸ਼ਨ ਦੇ ਮੈਂਬਰ ਆ ਕੈਵਨ, ਉਹ ਵੀ ਆਏ, ਉਹਨਾਂ ਨੂੰ ਇੰਟਰੋਡਿਊਸ ਕਰਾਉਣਗੇ। ਟੋਗੋ ਕੰਟਰੀ ਤੋਂ ਪਹਿਲਾਂ ਵੀ ਉਹ ਹਾਜ਼ਰੀ ਲਵਾ ਚੁੱਕੇ ਆ, ਉਹਨਾਂ ਨੂੰ ਵੀ ਇੰਟਰੋਡਿਊਸ ਆਪ ਜੀ ਦੇ ਨਾਲ ਕਰਾਉਣਗੇ। ਸੋ 5-4 ਮਿੰਟ ਇਹਨਾਂ ਨੂੰ, ਉਹਨਾਂ ਤੋਂ ਅੱਗੇ ਫਿਰ ਭਾਈ ਜਪਨੀਤ ਸਿੰਘ ਜਿਹੜੇ ਆ ਉਹ ਆਪ ਜੀ ਦੇ ਨਾਲ ਹਾਜ਼ਰੀਆਂ ਭਰਨਗੇ ਜੀ। ਸਵਰਨਜੀਤ ਸਿੰਘ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जब लग खालसा रहे न्यारा तब लग तेज दियो में सारा जब मैं गए विपरण की रीत मैं ना करूँ इनकी प्रतीत। सो आओ खालसा जी सब तो पहले गज वज के फतेह बुलाइए। वाहेगुरु जी का खालसा वाहेगुरु जी की फतेह। मैं आप जी ਨਾਲ 2-3 ਹੀ ਗੱਲਾਂ ਕਰਨੀਆਂ ਕਿਉਂਕਿ ਸਾਡੇ ਕੋਲ ਹੋਰ ਵੀ ਗੈਸਟ ਨੇ। ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਸਾਰਿਆਂ ਦਾ ਧੰਨਵਾਦ ਕਰਦਾ ਬਈ ਜਦੋਂ ਵੀ ਕੋਈ ਅਸੀਂ ਕਨੈਟੀਕਟ 'ਚ ਉਪਰਾਲਾ ਕਰੀਦਾ ਸਾਰੇ ਹੀ ਉੱਥੇ ਪਹੁੰਚਦੇ ਨੇ ਸਾਡੇ ਭੈਣ ਭਰਾ ਦੂਰੋਂ ਨੇੜਿਓਂ ਤੇ ਇੱਕ ਬੜਾ ਵਧੀਆ ਮਾਹੌਲ ਸਿਰਜਦੇ ਨੇ। ਦੂਸਰਾ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਲੋਕੇਸ਼ਨ ਹੈ ਇੱਕ ਰੀਅਲ ਸਟੇਟ ਵਾਲੇ ਵੀ ਸਾਡੇ ਵੀਰ ਬੜੇ ਇੱਥੇ ਰੀਅਲ ਸਟੇਟ ਦਾ ਕੰਮ ਕਰਦੇ ਆ ਉਹਨਾਂ ਦਾ ਵੀ ਇੱਕ ਹੁੰਦਾ ਲੋਕੇਸ਼ਨ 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 ਤੇ ਇਹ ਵੀ ਇੱਕ ਇਹੋ ਜਿਹੀ ਲੋਕੇਸ਼ਨ ਹੈ ਜਿੱਥੇ ਤੁਹਾਡੇ ਇੱਕ ਇੱਕ ਲਫ਼ਜ਼ ਦਾ ਮੁੱਲ ਹੈ। ਅਸੀਂ ਪਿੱਛੇ ਡਿਸੀਜਨ ਮੇਕਿੰਗ ਜਗ੍ਹਾ ਦੇ ਉੱਤੇ ਖੜੇ ਆ ਕੈਪੀਟਲ ਜਿੱਥੋਂ ਵਰਲਡ ਦੀ ਸਾਰੀ ਡਿਸੀਜਨ ਮੇਕਿੰਗ ਹੁੰਦੀ ਹੈ। ਸੋ ਇਸ ਸਥਾਨ ਦਾ ਵੀ ਆਪਣਾ ਇੱਕ ਇੰਪੋਰਟੈਂਸ ਹੈ। ਸੋ ਜ਼ਰੂਰ ਮੈਨੂੰ ਇਹ ਦੇਖ ਕੇ ਬੜੀ ਖੁਸ਼ੀ ਹੋਈ ਵੀ 8ਵੀਂ ਪਰੇਡ ਹੈ ਤੇ ਹਰ ਸਾਲ ਸਾਡੀ ਜਿਹੜੀ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਹੈ ਵੱਧਦੀ ਜਾ ਰਹੀ ਹੈ ਇੱਥੇ। ਹੁਣ ਵੀ ਮੇਰੀ ਪ੍ਰਬੰਧਕਾਂ ਨਾਲ ਗੱਲ ਹੋ ਰਹੀ ਸੀ ਬਈ 15,000 ਤੋਂ ਉੱਥੇ ਸਿੱਖ ਸੰਗਤ ਹੈ ਜਿੱਥੇ ਦੋਨੋਂ ਨੇੜਿਓਂ ਪਹੁੰਚੀ ਹੈ। ਇਹ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਗੱਲ ਹੈ ਵੀ ਅਸੀਂ ਸਾਰੇ ਲੋਕ ਕਮਿਟਡ ਹਾਂ ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਮਿਟਮੈਂਟ ਤੇ ਕੰਸਿਸਟੈਂਸੀ। ਬਈ ਅਸੀਂ ਇਹ ਨਹੀਂ ਦੇਖਣਾ ਵੀ ਸਾਨੂੰ ਕੁਛ ਇੱਕਦਮ ਰਿਵਾਰਡ ਮਿਲ ਜਾਏ। ਅਸੀਂ ਆਪਣੇ ਜਿਹੜਾ ਸਾਡਾ ਸਿਧਾਂਤ ਹੈ ਉਹਦੇ ਨਾਲ ਸਟਿਕ ਰਹਿਣਾ ਤੇ ਆਪਣੀ ਕਮਿਟਮੈਂਟ ਨੂੰ ਦੁਬਾਰਾ ਉਸੇ ਕੰਸਿਸਟੈਂਸੀ ਨਾਲ ਅੱਗੇ ਲੈ ਕੇ ਆਉਣਾ। ਸੋ ਇਹਨੂੰ ਅਸੀਂ ਮੁੱਖ ਰੱਖਿਆ ਕਨੈਟੀਕਟ ਦੇ ਵਿੱਚ। ਕਨੈਟੀਕਟ 2018 ਵਿੱਚ ਇੱਕ ਇਹੋ ਜਿਹਾ ਸੂਬਾ ਬਣਿਆ ਜਿੱਥੇ ਹਾਊਸ ਦੇ ਵਿੱਚ ਬਿੱਲ ਪਾਸ ਹੋਇਆ, ਸੈਨੇਟ ਵਿੱਚ ਪਾਸ ਹੋਇਆ ਤੇ ਗਵਰਨਰ ਦੇ ਸਾਈਨ ਹੋਏ ਬਈ ਨਵੰਬਰ 1 ਇਜ਼ ਸਿੱਖ ਜੈਨੋਸਾਈਡ ਰਿਮੈਂਬਰੈਂਸ ਡੇ। ਉਸ ਤੋਂ ਬਾਅਦ ਸਾਨੂੰ ਵੀ ਉੱਥੇ ਦਿੱਕਤਾਂ ਆਈਆਂ, ਇੰਡੀਅਨ ਕਾਉਂਸਲੇਟ ਵਗੈਰਾ ਨੇ ਬੜਾ ਉੱਥੇ ਰੋਲਾ ਰੱਪਾ ਪਾਇਆ ਬਟ ਚਲੋ ਕੋਈ ਨਹੀਂ ਅਸੀਂ ਸਾਰਿਆਂ ਨੇ ਹੀ ਤਕੜੇ ਹੋ ਕੇ ਉਹਨੂੰ ਕਾਊਂਟਰ ਕੀਤਾ ਤੇ ਇੱਕ ਸਟੈਪ ਅਸੀਂ ਹੋਰ ਅੱਗੇ ਵਧੇ ਵੀ ਜੂਨ ਦਾ ਮਹੀਨਾ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਗਵਰਨਰ ਨੈਡ ਲਮੋਂਟ ਜਿਹੜੇ ਹੁਣ ਪ੍ਰੈਜ਼ੈਂਟ ਗਵਰਨਰ ਵੀ ਨੇ ਉਹਨਾਂ ਨੇ ਉਹਨੂੰ ਸਿੱਖ ਮੈਮੋਰੀਅਲ ਮਰਤ ਕਰਕੇ ਉਲੀਕਿਆ ਤੇ ਉਹਦੇ ਵਿੱਚ ਇਹ ਵੀ ਕਿਹਾ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਉਸ ਟਾਈਮ ਇੱਕ ਸਿਵਲ ਰਾਈਟ ਮੂਵਮੈਂਟ ਦੇ ਮੋਰੀ ਸਨ ਉਹਨੂੰ ਲੀਡ ਕਰ ਰਹੇ ਸਨ। 80% ਸਿੱਖ ਅਜੇ ਵੀ ਭਾਰਤੀ ਕਬਜ਼ੇ ਵਾਲੇ ਪੰਜਾਬ 'ਚ ਰਹਿੰਦੇ ਨੇ। ਸੋ ਇਹ ਜਿਹੜੇ ਲਫ਼ਜ਼ ਨੇ ਬੜੇ ਇੰਪੋਰਟੈਂਟ ਨੇ। ਉਹਨਾਂ ਨੇ ਇਹ ਵੀ ਲਿਖਿਆ ਵੀ ਜਿਹੜਾ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਉਹ ਜਨੀਵਾ ਕਨਵੈਨਸ਼ਨ ਦੇ ਅਗੇਂਸਟ ਹੋਇਆ। ਸੋ ਇਹ ਜਿਹੜੇ ਵਰਡਸ ਨੇ these are not words, these are very powerful documentation that Sikh community have now। ਤੇ ਹੁਣ ਅਸੀਂ ਉੱਥੇ ਹੀ ਨਹੀਂ ਰੁਕੇ। 29 ਅਪ੍ਰੈਲ 1986 ਅਸੀਂ ਸਾਰੇ ਬੜੇ ਮਾਣ ਨਾਲ ਉਸ ਦਿਨ ਨੂੰ ਮਨਾਉਂਦੇ ਹਾਂ ਤੇ ਮਨਾਉਣਾ ਵੀ ਚਾਹੀਦਾ ਜਦੋਂ ਸਿੱਖਾਂ ਨੇ ਕਿਹਾ ਇਨਫ ਇਜ਼ ਇਨਫ, ਤੁਸੀਂ ਸਾਡਾ ਜੈਨੋਸਾਈਡ ਵੀ ਕਰਤਾ, ਹੁਣ ਸਾਨੂੰ ਆਜ਼ਾਦੀ ਚਾਹੀਦੀ ਹੈ। ਤੇ ਉਸ ਦਿਨ ਨੂੰ ਕਨੈਟੀਕਟ ਦੀ ਜਨਰਲ ਅਸੈਂਬਲੀ ਨੇ ਐਜ਼ ਅ ਸਿੱਖ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਡੇ ਵਜੋਂ ਮਾਨਤਾ ਦਿੱਤੀ ਹੈ ਤੇ ਅਸੀਂ ਹੁਣ ਆਪਣਾ ਕੰਮ ਹੋਰ ਵੀ ਕਈ ਪਾਸੇ ਕਰ ਰਹੇ ਹਾਂ। ਪਰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਰੀਸੈਂਟਲੀ ਮੈਨੂੰ ਸ਼ਿਕਾਗੋ ਦੇ ਵਿੱਚ ਮੈਰੀਲੈਂਡ ਦੇ ਗਵਰਨਰ ਮਿਲੇ ਸਨ ਵੈਸਟਮੋਰ ਤੇ ਅਸੀਂ ਉਹਨਾਂ ਤੋਂ ਵੀ ਉਹਨਾਂ ਨੇ ਵੀ ਅਫੀਸ਼ੀਅਲੀ ਜਾਰੀ ਕੀਤਾ ਵੀ ਅਸੀਂ 14 ਅਪ੍ਰੈਲ ਨੂੰ ਨੈਸ਼ਨਲ ਸਿੱਖ ਡੇ ਵਜੋਂ ਮਾਨਤਾ ਦਿੰਦੇ ਹਾਂ। ਤੇ ਇਹ ਇੱਕ ਬੜਾ ਨੋਟ ਕਰਨ ਵਾਲਾ ਪੁਆਇੰਟ ਹੈ ਸਿੱਖੀਜ਼ਮ ਇਜ਼ 5th ਲਾਰਜੈਸਟ ਵਰਲਡ ਇੰਡੀਪੈਂਡੈਂਟ ਐਥਨਿਕ ਰਿਲੀਜਨ। ਸੋ ਇਹ ਜਿਹੜੀ ਗੱਲ ਹੈ ਕੱਲੀ ਇੰਗਲਿਸ਼ ਦੇ ਕੁਝ ਵਰਡਸ ਨਹੀਂ ਹੈਗੇ, ਇਹ ਇੰਡੀਆ ਦੀ ਜਿਹੜੀ ਕਨਸਟੀਟਿਊਸ਼ਨ ਧਾਰਾ 25-20 ਤਹਿਤ ਤੁਹਾਨੂੰ ਇੱਕ ਕਿਸੇ ਹੋਰ ਧਰਮ ਦਾ ਅੰਗ ਮੰਨਦੀ ਹੈ, ਇਹ ਉਸ ਚੀਜ਼ ਦਾ ਵਿਰੋਧ ਹੈ। ਸੋ ਇਹ ਜਿਹੜਾ ਅਸੀਂ ਬੜਾ ਸਟ੍ਰੈਟੇਜਿਕਲੀ ਕੰਮ ਕਰ ਰਹੇ ਹਾਂ, ਅਸੀਂ ਚਾਹੁੰਦੇ ਹਾਂ ਤੁਸੀਂ ਸਾਡੀ ਸਪੋਰਟ ਕਰੋ। ਦਾਸ ਨੇ 6 ਸਾਲ ਕਮਿਸ਼ਨ ਆਫ ਸਿਟੀ ਪਲਾਨ ਵਿੱਚ ਵੀ ਲਾਏ ਨੇ, ਫਿਰ ਲੋਕਲ ਨਾਰਵਿਚ ਸਿਟੀ ਨੇ ਮੈਨੂੰ ਬੋਰਡ ਆਫ ਐਜੂਕੇਸ਼ਨ ਦੇ ਵਿੱਚ ਵੀ ਇਲੈਕਟ ਕੀਤਾ। ਹੁਣ ਮੇਰੀ 2nd ਟਰਮ ਹੈਗੀ ਐਜ਼ ਅ ਸਿਟੀ ਕਾਉਂਸਲ ਮੈਂਬਰ ਤੇ ਮੈਂ ਹੁਣ ਮੇਅਰ ਦੀ ਇਲੈਕਸ਼ਨ ਲੜ ਰਿਹਾ। ਸੋ ਆਪ ਜੀ ਸਾਰਿਆਂ ਨੂੰ ਇੱਕੋ ਇੱਕ ਬੇਨਤੀ ਹੈ, ਸਤਿ ਸ੍ਰੀ ਅਕਾਲ। ਜਿਹੜੇ ਵੀ ਜਿਸ ਤਰ੍ਹਾਂ ਸਪੋਰਟ ਕਰ ਸਕਦੇ ਨੇ ਉਹ ਕਰਨ ਤੇ ਇੱਕ ਕੰਮ ਜ਼ਰੂਰ ਕਰੋ ਜੋ ਕਿ ਮੈਂ ਸਮਝਦਾ ਵੀ ਮਾਇਕ ਤੌਰ ਤੇ ਵੀ ਸਪੋਰਟ ਚਾਹੀਦੀ ਹੁੰਦੀ ਹੈ ਕੈਂਪੇਨਸ ਰਨ ਕਰਨ ਲਈ, ਪਰ ਅਰਦਾਸ ਜ਼ਰੂਰ ਕਰੋ। ਤੇ ਅਰਦਾਸ ਇਹ ਕਰੋ ਵੀ ਸਿੱਖਾਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ, ਸਾਡੇ ਵੀ ਕਾਂਗਰਸਮੈਨ ਬਣਨ, ਸਾਡੇ ਵੀ US ਸੈਨੇਟਰ ਬਣਨ ਤੇ ਇਸ ਜਗ੍ਹਾ ਤੇ ਜਾ ਕੇ ਖਾਲਿਸਤਾਨ ਦੀ ਗੱਲ ਕਰਨ। ਐਡੇ ਸ਼ਬਦਾਂ ਨਾਲ ਸ਼ਮਦਾ ਯਾਚਕਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Now I'll quickly introduce Kevin Sethani, who is chair of our Norwich Democratic Town Committee and is also serving as Board of Education member. He will like to share a few words. And after that we have Zato Kambataya, who is also a member of Norwich Democratic Town Committee and also is a representative of a political party in Togo. That political party in Togo has also acknowledged April 14th as National Sikh Day and April 29th as Sikh Declaration of Independence Day.
So I won't take much time, but here we go. Thank you, Singh. I can hold. Yes, thank you. Good afternoon, everyone. Again, my name is Kevin Seitani from Norwich, Connecticut. It is an honor to be here in Washington, D.C. And be with you all for the march, the Sikh March, Freedom March. As a member of Norwich Board of Education in Connecticut, I'm proud to share how our district supports religious expression and celebrates cultural diversity. Our dress code and our board policy protects the right to wear religious attire and articles of faith, like the Sikh turban, the kara, and the kirpan, affirming our commitment to equality, dignity, and the freedom of belief. We've also launched a cultural calendar across Norwich Public Schools to recognize holidays and observance from many backgrounds: Sikh, Buddhist, Muslim, Jewish, Christian, Hindu, and more, promoting awareness and connection. And for the first time in our city, Kelly Middle School, one of our middle schools in the city, will be celebrating National Sikh Day on April 25th. So this is a very, very big moment for all of us. And as a representative from Norwich, Connecticut, from the Board of Ed and the Democratic Town Committee, we want to extend our connections with all of you. Thank you. ਸ੍ਰੀ ਅਕਾਲ। ਸੋ ਖਾਲਸਾ ਜੀ, ਇਹ ਇੱਕ ਗੱਲ ਦਾ ਪ੍ਰਮਾਣ ਹੈ ਵੀ ਸਿੱਖ ਭਾਵੇਂ ਜ਼ਿਆਦਾ ਗਿਣਤੀ 'ਚ ਹੋਣ, ਘੱਟ ਗਿਣਤੀ 'ਚ ਹੋਣ, ਜਿੱਥੇ ਵੀ ਹੋਣ, ਜੇ ਕਮਿਟਡ ਹੋਣ, ਕੁਛ ਵੀ ਪੋਸੀਬਲ ਹੈ। ਨਾਰਵਿਚ ਦਾ ਸਕੂਲ ਐਸਾ ਸੂਬਾ ਬਣ ਗਿਆ ਜਿੱਥੇ ਕਿਰਪਾਨਾਂ ਵੀ ਅਲਾਉਡ ਨੇ। ਸੋ ਇਹ ਚੀਜ਼ਾਂ ਤਾਂ ਹੀ ਪੋਸੀਬਲ ਨੇ ਜੇ ਤੁਹਾਡੀ ਰਿਪਰੈਜ਼ੈਂਟੇਸ਼ਨ ਹੈਗੀ ਹੈ। here we go. Zato Kambataya from Togo country. Waheguru J.K. Khalsa, Waheguru J.K. Fateh. Thank you for having me here. My name is Zato Kadambaya, representing the party in Togo. The name of the party is the Party for People and Integrity, PPI. PPI and its members would like to congratulate you on Happy Vaisakhi Day. And I want just to thank you for fighting for freedom everywhere. And we want to join you. Your people are our people. Our people are your people. So we're going to fight so that the integrity, the freedom, and also justice prevail everywhere. Like Martin Luther King said, injustice in one place is the injustice everywhere. So we join you in good faith so that your people are free and our people are free all over the world. Thank you and happy Vaisakhi Day. Thank you. Thank you. Thank you, Zato. ਹਾਂਜੀ, ਮੈਂ ਬੇਨਤੀ ਕਰਾਂਗਾ ਜਿਹੜੇ ਪਤਵੰਤੇ ਬੈਠੇ ਅੱਗੇ ਆ ਜਾਓ। ਇੱਕ ਪਿਕਚਰ ਜਿਹੜੀ ਆ ਸਾਡੇ ਕੋਲ ਸਾਈਟੇਸ਼ਨ ਆ ਜਿਹੜੀਆਂ 1 ਮਿੰਟ ਲਈ ਆ ਜਾਓ ਜੀ ਅੱਗੇ। ਸੋ ਨਾਲ ਹੀ ਜਪਨੀਤ ਸਿੰਘ ਹੋਣੀ ਵੀ ਲੈ ਕੇ ਆਏ ਜਿਹੜਾ ਅਸੈਂਬਲੀ ਨਿਊਯਾਰਕ ਦੇ ਵਿੱਚ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਅੱਗੇ ਆ ਜਾਓ। ਡਾਕਟਰ ਸਾਹਿਬ ਆ ਜਾਓ ਜੀ, ਆ ਪੜਿਓ। ਹਾਂਜੀ ਫੜਾ ਦਿਓ ਨਾ, ਹੋਰ ਫੜਾ ਆ ਮੈਨੂੰ ਫੜਾਓ ਇੱਕ। ਕੰਗ ਸਾਹਿਬ ਤੁਸੀਂ ਖੜੋ। ਡਾਕਟਰ ਸਾਹਿਬ ਆ ਜਾਓ, ਮਿਡਲ 'ਚ ਆ ਜਾਓ। ਬੋਲੇ ਸੋਨਿਆ। 1 ਮਿੰਟ ਇੱਦਾਂ ਹੀ ਖੜੇ ਰਹੋ। ਮੈਂ ਬੇਨਤੀ ਕਰੂੰਗਾ ਜੋਗਾ ਸਿੰਘ ਜੀ ਆਪਣੀਆਂ ਬੁੱਕਾਂ ਲਿਆਓ ਜੀ। ਸਰਦਾਰ ਜੋਗਾ ਸਿੰਘ ਹੋਣੀ ਕਵਿਤਾਵਾਂ ਲਿਖਦੇ ਆ, ਆਪਾਂ ਸਾਰਿਆਂ ਨੂੰ ਪਤਾ। ਸਾਨੂੰ ਜਥੇਬੰਦਕ ਪ੍ਰੋਗਰਾਮ ਜਿੰਨੇ ਵੀ ਹੁੰਦੇ ਉੱਥੇ ਆਪਣੀਆਂ ਕਵਿਤਾਵਾਂ ਸੁਣਾਉਂਦੇ ਵੀ। 1 ਮਿੰਟ ਲਈ ਇਹਨਾਂ ਦੀਆਂ ਬੁੱਕਾਂ ਵੀ ਰਿਲੀਜ਼ ਕਰ ਦਈਏ। ਉਹ ਬਹੁਤ ਜਗ੍ਹਾ 'ਤੇ ਪੰਜਾਬ ਦੇ ਵਿੱਚ ਵੀ ਰਿਲੀਜ਼ ਹੋ ਰਹੀਆਂ। ਪਿਛਲੇ ਦਿਨੀ ਕੈਨੇਡਾ ਗਏ ਸੀ। ਐਸੇ ਤਰ੍ਹਾਂ ਇੱਕ ਬੁੱਕ ਫੜ ਲਿਓ ਜੀ। ਸੋ ਇਹਨਾਂ ਦੀ ਜਿਹੜੀ ਬੁੱਕ ਆ ਚੜ੍ਹਦੀ ਕਲਾ ਦੇ ਸੋਹਲੇ। ਸੋ ਜੋਗਾ ਸਿੰਘ ਆਜ਼ਾਦ ਇਹਨਾਂ ਨੇ ਇਹ ਲਿਖੀ ਆ। ਸੋ ਬਹੁਤ ਸਮਿਆਂ ਤੋਂ ਕਵਿਤਾਵਾਂ ਲਿਖਦੇ ਆਉਂਦੇ, ਗਾਉਂਦੇ ਆਉਂਦੇ ਆ। ਸੋ ਇਹ ਫੜ ਕੇ ਇੱਕ ਪਿਕਚਰ ਜ਼ਰੂਰ ਐਸੇ ਤਰ੍ਹਾਂ ਪ੍ਰਬੰਧਕਾਂ ਦੇ ਨਾਲ। ਬੋਲੇ ਸੋਨਿਹਾ। ਧੰਨਵਾਦ ਜੀ ਸਾਰਿਆਂ ਦਾ। ਸੋ ਮੇਰੀ ਬੇਨਤੀ ਆ ਸਿੱਖ ਯੂਥ ਆਫ ਅਮਰੀਕਾ ਤੋਂ ਸਰਦਾਰ ਜਸਬੀਰ ਸਿੰਘ ਹੋਣੀ ਆ ਜਾਣ ਉੱਤੇ। ਉਹ ਵੀ 2-3 ਮਿੰਟ ਸਮੇਂ ਦੀ ਅਹਿਮੀਅਤ ਸਮਝੋ। ਅਤੇ ਉਹਨਾਂ ਤੋਂ ਬਾਅਦ ਜਪਨੀਤ ਸਿੰਘ ਹੋਣੀ ਬੋਲਣਗੇ।
ਸਰਦਾਰ ਜਸਵੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮਹੀਨਾ ਸਾਡੀ ਕੌਮ ਦੇ ਅਸੀਂ ਸਥਾਪਨਾ ਦਿਵਸ ਦੇ ਮਹੀਨੇ ਵਜੋਂ ਜਾਣਦੇ ਹਾਂ। ਇਸ ਮਹੀਨੇ ਕਲਗੀਧਰ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਦੀ ਸਾਜਣਾ ਕਰਕੇ ਦੁਨੀਆ ਤੇ ਇੱਕ ਨਿਆਰਾ ਪੰਥ ਆਜ਼ਾਦ ਕੀਤਾ, ਜਿਸ ਪੰਥ ਨੇ ਆਪਦੇ ਜਨਮ ਤੋਂ ਲੈ ਕੇ ਜ਼ਾਲਮਾਂ ਦੇ ਮੂੰਹ ਮੋੜਨੇ ਸ਼ੁਰੂ ਕੀਤੇ। ਅਨੰਦਪੁਰ ਸਾਹਿਬ ਦੀਆਂ ਪਹਾੜੀਆਂ ਤੋਂ ਸ਼ੁਰੂ ਹੋਈ ਇਹ ਯਾਤਰਾ ਅੱਜ ਖਾਲਸਾਈ ਜਾਹੋ ਜਲਾਲ ਸਾਰੀ ਦੁਨੀਆ ਵਿੱਚ ਪਸਰ ਰਿਹਾ ਹੈ। ਸਾਡੇ ਹਿੱਸੇ ਇਹ ਗੱਲ ਆਈ ਹੈ ਕਿ ਅਸੀਂ ਇਸ ਮੁਲਕ ਵਿੱਚ ਆਏ, ਪਰ ਅਸੀਂ ਉਸ ਜੰਗੇ ਆਜ਼ਾਦੀ ਦੀ ਸ਼ੁਰੂਆਤ ਤੋਂ ਲੈ ਕੇ ਅੱਜ ਆਪਦੇ ਹਿੱਸੇ ਦੀ ਜੋ ਲੜਾਈ ਲੜ ਰਹੇ ਹਾਂ, ਜੋ ਹਿੱਸਾ ਪਾ ਰਹੇ ਹਾਂ, ਇਹ ਸਾਡੇ ਲਈ ਇੱਕ ਮਾਣ ਵਾਲੀ ਗੱਲ ਆ। ਜਿਵੇਂ 10ਵੇਂ ਪਾਤਸ਼ਾਹ ਨੇ ਆਪਣਾ ਸਫ਼ਰ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਨੰਦੇੜ ਸਾਹਿਬ ਤੱਕ ਆਪਦੀ ਜੀਵਨ ਲੀਲਾ ਜਿਹੜੀ ਸੰਪੂਰਨ ਕੀਤੀ, ਤੇ ਉਹਨਾਂ ਦੇ ਮਗਰ ਹੀ ਜਿਹੜੇ ਜ਼ਾਲਮ ਸੀ ਉਹ ਵੀ ਇਦਾਂ ਹੀ ਪਿੱਛਾ ਕਰਦੇ ਰਹੇ। ਇਸ ਚੀਜ਼ ਨੂੰ ਇਦਾਂ ਦੇਖੋ ਕਿ ਅਸੀਂ ਅੱਜ ਇਹਨਾਂ ਮੁਲਕਾਂ ਵਿੱਚ ਆਏ ਹਾਂ, ਉਹੀ ਜ਼ਾਲਮ ਹਥੌੜੇ, ਉਹੀ ਜ਼ਾਲਮ ਹਰਕਾਰੇ ਸਾਡੇ ਪਿੱਛੇ ਇੱਥੇ ਤੱਕ ਵੀ ਪਹੁੰਚਣ ਦੀ ਜਿਹੜੀ ਆ ਉਹ ਹਿਕਮਤ ਕਰ ਰਹੇ ਨੇ। ਉਹਨਾਂ ਨੇ ਸਾਡਾ ਵੀਰ ਹਰਦੀਪ ਸਿੰਘ ਨਿੱਜਰ ਪਿਛਲੇ ਸਮੇਂ ਵਿੱਚ ਇਸ ਗੱਲ ਆਪਣੀ ਪ੍ਰਾਪਤੀ ਵਜੋਂ ਸਾਡੇ ਤੋਂ ਖੋਇਆ, ਪਰ ਉਹਦਾ ਇਵਜ਼ ਇਹ ਹੋਇਆ ਕਿ ਖਾਲਸਾ ਜੀ ਦੀ ਹੋਂਦ, ਖਾਲਸਾ ਜੀ ਦੀ ਤਹਿਜ਼ੀਬ ਦੇ ਜਿਹੜੇ ਨਗਾਰੇ ਨੇ ਉਹ ਦੁਨੀਆ ਵਿੱਚ ਹੋਰ ਉੱਚੇ ਵੱਜਣੇ ਸ਼ੁਰੂ ਹੋਏ ਨੇ। ਉਸ ਸਿੰਘ ਦੀ ਸ਼ਹੀਦੀ ਇਹ ਰੰਗ ਲਿਆਈ ਹੈ ਕਿ ਅੱਜ ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਕਿ ਸਿੱਖ ਕੌਣ ਨੇ, ਸਿੱਖਾਂ ਦੀਆਂ ਮੁਸ਼ਕਲਾਤ ਕੀ ਨੇ, ਸਿੱਖ ਕਿਹੋ ਜਿਹਾ ਜੀਵਨ ਜਿਉਣਾ ਚਾਹੁੰਦੇ ਨੇ, ਉਹਨਾਂ ਨੂੰ ਕੌਣ ਰੋਕ ਰਿਹਾ, ਉਹਨਾਂ ਦੇ ਆਪਦੇ ਕੀ ਅਕੀਦੇ ਨੇ, ਉਹ ਕਿੱਦਾਂ ਦੀ ਕੌਮ ਹੈ। ਸੋ ਇਹ ਜਾਣਨ ਲਈ ਜਿਹੜੀ ਦੁਨੀਆ ਉਤਸੁਕ ਹੋਈ ਹੈ, ਉਹਦੇ ਵਿੱਚ ਆਪਣਾ ਫਰਜ਼ ਹੋਰ ਜ਼ਿਆਦਾ ਵੱਧ ਜਾਂਦਾ। ਅਸੀਂ ਆਪਣੇ ਆਪ ਨੂੰ ਵੱਧ ਜ਼ਿੰਮੇਵਾਰ ਬਣਾਈਏ, ਆਪਣੇ ਆਪ ਨੂੰ ਵੱਧ ਸੁਹਿਰਦ ਬਣਾਈਏ, ਦੂਜੇ ਸ਼ਬਦਾਂ ਵਿੱਚ ਆਪਣੇ ਆਪ ਨੂੰ ਵੱਧ ਗੁਰੂ ਦੇ ਲਾਗੇ ਹੋ ਕੇ ਰਹਿਣ ਦੀ ਤਹਿਜ਼ੀਬ ਸਿੱਖੀਏ। ਗੁਰੂ ਘਰ ਜਾ ਕੇ ਜੋ ਅਸੀਂ ਸਿੱਖਿਆ ਗ੍ਰਹਿਣ ਕਰਦੇ ਹਾਂ ਉਹਨੂੰ ਆਪਣੇ ਅਮਲ ਵਿੱਚ ਲਿਆਉਣ ਦੇ ਯਤਨ ਕਰੀਏ। ਖਾਲਸਾ ਜੀ, ਅੱਜ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ। ਦੁਨੀਆ ਅੱਜ ਉਲਝੀ ਹੋਈ ਹੈ ਕਿ ਦੁਨੀਆ ਵਿੱਚ ਬੰਦੇ ਦੇ ਜੀਣ ਲਈ ਕਿਹੜਾ ਸਿਧਾਂਤ ਹੈ ਜਿਹੜਾ ਬਹੁਤ ਜ਼ਿਆਦਾ ਕੁਦਰਤੀ ਤੇ ਪਰਫੈਕਟ ਹੈ। ਉਸ ਨਿਤਾਰੇ ਵਿੱਚੋਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਵਰੇਵਾਂ ਆ ਉਹ ਨਿੱਤਰ ਕੇ ਬਹੁਤ ਉੱਭਰਵੇਂ ਰੂਪ 'ਚ ਸਾਹਮਣੇ ਆ ਰਿਹਾ ਕਿ ਸਿੱਖਾਂ ਕੋਲ ਇੱਕ ਇਹੋ ਜਿਹਾ ਸੰਵਿਧਾਨ ਹੈ ਜਿਹਨੂੰ ਅਸੀਂ ਬੇਗਮਪੁਰਾ ਦੇ ਨਾਂ ਨਾਲ ਵੀ ਨਵਾਜ਼ਦੇ ਹਾਂ, ਕਹਿੰਦੇ ਹਾਂ, ਪਰ ਇਹ ਸਾਡੀ ਹੋਰ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਅਸੀਂ ਇਹਨਾਂ ਗੱਲਾਂ ਨੂੰ ਇਹ ਬਾਕੀ ਦੁਨੀਆ ਦੇ ਸਾਹਮਣੇ ਕਿਸ ਰੂਪ ਵਿੱਚ ਪੇਸ਼ ਕਰਨਾ। ਇਹ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਸ ਜਿਹੜੇ ਸਾਡੇ ਨਗਰ ਕੀਰਤਨ ਨੇ, ਜਿਹਨੂੰ ਅਸੀਂ ਪਰੇਡ ਦਾ ਨਾਮ ਵੀ ਦੇ ਦਿੰਦੇ ਹਾਂ ਵੈਸਟਰਨ ਟ੍ਰੈਂਡ ਵਿੱਚ, ਪਰ ਇਹ ਸਾਡੇ ਨਗਰ ਕੀਰਤਨ ਦਾ ਹੀ ਰੂਪ ਨੇ। ਸਾਡੇ ਹੱਥ ਆਈ ਹੋਈ ਇੱਕ ਬੜੀ ਬਖਸ਼ਿਸ਼ ਹੈ ਕਿ ਜੋ ਕੁਝ ਅਸੀਂ ਉੱਥੇ ਕਰਦੇ ਸੀ ਨਗਰ ਕੀਰਤਨ ਦੇ ਰੂਪ ਵਿੱਚ, ਅੱਜ ਇੱਥੇ ਅਸੀਂ ਉਹਨੂੰ ਪਰੇਡ ਦੇ ਨਾਂ ਥੱਲੇ ਕਰਦੇ ਹਾਂ। ਪਰ ਸਾਡਾ ਕਾਰੋ ਕਲਮ ਹੈ ਜਿਹੜਾ ਵਿਚਰਨ ਦਾ ਤਰੀਕਾ ਸਾਰਾ ਉਹੀ ਹੈ। ਸੋ ਇਹ ਜੋ ਸਾਡੀ ਜ਼ਿੰਮੇਵਾਰੀ ਹੈ ਉਹਨੂੰ ਵੱਧ ਸਮਝੀਏ, ਉਹਦੇ ਵੱਧ ਅਕੀਦੇ ਨੂੰ ਧਾਰੀਏ, ਤੇ ਅੱਗੇ ਤੋਂ ਜਿਹੜੇ ਆਪਣੇ ਫਰਜ਼ ਨੇ ਬਾਖੂਬੀ ਨਿਭਾਈਏ। ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਡੀ ਕੌਮ ਦੀ ਚੱਲ ਰਹੀ ਆਜ਼ਾਦੀ ਦੀ ਲੜਾਈ ਹੈ, ਉਹਦੇ ਵਿੱਚ ਕੋਈ ਵੀ ਕਿਸੇ ਵੀ ਕਿਸਮ ਦੇ ਬਹੁਤ ਤਰ੍ਹਾਂ ਦੇ ਕੰਮ ਨੇ ਕਰਨ ਵਾਲੇ, ਕਿਸੇ ਵੀ ਕਿਸਮ ਦਾ ਅਸੀਂ ਕੋਈ ਵੀ ਕੰਮ, ਕੋਈ ਆਪਦੀ ਜ਼ਿੰਮੇਵਾਰੀ ਨਿਭਾ ਸਕੀਏ, ਆਪਣੇ ਆਪ ਨੂੰ ਧੰਨ ਭਾਗ ਸਮਝੀਏ। ਤੇ ਸਭ ਤੋਂ ਵੱਡੀ ਗੱਲ ਸਿੱਖ ਦੀ ਅਕੀਦਤ ਦੀ ਹੈ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਇਹ ਸੱਚੇ ਪਾਤਸ਼ਾਹ ਆਪਣੇ ਪੰਥ ਨੂੰ ਇਹਨਾਂ ਖੁਆਰੀਆਂ ਚੋਂ ਕੱਢ, ਆਪਣੇ ਪੰਥ ਤੇ ਨਜ਼ਰੇ ਇਨਾਇਤ ਕਰਦਿਆਂ ਇਹ ਆਜ਼ਾਦੀ ਦਾ ਜੋ ਇੱਕ ਨਿੱਘ ਹੈ ਉਹ ਇਹ ਕੌਮ ਮਾਣੇ, ਤੇ ਦੁਨੀਆ ਨੂੰ ਜਿਹੜਾ ਤੇਰੇ ਵੱਲੋਂ ਦਿੱਤਾ ਗਿਆ ਇੱਕ ਰਹਿਣ ਦਾ ਬਹੁਤ ਉੱਤਮ ਜੀਵਨ ਸ਼ਗੂਫਾ ਹੈ, ਉਹਨੂੰ ਅਸੀਂ ਦੁਨੀਆ ਵਿੱਚ ਵੱਡੇ ਰੂਪ ਵਿੱਚ ਵੰਡ ਸਕੀਏ। ਇਸ ਗੱਲ ਦੇ ਭਾਗੀਦਾਰ ਬਣੀਏ, ਮਿਹਨਤ ਕਰੀਏ, ਅਰਦਾਸ ਕਰੀਏ, ਸਿਰ ਰੱਖੀਏ, ਸਿਦਕ ਰੱਖੀਏ ਤੇ ਉਹਨੂੰ ਨਿਭਾਈਏ। ਕਿਸੇ ਵੀ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇਹ ਸਨ ਭਾਈ ਜਸਵੀਰ ਸਿੰਘ ਜੀ ਸਿੱਖ ਯੂਥ ਆਫ ਅਮਰੀਕਾ ਤੋਂ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ। ਸੋ ਮੇਰੀ ਬੇਨਤੀ ਆ ਜਪਨੀਤ ਸਿੰਘ, ਜੋ ਮੈਂ ਬਾਰ-ਬਾਰ ਤੁਹਾਡੇ ਨਾਲ ਬੇਨਤੀ ਕਰਦਾ, ਸਿੱਖ ਨੌਜਵਾਨ ਜਿੰਨੇ ਵੀ ਸਾਡੀਆਂ ਜਿਹੜੀ ਵੀ ਸਟੇਟ ਦੇ ਵਿੱਚ ਤੁਸੀਂ ਰਹਿੰਦੇ ਹੋ, ਉਹਨਾਂ ਦੀ ਲਾਇਲਟੀ ਜਿਹੜੀ ਆ ਪੰਥ ਨਾਲ ਹੋਵੇ। ਉਹਨਾਂ ਨੌਜਵਾਨਾਂ ਨੂੰ ਸਪੋਰਟ ਕਰੋ, ਵੱਧ ਚੜ੍ਹ ਕੇ ਫਾਈਨੈਂਸ਼ਲੀ ਵੀ ਉਹਨਾਂ ਦੇ ਫੰਡ ਰੇਜ਼ ਹੁੰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਨਿਊਯਾਰਕ ਦੇ ਵਿੱਚ ਸਵਰਨਜੀਤ ਸਿੰਘ ਖਾਲਸਾ ਜੀ ਦਾ ਅਸੀਂ ਫੰਡ ਰੇਜ਼ ਰੱਖਿਆ, ਸਪੋਰਟ ਕਰਨੀ ਆ। ਸਿੰਘ ਮੇਅਰ ਬਣਨ ਜਾ ਰਿਹਾ ਨਹੀਂ ਕਨੈਕਟੀਕਟ ਸਟੇਟ ਦੇ ਵਿੱਚ। ਸੋ ਜਪਨੀਤ ਸਿੰਘ ਵੀ ਨਿਊਯਾਰਕ ਦੇ ਵਿੱਚ ਰਿਚਮੰਡ ਹਿਲ ਏਰੀਏ ਤੋਂ ਸਿਟੀ ਕੌਂਸਲ ਵਾਸਤੇ ਰਨ ਕਰ ਰਿਹਾ ਆ। ਉੱਥੇ ਬਹੁਤ ਸੰਗਤਾਂ ਨਿਊਯਾਰਕ ਸਟੇਟ ਤੋਂ ਆਪਾਂ ਆਏ ਹਾਂ, ਸਪੋਰਟ ਕਰਨੀ ਆ ਭਾਈ। ਨਿਊਯਾਰਕ ਸਿਟੀ ਦੇ ਵਿੱਚ ਜਿੰਨੇ ਵੀ ਵੱਧ ਚੜ੍ਹ ਕੇ ਆਏ, ਆਪਾਂ ਗੱਲਾਂ ਦੇ ਨਾਲ ਗੱਲਾਂ ਕਰਕੇ ਨਹੀਂ ਮੁੜ ਜਾਣਾ। ਸਪੋਰਟ ਕਰੀਏ ਫਾਈਨੈਂਸ਼ਲੀ ਵੀ, ਅਤੇ ਵੋਟਾਂ ਪਾਉਣ ਦੇ ਵਿੱਚ ਵੀ ਭੈਣ ਭਰਾਵਾਂ ਨੂੰ। ਅਸੀਂ ਸਿਟੀਜ਼ਨ ਬਹੁਤ ਆ ਬਣੇ ਹੋਏ ਸਾਡੇ ਭੈਣ ਭਰਾ, ਪਰ ਵੋਟ ਪਾਉਣ ਦਾ ਸਾਨੂੰ ਤਰੀਕਾ ਹੀ ਨਹੀਂ, ਪਤਾ ਨਹੀਂ। ਦੂਜੀਆਂ ਗੁਰਦੁਆਰਿਆਂ ਦੀਆਂ ਵੋਟਾਂ 'ਚ ਅਸੀਂ ਲਾਈਨਾਂ ਲਾ ਦਿੰਦੇ ਆ। ਜਿੱਥੇ ਵੋਟਾਂ ਪਾ ਕੇ ਆਪਣੇ ਬੱਚਿਆਂ ਨੂੰ ਅੱਗੇ ਕਰਨਾ ਭਾਈ, ਉੱਥੇ ਤੁਸੀਂ ਘਰੋਂ ਹੀ ਨਿਕਲਦੇ। ਸੋ ਬੱਚਿਆਂ ਨੂੰ ਆਪਣਿਆਂ ਨੂੰ ਵੋਟਾਂ ਪਾਈਏ। ਸੋ ਜਪਨੀਤ ਸਿੰਘ, ਉਹਨਾਂ ਤੋਂ ਬਾਅਦ ਡਾਕਟਰ ਅਮਰਜੀਤ ਸਿੰਘ ਜੀ ਹਾਜ਼ਰੀ ਲਵਾਉਣਗੇ। ਮੇਰੀ ਬੇਨਤੀ ਆ ਜਿਨ੍ਹਾਂ ਨੇ ਭਾਈ ਛਕ ਲਿਆ, ਆਣ ਕੇ ਅੱਗੇ ਸਜੋ ਜੀ। ਡਾਕਟਰ ਅਮਰਜੀਤ ਸਿੰਘ ਜੀ ਉਹਨਾਂ ਤੋਂ ਬਾਅਦ ਬੋਲਣਗੇ। ਸੋ ਬੇਨਤੀ ਆ ਜਪਨੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਮਾਣ ਵਾਲੀ ਗੱਲ ਹੈ ਕਿ ਆਪਾਂ ਇੰਨੀ ਸੰਗਤ ਸਾਰੀ ਇਕੱਠੀ ਹੋਈ ਪੂਰੇ ਕੰਟਰੀ ਤੋਂ। ਤੇ ਮੈਂ ਪਹਿਲਾਂ ਤਾਂ ਹਿੰਮਤ ਸਿੰਘ ਦਾ ਪੂਰੀ ਈਸਟ ਕੋਸਟ ਕੋਆਰਡੀਨੇਟਿੰਗ ਕਮੇਟੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਨੂੰ ਹਰ ਸਾਲ ਇੱਥੇ ਇਕੱਠੇ ਹੋਣ ਦਾ ਮੌਕਾ ਮਿਲਦਾ ਹੈ। ਪਰ ਜਿੱਦਾਂ ਹੁਣ ਇਹਨਾਂ ਨੇ ਕਿਹਾ, ਇੱਥੇ ਆ ਕੇ ਇਕੱਠੇ ਹੋ ਕੇ ਲੰਗਰ ਛਕ ਕੇ ਇੱਥੇ ਗੱਲ ਨਹੀਂ ਬਣਨੀ। We need to make sure we continue the fight. When we just was able to help pass a resolution. It took 20 years, 20 ਸਾਲ ਲੱਗੇ ਕਿਉਂਕਿ ਕਾਫੀ ਐਡਵੋਕੇਸੀ ਗਈ। ਇੱਕ ਜਿਹੜਾ ਅਸੈਂਬਲੀ ਮੈਂਬਰ ਹੈ ਡੇਵਿਡ ਵੈਪਰਨ, ਜੇ ਰਿਚਮੰਡ ਤੁਸੀਂ ਰਹਿੰਦੇ ਹੋ, ਹੀ ਰਿਪਰੈਜ਼ੈਂਟਸ ਅਸ। ਉਹਨੇ 15 ਸਾਲ ਪਹਿਲਾਂ ਇਹੀ ਰੈਜ਼ੋਲੂਸ਼ਨ ਪਾਸ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਡਟ ਕੇ ਕਿਹਾ ਕਿ ਉਦੋਂ ਇੰਡੀਅਨ ਗਵਰਨਮੈਂਟ ਦਾ ਹੱਥ ਸੀ ਕਿ ਉਹਨਾਂ ਰੋਕਤਾ। ਤੇ ਹੁਣ ਉਸੀ ਬਿਲਡਿੰਗ 'ਚ ਉਸੀ ਲੈਜਿਸਲੇਟਿਵ ਬਾਡੀ ਦੇ ਸਾਹਮਣੇ ਇਹ ਰੈਜ਼ੋਲੂਸ਼ਨ ਪਾਸ ਹੋਇਆ। ਸਤਿ ਸ਼੍ਰੀ ਅਕਾਲ। ਪਰ ਇਹ ਜੇ ਕਹੀਏ ਕਿ ਇੱਕ ਬੰਦੇ ਦਾ ਕੰਮ ਹੈ, ਦੋ ਬੰਦੇ ਨਹੀਂ, ਇਹ ਸਾਰੇ ਆਪਣੇ ਜਿਹੜੇ ਬਜ਼ੁਰਗ ਨੇ, ਸਾਰੇ ਜਿਨ੍ਹਾਂ ਨੇ ਸੰਘਰਸ਼ ਲੜਿਆ ਹੈ ਪਿਛਲੇ 40 ਸਾਲਾਂ ਤੋਂ, 50 ਸਾਲਾਂ ਤੋਂ, ਇਹ ਇਹਨਾਂ ਵਾਸਤੇ ਹੋ ਜੇ ਪਲੀਜ਼। ਬਲੇ ਸੋ ਨਿਹਾਲ। ਕਿਉਂਕਿ ਜੇ ਇਹਨਾਂ ਨੇ ਸਾਨੂੰ ਰੋਡ ਮੈਪ ਨਹੀਂ ਦਿਖਾਇਆ ਹੁੰਦਾ, ਆਪਾਂ ਕੁਝ ਨਹੀਂ ਕਰ ਸਕਦੇ ਸੀ। ਪਰ ਹੁਣ ਜਿਹੜਾ ਸਾਡਾ ਨੈਕਸਟ ਸਟੈਪ ਹੈ, ਵੀ ਨੀਡ ਟੂ ਹੈਵ ਪਾਵਰ ਪੋਲੀਟੀਕਲੀ। ਜਿਹੜੇ ਨਿਊਯਾਰਕ ਸਿਟੀ 'ਚੋਂ ਮੈਨੂੰ ਇੰਨੀ ਖੁਸ਼ੀ ਹੁੰਦੀ, ਸਰਨਜੀਤ ਸਿੰਘ ਇੱਥੋਂ ਕਨੈਟੀਕਟ ਤੋਂ ਆਏ ਨੇ। ਉੱਥੇ ਏਸ਼ੀਅਨ ਪਾਪੂਲੇਸ਼ਨ, ਸਾਊਥ ਏਸ਼ੀਅਨ ਨਹੀਂ, ਪੂਰੇ ਏਸ਼ੀਅਨ ਪਾਪੂਲੇਸ਼ਨ 6% ਹੈ ਉਹਨਾਂ ਦੀ ਸ਼ਹਿਰ ਦੇ ਵਿੱਚ। ਪਰ ਉਹਨਾਂ ਨੇ ਸਿੱਖਾਂ ਨੂੰ ਇੱਦਾਂ ਪ੍ਰਮੋਟ ਕੀਤਾ ਜਿਹਦਾ ਨਿਊਯਾਰਕ ਸਿਟੀ 'ਚ ਵੀ ਨਹੀਂ ਆਪਾਂ ਕਰ ਪਾਏ। ਤੇ ਜਿੱਥੋਂ ਆਪਣੀ ਪਾਪੂਲੇਸ਼ਨ ਸ਼ੁਰੂ ਹੋਈ ਹੈ, ਹੁਣ ਨੌਰਵੇ 'ਚ ਵੀ ਆਪਣੇ ਇਲੈਕਟਿਡ ਆ ਗਏ ਨੇ, ਨਿਊ ਜਰਸੀ 'ਚ ਵੀ ਆ ਗਏ ਨੇ, ਪੈਨਸਿਲਵੇਨੀਆ 'ਚ ਵੀ ਆ ਗਏ ਨੇ, ਕੈਲੀਫੋਰਨੀਆ 'ਚ ਵੀ ਆ ਗਏ ਨੇ। ਪਰ ਜਿੱਥੋਂ ਆਪਾਂ ਸ਼ੁਰੂ ਹੋਏ ਹਾਂ ਨਿਊਯਾਰਕ ਸਟੇਟ 'ਚ, ਇੱਕ ਵੀ ਹਜੇ ਸਿੱਖ ਆਪਾਂ ਬਣਾ ਨਹੀਂ ਪਾਏ। ਤੇ ਉਹ ਆਪਾਂ ਹੋਪਫੁਲੀ ਵਿਦ ਯੋਰ ਸਪੋਰਟ ਅਸੀਂ ਚੇਂਜ ਕਰ ਸਕਦੇ ਹਾਂ। ਇਸ ਵਾਰੀ ਸਾਨੂੰ ਵਾਹਿਗੁਰੂ ਕਿਰਪਾ ਨਾਲ ਫੰਡਿੰਗ ਦੀ ਨਹੀਂ ਲੋੜ, ਤਾਂ ਟਾਈਮ ਦੀ ਲੋੜ ਹੈ। ਤੁਸੀਂ ਜੇ ਘੰਟਾ ਵੀ 2 ਘੰਟੇ ਆ ਕੇ ਸਾਡੇ ਨਾਲ ਵਾਲੰਟੀਅਰ ਕਰ ਸਕਦੇ ਹੋ, ਉਹ ਬਹੁਤ ਵੱਡੀ ਹੈਲਪ ਹੋ ਸਕਦੀ। ਕਿਉਂਕਿ ਸਾਡੀ ਰੇਸ ਓਪਨ ਮੈਦਾਨ ਹੈ, 5 ਬੰਦੇ ਆਪਾਂ ਖੜੇ ਹਾਂ। ਮੈਂ ਇਕੱਲਾ ਸਾਊਥ ਏਸ਼ੀਅਨ ਕੈਂਡੀਡੇਟ ਹੈਗਾ ਤੇ ਆਪਾਂ ਇਸੇ ਡਿਸਟ੍ਰਿਕਟ 'ਚ 4-5 ਸਾਲ ਵਾਸਤੇ ਕੰਮ ਵੀ ਬਹੁਤ ਜ਼ਿਆਦਾ ਕੀਤਾ ਸਾਰੀ ਕਮਿਊਨਿਟੀਆਂ ਵਾਸਤੇ। ਸੋ ਇਹੀ ਬੇਨਤੀ ਹੈ, ਹੁਣ ਆਪਾਂ ਚਲੋ ਇਹ ਰੈਜ਼ੋਲੂਸ਼ਨ ਬਹੁਤ ਵੱਡੀ ਜਿੱਤ ਹੈ, ਪਰ ਆਪਾਂ ਇੱਥੇ ਹੁਣ ਸਾਡਾ ਅਗਲਾ ਚੈਪਟਰ ਅਗਲੀ ਬੁੱਕ ਵਾਸਤੇ ਸ਼ੁਰੂ ਹੁੰਦਾ। ਸੋ ਇਹੀ ਬੇਨਤੀ ਹੈ ਕਿ ਤੁਸੀਂ ਪਲੀਜ਼ ਹੁਣ ਪੋਲੀਟੀਕਲੀ ਆਪਾਂ ਸਾਰੇ ਐਕਟਿਵ ਹੋਈਏ, ਸੋ ਆਪਾਂ ਹੋਰ ਵੀ ਮੱਲਾ ਮਾਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸੋ ਸਾਧ ਸੰਗਤ ਜੀ, ਮੇਰੀ ਬੇਨਤੀ ਆ ਡਾਕਟਰ ਅਮਰਜੀਤ ਸਿੰਘ ਉਹਨਾਂ ਨੂੰ ਅਸੀਂ ਜਿਵੇਂ 2-4 ਮਿੰਟ ਆਪਾਂ ਦਿੰਦੇ ਰਹੇ ਹਾਂ ਬੁਲਾਰਿਆਂ ਨੂੰ,
ਇਹਨਾਂ ਵਾਸਤੇ 7-8 ਮਿੰਟ ਆਪਾਂ ਟਿਕਾ ਕੇ ਬੈਠੋ ਜੀ, ਇੱਥੇ ਸੁਣੋ ਡਾਕਟਰ ਸਾਹਿਬ ਉਹਨਾਂ ਦੀਆਂ ਵਿਚਾਰਾਂ ਨੂੰ। ਸੋ ਸਾਰਿਆਂ ਨੂੰ ਬੇਨਤੀ ਆ ਜੀ, ਜਿਨ੍ਹਾਂ ਨੇ ਛਕ ਲਿਆ ਉਹ ਅੱਗੇ ਆ ਕੇ ਸੱਜਣ ਦੀ ਕਿਰਪਾਲਤਾ ਕਰੋ। ਸੋ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ। ਡਾਕਟਰ ਅਮਰਜੀਤ ਸਿੰਘ ਜੀ। बल छुटक्यो बंधन परै, कछु न होत उपाय। कहो नानक अब ओट हर, गज ज्यों हो सहाय। बल होआ बंधन छुटै, सब किछ होत उपाय। नानक सब किछ तुमरे हाथ में, तुम ही होत सहाय। वाहिगुरु जी का खालसा, वाहिगुरु जी की फतेह। खालसा जी, लगभग 350 साल पहला दा एक वाक्य इस कैपिटल हिल दी सरदल ते बैठे जिथों दुनिया दे फैसले हुंदे ने, मेरे मन दियां नज़रां दे सामने आ रहा सी। आनंदपुर साहिब दी आउटस्कर्ट्स ते एक गुरुद्वारा है, छोटा जिहा गुरुद्वारा सीसगंज। सीसगंज दिल्ली तो बहुते वाकफ ने। ये वो सीसगंज है जिथे एक नौजवान भाई जैता रंगरेटा गुरु का बेटा लगभग 300 किलोमीटर का सफ़र दिल्ली दे सीसगंज तो तय करके उस थां ते पहुँचदे। माता गुजरी जी लगभग 9 साल की उम्र के 10वें पिता बाला प्रीतम गुरु कलगीधर पातशाह अपने पिता दे सीस नूं, माता गुजरी जी अपने पति दे सीस नूं झोली विच पवाउंदे ने। सीस दा उत्थे संस्कार किया जाता है। ये 350 साल 1675 ईस्वी की गल है। चैलेंज दिल्ली दा बादशाह औरंगजेब, मुगलिया सल्तनत सब तो वड्डी टैरीटरी कंकर करने वाला। काबल कंधार भी मुगलिया सल्तनत का हिस्सा सी, असम भी मुगलिया सल्तनत का हिस्सा सी, दखण गोलकुंडा तो लैके डैकन जिन्हों कहा जाता है ये भी हिस्सा सी। ते उस वेले दे दुनिया दे कुल वपार का 23% वपार मुगलिया भारत दे विच हुंदा सी, जिहड़ा अज भारत का कुल 2% है। तुसीं आनंदपुर साहब जानते हो, अज भी एक पिंड वांग है। वो 9 साल दे बाला प्रीतम इन्ना वड्डा चैलेंज, और इस गल नूं जदों असीं इतिहास दे पन्नियां ते देखदे हैं कि 1675 तो बाद 1775 तक पहुँचते हैं। तो 1783 की जे गल करिए, जदों सरदार बघेल सिंह, सरदार जस्सा सिंह आलूवालिया, सरदार जस्सा सिंह रामगढ़िया 30,000 खालसा दिल्ली दे उत्ते काबज हुंदा है, लाल किले ते केसरी निशान झूलदा है। पर उन्हें शिवालिक दियां पहाड़ियां च जदों लगभग 33 वरे की उम्र च 10वें पातशाह ने 9 साल तो जो हिस्टरी फास्ट फॉरवर्ड करो, जदों 80,000 के इकट्ठ 5 सीस मंगे सन, जिन्हों उस खालसे के रूप च कि अज तो तुहाडी कुल नास, कर्म नास, किरत नास, कर्म नास, वरण नास, तुसी खालसा हो। तो उस खालसे ने वो मुअज़्ज़ा करके दिखाया, वो करिश्मा करके दिखाया कि ना सिर्फ मुगलिया राज की जड़ पुट के दिखाई, उत्थे सीस दिया पर सिर ना दिया। ये सबक दिल्ली दे विच याद करवाया गया सी, पर खालसे ने वंगारिया कि साडे सामने हुणे चैलेंज है कि दिल्ली तख्त पर बहेगी, आप गुरु की फौज छतर चुलेंगे सीस पर, बड़ी करेगी मौज। ये दिल्ली बड़ी जालम है। इत्थे औरंगजेब आया, इत्थे मराठियां दी सल्तनत आई, इत्थे नादर शाह आया, जां इत्थे अबदाली आया, जां अंग्रेज़ कॉलोनीअल्स आए, जां 1000 साल जुत्तियां खाण तो बाद सिखां दी बदौलत जिहड़े पावर च आए हिंदू तवी ने, सिक्खी इन्हां नूं रड़कदी रही। सिक्खी दा नामो निशान मिटाण दा एजेंडा ये बहादुर शाह दे नाल 1710 दे विच कि हर नानक प्रस्त नूं मार दिओ, ते अज दे हिंदू तवी हाकम, ये मैं इतिहास इसलिए रिलेट किया है कि महज असी एक पैरेड नहीं है, ये एक मीटिंग प्लेस नहीं है, ये कोई रैली या लैक्चरस की गल नहीं है,
ਇਹ ਯਾਦ ਦਹਾਨੀ ਹੈ ਆਪਣੇ ਆਪ ਨੂੰ ਗੁਰੂ ਕੇ ਖਾਲਸੇ ਦੇ ਤੌਰ ਤੇ ਕਿ ਗੁਰੂ ਨੇ ਸਾਡੇ ਤੇ ਸੋਵਰਨਿਟੀ ਪਾਤਸ਼ਾਹਤ ਸਾਨੂੰ ਦਿੱਤੀ ਹੋਈ ਹੈ। ਕਦੇ ਉਹ ਭਾਈ ਜੈਤਾ ਰੰਗਰੇਟਾ ਗੁਰੂ ਕੇ ਬੇਟਾ ਬਣਦੇ ਨੇ ਤੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਫਰਮਾਇਆ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਨਾਨਕ ਤਿੰਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਫਰਮਾਇਆ जिन की जात वर्ण कुल माहे सरदारी न भई कदाहे तिन ही को सरदार बनाऊं तबे गोबिंद सिंह नाम कहाऊं। अज असी अड अड डिबेट्स दे विच फसे हुए हैं। इस गल दा ध्यान रखिए कि जदों असी सिक्खी और दलित भाईचारे दे रिलेशनशिप की गल करते हैं, मैं अक्सर एक कोट कहते सिक्स ऑफ द दलित्स बाई द दलित्स फॉर द दलित्स। सिक्खी एम्पावरमेंट है, खालसा राज सब दा सांझा राज है। जून 84 के पहले हफ्ते असी इन्हां नालों बिल्कुल संबंध तोड़ के 29 अप्रैल 1986 का ऐलाननामा और 20वीं सदी के महान सिख शहीद सन जरनैल सिंह जी खालसा पिंडां वालियां दे ये अल्फाज जिस दिन भारती फौज के पैर दरबार साहब की हदूद विच पए खालिस्तान की नींह रखी जाएगी। इस वेले साडा ध्यान साडा फोकस सिर्फ एक चीज़ ते होना चाहिए है। भाई गुरदास जी के शब्दों विच किस उद्यम ते राज मिले शत्रु ते सब होवे मीत। कि वो की कीता जाए कि साडे कोल राज भाग होए। ये वेला खाम खां दियां डिबेट्स का नहीं है, मर्यादा के इशू ते लड़न का नहीं है, पार्टी बाजी दे विच जिहड़ा डिवाइड होण दा नहीं है। असी उस गुरु दे सपुत्र सपुत्री हैं। गुरु कलगीधर पातशाह ने अपना सरबंस कुर्बान करके फरमाया सी इन पुत्रन के सीस पर वार दिए सुत चार चार मुए तो क्या हुआ जीवत कई हजार। साडे पिता गुरु गोबिंद सिंह साहिब माता माता साहिब कौर वासी आनंदपुर दे इस वेले साडा इको ही फोकस जदों अज असी इस धरती दे उत्ते खालसा साजना दिवस खालसा पैरेड दे थले 8वीं पैरेड और ईस्ट कोस्ट सिख कोआर्डिनेशन कमेटी तुसी समूह गुरुद्वारा कमेटियां वधाई दी हकदार हो कि 8 वरियां बाद सचमुच अज हज़ारां दा इकट्ठ ये मैसेज दे रहा है कि बहुत जल्दी इस धरती दे उत्ते ही असी खालिस्तान इंडिपेंडेंस डे भी मनाना है, खालिस्तान की आज़ादी नूं भी मानना है। पर एक गल याद रखिए अमेरिकनस का ये स्लोगन वी एग्री टू डिसएग्री असी इस गल नाल सहमत होइए कि असी असहमत हो सकते हैं। बाकी पासे अपनी एनर्जी ज़ाया ना करिए। अज साडा वाह दिल्ली दे उन्हां हाकमां नाल है जिहड़े मुगलों तो वध जालम ने और अंग्रेज़ों तो वध शैतान ने। कॉम्बिनेशन है पर खालसा गुरु का अल्टीमेटली दरियाए जमुना तो वाघा तक इंडिपेंडेंट सॉवरन नेशन खालिस्तान लिबरेट करवाएगा। 5 बुलंद नारे जदों असी अकाल तखत की गल करते हैं बेशक अकाल तखत के औ नूं तोड़न दे लई अज जो नौटंकी चल रही है अमित शाह की कौन बन गया रात नूं जथेदार है सवेरे ला दिता है अगले दिन किसी नूं बना दिता है उन्होंने संगत सिर पाओ नहीं दिंदी। ये हालात उदों ही बनते ने साडियां इंस्टीट्यूशनस करप्ट कर दित्तियां गई हैं। हजूर साहब बोर्ड पटना साहब बोर्ड दिल्ली गुरुद्वारा कमेटी हरियाणा गुरुद्वारा कमेटी ऑलरेडी RSS BJP ने उस दे उत्ते कंट्रोल किया है। पंजाब ते फाइनल अख है जिस शैतानी नाल अमित शाह ने पार्लियामेंट च कहा कि जो पंजाब में भिंडरांवाला जैसा दिखना चाहता था उसको 2200 मील दूर वहाँ डिब्रूगढ़ में बैठा अब वो गुरु ग्रंथ साहिब का पाठ कर रहा है। तुसीं जदों वो देखते हो तो इहदे चों मीर मन्नू की रूह बोलती है, इहदे चों लखू की रूह बोलती है, इहदे चों सुच्चानंद की रूह बोलती है। पर अकाल तखत भावें खंडरात बना दिता गया सी उस खंडरात अकाल तखत ते खालसे ने रिजॉल्व किया सी कि अज तो खालसे दा अपना घर खालिस्तान होवेगा जिथे खाई करने वालियां दा राज भाग ते पूरा कंट्रोल होएगा। ये मुढ़ले शब्द ने
ਖਾਲਿਸਤਾਨ ਦੇ ਐਲਾਨਨਾਮੇ ਦੇ, ਇਸ ਵਾਸ਼ਿੰਗਟਨ ਦੀ ਧਰਤੀ ਤੋਂ, ਇਸ ਵਾਸ਼ਿੰਗਟਨ, ਗੈਰੀ ਐਡਮ, ਟਾਮਸ ਜੈਫਰਸਨ ਦੀ ਧਰਤੀ ਤੋਂ ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਅਕਾਲ ਤਖਤ ਤੋਂ ਲਗਭਗ 40 ਵਰ੍ਹੇ ਪਹਿਲਾਂ ਜਿਹੜਾ ਮੈਸੇਜ ਸੀ ਜੂਨ 84 ਦੇ ਪਹਿਲੇ ਹਫਤੇ ਤੋਂ ਬਾਅਦ, ਅੱਜ 35 ਮਿਲੀਅਨ ਸਿੱਖ ਨੇਸ਼ਨ ਉਹ ਖੜਾ ਹੈ ਇਸ ਨਿਸ਼ਾਨੇ ਦੇ ਉੱਤੇ, ਔਰ 5 ਬੁਲੰਦ ਨਾਅਰੇ ਖਾਲਿਸਤਾਨ ਦੇ, ਅਕਾਲ ਤਖਤ ਨੂੰ ਆਪਣੇ ਮਨ ਦੀਆਂ ਨਜ਼ਰਾਂ ਸਾਹਮਣੇ ਲਿਆ ਕੇ ਅਕਾਲ ਤਖਤ ਤੋਂ ਆਈ ਆਵਾਜ਼, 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 ਅਕਾਲ ਤਖਤ ਤੋਂ ਆਈ ਆਵਾਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਡਾਕਟਰ ਅਮਰਜੀਤ ਸਿੰਘ ਹੋਰਾਂ ਦਾ। ਸੋ ਮੈਂ ਬੇਨਤੀ ਕਰਦਾ ਕਰਮਜੀਤ ਸਿੰਘ ਬਾਠ ਸਾਡੇ ਵਰਜੀਨੀਆ ਤੋਂ ਹੀ ਨੌਜਵਾਨ ਪੁਲਿਸ ਡਿਪਾਰਟਮੈਂਟ ਦੇ ਵਿੱਚ, ਉਹਨਾਂ ਨੂੰ ਵੀ ਗੁਰਦੁਆਰਾ ਸਾਹਿਬ ਸਿੰਘ ਸਭਾ ਵੱਲੋਂ ਸਨਮਾਨ ਦੇਣਾ। ਤੇ ਮੈਂ ਨਾਲ ਹੀ ਬੇਨਤੀ ਕਰੂੰਗਾ ਹਰਜਿੰਦਰ ਸਿੰਘ ਜੀ, ਕੇਵਲ ਸਿੰਘ ਤੇ ਬਾਈ ਜੁਗਰਾਜ ਸਿੰਘ ਹੋਣੀ ਵੀ ਆ ਜਾਣ। ਜਿਹੜੇ ਨਿਊ ਜਰਸੀ ਸਟੇਟ ਹਾਊਸ ਦੇ ਵਿੱਚ ਸਾਬਕਾ ਸਪੀਕਰ ਸਟੀਵ ਸਵੀਨੀ, ਉਹਨਾਂ ਦੀ ਪਲੈਕ ਵੀ ਲੈ ਕੇ ਜਾਣ। ਹੁਣ ਉਹ ਗਵਰਨਰ ਵਾਸਤੇ ਰਨ ਕਰ ਰਹੇ ਹਨ, ਉਹ ਵੀ ਆ ਜਾਣ ਨਾਲ ਹੀ। ਸੋ ਬੇਨਤੀ ਆ ਜੀ, ਸੋ ਮੇਰੀ ਬੇਨਤੀ ਆ, ਕਈ ਸਾਡੇ ਵੀਰ ਜਿਨ੍ਹਾਂ ਨੇ ਪੰਥਕ ਸੰਘਰਸ਼ ਦੇ ਵਿੱਚ ਹਿੱਸਾ ਪਾਇਆ ਅਲੱਗ-ਅਲੱਗ ਸਟੇਟਾਂ ਤੋਂ, ਕਿਉਂਕਿ ਇਹਨੂੰ ਅਮਰੀਕਾ ਦੀ ਸਮੁੱਚੇ ਦੀ ਪਰੇਡ ਬਣਾਉਣਾ ਚਾਹੁੰਦੇ ਹਾਂ ਜੇ ਤੁਹਾਡਾ ਸਹਿਯੋਗ ਹੋਵੇ। ਸੋ ਅਸੀਂ ਉਹਨਾਂ ਵੀਰਾਂ ਨੂੰ ਵੀ ਥੋੜ੍ਹਾ ਜਿਹਾ ਸਮਾਂ ਦੇਣਾ ਚਾਹੁੰਦੇ ਹਾਂ। ਅਮਰਦੀਪ ਸਿੰਘ ਕੈਲੀਫੋਰਨੀਆ ਤੋਂ ਆਇਆ, ਉਹ ਵੀ ਸਟੇਜ 'ਤੇ ਆ ਜਾਣ ਵੀਰ। ਸੋ ਨਾਲ ਸੰਤੋਖ ਸਿੰਘ ਜੀ ਹਰਿਆਣਾ ਤੋਂ, ਸਰਦਾਰ ਡਾਕਟਰ ਹਰਦਮ ਸਿੰਘ ਜੀ ਆਜ਼ਾਦ ਟੈਕਸਸ ਤੋਂ, ਹੋਰ ਵੀ ਵੀਰ ਜਿਹੜੇ ਪੈਂਸਿਲਵੇਨੀਆ ਸਟੇਟ ਤੋਂ, ਨਵਤੇਜ ਸਿੰਘ ਜੀ ਤੇਜੀ ਭਾਜੀ, ਉਹਨਾਂ ਨੂੰ ਬੇਨਤੀ ਕਰੂੰਗਾ ਸਟੇਜ 'ਤੇ ਆ ਜਾਓ, 2-2 ਮਿੰਟ ਜ਼ਰੂਰ ਹਾਜ਼ਰੀ ਲਾ ਕੇ ਜਾਇਓ। ਹਾਂਜੀ, ਸੋ ਆ ਜਾਓ ਜੀ। ਸੋ ਮੇਰੀ ਬੇਨਤੀ ਡਾਕਟਰ ਪ੍ਰਿਤਪਾਲ ਸਿੰਘ ਜੀ ਉਹਨਾਂ ਨੂੰ, ਬਰਜਿੰਦਰ ਸਿੰਘ ਬਰਾੜ ਜੀ, ਆਓ ਜੀ ਆਪਾਂ ਜਿਹੜੇ ਆਪਣੇ ਨੌਜਵਾਨ ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਏ, ਸਟੀਵ ਸਵੀਨੀ ਦੀਆਂ ਦੋਨੇ ਪਲੈਕਾਂ ਲੈ ਲਓ ਜੀ। ਹਰਜਿੰਦਰ ਸਿੰਘ ਜੀ, ਜੁਗਰਾਜ ਸਿੰਘ ਜੀ, ਉਹ ਵੀ ਆ ਜਾਣ ਅੱਗੇ, ਕੇਵਲ ਸਿੰਘ ਜੀ, ਸਰਬਜੀਤ ਸਿੰਘ ਜੀ ਅੱਗੇ, ਉਹਨਾਂ ਨੂੰ ਇਹ ਹਰਜਿੰਦਰ ਸਿੰਘ ਉਹਨਾਂ ਨੂੰ ਦੇ ਦਿਓ। ਸਟੀਵ ਸਵੀਨੀ ਦੀ ਦੂਜੀ ਵੀ ਫੜਿਓ ਜੀ, ਇੱਥੇ ਅੱਗੇ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ ਜੀ। ਡਾਕਟਰ ਸਾਹਿਬ ਆ ਦਿਓ, ਸਰਬਜੀਤ ਸਿੰਘ ਜੀ ਅੱਗੇ ਆ ਜਾਓ, ਆ ਜਾਓ। ਬੋਲੇ ਸੋ ਨਿਹਾਲ। ਸੋ ਬੇਨਤੀ ਹੈ ਜੀ, ਕਰਮਜੀਤ ਸਿੰਘ ਬਾਠ ਉਹਨਾਂ ਦੀ ਪਲੈਕ ਵੀ ਤੇ ਪਿੱਛੇ ਤੇ ਆ ਦਿਓ। ਰਵਿੰਦਰ ਸਿੰਘ ਬਾਠ, ਸੌਰੀ ਮਾਫੀ ਚਾਹੁੰਦਾ ਜੀ। ਆਓ ਜੀ ਅੱਗੇ ਡਾਕਟਰ ਸਾਹਿਬ ਦਿਓ। ਬੋਲੇ ਸੋ ਨਿਹਾਲ। ਸੋ ਅਮਰਦੀਪ ਸਿੰਘ ਉਹਨਾਂ ਨੂੰ ਬੇਨਤੀ ਆ ਜੀ, ਆਇਓ ਸਟੇਜ 'ਤੇ। ਸੰਤੋਖ ਸਿੰਘ ਜੀ ਤੁਸੀਂ ਵੀ ਆ ਜਾਓ ਜੀ, 2-2 ਮਿੰਟ ਜ਼ਰੂਰ ਹਾਜ਼ਰੀ ਲਵਾਇਓ ਜੀ। ਸੰਤੋਖ ਸਿੰਘ ਜੀ ਹਰਿਆਣਾ ਤੋਂ, ਸੋ ਡਾਕਟਰ ਹਰਦਮ ਸਿੰਘ ਆਜ਼ਾਦ। ਸੋ ਨਾਲ ਦੀ ਨਾਲ ਜਦੋਂ ਤੱਕ ਆਉਂਦੇ ਆ ਸਟੇਜ 'ਤੇ, ਮੇਰੀ ਬੇਨਤੀ ਆ ਸਰਦਾਰ ਜੋਗਾ ਸਿੰਘ ਆਜ਼ਾਦ ਹੁਣੇ ਜਿਹੜੀ ਬੁੱਕ ਰਿਲੀਜ਼ ਕੀਤੀ ਆ, ਚੜ੍ਹਦੀ ਕਲਾ ਦੇ ਸੋਹਲੇ। ਸੋ ਮੇਰੇ ਸੱਜੇ ਖੱਬੇ ਪਾਸੇ ਸਟੇਜ 'ਤੇ ਉਹ ਟੇਬਲ ਲਾਇਆ ਹੋਇਆ, ਜ਼ਰੂਰ ਲੈ ਕੇ ਜਾਓ, ਕਦਰ ਕਰੋ, ਪੜ੍ਹੋ ਅਤੇ ਬੱਚਿਆਂ ਨੂੰ ਪੜ੍ਹਾਓ। ਇਹ ਜ਼ਰੂਰ ਲੈ ਕੇ ਜਾਓ ਜੀ ਬੁੱਕ, ਮੇਰੀ ਬੇਨਤੀ ਆ। ਸੋ ਮੇਰੇ ਪਾਸ 2 ਸੈੱਲ ਫੋਨ, ਮੈਨੂੰ ਕਾਲਾਂ ਆਈ ਜਾ ਰਹੀਆਂ ਬਹੁਤ ਜ਼ਿਆਦਾ, ਆਪਣਾ ਪ੍ਰਾਪਤ ਕਰ ਲਓ ਜੀ। ਅਤੇ 2 ਪਏ ਆ, ਅਤੇ ਨਹੀਂ ਤਾਂ ਭਾਈ ਫਿਰ ਮੈਂ ਜਾਣ ਲੱਗਿਆ ਲੈ ਜਾਵਾਂਗਾ। ਸੋ ਹਾਂਜੀ, ਮੈਂ ਅਮਰਦੀਪ ਸਿੰਘ ਜੀ ਥੋੜ੍ਹਾ ਜਿਹਾ ਡਿਸਿਪਲਨ ਬਣਾ ਲਓ ਸਟੇਜ 'ਤੇ ਜੀ, ਬੇਨਤੀ ਆ ਬੈਠ ਜਾਓ ਜੀ। ਹਾਂਜੀ, ਸੋ ਅਮਰਦੀਪ ਸਿੰਘ ਜੀ, ਸੋ ਨਾਲ ਹੀ ਸੰਤੋਖ ਸਿੰਘ ਜੀ ਉਹਨੀ ਵੀ ਹਾਜ਼ਰੀ ਲਵਾਉਣਗੇ, ਡਾਕਟਰ ਹਰਦਮ ਸਿੰਘ ਆਜ਼ਾਦ। ਸੋ ਨਵਤੇਜ ਸਿੰਘ ਤੇਜੀ ਭਾਜੀ ਉਹਨਾਂ ਨੂੰ ਬੇਨਤੀ ਆ ਜਾਓ ਜੀ। ਅਮਰਦੀਪ ਸਿੰਘ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜੋ ਇਹ ਵਿਸਾਖੀ ਦਾ ਦਿਹਾੜਾ ਅੱਜ ਆਪਾਂ ਵਾਸ਼ਿੰਗਟਨ DC ਦੀ ਧਰਤੀ ਦੇ ਵਿੱਚ ਮਨਾਇਆ, ਤੇ ਬਾਕੀ ਦੇ ਜੋ ਪਲ ਆਪ ਜੀ ਦੇ ਨਾਲ ਮਨਾ ਰਹੇ ਹਾਂ,
ਆਓ ਆਪਾਂ ਫਤਿਹ ਦੀ ਸਾਂਝ ਫਤਿਹ 'ਚ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਗੁਰੂ ਖਾਲਸਾ ਜੀ ਜਿਨ੍ਹਾਂ ਜਿਨ੍ਹਾਂ ਜੁਝਾਰੂਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਪੁਰਾਤਨ ਸਮਿਆਂ ਤੋਂ ਲੈ ਕੇ ਅਜੋਕੇ ਸਮੇਂ ਤੱਕ, ਉਹਨਾਂ ਨੇ ਉਹ ਮਾਰਾਂ ਮਾਰੀਆਂ ਨੇ, ਸਰਕਾਰਾਂ ਹਲਾਤੀਆਂ ਨੇ। ਜਿਵੇਂ ਸਿਆਣੇ ਕਹਿੰਦੇ ਜਦੋਂ ਦਰਬਾਰ ਸਾਹਿਬ ਜਾਂਦੇ ਹੋ ਤੇ ਪੈਰ ਬੜੇ ਧਿਆਨ ਦੇ ਨਾਲ ਰੱਖਿਆ ਕਰੋ। ਇੱਥੇ ਇੱਕ ਇੱਕ ਜਿਹੜੀ ਉਹ ਟਾਈਲ ਆ ਜਿੱਥੇ ਕਿ ਕਦਮ ਤੁਸੀਂ ਰੱਖਦੇ ਹੋ, ਉੱਥੇ ਸਿਰ ਲੱਗੇ ਹੋਏ ਨੇ ਸ਼ਹੀਦਾਂ ਦੇ। ਜੇ ਆਪਾਂ ਉਸ ਢੰਗ ਨਾਲ ਦੇਖੀਏ, ਗੁਰੂ ਸਾਹਿਬ ਨੇ ਸਾਡੇ ਤੋਂ ਕੀ ਮੰਗਿਆ ਸੀ? ਸਿਰ ਮੰਗਿਆ ਸੀ। ਅਸੀਂ ਆਪਣਾ ਸਿਰ ਦੋ ਤਰ੍ਹਾਂ ਦੇ ਨਾਲ ਦੇਣਾ। ਇੱਕ ਫਿਜ਼ੀਕਲ ਰੂਪ ਦੇ ਵਿੱਚ ਆਪਣੇ ਆਪ ਨੂੰ ਸ਼ਹਾਦਤ ਪ੍ਰਾਪਤ ਕਰਕੇ ਖਾਲਸਾਈ ਜਾਹੋ ਜਹਾਲ ਦੇ ਸੰਕਲਪ ਨੂੰ ਅੱਗੇ ਤੋਰਨਾ ਹੈ ਜ਼ਰੂਰ। ਇਹ ਤੋਂ ਜਿਹੜੇ ਜਿਹੜੇ ਸਿੰਘਾਂ ਨੇ ਕਾਰਨਾਮੇ ਕਰਕੇ ਦਿਖਾਲੇ ਨੇ, ਉਹ ਸਾਹਮਣੇ ਪ੍ਰਾਪਤੀਆਂ ਤੁਹਾਡੇ ਨੇ। ਦੂਜਾ ਜਿਹੜਾ ਸਿਰ ਸਾਡਾ ਆਪਣੇ ਗੁਰੂ ਦੇ ਚਰਨਾਂ 'ਚ ਭੇਟ ਕਰਨ ਦਾ, ਇਹ ਉਪਰਾਲਾ ਵੀ ਆਪਣੇ ਨਾਲ ਨਾਲ ਧਰਮ ਦੇ ਰਿਲੇਟਡ ਅਸੀਂ ਕਰਦੇ ਰਹਿਣਾ ਹੈ। ਜੇ ਅੱਜ ਤੁਸੀਂ ਇਹ ਧਿਆਨ ਨਾਲ ਦੇਖੋ ਭਈ ਵਾਸ਼ਿੰਗਟਨ DC ਦੇ ਵਿੱਚ ਗੁਰੂ ਸਾਹਿਬ ਨੇ ਤੁਹਾਨੂੰ ਮਕਾਮ ਬਖਸ਼ਿਆ, ਇਹ ਸਿਰ ਦੇ ਨਾਲ ਹੀ ਗੱਲ ਆ। ਰੋਜ਼ ਦੀ ਰੋਜ਼ ਇਹ ਜੋ ਕੋਆਰਡੀਨੇਸ਼ਨ ਕਮੇਟੀ ਦੇ ਜਿੰਨੇ ਵੀ ਕਾਰਜਕਰਤਾ ਨੇ, ਇਹਨਾਂ ਨੇ ਪਿਛਲੇ 6 ਮਹੀਨਿਆਂ ਤੋਂ ਕੋਈ ਗੁਰਦੁਆਰਾ ਸਾਹਿਬ ਨਹੀਂ ਛੱਡਿਆ ਜਿੱਥੇ ਜਾ ਕੇ ਬੇਨਤੀਆਂ ਬੱਸਾਂ ਦੇ ਲਈ। ਸੋ ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਤੁਸੀਂ ਹਜੇ ਰਾਜ ਆਪਣਾ ਭਾਗ ਤੋਂ ਬਗੈਰ ਉਹ ਬੁਲੰਦੀਆਂ ਨੂੰ ਪ੍ਰਾਪਤ ਕੀਤਾ ਹੈ। ਵਾਸ਼ਿੰਗਟਨ DC ਦੇ ਧਰਤੀ ਦੇ ਵਿੱਚ ਜਿੱਥੇ ਕਿ ਦੁਨੀਆ ਦੀਆਂ ਪਾਲਿਸੀਆਂ ਘੜੀਆਂ ਜਾਂਦੀਆਂ, ਉੱਥੇ ਤੁਸੀਂ ਆਪਣੀ ਇੱਕ ਆਇਡੈਂਟੀਟੀ, ਆਪਣੇ ਹੱਕਾਂ ਦੀ ਗੱਲ, ਆਪਣੇ ਰਾਜ ਭਾਗ ਦੀ ਗੱਲ ਬਿਨਾਂ ਕਿਸੇ ਡਰ ਤੋਂ, ਬਿਨਾਂ ਖੁੱਲ੍ਹਦਿਲੀ ਦੇ ਨਾਲ ਤੁਸੀਂ ਇੱਥੇ ਆ ਕੇ ਕਰਦੇ ਹੋ। ਇਹ ਤੁਹਾਡੀ ਇੱਕ ਪ੍ਰਾਪਤੀ ਹੈ। ਇਹ ਤੁਹਾਡੀ ਪ੍ਰਾਪਤੀ ਹੈ ਕਿ ਤੁਸੀਂ ਇਹਨਾਂ ਦੀਆਂ ਸਟੇਟਸ ਵਿੱਚ ਜਾ ਕੇ ਤੁਸੀਂ ਆਪਣੇ ਜੈਨੋਸਾਈਡ, ਤੁਸੀਂ ਆਪਣੇ ਰੈਫਰੈਂਡਮ ਰਾਹੀਂ ਪੂਰੀ ਦੁਨੀਆ ਦੇ ਵਿੱਚ ਆਪਣੇ ਰਾਜ ਦੀ ਗੱਲ ਕਰਦੇ ਹੋ। ਸੋ ਰਾਜ ਜਿਹੜਾ ਖਾਲਸਾਈ ਰਾਜ, ਉਹ ਤਾਂ ਗੁਰੂ ਸਾਹਿਬ ਨੇ ਤੈਅ ਕੀਤਾ ਹੋਇਆ ਹੈ, ਪਰ ਇਹਦੇ ਨਾਲ ਨਾਲ ਜਿਹੜੇ ਉਪਰਾਲੇ ਆਪਾਂ ਕਰਦੇ ਹਾਂ, ਇਹ ਸਾਰੇ ਹੀ ਤੁਹਾਡੇ ਇਹਦੇ ਵਿੱਚ ਸ਼ਮੂਲੀਅਤ ਦੀ ਲੋੜ ਹੈ। ਬਾਕੀ ਜਿੱਦਾਂ ਬਾਕੀ ਬੁਲਾਰਿਆਂ ਨੇ ਗੱਲ ਕੀਤੀ ਹੈ, ਸਾਡੇ ਕੋਲ ਚੈਲੰਜਸ ਨੇ, ਆਪਾਂ ਜ਼ਰੂਰ ਧਿਆਨ ਦੇਣਾ ਚਾਹੀਦਾ ਨਾਲ ਨਾਲ। ਪਰ ਜਿੱਥੇ ਅੱਜ ਪੋਜ਼ਿਟਿਵਿਟੀ ਦੇ ਨਾਲ ਆਪਾਂ ਇੱਥੇ ਖੜੇ ਹਾਂ, ਇਹਨੂੰ ਵੀ ਜ਼ਰੂਰ ਮੰਨਣਾ ਚਾਹੀਦਾ। ਗੁਰੂ ਸਾਹਿਬ ਕਿਰਪਾ ਕਰਨ। ਕੁਛ ਚੈਲੰਜਸ ਮੈਂ ਗੱਲ ਕਰਦਾ ਜਿਹੜੇ ਪਰਿਵਾਰਕ ਲੈਵਲਾਂ 'ਤੇ ਆਪਾਂ ਨੂੰ ਆਪਣਾ ਧਿਆਨ ਦੇਣ ਦੀ ਲੋੜ ਹੈ। ਪੰਜਾਬੀ, ਅੱਜ ਸਾਡੇ ਘਰਾਂ ਦੇ ਵਿੱਚ ਪੰਜਾਬੀ ਲੈਂਗੁਏਜ ਦਾ ਬਹੁਤ ਘਾਣ ਹੋ ਰਿਹਾ ਹੈ। ਬੱਚਿਆਂ ਨੂੰ ਪੰਜਾਬੀ ਨਹੀਂ ਆ ਰਹੀ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਪੰਜਾਬੀ ਬੋਲੀ, ਪੰਜਾਬੀ ਲਿਖਣੀ ਪੜ੍ਹਨੀ, ਖਾਲਸਾ ਸਕੂਲ ਵਾਲਿਆਂ ਨੂੰ ਬੇਨਤੀ ਹੈ, ਗੁਰਦੁਆਰਾ ਸਾਹਿਬ ਦੀ ਸਾਰੀ ਕਮੇਟੀਆਂ ਨੂੰ, ਇੱਕ ਦਿਨ 1 ਘੰਟੇ ਦੇ ਨਾਲ ਪੰਜਾਬੀ ਨਹੀਂ ਜੇ ਆਉਣੀ, 5 ਦਿਨ ਤੁਹਾਨੂੰ ਪੰਜਾਬੀ ਦੀਆਂ ਕਲਾਸਾਂ ਲਾ ਕੇ ਆਪਣੇ ਜਵਾਕਾਂ ਨੂੰ ਪੰਜਾਬੀ ਸਿਖਾ ਲੈਣੀ ਪੈਣੀ ਆ। ਜਿੱਥੇ ਤੁਹਾਡਾ ਮਾਣ ਮੱਤਾ ਇਤਿਹਾਸ ਇਹ ਬੱਚੇ ਪੜ੍ਹ ਸਕਣ। ਆਪਣੀ ਆਇਡੈਂਟੀਟੀ ਦੇ ਲਈ ਆਪਾਂ ਲੜਦੇ ਹਾਂ। ਘਰਾਂ ਦੇ ਵਿੱਚ ਜੋ ਇਸ਼ੂ ਨੇ ਸਿੱਖੀ ਸਿਧਾਂਤਾਂ ਦੀ, ਉਹ ਲੈ ਕੇ ਓਟ ਆਸਰਾ ਆਪਾਂ ਉਹਨਾਂ ਨੂੰ ਸੋਲਵ ਕਰੀਏ। ਬਾਕੀ ਨਾ ਜ਼ਿਆਦਾ ਕਹਿੰਦਾ ਹੋਇਆ, ਆਏ ਸਾਰੇ ਸੱਜਣਾਂ ਦਾ ਦੂਰੋਂ ਨੇੜਿਓਂ ਸਾਰਿਆਂ ਦਾ ਧੰਨਵਾਦ। ਪ੍ਰਬੰਧਕ ਸੱਜਣਾਂ ਦਾ ਧੰਨਵਾਦ। ਭਾਈ ਹਿੰਮਤ ਸਿੰਘ ਜੀ ਨੂੰ ਗੁਰੂ ਸਾਹਿਬ ਇੱਦਾਂ ਹੀ ਹਿੰਮਤ ਬਖਸ਼ਣ। ਸਾਰੇ ਹੀ ਆਪ ਜੀ ਦੀ ਜੋ ਟੀਮ ਹੈ, ਸਾਰੇ ਜਥੇਬੰਦੀਆਂ, ਇੱਕ ਆਪ ਜੀ ਫੁੱਲ ਰੂਪ ਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਧਿਆਨ ਤੁਹਾਡੇ ਖੰਡੇ ਵੱਲ ਲੈ ਕੇ ਜਾਵਾਂ। ਆਹ ਖੰਡੇ ਦੇ ਵਿੱਚ ਅਲੱਗ-ਅਲੱਗ ਭਾਂਤ ਦੇ ਫੁੱਲ ਲੱਗੇ ਹੋਏ ਦਰਸਾਉਂਦੇ ਨੇ। ਤੁਸੀਂ ਸਾਰੀ ਹੀ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਆ, ਸਾਰੇ ਹੀ ਡਿਫਰੈਂਟ ਰੰਗਾਂ ਦੇ ਵਿੱਚ, ਅਲੱਗ-ਅਲੱਗ ਤੁਹਾਡੇ ਰੰਗ, ਅਲੱਗ ਸਾਈਜ਼ ਹੋ ਸਕਦੇ ਨੇ, ਪਰ ਜੇ ਖੰਡੇ ਦੀ ਪ੍ਰਾਪਤੀ ਕਰਨੀ ਹੈ, ਉਸ ਪੋਲ ਨੂੰ ਲੈਣਾ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਜੋੜਨਾ, ਤਾਂ ਇੱਦਾਂ ਸਾਨੂੰ ਜੋੜ ਕੇ ਭਾਵੇਂ ਜਿੰਨੇ ਮਰਜ਼ੀ ਸਾਡੇ ਵੱਖਰੇ ਮਤਲਬ ਵਿਚਾਰ ਹੋਣ, ਸਾਨੂੰ ਇਹ ਇਕੱਠ ਕਰਨਾ ਹੀ ਪੈਣਾ। ਬਾਕੀ ਤੁਸੀਂ ਦੇਖ ਲਿਆ, ਸਾਡੇ ਚਾਨਣ ਮੁਨਾਰੇ, ਸਾਡੇ ਪਤਵੰਦੇ ਸੱਜਣ ਸਟੇਜ 'ਤੇ ਬੈਠੇ ਨੇ। ਜਦੋਂ ਡਾਕਟਰ ਸਾਹਿਬ ਆਏ ਸੀ, ਉਸ ਤੋਂ ਥੋੜ੍ਹਾ ਚਿਰ ਪਹਿਲਾਂ ਬੱਦਲਵਾਈ ਹੋਈ ਸੀ, ਜਿਨ੍ਹਾਂ ਨੂੰ ਆਪਾਂ ਵਾਕਈ ਚਾਨਣ ਮੁਨਾਰੇ ਕਹਿੰਦੇ ਹਾਂ। ਤਾਂ ਸੂਰਜ ਦੇਵਤਾ ਉਸ ਵੇਲੇ ਪ੍ਰਗਟ ਹੋ ਗਏ, ਪੂਰਾ ਚਾਨਣ ਕਰ ਗਏ ਸੀ।
ਸੋ ਗੁਰੂ ਸਾਹਿਬ ਕਿਰਪਾ ਕਰਨ। ਆਓ ਫਤਿਹ ਦਾ ਜਵਾਬ ਫਤਿਹ ਦਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਰਦਾਰ ਅਮਰਦੀਪ ਸਿੰਘ ਉਹਨਾਂ ਦਾ, ਜੋ ਹਮੇਸ਼ਾ ਹੀ ਚੜ੍ਹਦੀ ਕਲਾ ਨਾਲ ਪੰਥ ਵਾਸਤੇ ਕੰਮ ਕਰਦੇ ਰਹਿੰਦੇ ਹਨ ਜੀ। ਕੈਲੀਫੋਰਨੀਆ ਦੀ ਧਰਤੀ ਤੋਂ ਜਿੱਥੇ ਡਾਕਟਰ ਪ੍ਰਿਤਪਾਲ ਸਿੰਘ ਜੀ ਹੁਣੀ ਆਏ ਆ, ਸੋ ਉੱਥੇ ਇਹ ਵੀ ਹਾਜ਼ਰੀ ਲਵਾ ਰਹੇ। ਧੰਨਵਾਦ ਜੀ। ਸਾਧ ਸੰਗਤ ਜੀ, 17 ਮਈ ਨੂੰ ਕਾਟਰੇਡ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ ਆ। ਗੁਰਦੁਆਰਾ ਸਾਹਿਬ, ਸਿੰਘ ਸਭਾ ਤੇ ਦਸ਼ਮੇਸ਼ ਦਰਬਾਰ ਰਲ ਕੇ ਕੱਢਦੇ ਹਨ। ਸੋ ਆਪ ਜੀ ਨੂੰ ਬੇਨਤੀ ਆ ਉੱਥੇ ਪਹੁੰਚਣ ਦੀ। ਸੋ ਪਹਿਲਾਂ ਵੀ ਅਪੀਲ ਕੀਤੀ, 17 ਅਗਸਤ ਨੂੰ ਵਾਸ਼ਿੰਗਟਨ DC ਦੇ ਵਿੱਚ ਇਸੇ ਧਰਤੀ ਤੇ ਰੈਫਰੈਂਡਮ ਦੀਆਂ ਵੋਟਾਂ ਪੈਣੀਆਂ, ਉਹਦੇ ਵਿੱਚ ਵੀ ਯੋਗਦਾਨ ਆਪ ਜੀ ਨੇ ਪੈਣਾ। ਸੋ 2 ਸੈੱਲ ਫੋਨ ਆਈਫੋਨ ਜਿਹੜੇ ਆ ਉਹ ਸੰਗਤ ਦੇ ਵਿੱਚੋਂ ਗਵਾਚ ਗਏ ਆ। ਭਾਈ ਜੀ ਨੂੰ ਲੱਭੇ ਆ ਉਹ ਇੱਥੇ ਪਹੁੰਚਾ ਦਿਓ, ਤੇ ਇਹ ਇਮਾਨਦਾਰੀ ਦੀ ਗੱਲ ਆ। ਅੱਜ ਅਸੀਂ ਨਗਰ ਕੀਰਤਨ ਦੇ ਵਿੱਚ ਜੁੜੇ ਆ, ਸੋ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਤੇ ਜਿਹਨੂੰ ਵੀ ਲੱਭੇ ਭਾਈ ਪਹੁੰਚਾ ਦਿਓ, ਬੇਨਤੀ ਆ। ਤੇ ਇੱਕ ਕਿਸੇ ਸਿੰਘ ਦੀ ਜਾਂ ਕਿਸੇ ਸਿੰਘਣੀ ਦੀ ਭੈਣ ਦੀ ਸ਼੍ਰੀ ਸਾਹਿਬ ਮੇਰੇ ਕੋਲ ਆ, ਸੋ ਇਹ ਸ਼ਾਸਤਰ ਸੰਭਾਲ ਕੇ ਰੱਖੋ ਭਾਈ, ਇਹ ਵੀ ਪ੍ਰਾਪਤ ਕਰ ਲਿਓ, ਬੇਨਤੀ ਆ। ਸੋ ਆਓ ਡਾਕਟਰ ਹਰਦਮ ਸਿੰਘ ਆਜ਼ਾਦ ਟੈਕਸਸ ਤੋਂ, ਹਰ ਵੇਲੇ ਪੰਥ ਵਾਸਤੇ ਖੜਨ ਵਾਲੇ, ਇਹਨਾਂ ਦਾ ਸਤਿਕਾਰ। ਜਿਹੜੇ ਅੱਜ ਨੌਜਵਾਨ ਬੋਲੇ, ਆ ਜਾਓ ਜੀ ਡਾਕਟਰ ਸਾਹਿਬ। ਜਿਹੜੇ ਹੁਣ ਅਸੈਂਬਲੀਆਂ ਦੇ ਵਿੱਚ ਜੇ ਗੋਡੀ ਕੀਤੀ ਆ, ਜੇ ਬੀਜ ਬੋਇਆ, ਇਹ ਡਾਕਟਰ ਪ੍ਰਿਤਪਾਲ ਸਿੰਘ ਜੀ ਹੋਣੀ, ਅਮਰਜੀਤ ਸਿੰਘ ਹੋਣੀ, ਡਾਕਟਰ ਹਰਦਮ ਸਿੰਘ ਆਜ਼ਾਦ, ਡਾਕਟਰ ਰਣਜੀਤ ਸਿੰਘ ਨੂੰ ਅਸੀਂ ਯਾਦ ਕਰਦੇ ਹਾਂ। ਬਹੁਤ ਸਾਰੇ ਸਿੱਖ ਆ ਭਾਊ ਨਰਿੰਦਰ ਸਿੰਘ ਜੀ ਸਾਡੇ ਅੱਗੇ ਬੈਠੇ ਆ। ਰੀੜ੍ਹ ਦੀ ਹੱਡੀ ਦੇ ਵਿੱਚ ਮਣਕਿਆਂ ਦਾ ਥੋੜਾ ਪ੍ਰੋਬਲਮ ਚੱਲ ਰਹੀ ਆ, ਫਿਰ ਵੀ ਚੱਲ ਕੇ ਖੁੰਡੀ ਦੇ ਨਾਲ ਆਏ ਆ। ਪਹਿਲੇ ਦਿਨ ਤੋਂ ਨਵੰਬਰ ਤੋਂ ਪ੍ਰਚਾਰ ਇਸ ਪਰੇਡ ਦਾ ਆਰੰਭਿਆ, ਉਸ ਦਿਨ ਤੋਂ ਲਗਾਤਾਰਤਾ ਦੇ ਨਾਲ ਬਲਵਿੰਦਰ ਸਿੰਘ ਚੱਠਾ ਜੀ, ਭਾਊ ਨਰਿੰਦਰ ਸਿੰਘ ਜੀ ਯੋਗਦਾਨ ਪਾ ਰਹੇ। ਸੋ ਗੋਡੀ ਇਹਨਾਂ ਬਜ਼ੁਰਗਾਂ ਨੇ ਕੀਤੀ ਆ। ਸੋ ਹੁਣ ਜਿਹੜਾ ਵੱਢਣਾ ਆ ਉਹਨੂੰ, ਫਸਲ ਨੂੰ, ਇਹ ਸਾਡੇ ਸਿੱਖ ਨੌਜਵਾਨ ਜਿਹੜੇ ਅੱਜ ਬੋਲ ਕੇ ਗਏ ਕਿ ਅਸੈਂਬਲੀਆਂ ਦੇ ਵਿੱਚ ਬਿੱਲ ਪਵਾ ਰਹੇ, ਇਲੈਕਸ਼ਨਾਂ ਲੜ ਰਹੇ, ਸੋ ਇਹਨਾਂ ਦੀ ਬਦੌਲਤ ਵੀ ਆਪਾਂ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਇਹਨਾਂ ਦੀ ਘਾਲਣਾ ਨੂੰ। ਸੋ ਇਸ ਕਰਕੇ ਹੁਣ ਮੇਰੀ ਬੇਨਤੀ, ਡਾਕਟਰ ਹਰਦਮ ਸਿੰਘ ਆਜ਼ਾਦ ਥੋੜਾ ਸਮਾਂ ਲਾ ਲਿਓ। ਸੋ ਡਾਕਟਰ, ਫਿਰ ਉਹਨਾਂ ਤੋਂ ਬਾਅਦ ਭਾਈ ਸੰਤੋਖ ਸਿੰਘ ਜੀ ਹਾਜ਼ਰੀ ਲਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੰਟੀਨਿਊ ਕਰੋ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਵਾਬ ਨਹੀਂ ਆਇਆ, ਕੀ ਗੱਲ ਮੇਰੀ ਫਤਿਹ ਨਹੀਂ ਪ੍ਰਵਾਨ? ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਧਰਤੀ ਦੇ ਉੱਤੇ ਸਨ 1963 ਦਾ ਆਇਆ ਹੋਇਆ। ਜਦੋਂ 84 ਵਰਤਿਆ, ਉਦੋਂ ਮੇਰੇ ਕੇਸ ਕਤਲ ਕਰਵਾਏ ਹੋਏ ਸੀ। ਪਰ ਮੈਨੂੰ ਯਾਦ ਆ ਗਿਆ ਕਿ ਪਿਤਾ ਜੀ ਮਾਸਟਰ ਤਾਰਾ ਸਿੰਘ ਦੇ ਕਹਿਣ ਦੇ ਉੱਤੇ ਜੇਲ੍ਹ ਯਾਤਰਾ ਕਰਦੇ ਸੀ। ਮੈਨੂੰ ਇਹ ਪਤਾ ਸੀਗਾ ਵੀ ਪੰਜਾਬੀ ਸੂਬੇ ਦੀ ਗੱਲ ਚੱਲਦੀ ਸੀ। ਮੈਂ ਆਪਣੇ ਆਪ ਨੂੰ ਫਿਟਕਾਰ ਪਾਈ ਵੀ ਫਿੜੇ ਮੂੰਹ ਤੇ ਤੂੰ PhD ਕੀਤੀ ਹੈ, ਤੂੰ ਚੰਗਾ ਸੈਟਅਪ ਹੋਇਆ ਹੈ, ਤੇ ਤੇਰੇ ਪੰਥ ਨੂੰ, ਤੇਰੇ ਵੱਡੇ ਪਰਿਵਾਰ ਨੂੰ ਦਾ ਕੀ ਫਾਇਦਾ ਹੈ? ਮੈਂ ਇਕੱਲੇ ਨੇ ਬਹੁਤ ਰੌਲਾ ਪਾਇਆ ਹਿੰਦੁਸਤਾਨ ਸਰਕਾਰ ਦੇ ਖਿਲਾਫ 84 ਦੇ ਵਿੱਚ। ਇੱਥੇ ਸਿੱਖਾਂ ਦੇ ਨੁਮਾਇੰਦੇ ਵੱਲੋਂ ਮੈਂ ਟੁਡੇ ਦਾ ਉਹ ਪ੍ਰੋਗਰਾਮ ਦੇ ਉੱਤੇ ਵੀ ਅਪੀਅਰ ਹੋਇਆ, ਬਹੁਤ ਟੀਵੀਆਂ ਦੇ ਉੱਤੇ, ਚੈਨਲਾਂ ਦੇ ਉੱਤੇ। ਪਰ ਉਸ ਵੇਲੇ ਸਿੱਖਾਂ ਦੀ ਗਿਣਤੀ ਬਹੁਤ ਘੱਟ ਸੀ। ਤੇ ਕਿਸੇ ਵੀਰ ਨੇ ਤੁਹਾਡੇ ਨਾਲ ਪਹਿਲਾਂ ਸਾਂਝੀ ਕੀਤੀ ਹੈ ਗੱਲ ਕਿ ਕੰਸਿਸਟੈਂਸੀ ਐਂਡ ਪਰਸਿਸਟੈਂਸੀ। ਉਸ ਵੇਲੇ ਗੁਰੂ ਸਾਹਿਬ ਨੇ ਮੇਰੇ ਸਿਰ ਦੇ ਵਿੱਚ ਇਹ ਗੱਲ ਪਾਈ, ਜਦੋਂ ਕਦੇ ਵੀ ਉੱਥੇ ਰੈਫਰੈਂਸ ਲਾਇਬ੍ਰੇਰੀ ਦੇ ਵਿੱਚੋਂ ਸਮਾਨ ਲੁੱਟਿਆ ਗਿਆ, ਰੈਫਰੈਂਸ ਲਾਇਬ੍ਰੇਰੀ ਨੂੰ ਆਪਣਾ ਅੱਗ ਲਾਤੀ। ਮੇਰੇ ਸਿਰ ਦੇ ਵਿੱਚ ਸੁਪਨਾ ਪਾਇਆ ਗੁਰੂ ਨੇ ਕਿ ਭਾਈ ਤੂੰ ਇੱਥੇ ਰੈਫਰੈਂਸ ਲਾਇਬ੍ਰੇਰੀ ਬਣਾ ਲੈ, ਇੱਥੇ ਤਾਂ ਨਹੀਂ ਹਿੰਦੁਸਤਾਨ ਸਰਕਾਰ ਨੇ ਕਦੇ ਆਉਣਾ। ਉਸ ਸੁਪਨੇ ਦੀ ਸਾਕਾਰਤਾ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਨਿਉਂਦਾ ਪੱਤਰ ਦਿੰਦਾ ਹੈ। ਅਸੀਂ 26 ਅਪ੍ਰੈਲ
ਐਸੇ ਸਾਲ 26 ਅਪ੍ਰੈਲ 2025 ਨੂੰ ਹਿਊਸਟਨ ਟੈਕਸਸ ਦੇ ਵਿੱਚ 20 ਏਕੜਾਂ ਦੇ ਉੱਤੇ ਇੱਕ ਅਸੀਂ ਕੈਂਪਸ ਬਣਾ ਰਹੇ ਹਾਂ, ਤੇ ਗੁਰਦੁਆਰਾ ਸਾਹਿਬ 40,000 ਸਕੁਆਇਰ ਫੁੱਟ ਦਾ ਤਿਆਰ ਹੋਇਆ, ਉਹ ਨਹੀਂ ਉਦਘਾਟਨ ਕਰਨਾ ਹੈ। ਕਾਹਦੇ ਵਕਤ ਕਰਨਾ ਹੈ? ਸਿੱਖੀ ਕਈਆਂ ਲੋਕਾਂ ਵਾਸਤੇ ਤੇ ਹੈਗੀ ਹੈ ਇੱਕ ਸ਼ੁਗਲ। ਸਿੱਖੀ ਇਜ਼ ਨਾਟ ਅ ਸ਼ੁਗਲ, ਇਟਸ ਨਾਟ ਅ, ਇਟ ਸ਼ੁੱਡ ਬੀ ਅ ਕਮਿਟਮੈਂਟ। ਹੁਣ ਲੰਗਰਾਂ ਦੇ ਵਿੱਚ ਕਿੰਨੀ ਸੰਗਤ ਬਾਹਰ ਖੜੀ ਹੈ, ਦੇ ਟਿਊਨਿੰਗ ਅਸ ਆਊਟ, ਦੇ ਡੋਨਟ ਵਾਂਟ ਟੂ ਹੀਅਰ। ਸਿੱਖਸ ਫਾਰ ਜਸਟਿਸ ਨੇ ਸਿਰਫ ਇਹੀ ਗੱਲ ਨਹੀਂ ਪੂਰੀ ਕੀਤੀ ਕਿ ਭਾਈ ਦੁਨੀਆ ਭਰ ਦੇ ਵਿੱਚ ਖਾਲਿਸਤਾਨ ਦੀ ਗੱਲ ਹੋਣ ਡਈ ਹੈ, ਉਹਨਾਂ ਨੇ ਵਾਰਤਾਲਾਪ ਵੀ ਬਦਲਿਆ। ਪਹਿਲਾਂ ਸੀ ਅਸੀਂ ਸਿੱਖ ਸਾ ਟੈਰਰਿਸਟ, ਸਾਨੂੰ ਡਿਫੈਂਡ ਕਰਨਾ ਪੈਂਦਾ ਸੀ ਵੀ ਅਸੀਂ ਟੈਰਰਿਸਟ ਹੈ ਨਹੀਂ ਗੇ। ਹੁਣ ਸਾਨੂੰ ਡਿਫੈਂਡ ਨਹੀਂ ਕਰਨਾ ਪੈਂਦਾ, ਹਿੰਦੁਸਤਾਨ ਸਰਕਾਰ ਨੂੰ ਡਿਫੈਂਡ ਕਰਨਾ ਪੈਂਦਾ। ਸੋ ਕੋਈ ਕਿਸੇ ਵੇਲੇ ਹਿੱਸਾ ਪਾਉਂਦਾ, ਕੋਈ ਕਿਸੇ ਵੇਲੇ ਹਿੱਸਾ ਪਾਉਂਦਾ। ਸਾਡਾ ਫਰਜ਼ ਬਣਦਾ ਕਿ ਅਸੀਂ ਰਲ ਮਿਲ ਕੇ ਪੰਥ ਦੀ ਆਵਾਜ਼ ਨੂੰ ਕਹੀਏ, ਲਈਏ। ਜੋ 86 ਵਿੱਚ ਅਸੀਂ ਰੌਲਾ ਪਾਇਆ ਉਹਦਾ ਪਤਾ ਨਹੀਂ ਕੋਈ ਅਸਰ ਪਿਆ ਕਿਸੇ ਉੱਤੇ ਕਿ ਨਹੀਂ ਪਿਆ, ਪਰ ਉਹ ਚਿੜੀ ਦੀ ਗੱਲਾਂ ਦੇ ਧਾਰਨ ਵਿੱਚ ਘੱਟੋ ਘੱਟ ਵੀ ਰੌਲਾ ਤੇ ਪਾਇਆ ਸੀ ਨਾ। ਜੇ ਤੁਹਾਡੇ ਮਨ ਦੇ ਵਿੱਚ ਉਸ ਵੇਲੇ 84 ਤੋਂ ਬਾਅਦ ਜਿਹੜੇ ਮੇਰੇ ਵਰਗੇ ਹੋਰ ਬੰਦੇ ਸੀ ਜਿਨ੍ਹਾਂ ਨੇ ਕੇਸ ਕਤਲ ਕਰਵਾਏ ਸੀ, ਬਹੁਤ ਉਸ ਵਾਕਿਆ ਤੋਂ ਬਾਅਦ ਸਿੱਖ ਬਣੇ ਹੋ, ਸਿੱਖ ਸਜੇ, ਤੇ ਉਹਨਾਂ ਦੀ ਕੰਟਰੀਬਿਊਸ਼ਨ ਸਾਰਿਆਂ ਦੀ ਹੈਗੀ ਹੈ। ਤੇ ਮੈਂ ਜਿਹੜੇ ਵੀਰ ਭੈਣ ਬਾਹਰ ਹੁਣ ਉਹ ਦੇ ਆਰ, ਮੈਂ ਕਹੂੰਗਾ ਵੀ ਉਹ ਆਪਣੀ ਹਾਬੀ ਸਮਝਦੇ ਆ, ਸਿੱਖੀ ਇੱਕ ਹਾਬੀ ਹੈ, ਸਿੱਖਾਂ ਦੇ ਘਰਾਂ ਜੰਮੇ ਆ, ਇਸ ਕਰਕੇ ਅਸੀਂ ਸਿੱਖ ਹਾਂ। ਪਰ ਸਾਨੂੰ ਉਸ ਤੋਂ ਅੱਗੇ ਜਾਣਾ ਪੈਣਾ। ਜੇ ਇਹ ਨੌਜਵਾਨਾਂ ਨੂੰ ਅਸੀਂ ਆਪਣੇ ਇਲੈਕਟਿਡ ਅਫੀਸ਼ੀਅਲ ਬਣਾਉਣਾ ਹੈ ਤੇ ਵੀ ਹੈਵ ਟੂ ਹੈਵ ਦੈਟ ਕਮਿਟਮੈਂਟ। ਸੋ ਕੰਸਿਸਟੈਂਸੀ ਐਂਡ ਕਮਿਟਮੈਂਟ ਇਜ਼ ਮਾਈ ਮੇਨ ਮੈਸੇਜ। ਇੰਨੇ ਸ਼ਬਦਾਂ ਦੇ ਨਾਲ ਕਿਸੇ ਦੀ ਭੁੱਲ ਚੁੱਕ ਲਈ ਕਿ ਮਾਨਾ ਜਾ ਚੁੱਕਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਡਾਕਟਰ ਸਾਹਿਬ ਦਾ। ਸਾਧ ਸੰਗਤ ਜੀ, ਸੈਚਰਡੇ ਅਪ੍ਰੈਲ 12 ਨੂੰ ਗੁਰਦੁਆਰਾ ਸਾਹਿਬ ਸਿੰਘ ਸਭਾ ਫੇਅਰਫੈਕਸ ਬਰੈਡਕ ਤੇ ਅੰਮ੍ਰਿਤ ਸੰਚਾਰ ਹੋ ਰਿਹਾ। ਜਿਹੜੇ ਗੁਰੂ ਵਾਲੇ ਨਹੀਂ ਬਣੇ ਭਾਈ, ਬੇਨਤੀ ਆ, ਸੋ ਮੇਰੀ ਬੇਨਤੀ ਆ ਡਾਕਟਰ ਬਖਸ਼ੀਸ਼ ਸਿੰਘ ਸੰਧੂ ਜੀ ਉਹ ਵੀ ਆ ਜਾਣ, 2-4 ਮਿੰਟ ਹਾਜ਼ਰੀ ਲਵਾਉਣ। ਸੋ ਨਾਲ ਬੇਨਤੀ ਆ ਭਾਈ ਪਵਨ ਸਿੰਘ ਜੀ ਗੁਰਦੁਆਰਾ ਸਾਹਿਬ ਸਿੰਘ ਸਭਾ ਤੋਂ, ਸਾਡੇ ਨੌਜਵਾਨ ਪ੍ਰਧਾਨ ਭਾਈ ਪਵਨ ਸਿੰਘ ਜੀ, ਉਹ ਵੀ ਆ ਜਾਣ ਸਟੇਜ ਤੇ, ਥੋੜਾ ਮੈਸੇਜ ਦੇ ਕੇ ਜਾਣ ਜੀ। ਸੋ ਮੇਰੀ ਬੇਨਤੀ ਡਾਕਟਰ ਬਖਸ਼ੀਸ਼ ਸਿੰਘ ਜੀ ਉਹ ਵੀ 2-4 ਮਿੰਟ ਲਵਾ ਦੇਣ ਹਾਜ਼ਰੀ। ਉਪਰੰਤ ਸਰਦਾਰ ਸੰਤੋਖ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ, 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 ਖਾਲਿਸਤਾਨ। ਪੰਜਾਬ ਹਲ, ਕਿਸਾਨ ਹਲ, ਅਕਾਲ ਤਖਤ ਤੋਂ ਆਈ ਆਵਾਜ਼। ਪਿਆਰੇ ਖਾਲਸਾ ਜੀ, ਖਾਲਿਸਤਾਨ ਦੀ ਆਜ਼ਾਦੀ ਵਾਸਤੇ ਹੋਰ ਰੈਫਰੈਂਡਮ ਦੀਆਂ ਵੋਟਾਂ ਦਾ ਅਗਲਾ ਪੜਾਅ ਆ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ DC। ਤਰੀਕ ਆ ਅਗਸਤ 17। ਹਰ ਇੱਕ ਸਿੱਖ ਤੇ ਸਿੱਖਣੀ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਆਪਣੀ ਫੈਮਿਲੀ ਨੂੰ ਲਿਆਓ, ਉੱਥੇ ਵੋਟਾਂ ਪਾਈਏ, ਪੰਜਾਬ ਨੂੰ ਆਜ਼ਾਦ ਕਰਾਉਣਾ ਵਾ। ਪੰਜਾਬ ਦੇ ਲੋਕਾਂ ਨੂੰ ਗੁਲਾਮੀ ਤੇ ਗਰੀਬੀ ਦੀ ਦਲਦਲ ਵਿੱਚੋਂ ਕੱਢਣ ਵਾਸਤੇ ਇੱਕੋ ਹੀ ਤਰੀਕਾ ਵਾ, ਪੰਜਾਬ ਹਲ, ਪੰਜਾਬ ਹਲ। ਹਿੰਦੁਸਤਾਨ ਸਾਡੇ ਤੇ ਹਰ ਤਰੀਕੇ ਨਾਲ ਹਮਲੇ ਕਰ ਰਿਹਾ ਵਾ, ਉਹ ਸਾਡੀ ਜਾਨੀ ਤੇ ਆਰਥਿਕ ਨਸ਼ੋਖੁਸ਼ੀ ਕਰ ਰਿਹਾ ਵਾ। ਪੰਜਾਬ ਦੀ ਧਰਤੀ ਉੱਤੇ, ਪੰਜਾਬੀ ਬੋਲੀ ਉੱਤੇ, ਸਿੱਖਾਂ ਉੱਤੇ, ਸਿੱਖੀ ਉੱਤੇ, ਜੇ ਆਪਾਂ ਪੰਜਾਬ ਦੀ ਧਰਤੀ ਨੂੰ, ਪੰਜਾਬੀ ਬੋਲੀ ਨੂੰ, ਸਿੱਖਾਂ ਨੂੰ, ਸਿੱਖੀ ਨੂੰ ਬਚਾਉਣਾ ਵਾ ਤੇ ਉਹਦਾ ਇੱਕੋ ਇੱਕ ਇਲਾਜ ਆ ਪੰਜਾਬ ਦੀ ਆਜ਼ਾਦੀ। ਹਿੰਦੁਸਤਾਨ ਹਰ
ਤੀਕੇ ਦਾ ਹਥਿਆਰ ਸਾਡੇ ਤੇ ਵਰਤ ਰਿਹਾ ਵਾ, ਪਰ ਜਿਹੜਾ ਸਾਡਾ ਹਥਿਆਰ ਆ ਉਹ ਦੁਨੀਆ ਦੇ ਸਭ ਹਥਿਆਰਾਂ ਤੋਂ ਤਾਕਤਵਰ ਆ। ਇਸ ਪੈਨ ਦੀ ਤਾਕਤ ਨਾਲ ਸਰਕਾਰਾਂ ਬਣਦੀਆਂ ਨੇ, ਇਸ ਪੈਨ ਦੀ ਤਾਕਤ ਨਾਲ ਸਰਕਾਰਾਂ ਢਹਿੰਦੀਆਂ ਨੇ, ਇਸ ਪੈਨ ਦੀ ਤਾਕਤ ਨਾਲ ਨਵੇਂ ਦੇਸ਼ ਬਣਦੇ ਨੇ ਤੇ ਅਗਲਾ ਦੇਸ਼ ਜਿਹੜਾ ਆਜ਼ਾਦ ਹੋ ਰਿਹਾ ਵਾ ਉਹ ਆ ਪੰਜਾਬ ਖਾਲਿਸਤਾਨ। ਪੰਜਾਬ ਖਾਲਿਸਤਾਨ ਵਾਸਤੇ ਸਾਰੇ ਸਿੱਖਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਸਿੱਖ ਨੈਸ਼ਨਲਸ ਬਣੋ, ਤੁਸੀਂ ਸਿੱਖ ਨੈਸ਼ਨਲਿਜ਼ਮ ਨੂੰ ਅਪਲਾਈ ਕਰੋ, ਇਸ ਨੂੰ ਤੁਸੀਂ ਅਪਣਾਓ। ਸਿੱਖ ਨੈਸ਼ਨ ਦਾ ਮਤਲਬ ਆ ਸਾਡੀ ਆਇਡੈਂਟੀਟੀ ਕਾਇਮ ਰਹਿਣੀ ਚਾਹੀਦੀ ਆ, ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ, ਸਿਵਲ ਰਾਈਟਸ, ਪੋਲੀਟੀਕਲ ਰਾਈਟਸ, ਇਕਨੋਮਿਕ ਰਾਈਟਸ। ਜੇ ਤੁਸੀਂ ਆਪਣੇ ਸਿਵਲ ਐਂਡ ਪੋਲੀਟੀਕਲ ਰਾਈਟਸ, ਸੋਸ਼ਲ ਐਂਡ ਕਲਚਰ ਰਾਈਟਸ ਲੈਣੇ ਨੇ ਤੇ ਪੰਜਾਬ ਨੂੰ ਆਜ਼ਾਦ ਕਰਨਾ ਪਏਗਾ। ਪੰਜਾਬ ਨੂੰ ਆਜ਼ਾਦ ਕਰਨ ਵਾਸਤੇ ਆਪਾਂ ਇਕੱਠੇ ਆ। ਸਿੱਖ ਜਥੇਦਾਰ ਕੌਂਸਲ ਆਫ ਖਾਲਿਸਤਾਨ, ਤੁਹਾਡੇ ਕੌਂਸਲ ਆਫ ਖਾਲਿਸਤਾਨ, ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ ਵਾ। ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਤਨ ਮਨ ਧਨ ਨਾਲ ਅਸੀਂ ਹਰ ਤਰੀਕੇ ਨਾਲ ਆਪਣੀ ਕੋਸ਼ਿਸ਼ ਕਰਾਂਗੇ। ਜੋ ਤੁਹਾਨੂੰ ਅਸੀਂ ਗੱਲਾਂ ਕਈਆਂ ਸਾਲਾਂ ਤੋਂ ਦੱਸਦੇ ਆ ਰਹੇ ਹਾਂ, 20 ਸਾਲਾਂ ਤੋਂ ਦੱਸਦੇ ਆ ਰਹੇ ਹਾਂ, ਹੁਣ ਯੂਨਾਈਟਿਡ ਸਟੇਟਸ ਕਮਿਸ਼ਨ ਔਨ ਇੰਟਰਨੈਸ਼ਨਲ ਰਿਲੀਜੀਅਸ ਫਰੀडम, ਯੂਨਾਈਟਿਡ ਸਟੇਟਸ ਕਮਿਸ਼ਨ ਔਨ ਇੰਟਰਨੈਸ਼ਨਲ ਰਿਲੀਜੀਅਸ ਫਰੀडम ਦੀ ਰਿਪੋਰਟ ਥੋੜੇ ਦਿਨ ਪਹਿਲਾਂ ਆਈ ਆ। ਉਹਦੇ ਵਿੱਚ ਕਿਹਾ ਗਿਆ ਵਾ ਕਿ ਹਿੰਦੁਸਤਾਨ ਦੀ ਸਰਕਾਰ ਸਿੱਖਾਂ ਤੇ ਰਿਪਰੈਸ਼ਨ ਕਰਦੀ ਆ, ਸਿੱਖਾਂ ਨੂੰ ਮਾਰਦੀਆਂ ਸਾਜ਼ਿਸ਼ਾਂ ਕਰਦੀ ਆ, ਉਹ ਸਿੱਖਾਂ ਨੂੰ ਮਾਰਦੀ ਆ। ਤੇ ਤੁਹਾਡੇ ਕੋਲ ਕੀ ਜਵਾਬ ਆ? ਤੁਸੀਂ ਗੱਲਾਂ ਕਰਕੇ ਖਾਲਸਾ ਨਹੀਂ ਬਣਾ ਸਕਦੇ। ਆਪਾਂ ਖਾਲਸਤਾਨ ਬਣਾਵਾਂ ਸਿੱਖੀ ਤੇ ਸਿੱਖਾਂ ਨੂੰ ਬਚਾਉਣ ਵਾਸਤੇ, ਆਪਣੀ ਧਾਰਮਿਕ ਆਜ਼ਾਦੀ ਵਾਸਤੇ ਤੇ ਆਪਣੀ ਆਰਥਿਕ ਖੁਸ਼ਹਾਲੀ ਵਾਸਤੇ। ਇੱਕੋ ਹੀ ਇੱਕ ਹੱਲ ਆ, ਪੰਜਾਬ ਦੀ ਆਜ਼ਾਦੀ, ਖਾਲਿਸਤਾਨ, ਖਾਲਿਸਤਾਨ। ਬਹੁਤ ਧੰਨਵਾਦ ਹੈ ਨਾਰਥ ਈਸਟ ਕੋਆਰਡੀਨੇਸ਼ਨ ਕਮੇਟੀ ਦਾ, ਹਿੰਮਤ ਸਿੰਘ ਜੀ ਦਾ, ਬਾਕੀ ਸਾਰੇ ਸੰਗਤਾਂ ਦਾ, ਬਾਕੀ ਸਾਰੇ ਗੁਰਦੁਆਰਿਆਂ ਦੀਆਂ ਕਮੇਟੀਆਂ ਦਾ। ਇਹ ਤੁਸੀਂ ਅੱਜ ਲਿਖ ਲਓ 17 ਅਗਸਤ ਦਾ ਆਪਣੀਆਂ ਵਕੇਸ਼ਨਾਂ, ਹੁਣੇ ਤੁਸੀਂ ਉਸ ਤੋਂ ਪਹਿਲਾਂ ਲੈ ਲਓ ਆਪਣੇ, ਤੁਸੀਂ ਆਪਣੇ ਕੈਲੰਡਰ ਤੇ ਲਿਖ ਲਓ ਕਿ 17 ਤਰੀਕ ਨੂੰ ਤੁਹਾਡੀ ਹਾਜ਼ਰੀ ਇੱਥੇ ਲੱਗਣੀ ਆ, ਤੁਹਾਡੀਆਂ ਫੈਮਲੀਆਂ ਦੇ ਨਾਲ। ਆਪਾਂ ਪੰਜਾਬ ਨੂੰ ਆਜ਼ਾਦ ਕਰਾਉਣਾ ਵਾ, ਹੋਰ ਕੋਈ ਤਰੀਕਾ ਨਹੀਂਗਾ। ਖਾਲਿਸਤਾਨ ਤੇ ਬਹੁਤ ਫਿਰ ਤੁਹਾਡਾ ਸਾਰਿਆਂ ਦਾ ਨਾਰਥ ਈਸਟ ਸਿੱਖ ਕਮੇਟੀ ਦਾ ਧੰਨਵਾਦ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ ਉਹਨਾਂ ਨੇ ਦੇਖੋ ਕਿੰਨੇ ਐਕਸਾਈਟਡ ਆ। 5 ਨਾਰੇ ਖਾਲਿਸਤਾਨ ਦੇ ਮਾਰੇ ਤੇ ਸਮਾਪਤੀ ਫਿਰ ਇੱਕ ਖਾਲਿਸਤਾਨ ਦਾ ਨਾਰਾ ਜਿਹੜਾ ਉਹਨਾਂ ਨੇ, ਕਿਉਂਕਿ ਉਹਨਾਂ ਦੇ ਅੰਦਰੋਂ ਨਿਕਲਦਾ। ਹਰ ਕੰਟਰੀ ਦੇ ਵਿੱਚ ਵਿਜ਼ਿਟ ਕਰਦੇ, ਜਿੱਥੇ ਵੀ ਰੈਫਰੈਂਡਮ ਹੁੰਦਾ। ਧੰਨਵਾਦ ਆ। ਸੋ ਸਾਧ ਸੰਗਤ ਜੀ, ਹੁਣ ਮੇਰੀ ਬੇਨਤੀ ਆ, ਸਰਦਾਰ ਸੰਤੋਖ ਸਿੰਘ ਜੀ ਇੰਡੀਆਨਾ ਤੋਂ ਬੜਾ ਯੋਗਦਾਨ ਪਾਉਂਦੇ ਆ ਪੰਜਾਬ ਦੀ ਧਰਤੀ ਤੇ ਵੀ। ਸੋ ਨਾਲ ਦੀ ਨਾਲ ਮੇਰੇ ਖੱਬੇ ਪਾਸੇ ਸਿੱਖ ਯੂਥ ਆਫ ਅਮਰੀਕਾ ਦੇ ਨੌਜਵਾਨਾਂ ਨੇ ਇੱਕ ਪ੍ਰਦਰਸ਼ਨੀ ਲਾਈ ਆ, ਜ਼ਰੂਰ ਦੇਖੋ। ਉਹਨਾਂ ਦੇ ਕੋਲ ਪਿਕਚਰਾਂ ਬਹੁਤ ਸਾਰਾ ਹੈਗੇ ਆ, ਜਿਹੜਾ ਸਮਾਨ ਆ 1984 ਦੇ ਸੰਬੰਧਿਤ ਜਿੰਨੇ ਵੀ ਸਾਡੇ ਸਿੰਘ ਸ਼ਹੀਦ ਹੋਏ ਆ, ਸ਼ਹਾਦਤਾਂ ਹੋਈਆਂ, ਉਹ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਜੀ। ਬੇਨਤੀ ਆ ਅਨੰਤਵੀਰ ਸਿੰਘ ਜੀ ਡੰਡਾਕ ਗੁਰਦੁਆਰਾ ਸਾਹਿਬ ਤੋਂ, ਉਹ ਵੀ ਨੇੜੇ ਆ ਜਾਓ। ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ, ਸਾਧ ਸੰਗਤ ਜੀ ਪਿੱਛੇ ਸਟੇਜ ਦੇ ਬੱਸ ਆ ਚੁੱਕੀ ਆ, ਉਹ ਵੀ ਆ ਜਾਣ ਜੀ। ਹੁਣ ਮੇਰੀ ਬੇਨਤੀ ਆ ਸਰਦਾਰ ਸੰਤੋਖ ਸਿੰਘ ਜੀ, ਉਹ ਆਪ ਜੀ ਦੇ ਨਾਲ 2-4 ਮਿੰਟ ਲਾਣਗੇ। ਉਪਰੰਤ ਸਰਦਾਰ ਅਨੰਤਵੀਰ ਸਿੰਘ ਜੀ ਗੁਰਦੁਆਰਾ ਸਾਹਿਬ ਡੰਡਾਕ ਤੋਂ। ਨਵਤੇਜ ਸਿੰਘ ਤੇਜੀ ਭਾਜੀ ਤੁਸੀਂ ਵੀ ਆ ਜਾਓ, 1 ਮਿੰਟ ਉੱਤੇ ਆ ਜਾਓ ਜੀ, ਤੁਹਾਨੂੰ ਹੁਣੇ ਹੀ ਸਮਾਂ ਦਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जे तो प्रेम खिलन का चाहो, सिर तर तली गली मेरी आओ, इत मार्ग पैर तरीजे, सिर दीजे कान न कीजे। पूरे अमेरिका दे दूर दूर तो खालसा साजना दिवस मनाउण वास्ते सिख पंथ नूं प्यार करन वालियां साडियां सत्कारयोग हस्तियां ते समूह साध संगत जिहड़ी भी पहुंची आ, सारिआं नूं गुरु फतेह प्रवान होवे जी। वाहेगुरु जी का खालसा, वाहेगुरु जी की फतेह। दास कुछ भी कहने तो पहला दुनिया अमेरिका दे साडे भैन भरा जिहड़े अपने घरां च अज बैठे ने ते इस देश दे हर शहर ते इस देश तो बाहर इंडिया तक TV 84 ਅਤੇ ਹੋਰ ਮੀਡੀਆ ਦੇ ਰਾਹੀਂ ਜਿਹੜੇ ਵੀ ਇਸ
ਸਿਸਟਮ ਨੂੰ, ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉਹਨਾਂ ਬੋਲਾਂ ਨੂੰ ਆਪਣੇ ਦਿਲ ਦੇ ਨੇੜੇ ਲਿਆ ਕੇ ਯਾਦ ਕਰਨ ਦੀ ਕੋਸ਼ਿਸ਼ ਕਰੋ, ਜਿਹਦੇ ਵਿੱਚ ਸੰਤ ਤਕਰੀਬਨ ਹਰ ਸਪੀਚ ਵਿੱਚ ਕਹਿੰਦੇ ਸਨ ਵੀ ਘਰ ਘਰ ਜਾ ਕੇ ਕੱਲੀ ਕੱਲੀ ਮਾਤਾ ਪਿਤਾ ਬਜ਼ੁਰਗ ਨੂੰ ਦੱਸ ਦਿਓ ਸਿੱਖ ਕੌਮ ਗੁਲਾਮ ਹੈ, ਆਜ਼ਾਦੀ ਸਾਡਾ ਹੱਕ ਹੈ। ਤੇ ਥੋੜ੍ਹੀ ਦੇਰ ਪਹਿਲਾਂ ਹੀ ਡਾਕਟਰ ਅਮਰਜੀਤ ਸਿੰਘ ਹੋਣਾ ਨੇ ਉਹਨਾਂ ਦੇ ਉਸ ਵੇਰਵੇ ਨੂੰ ਦੱਸਿਆ ਕਿ ਸੰਤ ਜਰਨੈਲ ਸਿੰਘ ਹੋਣਾ ਨੇ ਇਹ ਵੀ ਗੱਲ ਕਹੀ ਸੀ ਵੀ ਜਦੋਂ ਇੰਡੀਆ ਦੀ ਆਰਮੀ ਦਰਬਾਰ ਸਾਹਿਬ ਵਿੱਚ ਪੈਰ ਪਾਵੇਗੀ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ, ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾ ਚੁੱਕੀ ਆ। ਉਸ ਨੀਂਹ ਦੇ ਉੱਤੇ ਇੱਟਾਂ ਲਾਉਣ ਵਾਸਤੇ ਸਾਡੇ ਤਕਰੀਬਨ 1.5 ਲੱਖ ਸਿੰਘ ਸਿੰਘਣੀਆਂ ਨੇ ਸ਼ਹਾਦਤਾਂ ਦੇ ਕੇ ਉਸ ਦੀਵਾਰ ਦੇ ਉੱਤੇ ਉਹ ਇੱਟਾਂ ਲਾਉਣੀਆਂ ਸ਼ੁਰੂ ਕੀਤੀਆਂ ਨੇ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਪੂਰੀ ਸਿੱਖ ਕੌਮ ਨੂੰ ਵੀ ਉਸ ਖਾਲਿਸਤਾਨ ਦੀ ਇਮਾਰਤ ਵਿੱਚ ਯੋਗਦਾਨ ਪਾਉਣ ਵਾਸਤੇ ਆਪੋ ਆਪਣੀ ਹੈਸੀਅਤ ਦੇ ਅਨੁਸਾਰ ਆਪਾਂ ਨੂੰ ਹਿੱਸਾ ਪਾਉਣਾ ਚਾਹੀਦਾ। ਜੋ ਕੁਛ ਵੀ ਅਸਾਂ ਸੁਣਿਆ, ਜੋ ਕੁਝ ਅਸਾਂ ਆਪਣੀਆਂ ਅੱਖਾਂ ਨਾਲ ਵੇਖਿਆ, ਮੈਂ ਜਾਂ ਮੇਰੀ ਉਮਰ ਦੇ ਜਿਹੜੇ ਵੀਰ ਨੇ ਜਾਂ ਮੇਰੇ ਲਾਗੇ ਦੇ ਜਿਹੜੇ ਉਮਰ ਦੇ ਨੇੜੇ ਦੇ ਵੀਰ ਨੇ, ਉਹਨਾਂ ਨੂੰ ਉਹ ਸਾਰੀ ਗੱਲਾਂ ਯਾਦ ਕਰਕੇ ਤੇ ਸਾਨੂੰ ਆਪੋ ਆਪਣੇ ਘਰਾਂ ਵਿੱਚ ਆਪਣੇ ਬੱਚਿਆਂ ਨੂੰ ਸਭ ਕੁਝ ਦੱਸਣਾ ਚਾਹੀਦਾ ਵੀ ਕੌਮ ਨੇ ਇਸ ਵਿਪਲਵਾਦ ਨੇ ਸਿੱਖ ਕੌਮ ਦੇ ਨਾਲ ਕੀ ਕੀ ਨਹੀਂ ਕੀਤਾ। ਤੇ ਅੱਜ ਵੀ ਇੱਕ ਬੇਨਤੀ ਹੋਰ ਕਰਾਂਗਾ ਵੀ ਜਿਹੜਾ ਵੀ ਮੇਰਾ ਵੀਰ, ਜਿਹੜੀ ਵੀ ਮੇਰੀ ਭੈਣ ਚਾਹੁੰਦੀ ਹੈ ਵੀ ਮੇਰੇ ਬੱਚੇ ਸਿੱਖੀਜ਼ਮ ਬਾਰੇ ਉਹਨਾਂ ਨੂੰ ਚਾਨਣਾ ਹੋਵੇ, ਉਹਨਾਂ ਨੂੰ ਪਤਾ ਲੱਗੇ, ਜੇ ਉਹ TV 84 ਨੂੰ ਹੀ ਡੇਲੀ 1.5 ਘੰਟਾ ਸੁਣਨਾ ਸ਼ੁਰੂ ਕਰਨ ਤੇ ਡਾਕਟਰ ਅਮਰਜੀਤ ਸਿੰਘ ਜੀ ਬੜੀ ਦਲੀਲ ਦੇ ਨਾਲ, ਬੜੀ ਡਿਟੇਲ ਦੇ ਨਾਲ ਸਿੱਖ ਕੌਮ ਦੇ ਨਾਲ ਕੀ ਵਾਪਰਿਆ, ਕੀ ਹੁਣ ਹੋ ਰਿਹਾ ਤੇ ਕੀ ਫਿਊਚਰ ਹੋਣ ਦੀ ਆਸ ਹੈ ਉਹ ਦੱਸਦੇ ਨੇ। ਇਹ ਸਾਰਾ ਕੁਝ ਕਰਨ ਵਾਸਤੇ ਸਾਨੂੰ ਆਪਣੇ ਬੱਚੇ ਨੂੰ ਇਸ ਪਾਸੇ ਤੋਰਨਾ ਚਾਹੀਦਾ ਤੇ ਕੌਮ ਦੇ ਸਮੇਂ ਦੇ ਹਾਣੀ ਬਣਾ ਕੇ ਸਾਡੇ ਬੱਚੇ ਇਸ ਸਮੇਂ ਦੇ ਹਾਣੀ ਹੋਣ ਤੇ ਸਿੱਖ ਰਾਜ ਦੀ ਪ੍ਰਾਪਤੀ ਵਾਸਤੇ ਆਪਣੇ ਉਪਰਾਲੇ ਕਰਨ। ਜਿੰਨਾ ਇੱਥੋਂ ਦੇ ਸਾਰੇ ਗੁਰਸਿੱਖ ਵੀਰਾਂ ਨੇ ਜਿਹਨਾਂ ਉਪਰਾਲੇ ਕੀਤੇ ਨੇ, ਇਹਨਾਂ ਸਾਰੇ ਦੇਸ਼ਾਂ ਵਿੱਚ ਸਾਡੀ ਸਿੱਖੀ ਦੀ ਆਵਾਜ਼ ਬੜੀ ਬੁਲੰਦ ਹੋਈ ਆ। ਸਾਡੀ ਹਰ ਪਾਸੇ ਤੋਂ ਜਿਹੜੀ ਆ ਸਾਡੇ ਸਟੈਪ ਫਾਰਵਰਡ ਹੋਏ ਨੇ, ਪਰ ਜਿੰਨੀ ਵੀ ਸਾਡੀ ਗੱਲਬਾਤ ਹੈ, ਜਿਹੜਾ ਰਾਜ ਬਿਨਾਂ ਨਾ ਧਰਮ ਚੱਲੇ ਹਾਂ, ਉਹਦੇ ਸੰਬੰਧ ਵਿੱਚ ਖਾਲਿਸਤਾਨ ਦੀ ਪ੍ਰਾਪਤੀ ਤੋਂ ਬਿਨਾਂ ਸਾਡੇ ਜਿਹੜੇ ਜਿੰਨੇ ਮਸਲੇ ਨੇ ਉਹਨਾਂ ਦਾ ਕੋਈ ਹੱਲ ਨਹੀਂ। ਤੇ ਖਾਲਿਸਤਾਨ ਪੰਜਾਬ ਦੀ ਧਰਤੀ ਤੇ ਬਣਨਾ ਤੇ ਪੰਜਾਬ ਵਿੱਚ ਜਿਹੜੇ ਨੇ ਬਾਰ-ਬਾਰ ਉੱਥੇ ਵੀ ਜਿਹੜੇ ਗੁਰਸਿੱਖ ਵੀਰ ਨੇ ਕੁਛ ਜਿਹੜੇ ਮੌਕੇ ਤੇ ਮੋਰਚੇ ਵੀ ਲਾਉਂਦੇ ਨੇ, ਲਗਾਤਾਰ ਉਪਰਾਲੇ ਕਰਦੇ ਨੇ, ਪਰ ਉੱਥੋਂ ਦੀ ਵਿਪਲਵਾਦ ਸਰਕਾਰ ਜਿਹੜੀ ਆ ਉਹ ਸਾਡੇ ਮੋਰਚਿਆਂ ਨੂੰ ਫੇਲ ਕਰਨ ਵਿੱਚ ਕਾਮਯਾਬ ਹੋ ਜਾਂਦੀ ਆ। ਤੇ ਇੱਥੇ ਬੈਠੇ ਸਾਰੇ ਵੀਰਾਂ ਨੂੰ ਇਹ ਵੀ ਬੇਨਤੀ ਆ ਕਿ ਜਿਹੜੇ ਪਿੱਛੇ ਮੋਰਚੇ ਚੱਲਦੇ ਨੇ ਉਹਨਾਂ ਦੇ ਵਿੱਚ ਵੀ ਉੱਥੋਂ ਦੇ ਹਾਲਾਤਾਂ ਦੇ ਮੁਤਾਬਕ ਆਪਣਾ ਕੋਈ ਨਾ ਕੋਈ ਮੈਸੇਜ ਸੁਨੇਹਾ ਦੇ ਕੇ ਉਹਨਾਂ ਦੇ ਹੌਸਲੇ ਬੁਲੰਦ ਕਰਨੇ ਚਾਹੀਦੇ ਨੇ। ਤੇ ਇੰਨੇ ਕੁ ਬਚਨਾਂ ਦੇ ਨਾਲ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਰਦਾਰ ਸੰਤੋਖ ਸਿੰਘ ਜੀ ਉਹਨਾਂ ਦਾ। ਸੋ ਮੇਰੀ ਬੇਨਤੀ ਆ ਸਰਦਾਰ ਅਨੰਤਵੀਰ ਸਿੰਘ ਜੀ ਗੁਰਦੁਆਰਾ ਸਾਹਿਬ ਮੈਰੀਲੈਂਡ ਡੰਡਾਕ ਤੋਂ, ਉਹ ਵੀ 2 ਮਿੰਟ ਲਈ ਹਾਜ਼ਰੀ ਲਵਾਉਣਗੇ। ਗੁਰੂ ਰੂਪ ਗੁਰੂ ਪਿਆਰੀ ਸਨਮਾਨਯੋਗ ਸਤਿਕਾਰਯੋਗ ਸਾਧ ਸੰਗਤ ਜੀ, ਦਸਮ ਪਿਤਾ ਬਖਸ਼ੀ ਫਤਿਹ ਦੀ ਸਾਂਝ ਗੱਜ ਵੱਜ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਬਾਲਟੀਮੋਰ ਸਿੱਖ ਸੁਸਾਇਟੀ ਡੰਡਾਕ ਮੈਰੀਲੈਂਡ ਵੱਲੋਂ ਸਮੁੱਚੇ ਸਿੱਖ ਪੰਥ ਨੂੰ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ। ਸਾਧ ਸੰਗਤ ਜੀ, ਗੁਰਾਂ ਧੰਨ ਧੰਨ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਵਿਖੇ ਕੀਤੇ ਹੁਕਮਾਂ 'ਚ 29 ਨੰਬਰ ਹੁਕਮ ਕਿ ਸ਼ਤਰੂ ਨਾਲ ਸਾਮ ਦਾਮ ਭੇਦ ਉਪਰੰਤ ਯੁੱਧ ਕਰਨਾ ਜਾਇਜ਼ ਹੈ। ਸਾਧ ਸੰਗਤ ਜੀ, ਇਸ ਵਾਸਤੇ ਆਪਣੀ ਜੋ ਯੰਗ ਜਨਰੇਸ਼ਨ ਆ, ਜੋ ਬੱਚੇ ਨੇ ਛੋਟੇ, ਉਹਨਾਂ ਨੂੰ ਬੀਬੀਆਂ ਭੈਣਾਂ ਬੇਨਤੀ ਹੈ ਕਿ ਉਹਨਾਂ ਨੂੰ ਸਮਾਜਿਕ ਦੁਨਿਆਵੀ ਸਟੱਡੀ ਦੇ ਨਾਲ ਨਾਲ ਘਰਾਂ ਦੇ ਵਿੱਚ ਪਾਠ ਆਪਣੀ ਗੁਰਬਾਣੀ ਨਾਲ ਜੋੜੋ। ਨਾਲ ਦੀ ਨਾਲ ਆਪਣੇ ਜੋ ਮਿਡ ਅਟਲਾਂਟਿਕ ਰੀਜਨ, ਈਸਟ ਕੋਸਟ ਰੀਜਨ 'ਚ ਗੁਰੂ ਮਹਾਰਾਜ ਦੀ ਮਿਹਰ ਸਦਕਾ ਹਰ ਇੱਕ ਸਟੇਟ ਦੇ ਵਿੱਚ ਆਪਣੇ ਗੁਰੂ ਘਰ ਸਥਾਪਿਤ ਹਨ, ਸੁਸ਼ੋਭਿਤ ਗੁਰੂ ਮਹਾਰਾਜ ਸੁਸ਼ੋਭਿਤ ਹਨ। ਉਹਨਾਂ ਨੂੰ ਗੁਰੂ ਘਰਾਂ ਦੇ ਨਾਲ ਜੋੜੋ, ਗੁਰਬਾਣੀ ਨਾਲ ਜੋੜੋ, ਕੀਰਤਨ ਦੀਆਂ ਕਲਾਸਾਂ ਲਵਾਓ, ਸ਼ਸਤਰ ਵਿਦਿਆ ਗੱਤਕੇ ਦੇ ਨਾਲ ਜੋੜੋ। ਸਾਧ ਸੰਗਤ ਜੀ, ਨਾਲ ਨਾਲ ਪੰਜਾਬੀ ਗੁਰਮੁਖੀ ਦੇ ਨਾਲ ਜੋੜੋ। ਇਸ ਤਰ੍ਹਾਂ ਜਦ ਇਹ ਬੱਚੇ ਵੱਡੇ ਹੋਣਗੇ, ਇਹ ਪੂਰੀ
ਚੰਗੀ ਤਰ੍ਹਾਂ ਦੇਖੋ, ਆਪਾਂ ਜਿੰਨੇ ਵੀ ਆਪਣੇ ਬੱਚੇ ਆਪਣੇ ਵੱਡੇ ਹੋਏ ਨੇ ਉਹ ਸਾਰੇ ਡਾਕਟਰ ਇੰਜੀਨੀਅਰ ਬਣੇ, ਨਾਲ ਦੀ ਨਾਲ ਪੋਲੀਟੀਕਲ ਸਾਇੰਸ, ਸਮਾਜਿਕ ਵਿਦਿਆ, ਸੋਸ਼ੀਓਲੋਜੀ ਅਤੇ ਬਿਜ਼ਨਸ। ਇਸ ਦੇ ਨਾਲ ਨਾਲ ਬੱਚੇ ਆਪਣੇ ਤਿਆਰ ਹੋਣਗੇ, ਉਹਨਾਂ ਨੂੰ ਪੂਰੀ ਧਾਰਮਿਕ ਵਿਦਿਆ ਵੀ ਨਾਲ ਦੀ ਨਾਲ ਅਧਿਆਤਮਿਕ ਵਿਦਿਆ ਵੀ ਉਹਨਾਂ ਨੂੰ ਪੂਰੀ ਚਾਹੀਦੀ ਹੈ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰੋ। ਦਾਸ ਕੋਈ ਭੁੱਲ ਚੁੱਕਾ ਸਿੱਖ ਦਾਸ ਖਿਮਾ ਦਾ ਜਾਜਕ ਹੈ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬਾਨਾਂ ਦਾ, ਉੱਗੇ ਸਿੰਘ ਸਾਹਿਬਾਨ, ਕੋਆਰਡੀਨੇਟਰ ਭਾਈ ਹਿੰਮਤ ਸਿੰਘ ਜੀ ਦਾ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਜਾਣ ਤੋਂ ਪਹਿਲੇ ਦੇਖਤੇ ਪੰਥ ਕੀ ਰਾਜ ਕਰੇਗਾ, ਬੋਲੇ ਸੋ ਨਿਹਾਲ। ਮਿਹਰਬਾਨੀ ਭਾਜੀ। ਧੰਨਵਾਦ ਜੀ ਅਨੰਤਵੀਰ ਸਿੰਘ ਉਹਨਾਂ ਦਾ। ਸੋ ਮੇਰੀ ਬੇਨਤੀ ਨਵਤੇਜ ਸਿੰਘ ਤੇਜੀ ਭਾਜੀ ਪੈਨਸਿਲਵੇਨੀਆ ਤੋਂ, ਬਹੁਤ ਯੋਗਦਾਨ ਪੰਥਕ ਪ੍ਰੋਗਰਾਮਾਂ ਦੇ ਵਿੱਚ, ਸ਼ਾਬਾਸ਼ੀ ਰਹਿੰਦੀ ਹੈ ਇਹਨਾਂ ਦੀ ਸਿੰਘਾਂ ਦੀ। ਸੋ ਸਾਧ ਸੰਗਤ ਜੀ, 26 ਅਪ੍ਰੈਲ ਦਿਨ ਸ਼ਨਿਚਰਵਾਰ ਨੂੰ ਨਿਊਯਾਰਕ ਸਿਟੀ ਦੀ ਸਿੱਖ ਡੇ ਪਰੇਡ ਆਪ ਜੀ ਸਾਰੇ ਜਾਣਦੇ ਹੋ। ਵੱਧ ਚੜ ਕੇ ਭਾਈ ਉਹਦੇ ਵਿੱਚ ਵੀ ਪਹੁੰਚੋ। ਆਪਣੀ ਪਰੇਡ ਜਦੋਂ 1984 ਦੇ ਵਿੱਚ ਅਟੈਕ ਕੀਤਾ ਭਾਰਤੀ ਹਕੂਮਤ ਨੇ ਦਰਬਾਰ ਸਾਹਿਬ ਤੇ, ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ, ਉਦੋਂ ਉਸ ਪਰੇਡ ਦਾ ਆਗਾਜ਼ ਆਰੰਭਤਾ ਹੋਈ। ਤਾਂ ਉਹਦੇ ਵਿੱਚ ਵੀ ਆਪ ਜੀ ਨੇ ਵੱਧ ਚੜ ਕੇ ਪਹੁੰਚਣਾ। ਆਓ ਜੀ ਨਵਤੇਜ ਸਿੰਘ ਤੇਜੀ ਜੀ ਉਹਨਾਂ ਤੋਂ ਉਹਨਾਂ ਦੇ ਵਿਚਾਰ ਸੁਣਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਤਰ੍ਹਾਂ ਡਿਫਰੈਂਟ ਸਟੇਟ ਤੋਂ ਇਕੱਠੇ ਹੋਏ ਖਾਲਸਾ ਪੰਥ ਜੀ, ਫਤਿਹ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀਆਂ ਨੂੰ ਬਹੁਤ ਹੀ ਸੂਝਵਾਨ ਆਪਣੇ ਲੀਡਰ ਸਾਹਿਬਾਨਾਂ ਨੇ, ਜਥੇਦਾਰ ਸਾਹਿਬਾਨਾਂ ਨੇ ਆਪਣੇ ਨਾਲ ਵਿਚਾਰ ਸਾਂਝੇ ਕੀਤੇ ਆ, ਅਤੇ ਆਪਾਂ ਨੂੰ ਉਹ ਚੀਜ਼ 'ਤੇ ਬਹੁਤ ਗੌਰ ਕਰਨ ਦੀ ਜ਼ਰੂਰਤ ਹੈ। ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਤਾਂ ਆਪਣਾ ਇਕੱਠ ਹੋਰ ਵੀ ਹੋਣਾ ਚਾਹੀਦਾ। ਨੈਕਸਟ ਟਾਈਮ ਆਈ ਥਿੰਕ what we should do is ਇੱਕ ਬੰਦਾ ਇੱਕ ਹੋਰ ਸਿੰਘ ਸਿੰਘਣੀ ਨਾਲ ਲੈ ਕੇ ਆਵੇ, ਤਾਂ ਕਿ ਇੱਥੋਂ ਤੋਂ ਲੈ ਕੇ ਉਹ ਐਂਡ ਤੱਕ ਆਪਣੀ ਜਿਹੜਾ ਇਕੱਠ ਨਜ਼ਰ ਆਵੇ ਗਾਂ ਵਾਲੇ ਸਾਲਾਂ ਦੇ ਵਿੱਚ। ਦੂਸਰੀ ਗੱਲ ਇਹ ਹੈ ਵੀ ਇਕੱਠ ਇਹ ਨਵੀਂ ਗੱਲ ਨਹੀਂ, ਇਹ ਜਦੋਂ ਦਾ ਪੰਥ ਸਜਾ ਉਦੋਂ ਦੀ ਇਹ ਇਕੱਠ ਹੁੰਦੇ ਆ ਰਹੇ ਆ। ਅਲੱਗ-ਅਲੱਗ ਜਥੇਬੰਦੀਆਂ ਇਕੱਠੇ ਹੋ ਕੇ ਆਪਦੇ ਵਿਚਾਰ ਵਟਾਂਦਰੇ ਕਰਦੇ ਆ, ਇੱਕ ਦੂਜੇ ਨਾਲ ਆਪਾਂ ਸਲਾਹ ਕਰਦੇ ਹਾਂ, ਇਕੱਠਤਾ ਕਾਇਮ ਹੁੰਦੀ ਹੈ, ਭਾਈਚਾਰਾ ਕਾਇਮ ਦਾ ਬਹੁਤ ਜ਼ਰੂਰੀ ਹੈ ਸਾਡੇ ਲਈ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਚਾਹੇ ਉਹ ਆਪਣੇ ਘਰ ਦਾ ਸੰਘਰਸ਼ ਹੋਵੇ ਜਾਂ ਆਪਣੇ ਰਿਹਾਈ ਜਿਹੜੇ ਸਿੰਘ ਇੰਨੀ ਬੇਕਸੂਰੇ ਹਜੇ ਵੀ ਵਿਚਾਰੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਦਾ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹੋਵੇ, any issue that we can discuss here when we are together. There's a famous line by JFK. It's about America, but I'll say in an Panthic term. Ask not what Panth can do for you. Ask what you can do for the Panth. And that's what we need to take it seriously. It's every individual Sikh Singhani is Jathedar itself. We need to collect our thoughts, collect our ਸਾਰੇ ਜਿਹੜੇ ਦੋਸਤ ਮਿੱਤਰ ਹੈ, ਸਾਂਝ ਪਾਈਏ, ਆਪਾਂ ਵਿਚਾਰਾਂ ਦੀ ਸਾਂਝ ਪਾਈਏ। ਅਤੇ ਦੂਸਰੀ ਗੱਲ ਨਾਲ ਦੀ ਨਾਲ, ਜਿਵੇਂ ਇਹ 326ਵੀਂ ਆਪਣੀ ਇਕੱਠ ਹੈ ਖਾਲਸੇ ਦਾ, ਖਾਲਸਾ ਸਾਜਨਾ ਦਿਹਾੜਾ ਜਿਹੜਾ ਆਪਾਂ ਇਸ ਪਰੇਡ ਜਿਹਨੂੰ ਆਪਾਂ ਸਮਰਥਕ ਮਨਾ ਰਹੇ ਹਾਂ, ਸੈਲੀਬ੍ਰੇਟ ਕਰ ਰਹੇ ਹਾਂ, ਅਤੇ ਇਹ ਵੀ ਆਪਾਂ ਨਾਲ ਦੀ ਨਾਲ ਬਹੁਤ ਜ਼ਰੂਰੀ ਹੈ ਸਾਂਝ ਕਰਨੀ। ਜਿਹੜੇ ਆਪਾਂ ਨੂੰ ਇੱਥੇ ਤਰ੍ਹਾਂ ਦੀ ਹੋਰ ਕਮਿਊਨਿਟੀਆਂ ਮਿਲਦੀਆਂ, ਜਿਹੜਾ ਆਪਣਾ ਸਿੱਖੀ ਦੀ ਜਿਹੜੀ ਸੋਚ ਆ ਜਾਂ ਇੱਕ ਦੀ ਰੀੜ੍ਹ ਦੀ ਹੱਡੀ ਹੈ, ਜਿਹੜਾ ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਤੀਸਰੀ ਜਿਹੜੀ ਅੱਜ ਕੱਲ੍ਹ ਬਹੁਤ ਜ਼ਰੂਰੀ ਹੈ, ਇਕੁਆਲਿਟੀ। ਸਿੱਖੀ ਇਜ਼ ਅ ਇਕੁਆਲਿਟੀ ਫॉर all the human beings, which is not being preached enough in other entities, which ਸਿੱਖ ਸਾਡਾ ਪੰਥ ਨਿਆਰਾ, ਸਾਡੀ ਡਿਊਟੀ ਬਣਦੀ ਹੈ। And this message related to every living human being, doesn't matter the caste, creed, rich, poor, gender. ਸੋ ਬਹੁਤ ਜ਼ਰੂਰੀ ਹੈ ਇਹ ਵੀ ਆਪਾਂ ਸਾਂਝ ਕਰਨਾ ਸਾਰੇ ਜਿੰਨੀ ਵੀ ਇੱਥੇ ਸੰਗਤ ਜਾਂ ਆਸੇ ਪਾਸੇ ਦੇ ਆਪਣੀ ਹੋਰ ਕਮਿਊਨਿਟੀਆਂ ਨੇ ਉਹਨਾਂ ਨਾਲ। ਅਤੇ ਬਾਕੀ ਸਾਰੀ ਕਮੇਟੀ ਦਾ
ਵੀਰ ਜੀ ਹਿੰਮਤ ਸਿੰਘ ਦਾ ਜਾਂ ਜਿੰਨੇ ਵੀ ਆਪਣੇ ਸੇਵਾਦਾਰ ਨੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਹਰ ਸਾਲ ਦੀ ਤਰ੍ਹਾਂ ਬਹੁਤ ਮਿਹਨਤ ਕਰਦੇ ਆ। ਇਹ ਜਿਹੜੇ ਇਕੱਠੇ ਕਰਨੇ, ਇਹਦੀ ਜਿਹੜੀ ਪਲੈਨਿੰਗ ਆ ਬਹੁਤ ਪਹਿਲਾਂ ਦੀ ਹੁੰਦੀ ਆ। ਸੋ ਆਪਾਂ ਨੂੰ ਹਰੇਕ ਤਰ੍ਹਾਂ ਦੇ ਨਾਲ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ। ਇੱਥੇ ਆਪਾਂ ਇਕੱਠ ਹੋਰ ਵੀ ਦਿਖਾਈਏ ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੇ ਜੀ। ਹੋਈ ਭੁੱਲ ਚੁੱਕ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਰਦਾਰ ਨਵਤੇਜ ਸਿੰਘ ਤੇਜੀ ਭਾਜੀ ਦਾ। ਸਾਧ ਸੰਗਤ ਜੀ ਸਮਾਪਤੀ ਆ। ਮੇਰੀ ਬੇਨਤੀ ਆ ਬਲਵਿੰਦਰ ਸਿੰਘ ਚੱਠਾ ਜੀ ਆ ਜਾਓ ਨਾਲ ਨੂੰ। ਮੈਂ 2 ਮਿੰਟ ਆਪ ਜੀ ਦੇ ਲੈਣੇ ਆ ਤੇ ਨਾਲ ਚੱਠਾ ਜੀ ਇਕੱਠੇ ਬੋਲ ਲਈਏ। ਹਾਂ ਜੀ ਇਕੱਠੇ ਹੀ ਬੋਲਾਂਗੇ। ਚੱਠਾ ਜੀ ਉਹਨੇ ਵੀ 2 ਮਿੰਟ ਫਿਰ ਹਾਜ਼ਰੀ ਲਵਾਉਣਗੇ ਤੇ ਉਪਰੰਤ ਸਮਾਪਤੀ ਕਰ ਦੇਣੀ। ਤੇ ਨਾਲ ਹੀ ਮੇਰੀ ਬੇਨਤੀ ਆ ਜਿੰਨੇ ਕਿ ਵੀ ਸੰਗਤਾਂ ਖੜੀਆਂ ਭਾਈ, ਇੱਥੇ ਇੱਕ ਆਪਾਂ ਯਾਦਗਾਰੀ ਪਿਕਚਰ ਲੈਣੀ ਸਟੇਜ ਦੇ ਸਾਹਮਣੇ। ਆ ਜਾਓ ਸਟੇਜ ਦੇ ਲਾਗੇ, ਇੱਕ ਪਿਕਚਰ ਵੀ ਲੈਣੀ ਆ ਤੁਹਾਡੇ ਨਾਲ ਸਾਰਿਆਂ ਦੇ ਨਾਲ। ਸੋ ਬੇਨਤੀ ਸਾਧ ਸੰਗਤ ਜੀ ਇਹ ਆ ਕਿ ਇਹ ਜੋ ਪਰੇਡ ਦੀ ਸਫਲਤਾ 8ਵੀਂ ਨੈਸ਼ਨਲ ਸਿੱਖ ਡੇ ਪਰੇਡ ਅਤੇ ਸਿੱਖ ਫਰੀडम ਮਾਰਚ, ਸੋ ਕਈ ਵਾਰੀ ਵਿਚਰਦੇ ਆ ਸੰਗਤਾਂ ਦੇ ਵਿੱਚ ਗੱਲ ਚੱਲਦੀ ਵੀ ਨੈਸ਼ਨਲ ਸਿੱਖ ਡੇ ਕੀ ਆ। ਭਾਈ ਪਿਛਲੇ ਸਮਿਆਂ ਦੇ ਵਿੱਚ ਪੈਂਸਲਵੇਨੀਆ ਤੋਂ ਸ਼ੁਰੂ ਹੋਇਆ 189 ਇਸ ਬਿਲਡਿੰਗ ਦੇ ਵਿੱਚ ਬਿੱਲ ਪਿਆ, ਇੰਟਰੋਡਿਊਸ ਹੋਇਆ ਸੀ ਖਾਲਸਾ ਜੀ ਦੇ ਪ੍ਰਗਟ ਦਿਵਸ ਨੂੰ ਸਮਰਪਿਤ। ਅਸੀਂ ਇਸ ਕੰਟਰੀ ਦੇ ਵਿੱਚ ਬਹੁਤ ਵੱਡੇ ਨੰਬਰ ਦੇ ਉੱਤੇ ਸਿਟੀਜ਼ਨ ਆ। ਬੀਇੰਗ ਏ ਸਿੱਖ ਅਸੀਂ ਇੱਕ ਦਿਨ ਨਿਯੁਕਤ ਕੀਤਾ ਕਿ ਆਪਾਂ ਇੱਕ ਦਿਨ ਜਿਹੜਾ ਕੁੱਲ ਦੁਨੀਆ ਦੇ ਵਿੱਚ ਜਿੱਥੇ ਮੁਸਲਮਾਨ ਆ ਲੰਘੇ ਦਿਨੀ ਈਦ ਮਨਾਉਂਦੇ ਆ, ਉਹ ਤੁਹਾਡੇ ਬੱਚਿਆਂ ਨੂੰ ਵੀ ਪਤਾ ਕਿਉਂਕਿ ਤੁਹਾਡੇ ਸਕੂਲਾਂ ਦੇ ਵਿੱਚ ਮੁਸਲਮਾਨ ਬੱਚੇ ਜਿਹੜੇ ਉਹ ਤੁਹਾਡੇ ਬੱਚਿਆਂ ਦੇ ਨਾਲ ਕਲਾਸਾਂ ਦੇ ਵਿੱਚ ਪੜ੍ਹਦੇ ਆ, ਪਤਾ ਲੱਗ ਜਾਂਦਾ ਆ। ਉਹ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਂਦੀ। ਤੁਹਾਡੇ ਬੱਚੇ ਜਾਣਦੇ ਵੀ ਕਿ ਅੱਜ ਮੁਸਲਮਾਨਾਂ ਦਾ ਈਦ ਦਾ ਦਿਹਾੜਾ ਜਾਂ ਕ੍ਰਿਸਮਸ ਦੀ ਗੱਲ ਚੱਲਦੀ ਆ। ਪੂਰੇ ਅਮਰੀਕਾ ਦੇ ਵਿੱਚ ਨਹੀਂ, ਵਿਸ਼ਵ ਦੇ ਵਿੱਚ। ਹੁਣ ਤਾਂ ਪੰਜਾਬ ਦੇ ਵਿੱਚ ਪ੍ਰਚਾਰ ਬਹੁਤ ਆਰੰਭਤਾ ਉਹਨਾਂ ਨੇ। ਤੇ ਫਿਰ ਸਿੱਖਾਂ ਦਾ ਨੈਸ਼ਨਲ ਸਿੱਖ ਡੇ, ਕੁੱਲ ਦੁਨੀਆ ਦੇ ਵਿੱਚ ਵੱਡੇ ਵੱਡੇ ਨਗਰ ਕੀਰਤਨ ਸੱਜਦੇ ਆ। ਆਨੰਦਪੁਰ ਸਾਹਿਬ ਦੀ ਧਰਤੀ ਤੇ 1699 ਦੀ ਵਿਸਾਖੀ ਖਾਲਸਾ ਜੀ ਦਾ ਪ੍ਰਗਟ ਦਿਵਸ ਇੱਕ ਦਿਨ ਨਿਯੁਕਤ ਕੀਤਾ ਗਿਆ ਕਿ ਸਿੱਖ ਡੇ ਹੋਣਾ ਚਾਹੀਦਾ ਆ। 14 ਅਪ੍ਰੈਲ ਦਾ ਜਿਹੜਾ ਦਿਨ ਆ ਉਹ ਪੈਂਸਲਵੇਨੀਆ ਸਟੇਟ, ਨਿਊ ਜਰਸੀ ਸਟੇਟ, ਡੈਲਵੇਅਰ ਦੇ ਵਿੱਚ ਤੇ ਕਨੈਕਟੀਕਟ, ਮੈਸਾਚੂਸਟਸ, ਯੂਟਾ ਸਟੇਟ, ਕੈਲੀਫੋਰਨੀਆ ਸਟੇਟ ਦੇ ਵਿੱਚ ਬਿੱਲ ਪਾਸ ਹੋਏ ਵੀ ਨੈਸ਼ਨਲ ਸਿੱਖ ਡੇ ਦੇ ਨਾਂ ਦੇ ਥੱਲੇ। ਅਸੀਂ ਵੱਡੇ ਰੂਪ ਦੇ ਵਿੱਚ ਕਿ ਦੂਜੀਆਂ ਕੌਮਾਂ ਦੇ ਵਿੱਚ ਜਾਵੇ ਅੱਜ ਸਿੱਖਾਂ ਦਾ ਦਿਨ ਆ। ਸੋ ਉਸ ਦਿਨ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਸਿੱਖ ਫਰੀडम ਮਾਰਚ, ਉਹ ਵੀ ਆਪ ਜੀ ਨੂੰ ਪਤਾ ਪਹਿਲੇ ਦਿਨ ਤੋਂ ਜਦੋਂ ਤੋਂ ਕਮੇਟੀ ਹੋਂਦ ਵਿੱਚ ਆਈ ਆ, ਸਾਡੀ ਆਜ਼ਾਦੀ ਦੀ ਗੱਲ ਆ। ਸੋ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੰਫਿਊਜ਼ਨ ਨਹੀਂ ਸਾਨੂੰ ਚਾਹੀਦੀ। ਇਹ ਦੋਨੇ ਹੀ ਦਿਨ ਉਹਨਾਂ ਦਿਨਾਂ ਨੂੰ ਰੈਕੋਗਨਾਈਜ਼ ਜਿੱਥੇ ਨੈਸ਼ਨਲ ਸਿੱਖ ਡੇ ਆ ਉੱਥੇ ਸਿੱਖ ਫਰੀडम ਮਾਰਚ ਵੀ ਆ। ਸੋ ਇੱਕ ਤਾਂ ਬੇਨਤੀ ਇਹ ਆਪ ਜੀ ਨੇ ਸੁਣ ਲੈ ਕੇ ਜਾਣੀ ਨਾਲ, ਇਹਦੇ ਉੱਤੇ ਕੋਈ ਕੰਫਿਊਜ਼ਨ ਨਹੀਂ ਸਾਨੂੰ ਰਹਿਣੀ ਚਾਹੀਦੀ। ਦੂਜੀ, ਇਸ ਪਰੇਡ ਦੇ ਵਾਸਤੇ ਨਵੰਬਰ ਮਹੀਨੇ ਤੋਂ ਪ੍ਰਚਾਰ ਆਰੰਭਿਆ ਗਿਆ। ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾ ਕੇ ਗੁਰਦੁਆਰਿਆਂ ਦੇ ਵਿੱਚ ਬੈਕ ਐਂਡ ਫੋਰਥ 2-2 ਵਾਰੀ ਹਰ ਐਤਵਾਰ ਨੂੰ ਖੜਨਾ। ਸੋ ਨਿਊਯਾਰਕ ਤੋਂ ਅਸੀਂ 10-10, 15-15 ਸਿੰਘਾਂ ਦੀਆਂ ਸਾਡੀ ਟੀਮ ਡਰਾਈਵ ਕਰਦੇ ਸੀ। 4 ਘੰਟੇ ਦੀ ਡਰਾਈਵ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਇੱਥੇ ਵਰਜੀਨੀਆ ਦੇ ਵਿੱਚ ਭਾਊ ਜੀ ਨਰਿੰਦਰ ਸਿੰਘ ਜੀ, ਬਲਵਿੰਦਰ ਸਿੰਘ ਚੱਠਾ ਜੀ ਨਾਲ ਖੜੇ ਆ ਤੇ ਅਮਰਜੀਤ ਸਿੰਘ ਚੱਠਾ ਜੀ ਤੇ ਬੜੈਚ ਸਾਹਿਬ, ਨਾਂ ਕੀ ਪੂਰਾ ਹੁੰਦਾ, ਹਰਿੰਦਰਵੀਰ ਸਿੰਘ ਬੜੈਚ। ਸੋ ਹਰਮਿੰਦਰ ਸਿੰਘ ਆਲੂਵਾਲੀਆ ਤੇ ਗੁਰਤੇਜ ਸਿੰਘ, ਬਲਜੀਤ ਸਿੰਘ ਬੱਲੀ ਭਾਜੀ ਤੇ ਹੋਰ ਹਿਰਦੇਪਾਲ ਸਿੰਘ ਜੀ, ਗਗਨਦੀਪ ਸਿੰਘ ਜੀ ਤੇ ਭਗਤ ਸਿੰਘ ਜੀ। ਮੈਂ ਤਾਂ ਨਾਂ ਲੈਂਦਾ ਭਾਈ, ਇਹ ਮਿਹਨਤ ਜਿਹੜੀ ਆ ਰੰਗ ਲਿਆਈ ਆ। ਸਾਨੂੰ ਗੁਰਦੁਆਰੇ ਸਾਹਿਬਾਨ, ਸਿੰਘ ਸਭਾ ਬਰੌਡਿਕ ਸਟਰੀਟ ਤੇ ਪ੍ਰਧਾਨ ਪਵਨ ਸਿੰਘ ਜੀ, ਕਮੇਟੀ ਹਰ ਸਾਲ ਦਵਿੰਦਰ ਸਿੰਘ ਦਿਓ ਜੀ ਸਹਿਯੋਗ ਦਿੰਦੇ ਆ ਭਾਈ। ਇਹ ਤਾਂ ਇਹ ਅਮਲੀ ਰੂਪ ਦੇ ਵਿੱਚ ਅਸੀਂ ਵੱਡੇ ਰੂਪ ਦੇ ਵਿੱਚ ਇਕੱਠੇ ਹੁੰਦੇ ਆ। ਪਰ ਇਹਦੇ ਵਿੱਚ ਜਿੱਦਾਂ ਹੁਣ ਅਲੱਗ-ਅਲੱਗ ਸਟੇਟਾਂ ਤੋਂ ਬਹੁਤ ਵੀਰ, ਕਈਆਂ ਨੂੰ ਸਮਾਂ ਨਹੀਂ ਵੀ ਮਿਲ ਸਕਿਆ, ਮੈਂ ਮਾਫੀ ਚਾਹੁੰਦਾ। ਪਰ ਇਹਨੂੰ ਕਾਮਯਾਬ ਕਰਨ ਲਈ
ਇਹ ਪਰੇਡ ਚੱਲਦੀ ਰਹਿਣੀ ਚਾਹੀਦੀ। ਕੋਈ ਸਮਾਂ ਬਣੇ ਲੱਖਾਂ ਦੀ ਇਕੱਠ ਹੋਵੇ ਇੱਥੇ। ਯੂਬਾ ਸਿਟੀ ਕੈਲੀਫੋਰਨੀਆ ਦੇ ਵਿੱਚ ਵੱਡਾ ਨਗਰ ਕੀਰਤਨ ਨਿਕਲਦਾ, ਉੱਥੇ ਸਿੱਖਾਂ ਦੀ ਗੱਲ ਚੱਲਦੀ, ਤੇ ਮੈਨੂੰ ਲੱਗਦਾ ਵੀ ਪੋਲੀਟੀਕਲ ਲਾਹਾ ਉੱਥੇ ਕੋਈ ਬਾਹਲਾ ਵੱਡਾ ਨਹੀਂ ਨਿਕਲ ਕੇ ਆਉਂਦਾ। ਜੇ ਓਡਾ ਵੱਡਾ ਇਕੱਠ ਇੱਥੇ ਸਿੱਖ ਕਰਨਾ ਸ਼ੁਰੂ ਕਰ ਦੇਣ ਆ ਪਾਰਲੀਮੈਂਟ ਦੇ ਸਾਹਮਣੇ, ਤੇ ਫਿਰ ਤੁਹਾਡੀ ਗੱਲ ਪੂਰੀ ਦੁਨੀਆ ਦੇ ਵਿੱਚ ਚੱਲੇਗੀ। ਅੱਜ ਸਤਿ ਸ੍ਰੀ ਅਕਾਲ। ਅੱਜ ਤੁਸੀਂ ਵੱਡੇ ਵੱਡੇ ਪ੍ਰੋਟੈਸਟ ਦੇਖੇ, ਗਾਜ਼ਾ ਦੇ, ਫਿਲਸਤੀਨ ਦੇ ਲੋਕ ਵੱਡੇ ਵੱਡੇ ਮਚਾਰੇ ਕਿੰਨੀ ਯੂਨਿਟੀ ਦੇ ਵਿੱਚ ਇਕੱਠੇ ਹੋ ਕੇ ਆਉਂਦੇ ਵੀ ਸਿੱਖਾਂ ਨੂੰ ਕੀ ਹੋਇਆ। ਅਸੀਂ ਆਪਣੇ ਇਸ਼ਟ ਦੇ ਮਗਰ ਚੱਲਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਤੋ ਸਾਨੂੰ ਕਿਸੇ ਦੇ ਚੱਕਰਾਂ ਕਿਸੇ ਵਿੱਚ ਪੈਣ ਦੀ ਲੋੜ ਨਹੀਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰਪ੍ਰਸਤੀ ਹੁੰਦੀ ਆ, 5 ਪਿਆਰੇ ਅਗਵਾਈ ਕਰਦੇ ਆ, ਤੇ ਅਸੀਂ ਵੱਡੀ ਤਾਦਾਦ ਵਿੱਚ ਆਈਏ ਭਾਈ। ਇਹਦੇ ਵਿੱਚ ਵੱਡੇ ਖਰਚੇ ਹੁੰਦੇ ਆ। ਪਿਛਲੇ ਸਾਲ ਵੀ $10,000 ਕੋਲੋਂ ਮੈਂਬਰਾਂ ਨੇ 2-4 ਨੇ ਇਕੱਠਾ ਕਰਕੇ ਪਾਇਆ। ਇਸ ਸਾਲ ਵੀ ਵੱਡਾ ਖਰਚਾ ਹੋਇਆ। ਸੋ ਇਸ ਕਰਕੇ ਬੇਨਤੀ ਆ ਭਾਈ, ਹੁਣ ਕਈ ਸਾਡੇ ਜਿਹੜੇ ਮੈਂਬਰ ਆ, ਇੱਕ ਦਿਨ ਅਸੀਂ ਵੀ ਫਿਰ ਕੋਚ ਵਾਲੀ ਪੋਜੀਸ਼ਨ 'ਚ ਆ ਜਾਣਾ, ਕਿਉਂਕਿ ਅਸੀਂ ਕੋਚ ਬਣ ਜਾਵਾਂਗੇ। ਅਸੀਂ ਕੋਈ ਡਾਇਰੈਕਸ਼ਨ ਦੇ ਸਕਦੇ, ਦੱਸ ਸਕਦੇ, ਗਾਈਡ ਕਰ ਸਕਦੇ, ਪਰ ਤੁਸੀਂ ਕੋਈ ਨੌਜਵਾਨ ਜਿਹੜੇ ਦੌੜ ਸਕਦੇ, ਨੱਠ ਸਕਦੇ, ਪ੍ਰੋਗਰਾਮ ਲੀਕ ਸਕਦੇ, ਅਲੱਗ-ਅਲੱਗ ਸਟੇਟਾਂ 'ਚ ਜਾ ਕੇ ਪ੍ਰਚਾਰ ਕਰ ਸਕਦੇ। ਇਹਨੂੰ ਸਮੁੱਚੇ ਅਮਰੀਕਾ ਦੀ ਪਰੇਡ ਬਣਾਉਣ ਦਾ ਯਤਨ ਕਰੀਏ। ਅੱਜ ਦੀ ਪਰੇਡ ਸਮੁੱਚੇ ਬੰਦੀ ਸਿੰਘਾਂ ਨੂੰ ਡੈਡੀਕੇਟ ਕੀਤੀ ਗਈ ਸੀ। ਪਿੱਛੇ ਬੈਨਰ ਲੱਗਿਆ ਦੇਖਦੇ ਆ, ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਸਮੇਤ ਸਮੁੱਚੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਪਿਛਲੇ ਦਿਨੀ ਜੱਗੀ ਜੌਲ ਦਾ ਕੇਸ ਜਿਹੜਾ, ਉਹਦੇ ਵਿੱਚ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਉਹ ਕੇਸ ਉਹਨਾਂ ਦਾ ਕੋਈ ਵਿਟਨੈਸ ਨਹੀਂ ਦੇ ਸਕੇ। ਕਿੰਨੇ ਹੀ ਕੇਸ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ, ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਓਰਾ, ਬਲਵੰਤ ਸਿੰਘ ਰਾਜੋਆਣਾ, ਮੈਂ ਸਾਰਿਆਂ ਦੇ ਨਾਂ ਲੈਣ ਲੱਗਾ ਤਾਂ ਬਹੁਤ ਲੰਬੀ ਲਿਸਟ ਆ। ਤੇ ਅੱਜ ਦੀ ਪਰੇਡ ਦੇ ਵਿੱਚ ਜਿੱਥੇ 9/11 ਤੋਂ ਬਾਅਦ ਸਿੱਖਾਂ ਦਾ ਅਮਰੀਕਾ ਦੇ ਵਿੱਚ ਪਛਾਣ ਵਧੀ, ਜਿੱਥੇ ਸੰਦੀਪ ਸਿੰਘ ਧਾਲੀਵਾਲ ਟੈਕਸਸ ਦੇ ਵਿੱਚ ਜਦੋਂ ਉਹਨਾਂ ਨੂੰ ਕਿਲ ਕੀਤਾ ਜਾਂਦਾ ਇੱਕ ਗੋਰੇ ਵੱਲੋਂ, ਤਾਂ ਉਹਨਾਂ ਦੀ ਡੈਥ ਤੋਂ ਬਾਅਦ ਕਿੰਨਾ ਪ੍ਰਚਾਰ ਸਿੱਖਾਂ ਦਾ ਅਮਰੀਕਾ ਭਰ ਦੇ ਵਿੱਚ ਹੋਇਆ। ਉੱਥੇ ਵੀ ਸਿੱਖਾਂ ਦੀ ਪਛਾਣ ਵਧੀ। ਤੇ ਸਭ ਤੋਂ ਵੱਧ ਪਹਿਚਾਣ ਭਾਈ ਸਾਹਿਬ, ਭਾਈ ਹਰਦੀਪ ਸਿੰਘ ਜੀ ਸਾਡੇ ਸ਼ਹੀਦ ਨਿੱਜਰ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕੁੱਲ ਦੁਨੀਆ ਦੇ ਮੀਡੀਆ ਦੇ ਵਿੱਚ ਜੇ ਅਸੀਂ $1 ਟ੍ਰਿਲੀਅਨ ਖਰਚ ਕੇ ਵੀ ਪ੍ਰਚਾਰ ਕਰਦੇ ਤਾਂ ਇੰਨਾ ਪ੍ਰਚਾਰ ਅਸੀਂ ਖਾਲਿਸਤਾਨ ਦਾ ਨਹੀਂ ਸੀ ਕਰ ਸਕਣਾ ਜਿੰਨਾ ਇੱਕ ਸ਼ਹੀਦ ਦੇ ਰੰਗ ਨੇ, ਲਹੂ ਨੇ ਰੰਗ ਲਿਆਂਦਾ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕੁੱਲ ਦੁਨੀਆ ਦੇ ਵਿੱਚ ਖਾਲਿਸਤਾਨ ਦੀ ਗੱਲ ਗਈ। ਹਾਂਜੀ, ਸੋ ਆਪ ਜੀ ਨੂੰ ਬੇਨਤੀ ਆ ਭਾਈ, ਵੱਧ ਚੜ ਕੇ ਪੰਥ ਦਾ ਯੋਗਦਾਨ ਪਾਇਆ ਕਰੋ। ਜਿੰਨੇ ਵੀ ਗੁਰਦੁਆਰੇ ਸਾਹਿਬਾਨਾਂ ਤੋਂ ਲੰਗਰ ਦੇ ਪ੍ਰਬੰਧ ਹੋਏ, ਸੇਵਾਦਾਰਾਂ ਦਾ, ਵਲੰਟੀਅਰ, ਸੋ ਸਾਰਿਆਂ ਦਾ, ਸਿੰਘ ਸਭਾ ਮਨਹਾਸਿਸ ਤੇ ਬਰੌਡਿਕ ਸਟਰੀਟ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਮੈਰੀਲੈਂਡ ਦੇ ਰਾਜ ਖਾਲਸਾ ਗੁਰਦੁਆਰਾ ਸਾਹਿਬ, ਮੈਂ ਸਾਰੇ ਨਾਂ ਜਿਹੜੇ ਥੋੜ੍ਹੇ ਚੱਠਾ ਜੀ ਉਹਨੀ ਦੱਸਣਗੇ। ਸੋ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ, ਜਿੰਨੇ ਵੀ ਵਲੰਟੀਅਰ। ਬਈ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਸਾਡੇ ਕੋਲੋਂ, ਭਾਈ ਸਾਨੂੰ ਦੱਸ ਕੇ ਜਾਇਓ ਤੇ ਅਸੀਂ ਤੁਹਾਡੇ ਜੋੜੇ ਹਰ ਸਾਲ ਐਸੇ ਤਰ੍ਹਾਂ ਝਾੜਦੇ ਰਹੀਏ। ਵੱਧ ਚੜ ਕੇ ਤੁਸੀਂ ਯੋਗਦਾਨ ਪਾਇਆ ਕਰੋ। ਸਾਨੂੰ ਟੀਮ ਦੇ ਵਿੱਚ ਹੋਰ ਤੁਹਾਡੇ ਵਰਗੇ ਨੌਜਵਾਨ ਭੈਣ ਭਰਾ ਚਾਹੀਦੇ ਜਿਹੜੇ ਇਸ ਪਰੇਡ ਦੇ ਵਾਸਤੇ ਵੱਧ ਪ੍ਰਚਾਰ ਕਰ ਸਕਣ। ਜੀ ਮੈਂ ਜ਼ਿਆਦਾ ਸਮਾਂ ਲੈ ਗਿਆ, ਮਾਫੀ ਚਾਹੁੰਦਾ, ਭੁੱਲ ਚੁੱਕ ਲਈ ਖਿਮਾ ਜੀ। ਸੋ ਬਲਵਿੰਦਰ ਸਿੰਘ ਚੱਠਾ ਜੀ ਉਹ ਆਪ ਜੀ ਦੇ ਨਾਲ 2-4 ਮਿੰਟ ਉਹ ਲਾਉਣਗੇ ਤੇ ਉਪਰੰਤ ਇੱਕ ਫੋਟੋ ਖਿੱਚਣੀ ਜੀ। ਤੁਸੀਂ ਸਾਰਿਆਂ ਨੇ ਸਟੇਜ ਤੇ ਆ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਰਿਸਬਰਗ ਵਾਲਿਆਂ ਦੀ, ਵੀਰਾਂ ਦੀ ਸੰਗਤਾਂ ਜਿੰਨੀਆਂ ਵੀ ਆਈਆਂ, ਬੱਸ ਪਿੱਛੇ ਖੜੀ ਆ, ਉਹ ਬੱਸ ਦੇ ਵਿੱਚ ਕੋਈ ਰਹਿ ਨਾ ਜਾਵੇ ਭਾਈ, ਜਾ ਸਕਦੇ ਹਨ। ਬਲਵਿੰਦਰ ਸਿੰਘ ਚੱਠਾ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਕਿ ਇੱਕ ਗਰੁੱਪ ਪਿਕਚਰ ਕਰਨੀ ਹੈ, ਸੋ ਜਿੰਨਾ ਕਿ ਮੈਂ 2-3 ਮਿੰਟ ਲੈਣੇ ਆ ਉਹਨੇ 'ਚ ਤੁਸੀਂ ਸਾਰੀ ਸੰਗਤ ਪਲੀਜ਼ ਇੱਥੇ ਲਾਗੇ ਆ ਜਾਓ। ਇੱਥੇ ਗਰੁੱਪ ਪਿਕਚਰ ਕਰਨੀ ਹੈ, ਸਾਰੇ ਹੀ ਜਿਹੜੇ ਮੇਰੀ ਆਵਾਜ਼ ਸੁਣ ਰਹੇ ਆ ਸਾਰੇ ਹੀ ਇੱਥੇ ਆ ਜਾਓ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਸਿਰਫ ਧੰਨਵਾਦ ਹੀ ਕਰਨਾ ਹੈ ਉਹਨਾਂ ਆਪਣੇ ਦੋਸਤਾਂ, ਮਿੱਤਰਾਂ, ਵਲੰਟੀਅਰਸ, ਗੁਰਦੁਆਰਾ ਸਾਹਿਬਾਨ ਦਾ, ਜਿਨ੍ਹਾਂ ਨੇ ਇਸ ਪਰੇਡ ਨੂੰ 8ਵੀਂ ਸਿੱਖ ਨੈਸ਼ਨਲ ਡੇ ਪਰੇਡ ਫਰੀडम ਮਾਰਚ ਨੂੰ ਕਾਮਯਾਬ ਕਰਨ ਵਿੱਚ ਹਿੱਸਾ ਪਾਇਆ, ਸਾਡਾ ਯੋਗਦਾਨ ਦਿੱਤਾ। ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਹੈ।
ਮੇਰੇ ਸਾਥੀ ਦਵਿੰਦਰ ਸਿੰਘ ਜੀ ਦਿਓ, ਤੇਜਪਾਲ ਸਿੰਘ ਜੀ, ਹਰਿੰਦਰਬੀਰ ਸਿੰਘ ਵੜੈਚ, ਸਾਡੇ ਵੀਰ ਭਾਊ ਨਰਿੰਦਰ ਸਿੰਘ ਜੀ, ਅਮਰਜੀਤ ਸਿੰਘ ਜੀ ਚੱਠਾ, ਜੱਸਾ ਸਿੰਘ ਜੀ ਵਰਜੀਨੀਆ ਤੋਂ, ਤੇਜਿੰਦਰ ਸਿੰਘ ਜੀ ਸੈਕਟਰੀ ਸਿੰਘ ਸਭਾ ਗੁਰਦੁਆਰਾ, ਇਹਨਾਂ ਸਾਰਿਆਂ ਨੇ ਹੀ ਪਿਛਲੇ 4-5 ਮਹੀਨੇ ਤੋਂ ਹਰ ਸੈਟਰਡੇ ਹਰ ਸੰਡੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਵਿੱਚ ਜਾ ਕੇ ਉੱਥੇ ਟੇਬਲ ਲਾਏ, ਉੱਥੇ ਮਟੀਰੀਅਲ ਵੰਡਾ, ਉੱਥੇ ਸੰਗਤਾਂ ਨੂੰ ਪ੍ਰੇਰਿਤ ਕੀਤਾ ਕਿ ਪਰੇਡ ਵਿੱਚ ਆਓ, ਪਰੇਡ ਦਾ ਹਿੱਸਾ ਬਣੋ। ਇਹ ਸਿੱਖ ਸੰਗਤਾਂ ਦੀ ਆਪਣੀ ਪਰੇਡ ਹੈ। ਸੋ ਇਹਨਾਂ ਸਾਰਿਆਂ ਹੀ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਚਾਹੁੰਦਾ ਹਾਂ ਕਿ ਅਗਲੇ ਸਾਲ ਸਾਡੀ ਹੋਰ ਵੱਡੀ ਟੀਮ ਬਣੇ ਤਾਂ ਕਿ ਅਸੀਂ ਥੋੜ੍ਹਾ ਸ਼ੁਰੂ ਜੋ ਹੈ ਇਹ ਪ੍ਰਚਾਰ ਪਹਿਲਾਂ ਕਰ ਸਕੀਏ ਅਤੇ ਇਸ ਇਕੱਠ ਨੂੰ ਹੋਰ ਅੱਗੇ ਵਧਾ ਸਕੀਏ। ਗੁਰਪਿਆਸਾ ਸਿੰਘ ਜੀ ਜੋ ਇਹ ਸਾਡੇ ਵਾਸ਼ਿੰਗਟਨ ਏਰੀਏ ਦੇ ਗੁਰਦੁਆਰਾ ਸਾਹਿਬਾਨ ਹਨ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਜਿੱਥੇ ਅਸੀਂ ਗਏ ਜਿਨ੍ਹਾਂ ਨੇ ਸਾਨੂੰ ਬਹੁਤ ਮਾਣ ਬਖਸ਼ਿਆ, ਸਾਨੂੰ ਟਾਈਮ ਦਿੱਤਾ, ਅਸੀਂ ਟੇਬਲ ਲਾਇਆ, ਉੱਥੇ ਅਸੀਂ ਸੰਗਤਾਂ ਨੂੰ ਪ੍ਰਚਾਰ ਕੀਤਾ, ਮਾਇਆ ਇਕੱਠੀ ਕੀਤੀ। ਉਹਨਾਂ ਵਿੱਚ ਗੁਰਦੁਆਰਾ ਸਿੰਘ ਸਭਾ ਵਰਜੀਨੀਆ, ਸਿੱਖ ਸੈਂਟਰ ਮਨਾਸਿਸ, ਸਿੱਖ ਫਾਊਂਡੇਸ਼ਨ ਆਫ ਵਰਜੀਨੀਆ, ਰਾਜ ਖਾਲਸਾ ਗੁਰਦੁਆਰਾ ਸਟਰਲਿੰਗ, ਗੁਰਦੁਆਰਾ ਸਾਹਿਬ ਰਾਈਂਡਲਸਟਾਊਨ ਮੈਰੀਲੈਂਡ, ਗੁਰਦੁਆਰਾ ਸਾਹਿਬ ਡੰਡਾਕ ਮੈਰੀਲੈਂਡ, ਗੁਰਦੁਆਰਾ ਸਾਹਿਬ ਗਿਆਨ ਸਾਗਰ ਮੈਰੀਲੈਂਡ, ਗੁਰੂ ਨਾਨਕ ਫਾਊਂਡੇਸ਼ਨ ਆਫ ਵਰਜੀਨੀਆ ਅਤੇ ਹੋਰ ਜਿਹੜੇ ਗੁਰਦੁਆਰਾ ਸਾਹਿਬਾਨ ਕਿਸੇ ਨੂੰ ਮੈਂ ਛੱਡ ਗਿਆ ਹੋਵਾਂ, ਉੱਥੇ ਅਸੀਂ ਗਏ। ਉਹਨਾਂ ਨੇ ਸਾਰਿਆਂ ਨੂੰ ਹੀ ਸਾਨੂੰ ਜੀ ਆਇਆਂ ਨੂੰ ਆਖਿਆ ਅਤੇ ਪਰੇਡ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ, ਬੱਸਾਂ ਲਿਆਂਦੀਆਂ, ਲੰਗਰ ਲਿਆਂਦੇ। ਅਸੀਂ ਇਹਨਾਂ ਗੁਰਦੁਆਰਾ ਸਾਹਿਬਾਨ ਦੇ ਬਹੁਤ ਧੰਨਵਾਦੀ ਹਾਂ, ਇਹਨਾਂ ਦੇ ਪ੍ਰਬੰਧਕ ਕਮੇਟੀ, ਇਹਨਾਂ ਦੇ ਸਾਰੇ ਜੋ ਸਹਿਯੋਗੀ ਹਨ ਉਹਨਾਂ ਦੇ। ਦੂਸਰਾ ਜੋ ਮਾਇਆ ਦੇ ਤੌਰ 'ਤੇ ਜਿੱਥੇ ਵੀ ਅਸੀਂ ਗਏ ਹਾਂ ਸਾਡਾ ਬਹੁਤ ਸਹਿਯੋਗ ਦਿੱਤਾ ਹੈ ਸਾਰੀਆਂ ਸੰਗਤਾਂ ਨੇ। ਅਸੀਂ ਇਸੇ ਤਰ੍ਹਾਂ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ 8ਵੀਂ ਪਰੇਡ ਹੈ, ਇਸੇ ਤਰ੍ਹਾਂ ਹੀ ਜਿੰਨਾ ਚਿਰ ਸਾਡੇ ਹੱਥ ਪੈਰ ਚੱਲਦੇ ਹਨ ਉਹਨਾਂ ਚਿਰ ਅਸੀਂ ਇਸੇ ਤਰ੍ਹਾਂ ਵਲੰਟੀਅਰ ਬਣ ਕੇ ਤੁਹਾਡੇ ਕੋਲ ਆਉਂਦੇ ਰਿਹਾ ਕਰਾਂਗੇ, ਬੇਨਤੀ ਕਰਿਆ ਕਰਾਂਗੇ, ਸੰਗਤ ਦੇ ਜੋੜੇ ਝਾੜਿਆ ਕਰਾਂਗੇ। ਅਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਵੱਧ ਤੋਂ ਵੱਧ ਮਦਦ ਕਰੋ, ਵੱਧ ਤੋਂ ਵੱਧ ਸੰਗਤ ਲਿਆਓ ਤਾਂ ਕਿ ਵਾਸ਼ਿੰਗਟਨ DC ਵਿੱਚ ਜਿਹੜੀ ਪਰੇਡ ਤੁਸੀਂ ਕੱਢਦੇ ਹੋ ਇਹਦਾ ਇੱਕ ਮਹੱਤਵ ਹੈ ਕਿ ਆਹ ਪਿਛਲੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਹ ਅਮਰੀਕਾ ਦੀ ਪੋਲੀਟੀਕਲ ਸੀਟ ਹੈ। ਇੱਥੇ ਵਰਲਡ ਦੀਆਂ ਪਾਲਿਸੀਆਂ ਬਣਦੀਆਂ ਹਨ। ਸੋ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਜੋ ਸਾਡੀ ਯੰਗ ਹੈ, ਸਾਡੇ ਜੋ ਫਿਊਚਰ ਹੈ, ਉਹ ਵੀ ਇੱਥੇ ਆਣ ਕੇ ਪੋਲੀਟੀਕਲ ਖਲੋਣ, ਪੋਲੀਟੀਕਲ ਕੰਮ ਕਰਨ। ਜੋ ਕਾਂਗਰਸਮੈਨ ਹਨ, ਕੋਈ ਸੈਨੇਟਰ ਹਨ, ਉਹਨਾਂ ਦੇ ਇਹ ਲੈਜਿਸਲੇਟਿਵ ਏਡ ਬਣ, ਉਹਨਾਂ ਦੇ ਆਫਿਸ ਮੈਨੇਜਰ ਬਣ। ਕਾਫੀ ਹੱਦ ਤੱਕ ਜੋ ਕਾਂਗਰਸਮੈਨ, ਜੋ ਸੈਨੇਟਰ ਹੁੰਦੇ ਹਨ, ਉਹ ਇੱਥੋਂ ਹੀ ਮੁੜ ਕੇ ਨਿਕਲਦੇ ਹਨ। ਸੋ ਅਸੀਂ ਇਹ ਬੇਨਤੀ ਕਰਾਂਗੇ ਬੱਚਿਆਂ ਨੂੰ, ਆਪਣੇ ਯੰਗਸਟਰ ਨੂੰ, ਆਪਣੇ ਕਾਲਜ ਗੋਇੰਗ ਸਟੂਡੈਂਟਸ ਨੂੰ, ਸਾਡੇ ਜੋ ਸਿੱਖੀ ਸਰੂਪ ਦੇ ਵਿੱਚ ਬੱਚੇ ਹਨ ਖਾਸ ਕਰਕੇ, ਕਿ ਇੱਥੇ ਆਓ, ਇੱਥੇ ਸਟਰੈਂਥ ਵਧਾਓ। ਜਿੰਨੀ ਸਟਰੈਂਥ ਤੁਸੀਂ ਵਧਾ ਲਓਗੇ ਓਨਾ ਹੀ ਤੁਹਾਡਾ ਫਾਇਦਾ ਹੋਏਗਾ। ਜੇ ਇੱਥੇ ਜੇ ਅੱਜ ਅਸੀਂ 5000 ਜਾਂ 10000 ਇਕੱਠੇ ਹੋਏ ਹਾਂ, 10000, ਜੇ ਅਗਲੀ ਵਾਰ ਅਸੀਂ 20000 ਹੋਈਏ ਅਤੇ ਕਾਂਗਰਸਮੈਨ ਅਤੇ ਸੈਨੇਟਰ ਤੁਹਾਨੂੰ ਵੇਖ ਕੇ ਆਪ ਇਸ ਸਟੇਜ 'ਤੇ ਆਉਣਗੇ ਅਤੇ ਪੁੱਛਣਗੇ ਕਿ ਤੁਹਾਡੀਆਂ ਕੀ ਪ੍ਰੋਬਲਮ ਹਨ, ਆਓ ਤੁਸੀਂ ਆਪਣੇ ਬੱਚੇ ਸਾਨੂੰ ਦਿਓ। ਅਸੀਂ ਉਹਨਾਂ ਨੂੰ ਉੱਥੇ ਲੈਜਿਸਲੇਟਿਵ ਏਡ ਬਣਾਉਂਦੇ ਹਾਂ, ਅਸੀਂ ਉਹਨਾਂ ਨੂੰ ਆਫਿਸ ਅਸਿਸਟੈਂਟ ਬਣਾਉਂਦੇ ਹਾਂ, ਆਫਿਸ ਮੈਨੇਜਰ ਬਣਾਉਂਦੇ ਹਾਂ। ਸੋ ਇਹ ਬੜੀ ਵੱਡੀ ਗੱਲ ਹੈ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਇੱਥੇ ਹਰ ਸਾਲ ਜੋ ਪਰੇਡ ਕੱਢੀ ਜਾਣੀ ਹੈ, ਪਹਿਲੇ ਵੀਕ ਸੈਟਰਡੇ ਦਾ ਜੋ ਉਹ ਰੱਖਿਆ ਗਿਆ ਹੈ, ਅਪ੍ਰੈਲ ਦਾ ਪਹਿਲਾ ਸੈਟਰਡੇ, ਹਰ ਸਾਲ ਇਸ ਵੀਕ ਦੀ ਕੋਈ ਡੇਟ ਹੋਰੇ ਪਰੇ ਹੋ ਸਕਦੀ ਹੈ, ਲੇਕਿਨ ਸ਼ਨੀਚਰਵਾਰ ਹਰ ਸਾਲ ਇੱਥੇ ਪਰੇਡ ਕੱਢੀ ਜਾਇਆ ਕਰੇਗੀ। ਗੁਰਪ੍ਰਸਾਦ ਸਾਹਿਬ ਜੀ ਜਿਨ੍ਹਾਂ ਨੇ ਸਾਡੇ ਲੰਗਰਾਂ ਦੇ ਵਿੱਚ ਯੋਗਦਾਨ ਪਾਇਆ ਹੈ, ਉਹਨਾਂ ਵਿੱਚ ਗੁਰਦੁਆਰਾ ਡੰਡਾਕ ਸਾਹਿਬ, ਗੁਰਦੁਆਰਾ ਸਿੰਘ ਸਭਾ, ਗੁਰਦੁਆਰਾ ਸਿੱਖ ਸੈਂਟਰ ਆਫ ਵਰਜੀਨੀਆ, ਗੁਰਦੁਆਰਾ ਰੈਂਡਲਸਟਾਊਨ, ਗੁਰਦੁਆਰਾ DC ਸਾਹਿਬ, ਅਤੇ ਸਾਡੀਆਂ ਭੈਣਾਂ ਜੋ ਵਾਸ਼ਿੰਗਟਨ ਏਅਰਪੋਰਟ 'ਤੇ ਕੰਮ ਕਰਦੀਆਂ ਹਨ, ਉਹਨਾਂ ਵੱਲੋਂ ਆ ਜਿਹੜੀਆਂ ਜਲੇਬੀਆਂ ਦਾ ਸਾਮਾਨ ਮਾਣਿਆ ਹੈ, ਸੌਦਾ ਲਿਆ ਹੈ, ਉਹ ਸਾਰੀਆਂ ਜਲੇਬੀਆਂ ਕੋਈ 25 ਕਿ 30 ਉਹਨਾਂ ਨੇ ਉੱਥੋਂ ਆਪਣਾ ਜਿਹੜੀਆਂ ਟਰੇ ਹਨ ਉਹ ਬਣਵਾ ਕੇ ਲਿਆਂਦੀਆਂ। ਦੂਸਰੀ ਜੋ ਲੰਗਰਾਂ ਦੇ ਵਿੱਚ ਸੇਵਾ ਪਾਈ ਹੈ ਸਾਡੇ ਵੀਰ ਮੇਰੇ ਪਣੇਵੇਂ ਜਤਿੰਦਰਬੀਰ ਸਿੰਘ ਰੰਧਾਵਾ, ਉਹਨਾਂ ਨੇ ਕੜੀ ਚੌਲ ਅਤੇ ਦੂਸਰੇ ਸਾਰਾ ਕੁਛ ਬਣਾ ਕੇ ਲਿਆਂਦਾ। ਇਸੇ ਤਰ੍ਹਾਂ ਹੀ ਜੋ ਕੁਲਫੀਆਂ ਦੀ ਸੇਵਾ ਹੈ ਇਹ ਦਿਓਲ ਫੈਮਿਲੀ ਜੋ ਸਾਡੇ ਵੀਰ ਹਨ, ਸਾਡੇ ਬੇਟੇ ਹਨ ਦਲਗੀਰ ਸਿੰਘ ਦਿਓਲ ਅਤੇ ਉਹਨਾਂ ਦੇ ਸਾਥੀ, ਉਹਨਾਂ ਸਾਰਿਆਂ ਨੇ ਕੀਤੀ ਹੈ। ਬਾਕੀ ਵੀ ਜਿੱਥੋਂ ਜਿੱਥੋਂ
ਜੇ ਪੀਜ਼ਾ ਹੱਟ ਤੋਂ ਪੀਜ਼ਾ ਟਵਿਸਟਰ ਤੋਂ ਪੀਜ਼ਾ ਆਇਆ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਸਬਵੇ ਸ਼ਾਪ ਤੋਂ ਸੈਂਡਵਿਚ ਆਏ ਹਾਂ, ਉਹਨਾਂ ਦੇ ਧੰਨਵਾਦੀ ਹਾਂ। ਸੋ ਹੋਰ ਵੀ ਜਿਨ੍ਹਾਂ ਨੇ ਸੇਵਾਵਾਂ ਦਿੱਤੀਆਂ ਹਨ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਦੇ ਚਰਨ ਪਰਸਦੇ ਹਾਂ ਔਰ ਬੇਨਤੀ ਕਰਦੇ ਹਾਂ ਕਿ ਅਗਲੇ ਪਰੇਡ 'ਤੇ ਵੀ ਅਗਲੀ ਵਾਰ ਜੋ 9ਵੀਂ ਸਿੱਖ ਨੈਸ਼ਨਲ ਡੇ ਪਰੇਡ ਸਿੱਖ ਫਰੀडम ਮਾਰਚ ਹੋਣਾ ਹੈ ਜੋ ਕਿ ਇੱਥੇ ਹੀ ਉੱਥੋਂ ਸ਼ੁਰੂ ਹੋ ਕੇ ਇੱਥੇ ਹੀ ਖਤਮ ਹੋਣਾ ਹੈ, ਇੱਥੇ ਸੇਵਾਵਾਂ ਹੋਰ ਵੱਧ ਚੜ੍ਹ ਕੇ ਪਾਓ। ਸੋ ਮੈਂ ਹੋਰ ਜਿਨ੍ਹਾਂ ਦਾ ਨਾਂ ਨਹੀਂ ਲੈ ਸਕਿਆ ਉਹਨਾਂ ਕੋਲੋਂ ਖਿਮਾ ਦਾ ਜਾਚਕ ਹਾਂ। ਤੁਹਾਡੀ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਹੁਤ ਦਿਲ ਖੁਸ਼ ਹੋਇਆ ਹੈ। ਜਿਹੜੇ ਵਲੰਟੀਅਰ ਹਨ ਉਹਨਾਂ ਦੀ ਜੇ ਅਗਰ ਕਾਮਯਾਬ ਹੋ ਜਾਣ ਤਾਂ ਉਹ ਗਦਗਦ ਕਰਦੇ ਹਨ। ਸੋ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਕਿ ਅਸੀਂ ਇਸ ਪਰੇਡ ਵਿੱਚ ਕਾਮਯਾਬੀ ਖੱਟੀ ਹੈ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਆ ਜਾਓ ਜੀ ਇੱਥੇ ਆਪਣਾ ਇੱਕ ਪਿਕਚਰ ਲੈਣੀ ਹੈ, ਗਰੁੱਪ ਪਿਕਚਰ। ਸੋ ਮੈਂ ਫਿਰ ਬੇਨਤੀ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਪਲੀਜ਼ ਇੱਥੇ ਸਾਹਮਣੇ ਸਟੇਜ 'ਤੇ ਆਓ ਤਾਂ ਕਿ ਪਿਕਚਰ ਲਈ ਜਾ ਸਕੇ। ਆ ਜਾਓ ਜੀ ਸਾਧ ਸੰਗਤ ਜੀ, ਬੇਨਤੀ ਆ ਜਿੰਨੇ ਵੀ ਆਪਣੇ ਸੇਵਾਦਾਰ ਵਲੰਟੀਅਰ ਸਾਰਿਆਂ ਨੂੰ ਉੱਤੇ ਆ ਜਾਓ ਸਟੇਜ 'ਤੇ, ਕੁਝ ਭਾਵੇਂ ਥੱਲੇ ਵੀ ਖੜ ਸਕਦੇ ਆ ਜਾਓ ਜੀ। ਸਾਰਿਆਂ ਵਾਸਤੇ ਬੇਨਤੀ ਆ, ਇੱਕ ਯਾਦਗਾਰੀ ਪਿਕਚਰ ਲੈਣੀ। ਆ ਜਾਓ ਗੁਰਤੇਜ ਸਿੰਘ ਜੀ, ਆ ਜਾਓ ਜੀ। ਹਰਮਿੰਦਰ ਸਿੰਘ ਜੀ, ਬੱਲੀ ਭਾਜੀ ਆ ਜਾਓ ਇੱਧਰ ਅੱਗੇ ਆ ਜਾਓ ਜੀ। ਆ ਜਾਓ ਜੀ ਸਾਰੇ। ਬਖਸ਼ੀਸ਼ ਸਿੰਘ ਜੀ, ਹੁਣ ਮੈਂ ਨਾਂ ਨਹੀਂ ਲੈਣੇ ਸਾਰਿਆਂ ਦੇ, ਆ ਜਾਓ ਆ ਜਾਓ। ਆ ਲੰਗਰ ਵਾਲੇ ਵੀਰ ਵੀ ਥੋੜ੍ਹੇ ਜਿਹੇ ਆ ਜਾਓ, ਜਿਹੜੇ ਵੀ ਵੀਰ ਕੁਝ ਪਹਿਰੇ 'ਤੇ ਰਹਿ ਸਕਦੇ ਰਵੇ। ਮੇਰੀ ਅਰਵਿੰਦਰ ਸਿੰਘ ਜੀ ਬੇਨਤੀ ਆ ਜੀ ਤੁਹਾਨੂੰ, ਪੈਂਸਲਵੇਨੀਆ ਤੋਂ ਜੀ ਸਾਡੇ ਭਰਾ ਆਏ ਆ। ਆ ਜਾਓ ਜੀ। ਸਿੰਘ ਸਾਹਿਬ ਪੰਥਕ ਸਭਾ ਦੇ ਵਿੱਚ ਠੋਕ ਕੇ ਸੇਵਾ ਕਰਦੇ ਆ। ਮੇਰਾ ਵੀਰ ਰਵਿੰਦਰ ਸਿੰਘ ਕਾਕਾ ਭਾਜੀ ਆ ਜਾਓ ਸਟੇਜ 'ਤੇ। ਅਰਪਿਤ ਸਿੰਘ ਜੀ ਤੁਸੀਂ ਵੀ ਆਓ ਜੀ, ਤੁਹਾਨੂੰ ਵੀ ਬੇਨਤੀ ਆ, ਤੁਸੀਂ ਵੀ ਆ ਜਾਓ ਜੀ ਭੈਣੋ। ਚੱਕ ਦਿਓ ਇਹਨੂੰ, ਚੱਕ ਦਿਓ। ਗੁਰਦੇਵ ਸਿੰਘ ਜੀ ਆ ਜਾਓ ਭਾਜੀ, ਆ ਜਾਓ ਆ ਜਾਓ ਆ ਜਾਓ ਆ ਜਾਓ। ਇਹ ਯਾਦਗਾਰ ਪਿਕਚਰ ਆ ਜੀ, ਇਹ ਹਿਸਟੋਰੀਕਲ ਬਣ ਜਾਣੀ ਆ। ਕੈਪੀਟਲ ਹਿੱਲ ਤੇ ਖੜੇ ਆ ਆਪਾਂ। ਡਾਕਟਰ ਸਾਹਿਬ ਆ ਜਾਓ, ਅੱਗੇ ਨੂੰ ਆ ਜਾਓ। ਡਾਕਟਰ ਸਾਹਿਬ ਨਹੀਂ ਦੋਵੇਂ ਪਾਸੇ ਡਾਕਟਰ ਸਾਹਿਬ, ਮੈਂ ਪਤਾ ਨਹੀਂ ਕਿਹੜੇ ਨਹੀਂ ਆਪਾਂ ਪਿੱਛੇ ਪਿੱਛੇ ਹੋ ਜਾਣਾ ਸਾਰਿਆਂ ਨੇ। ਇਹਦੇ ਵੀ ਡਾਕਟਰ ਸਾਹਿਬ ਹੀ ਆ ਹੈ। ਕੋਈ ਨਹੀਂ ਕੋਈ ਨਹੀਂ, ਕੁਝ ਤਾਂ ਆ ਜਾਓ ਆ ਜਾਓ ਬੇਟਾ। ਮਲੇ ਸੋ ਨਿਹਾਲ। ਇੱਕ ਮਿੰਟ ਡਾਕਟਰ ਸਾਹਿਬ, ਕੋਈ ਇਹ ਫਿਊਚਰ ਲੀਡਰ ਹੈ। ਹੋ ਗਿਆ ਸਾਡਾ ਵੇਲਾ ਲੰਘ ਗਿਆ। ਥੱਲੇ ਖੜਾ ਨਹੀਂ ਹੋਣਾ। ਹਾਂਜੀ ਕੋਈ ਰਹਿ ਤਾਂ ਨਹੀਂ ਗਿਆ ਚਾਹਵਾਨ? ਆ ਜਾਓ, ਮੇਰੀ ਤਾਂ ਬੇਨਤੀ ਆ ਜੀ, ਕੋਈ ਰਹਿਓ ਨਾ, ਸਾਰੇ ਜਾਣੇ ਉੱਤੇ ਆ ਜਾਓ ਜੀ। ਤੁਸੀਂ ਆ ਜਾਓ ਜੀ, ਆ ਜਾਓ ਇੱਥੇ ਨਾਲ ਖੜ ਜਾਓ, ਮੂਹਰੇ ਖੜ ਜਾਓ। ਟਕਸਾਲੀ ਅਕਾਲੀਆਂ ਦਾ ਪਹਿਰਾਵਾ ਹੈ ਜਿਹੜਾ। ਆ ਜਾਓ ਜੀ। ਹੋਰ ਅੱਛਾ ਜੀ, ਹੁਣ ਬੇਨਤੀ ਇਹ ਆ, ਅਸੀਂ ਸਾਰੀ ਫੈਮਿਲੀ ਪੰਥਕ ਫੈਮਿਲੀ ਆ। ਤੁਸੀਂ ਵਿੱਚ ਹੈਗੇ ਕੋਈ ਪੰਥ ਤੋਂ ਬਾਹਰ ਜਿਹੜੇ ਇੱਥੇ ਬੈਠੇ ਸੀ? ਵਿਊਅਰਸ ਇਸ ਵਕਤ ਤੁਸੀਂ ਜਿਹੜੀ ਸਾਰਾ ਵਾਸ਼ਿੰਗਟਨ ਡੀਸੀ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਨਿਕਲਿਆ 8ਵਾਂ ਸਿੱਖ ਫਰੀडम ਮਾਰਚ ਨੈਸ਼ਨਲ ਸਿੱਖ ਡੇ ਜਿਹੜਾ ਕਿ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਸੀ, ਇਸ ਦਾ ਤੁਸੀਂ ਹਿੱਸਾ ਬਣੇ। ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਇਹ TV 84 ਦੀ ਅੱਜ ਦੀ ਇਹ ਕਵਰੇਜ ਸੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੇ ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਆਜ਼ਾਦੀ ਸਿੱਖਾਂ ਦੀ ਸੋਵਰਨਿਟੀ ਦੀ ਗੱਲ ਭਾਰੂ ਰਹੀ, ਉੱਥੇ ਹੀ
ਜਿਹੜਾ 17 ਅਗਸਤ ਨੂੰ ਰੈਫਰੈਂਡਮ ਹੋਣ ਜਾ ਰਿਹਾ ਹੈ ਵਾਸ਼ਿੰਗਟਨ ਡੀਸੀ ਦੇ ਵਿੱਚ, ਅਮਰੀਕਾ ਦੀ ਰਾਜਧਾਨੀ ਦੇ ਵਿੱਚ, ਉਸ ਦੀ ਵੀ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਸਾਰਾ ਤੁਸੀਂ ਆਨੰਦ ਮਾਣਿਆ ਇਸ ਪ੍ਰੋਗਰਾਮ ਦਾ। ਉਮੀਦ ਕਰਦੇ ਹਾਂ ਤੁਸੀਂ ਸਾਡੇ ਨਾਲ ਜਿਹੜੇ ਜੁੜੇ ਹੋਏ ਸਾਡੇ ਦਰਸ਼ਕ ਨੇ, ਤੁਸੀਂ ਆਪਣੇ ਸੁਝਾਅ ਤੇ ਆਪਣੇ ਜਿਹੜੇ ਸਵਾਲ ਨੇ ਉਹ ਵੀ ਸਾਨੂੰ ਪੁੱਛਦੇ ਕਰ ਸਕਦੇ ਹੋ। ਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਅਸੀਂ ਅੱਜ ਦੇ ਇਸ ਨਗਰ ਕੀਰਤਨ ਦੇ ਵਿੱਚੋਂ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਣੀ ਚਾਹਾਂਗੇ। ਅੰਤ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।